ਸ਼ੇਰੇ ਪੰਜਾਬ 600 AM ਤੇ ਨਿੱਘਾ ਹਾਰਦਿਕ ਸਵਾਗਤ ਹੈ। ਮੈਂ ਤੁਹਾਡਾ ਮੇਜ਼ਬਾਨ ਹਰਜੀਤ ਸਿੰਘ ਗਿੱਲ। ਹਰਜੀਤ ਸਿੰਘ ਗਿੱਲ ਸ਼ੋਅ ਲੈ ਕੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। 7 ਅਪ੍ਰੈਲ ਦਾ ਦਿਨ ਹੈ, ਵਰ੍ਹਾ 2022 ਦਾ ਵੀਰਵਾਰ ਹੈ ਤੇ 7:13 ਹੋਏ ਨੇ। 25 ਚੇਤ ਨਾਨਕ ਸੰਮਤ 554 ਨਿੱਘਾ ਹਾਰਦਿਕ ਸਵਾਗਤ ਹੈ। ਅੱਜ ਦੇ ਹਰਜੀਤ ਸਿੰਘ ਗਿੱਲ ਸ਼ੋਅ ਦੇ ਵਿੱਚ ਅਹਿਮ ਘਟਨਾਵਾਂ, ਗੱਲਾਂ ਬਾਤਾਂ, ਗੀਤ ਸੰਗੀਤ, ਸੁਲਝਦੇ ਮਸਲਿਆਂ ਤੇ ਗੱਲਬਾਤ ਹੋਏਗੀ। ਦੇਖੋ, ਸ਼ਬਦ ਵਾਪਸ ਆ ਗਏ 2 ਹਫ਼ਤਿਆਂ ਬਾਅਦ। 2 ਹਫ਼ਤੇ ਸ਼ਬਦ ਨਹੀਂ ਸੀ ਜੁੜਦੇ। ਜਦ ਬੰਦਾ ਜਿਹੜੇ ਕਿਸਮ 'ਚ ਪੈ ਜਾਂਦਾ, ਆਪੇ ਹੀ ਸ਼ਬਦ ਆ ਜਾਂਦੇ ਨੇ। ਅਹਿਮ ਘਟਨਾਵਾਂ, ਗੱਲਾਂ ਬਾਤਾਂ, ਗੀਤ ਸੰਗੀਤ, ਸੁਲਝਦੇ ਮਸਲੇ। ਪਹਿਲੇ ਹਿੱਸੇ ਦੇ ਵਿੱਚ ਖਬਰਾਂ ਦੁਨੀਆ ਦੀਆਂ, ਖਾਸ ਤੌਰ 'ਤੇ ਅਮਰੀਕਾ ਦੇ ਸਭ ਤੋਂ ਤਾਕਤਵਰ ਪਹਾੜੀ 'ਤੇ ਕੈਪੀਟਲ ਹਿੱਲ 'ਤੇ ਇੱਕ ਖਾਸ ਬਿੱਲ ਪਾਸ ਕੀਤਾ ਉਹਨਾਂ ਨੇ। ਲੈਂਡ ਲੀਜ਼ ਕੀ ਹੈ? ਯੂਕਰੇਨ ਦੀ ਲੜਾਈ। ਹੁਣ ਯੂਕਰੇਨ ਸਟੇਜ ਹੈ, ਪਰ ਲੜਾਈ ਅਮਰੀਕਾ ਅਤੇ ਰੂਸ ਦੀ ਹੈ। ਇਸ ਦੇ ਬਾਰੇ ਗੱਲਬਾਤ ਹੋਏਗੀ। ਹੋਰ ਖਬਰਾਂ 8 ਤੋਂ 9 ਵਜੇ ਵਾਲਾ ਸਮਾਂ ਆਪਣਾ ਪੰਜਾਬ ਦਾ ਹੁੰਦਾ ਹੈ ਅਤੇ ਤੁਸੀਂ ਵੀ ਸ਼ਾਮਲ ਹੋਣਾ। 9 ਵਜੇ ਕੰਜ਼ਰਵੇਟਿਵ ਪਾਰਟੀ ਦੀ ਲੀਡਰਸ਼ਿਪ ਦੇ ਇੱਕ ਕੈਂਡੀਡੇਟ ਪੀਰੇ ਪੋਇਲੇਵ ਸ਼ਾਮਲ ਹੋਣਗੇ। ਗੱਲਬਾਤ ਕਰਾਂਗੇ ਉਹਨਾਂ ਨਾਲ ਵੀ ਕੀ ਸੋਚਣੀ ਆ, ਕੀ ਕਹਾਣੀ ਆ। ਕ੍ਰਿਸਮੈਟਿਕ ਪਰਸਨੈਲਿਟੀ ਹੈ, 42 ਵਰ੍ਹਿਆਂ ਦਾ ਮਿਸਟਰ ਪੋਇਲੇਵ 2004 ਤੋਂ ਲਗਾਤਾਰ ਜਿੱਤਦਾ ਆ ਰਿਹਾ ਹੈ। ਅਤੇ ਕਿਹੜੀ ਸੋਚਣੀ ਆ, ਕੀ ਕਹਾਣੀ ਆ? ਫਰੀਡਮ ਕਿਹਨੂੰ ਕਹਿ ਰਿਹਾ ਮਿਸਟਰ ਪੋਇਲੇਵ? ਫਰੀਡਮ ਡੀਕੋਡਿੰਗ ਕਿਉਂ ਹੋ ਰਹੀ ਹੈ? ਪਹਿਲਾਂ ਆਜ਼ਾਦੀ ਦੀ ਕੀ ਕਮੀ ਹੈ ਕੈਨੇਡਾ ਦੇ ਵਿੱਚ? ਕੀ ਟਰੂਡੋ ਦਾ ਤੋੜ ਮਿਸਟਰ ਪੋਇਲੇਵ ਹੋਣਗੇ? ਇਸ ਦੀ ਗੱਲਬਾਤ ਹੋਏਗੀ। ਪਰਸਨੈਲਿਟੀ ਦੇ ਤੌਰ 'ਤੇ ਗੱਲਬਾਤ, ਸਖਤ ਸ਼ਬਦ, ਡੂੰਘਾ ਗਲਾ ਅਤੇ ਕਰੜੇ ਸ਼ਬਦ ਅਤੇ ਸਟੱਬਨ ਇੱਕ ਸਿਚੁਏਸ਼ਨ 'ਤੇ ਸਰਕਾਰ ਨੂੰ, ਖਾਸ ਤੌਰ 'ਤੇ ਬਿਊਰੋਕਰੇਸੀ ਨੂੰ ਅਤੇ ਕਰਪਟ ਪੋਲੀਟੀਸ਼ੀਅਨਸ ਦੇ ਅਗੇਂਸਟ ਇੱਕ ਬਹੁਤ ਲੰਬੀ ਲਾਈਨ ਆ ਮਿਸਟਰ ਪੋਇਲੇਵ ਦੀ। ਇਹਦੇ ਨਾਲ ਜਿਹੜੀਆਂ ਘੱਟ ਗਿਣਤੀਆਂ ਨੇ, ਘੱਟ ਗਿਣਤੀ ਸ਼ਬਦ ਹੌਲੀ ਹੌਲੀ ਆਪਾਂ ਡਿਕਸ਼ਨਰੀ 'ਚੋਂ ਖਤਮ ਕਰਨਾ। ਵੀ ਆਰ ਨੋ ਵਿਜ਼ੀਬਲ ਮਾਈਨੋਰਿਟੀ। ਸਾਰੇ ਕਨੇਡੀਅਨ, ਚਾਹੇ ਉਹ 100 ਦੀ ਗਿਣਤੀ 'ਚ, ਚਾਹੇ 1000 ਦੀ, ਚਾਹੇ ਲੱਖ, ਚਾਹੇ ਕਰੋੜ ਦੀ ਗਿਣਤੀ 'ਚ, ਕਨੇਡੀਅਨਸ ਆਰ ਕਨੇਡੀਅਨਸ। ਕੋਈ ਵਿਜ਼ੀਬਲ ਮਾਈਨੋਰਿਟੀ ਨਹੀਂ। ਦਿਸ ਇਜ਼ ਦਾ ਲੈਂਡ ਆਫ ਇਮੀਗਰੈਂਟਸ। ਇਹ ਆਪਣੇ ਆਪ 'ਤੇ ਮਾਣ ਕਰੋ। ਪਹਿਲਾਂ ਸ਼ਬਦ ਅਸੀਂ ਇੰਡੋ ਕਨੇਡੀਅਨ ਲਾਇਆ ਗਲੋਂ, ਅਤੇ ਲਾ ਦਿਓ। ਨਹੀਂ ਕਹਿਣ ਦੇਣਾ ਕਿਸੇ ਨੂੰ ਇੰਡੋ ਕਨੇਡੀਅਨ। ਵੀ ਆਰ ਆਲ ਕਨੇਡੀਅਨਸ। ਉਸ ਤੋਂ ਅੱਗੇ ਕੋਈ ਸ਼ਬਦ ਇਹੋ ਜਿਹਾ ਵਿਜ਼ੀਬਲ ਮਾਈਨੋਰਿਟੀ ਦਾ ਲੈ ਕੇ ਆਪਣੇ ਆਪ ਨੂੰ ਹਮਦਰਦੀ ਦਾ ਪਾਤਰ ਬਣਾ ਕੇ ਝੋਲਾ ਅੱਡ ਕੇ ਵੀ ਇਹਦੇ 'ਚ MLA ਪਾ ਦਿਓ ਅਤੇ MP ਪਾ ਦਿਓ, ਅਸੀਂ ਵੀ ਇੱਕ ਨੁੱਕਰ 'ਚ ਬਹਿਣਾ। ਇਹ ਸ਼ਬਦ ਨਹੀਂ ਕਹਿਣ ਦੇਣਾ। ਕੋਈ ਵਿਜ਼ੀਬਲ ਮਾਈਨੋਰਿਟੀ। ਦਿਸ ਦਾ ਲੈਂਡ ਆਫ ਇਮੀਗਰੈਂਟਸ। ਸਾਡੇ ਐਨਸੈਸਟਰਸ ਨੇ 125 ਸਾਲ ਪਹਿਲਾਂ ਇਸ ਧਰਤੀ ਨੂੰ ਜ਼ਰਖੇਜ਼ ਬਣਾਇਆ। ਸੋ ਇਹ ਕੁਛ ਜਿੱਥੇ ਡੀਕੋਡਿੰਗ ਫਰੀਡਮ ਹੋ ਰਹੀ ਹੈ, ਮਿਸਟਰ ਪੋਇਲੇਵ ਕਰ ਰਿਹਾ, ਉੱਥੇ ਡੀਕੋਡਿੰਗ ਮਾਈਨੋਰਿਟੀਜ਼ ਦੀ ਵੀ ਕਰਨੀ ਆ। ਅਸੀਂ ਕਮਿਊਨਿਟੀ ਦੇ ਤੌਰ 'ਤੇ ਮਾਣ ਨਾਲ ਰਹਿਣਾ। ਕਹਿ ਸਕਦੇ ਹੋ ਤੁਸੀਂ ਸਿੱਖ ਕਨੇਡੀਅਨ, ਹਿੰਦੂ ਕਨੇਡੀਅਨ, ਮੁਸਲਿਮ ਕਨੇਡੀਅਨ ਦੇ ਤੌਰ 'ਤੇ ਇਹ ਗੱਲ ਹੋ ਸਕਦੀ ਹੈ, ਪਰ ਇਸ ਤਰ੍ਹਾਂ ਇੰਡੋ ਕਨੇਡੀਅਨ ਅਤੇ ਵਿਜ਼ੀਬਲ ਮਾਈਨੋਰਿਟੀਜ਼ ਨਹੀਂ ਹੈ। ਇਹ ਗਵਾਰਾ ਨਹੀਂ ਇਹ ਗੱਲਾਂ। ਹੁਣ 604 204 0600 ਆਉਣੇ ਨੰਬਰ ਹੈ। 604 204 0600। ਇਹ ਸ਼ਬਦ ਜਿਨ੍ਹਾਂ ਨੇ ਸ਼ੁਰੂਆਤ ਕੀਤੇ, ਵਿਜ਼ੀਬਲ ਮਾਈਨੋਰਿਟੀ, ਘੱਟ ਗਿਣਤੀ, ਉਹਨਾਂ ਨੇ ਤਾਂ ਕੀਤੇ ਕਿਉਂਕਿ ਉਹ ਕਿਸੇ ਰੁਤਬੇ 'ਤੇ ਆਉਣਾ ਚਾਹੁੰਦੇ ਸੀ। ਹੱਥ ਜੇ ਬੰਨ੍ਹ ਕੇ ਲੱਸੀ ਮੰਗਣ ਵਾਲਿਆਂ ਵਾਂਗੂ ਵੀ ਅਸੀਂ ਵੀ ਹੈ, ਸਾਡਾ ਵੀ ਲੱਖ ਕੁ ਬੰਦਾ ਹੈ, ਸਾਨੂੰ ਵੀ ਇੱਕ ਬੰਨੇ ਬਿਠਾਓ ਕਿਤੇ। ਇਸ ਤਰ੍ਹਾਂ ਨਹੀਂ ਬਹਿਣਾ। ਹਿੱਕ ਦੇ ਜ਼ੋਰ ਨਾਲ ਬਹਿਣਾ ਪੈਂਦਾ, ਵੋਟਾਂ 'ਤੇ ਬਹਿਣਾ ਪੈਂਦਾ। ਸ਼ਹਿਰਾਂ ਦੇ ਵਿੱਚੋਂ 70% ਪ੍ਰਾਪਰਟੀ ਟੈਕਸ ਦੇਣ ਵਾਲੇ ਹਾਂ ਅਸੀਂ। ਸਰੀ ਵਰਗੇ ਸ਼ਹਿਰ ਦੇ ਵਿੱਚ 70% ਪ੍ਰਾਪਰਟੀਆਂ ਦੇ ਮਾਲਕ ਹਾਂ ਅਸੀਂ। ਗੁਰੂ ਨਾਨਕ ਦੇ ਘਰ ਦੇ ਵਿੱਚੋਂ ਭੁੱਖਿਆਂ ਨੂੰ ਪ੍ਰਸ਼ਾਦੇ ਛਕਾਉਂਦੇ ਹਾਂ। ਅਸੀਂ ਗੈਸ, ਆਕਸੀਜਨ ਦੇ ਸਿਲੰਡਰ ਅਗਲਿਆਂ ਦੇ ਨੱਕ ਨਾਲ ਨਾਲੀਆਂ ਲਾਉਂਦੇ ਹਾਂ। ਅਸੀਂ ਐਤਵਾਰ ਨੂੰ ਗਰੀਬਾਂ ਭੁੱਖਿਆਂ ਨੂੰ, ਜਿਨ੍ਹਾਂ ਦੇ ਸਿਰ 'ਤੇ ਕੋਈ ਛੱਤ ਨਹੀਂ, ਉਹਨਾਂ ਨੂੰ ਰੋਕ ਕੇ ਪ੍ਰਸ਼ਾਦੇ ਛਕਾਉਂਦੇ ਹਾਂ। ਅਸੀਂ ਉਹ ਗੁਰੂ ਨਾਨਕ ਦੀ ਕੌਮ ਹੈ ਜਿਹੜੇ ਸਰਬੱਤ ਦੇ ਭਲੇ ਦੀ ਸਵੇਰ ਤੇ ਸ਼ਾਮ ਗੱਲ ਕਰਦੇ ਨੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਕੋਈ ਮਾਈਨੋਰਿਟੀ ਨਹੀਂ ਹੈ। 604 204 0600 ਆਉਣੇ ਨੰਬਰ ਹੈ, ਅਤੇ 604 729 1224 ਵਟਸਐਪ 'ਤੇ ਟੈਕਸਟ ਲਈ। 604 204 0600 ਇਹੀ ਨੰਬਰ SMS ਦਾ। ਮੈਸੇਜ ਕਰਿਆ ਕਰੋ, ਲਿਖਿਆ ਕਰੋ, ਚਾਹੇ ਪੰਜਾਬੀ 'ਚ ਚਾਹੇ ਅੰਗਰੇਜ਼ੀ ਦੇ ਵਿੱਚ। ਮੈਂ ਤੁਹਾਡਾ ਪੜ੍ਹ ਕੇ ਸੁਨੇਹਾ ਦਿਆ ਕਰਾਂਗਾ। ਜੇ ਨਹੀਂ ਆਉਣੇ ਆਉਣਾ ਤਾਂ 604 204 0600 ਇਹੀ ਨੰਬਰ ਹੈ।
ਕਦੇ ਮਹਿਕ ਬਣ ਕੇ ਗੁਲਾਬ ਵਿੱਚ, ਕਦੇ ਕਸ਼ਿਸ਼ ਬਣ ਕੇ ਸ਼ਵਾਬ ਵਿੱਚ। ਉਹ ਜਦੋਂ ਵੀ ਹੋਇਆ ਹੈ ਰੂਬਰੂ, ਬਸ ਉਹ ਹੋਇਆ ਛੁਪ ਕੇ ਨਕਾਬ ਵਿੱਚ। ਉਹਨੇ ਜ਼ਖਮ ਨੇ ਮੇਰੇ ਕਾਲਜੇ, ਉਹਨੇ ਫੁੱਲ ਨੇ ਰੂਹ ਦੀ ਡਾਲ ਤੇ, ਜਿਹਨੇ ਤੀਰ ਤਰਕਸ਼ ਵਿੱਚ ਤੇਰੇ, ਜਿਹਨੇ ਸੁਰ ਨੇ ਤੇਰੀ ਰਬਾਬ ਵਿੱਚ। ਤੇਰੇ ਇਸ਼ਕ ਦੀ ਇਹ ਪਸਾਰ ਕੀ, ਤੇਰੇ ਫਲਸਫੇ ਦਾ ਆਧਾਰ ਕੀ। ਆਪੇ ਬੋਟ ਵਿੱਚ ਖੰਭ ਤੋਲਦਾ ਹੈ, ਆਪੇ ਸ਼ਿਸ਼ਤ ਲਾਈ ਉਕਾਬ ਵਿੱਚ। आपे दर्द आपे इलाज हैं, आपे कहर आपे लिहाज हैं। ये तू कैसा खलक नवाज हैं, तेरी गल ना आउंदी हिसाब विच। कोई उगमिया, कोई अस्तिया, कोई चमकिया, कोई बुझ गया। किते अगन बलदी बिजोग दी, किते लहर घुलदी चनाब विच। कण कण च तेरा जमाल है, मेरा इश्क हालों बेहाल है। तैनू किस जगह ना मैं ढूंढिया, कदे अगन विच कदे आब विच। जद तीक तेरी नज़र नहीं, इन्हां नुस्खियां च असर नहीं। है तां दर्द तेरे बिजोग दा की इलाज पाला किताब विच। जद आई समझ अखीर नूं, एक कमले दिल दलगीर नूं, तेरे प्यार मिलिया, तेरा प्यार मिलिया रबाब चों, तेरा दरस होया किताब विच। बल्ले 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 बल्ले। सुखविंदर अमृत लिखदी है। जी सारे दा जिथे भी बैठे हो, प्रोग्राम सुन रहे हो, हरजीत सिंह गिल शो दे विच फेर निघा हार्दिक स्वागत। साजरे संदेहां जुड़न दे लई धन्नवाद। दिल दीआं गहराइयां तो नाल ही रहा करो 4 घंटे। फेरा इधर उधर तुसीं मारदे हो, मार लिया करो, पर मुड़िया करो घर नूं। ते वध तो वध कोशिश है संदेहां साजरे 3:30 वजे उठ के तुहाडे तक प्रोग्राम नूं बेउंतबंदी करी दी है। ते पर एक गल महसूस कीती है, पहले वाले प्रोग्रामां दे विच चलो 5:30-6 वजे उठ खड़दे आं आपां सारे, जिन्हां ने लेट जाना, पर संदेहां उठण दा स्वाद मित्रा बहुत है। जिहड़े गाहां गुरु दी जिन्हां ते बहुत किरपा, जिहड़ा अमृत वेला साਂਭਦੇ ने, गल्लां ही होर ने, पर ਸਾਂਭਿਆ ਤਾਂ ही जाऊ जे सौवोगे 9 वजे। जे सौना 11:30 वजे है, 6 मेल ਦੇ ਪ੍ਰਸ਼ਾਦੇ ਛਕ ਕੇ ਫਿਰ ਤਾਂ ਗੁੜਗੜੂ ਹੁੰਦੀ ਆ 1:30 ਵਜੇ ਤੱਕ। ਫਿਰ ਐਸਿਡ ਉਸੜ ਦੀ ਦਵਾਈ, ਫਿਰ ਕਿਤੇ 1:30 ਵਜੇ ਸੌਣਾ, ਫਿਰ 11 ਵਜੇ ਉੱਠਣਾ। ਚਲਦੇ ਆ ਅੱਗੇ ਤੇ ਇੱਕ ਕਾਲਰ ਨਾਲ ਗੱਲਬਾਤ ਕਰ ਲਈਏ ਤੇ ਅੱਗੇ ਗੱਲ ਤੋਰਦੇ ਆ। ਸ਼ਰਾਵਣਜੀਤ ਸਿੰਘ ਸੰਧੂ ਜੀ, ਤੁਸੀਂ ਆਨ 에ਅਰ ਹੋ, ਸਤਿ ਸ੍ਰੀ ਅਕਾਲ। ਹਾਂਜੀ ਸਰਦਾਰ ਹਰਜੀਤ ਸਿੰਘ ਜੀ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਪਹਿਲੀ ਤਾਂ ਗੱਲ ਹੈ, ਤੁਸੀਂ ਆਉਂਦੇ ਦਿਲ ਲਾ ਦਿੰਦੇ ਹੋ ਸਾਡਾ, ਧੰਨਵਾਦ ਜੀ। ਤੁਸੀਂ ਗੱਲ ਕਰ ਰਹੇ ਸੀਗੇ ਵੀ ਲੋਕ ਜਿਹੜੇ ਕਹਿੰਦੇ ਨੇ ਵੀ ਇੰਡੋਕ੍ਰੇਨ ਜਾਂ ਕਿਸ ਤਰ੍ਹਾਂ। ਮੈਂ ਇੱਕ ਹੋਰ ਗੱਲ ਤੁਹਾਨੂੰ ਦੱਸਣਾ ਚਾਹੁੰਦਾ। ਜੀ ਜੀ। ਮੈਨੂੰ ਇੱਕ ਗੋਰੀ ਨੇ ਆਖਿਆ, ਮੈਨੂੰ ਕਹਿੰਦੀ ਵੀ ਤੁਸੀਂ ਤੁਹਾਡੇ ਲੋਕ, ਅਸੀਂ ਮੈਂ ਵੇਖਦੀ ਹਾਂ ਵੀ ਈਸਟ ਇੰਡੀਅਨ ਕਿਉਂ ਕਹਿੰਦੇ ਨੇ। ਮੈਂ ਕਿਹਾ ਤੇ ਉਹਨਾਂ ਨੂੰ ਪੁੱਛਿਆ ਜਾਵੇ ਜਿਹੜੇ ਕਹਿੰਦੇ ਨੇ। ਮੈਂ ਤੇ ਕੈਨੇਡੀਅਨ ਹਾਂ। ਕਹਿੰਦੀ ਹਾਂ, ਜਿਹੜੀ ਤੂੰ ਗੱਲ ਕਹੀ ਹੈ ਬਿਲਕੁਲ ਠੀਕ ਹੈ। ਮੈਂ ਇਹੋ ਗੱਲ ਤੈਨੂੰ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਇਹ ਨਾ ਲਫ਼ਜ਼ ਆਖਿਆ ਕਰੋ, ਤੁਸੀਂ ਕੈਨੇਡੀਅਨ ਹੀ ਲਫ਼ਜ਼ ਕਿਹਾ ਕਰੋ। ਤੁਸੀਂ ਵੀ ਕੈਨੇਡੀਅਨ ਹੋ, ਮੈਂ ਬਿਲਕੁਲ ਹੈ ਹੀ ਕੈਨੇਡੀਅਨ। ਅਸੀਂ ਇੱਥੇ ਟੈਕਸ ਪੇ ਕਰਦੇ ਹਾਂ, ਇੱਥੇ ਅਸੀਂ ਰਹਿੰਦੇ ਹਾਂ, ਹਰ ਗੱਲ ਦੇ ਵਿੱਚ ਯੋਗਦਾਨ ਪਾਉਂਦੇ ਹਾਂ, ਫਿਰ ਅਸੀਂ ਕੈਨੇਡੀਅਨ ਕਿਉਂ ਨਹੀਂ। ਕਹਿੰਦੇ ਤੁਹਾਡੇ ਲੋਕ ਬਹੁਤ ਕਹਿੰਦੇ ਆ ਗੱਲ ਵੀ ਈਸਟ ਇੰਡੀਅਨ ਕਹਿੰਦੇ ਨੇ। ਈਸਟ ਇੰਡੀਅਨ ਉਹ ਜੋ ਪੁੱਛਦੇ ਆ ਕਿੱਥੋਂ ਤੁਸੀਂ, ਚਲੋ ਠੀਕ ਹੈ, ਬੈਕਗਰਾਊਂਡ ਪੁੱਛਦਾ ਉਹ ਤਾਂ ਵੱਖਰੀ ਗੱਲ ਹੈ, ਪਰ ਤੁਸੀਂ ਇਹ ਲਫ਼ਜ਼ ਨਾ ਕਿਹਾ ਕਰੋ। ਜਾਂ ਕਹਿ ਦੇਣਗੇ, ਇੱਕ ਗੱਲ ਹੋਰ ਕਹਿ ਦੇਣਗੇ, ਜਾਂ ਕਹਿ ਦੇਣਗੇ ਜੀ ਉਹ ਜਿਹੜੇ ਗੋਰੇ ਨੇ। ਕਿਹੜੇ ਗੋਰੇ? ਆਹ ਜਿਹੜੇ ਕੈਨੇਡੀਅਨ ਗੋਰੇ ਨੇ। ਇਹ ਲਫ਼ਜ਼ ਵੀ ਨਹੀਂ ਸਾਨੂੰ ਵਰਤਣਾ ਚਾਹੀਦਾ। ਇਹ ਉਹ ਕੈਨੇਡੀਅਨ ਵੀ, ਅਸੀਂ ਵੀ ਤਾਂ ਕੈਨੇਡੀਅਨ ਸਿਰ ਤੇ ਤਾਂ ਅਸੀਂ ਆਪ ਉਠਾਣੇ ਲੋਕਾਂ ਨੂੰ। ਉਹਨੂੰ ਵੀ ਅਸੀਂ ਵੀ, ਤੁਸੀਂ ਵੀ ਕੈਨੇਡੀਅਨ, ਉਹ ਵੀ ਕੈਨੇਡੀਅਨ, ਅਸੀਂ ਵੀ ਕੈਨੇਡੀਅਨ। ਡਜ਼ਨਟ ਮੈਟਰ ਕੋਈ ਕਲਰ ਹੈਗਾ। ਸੋ ਇਹ ਲਫ਼ਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਸਾਨੂੰ ਜੀ। ਥੈਂਕ ਯੂ, ਮਿਹਰਬਾਨੀ। ਧੰਨਵਾਦ ਜੀ, ਬਹੁਤ ਬਹੁਤ। ਔਲਖ ਸਾਹਿਬ, ਤੁਸੀਂ ਏਅਰ ਤੇ ਹੋ। ਹਾਂਜੀ ਸਰਦਾਰ ਹਰਜੀਤ ਸਿੰਘ ਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ ਸਰ ਜੀ। ਦੇਖੋ ਜੀ, ਗੁੱਸਾ ਨਾ ਕਰਿਓ। ਨਾ ਬਿਲਕੁਲ ਨਹੀਂ ਕਰਦੇ, ਗੱਲ ਕਰੋ ਤੁਸੀਂ। ਜੋ ਤੁਸੀਂ ਦਲੀਲ ਦਿੱਤੀ ਹੈ, ਮੈਂ ਨਹੀਂ ਇਸ ਗੱਲ ਦਾ ਸਹਿਮਤ ਹੋਊਗਾ। ਕਿਹੜੀ ਦਲੀਲ ਤੁਸੀਂ ਦਿੱਤੀ ਆ ਵੀ ਅਸੀਂ ਇੱਕ ਕੈਨੇਡੀਅਨ ਆ, ਅਸੀਂ ਇੰਡੋ ਕੈਨੇਡੀਅਨ ਨਹੀਂ, ਅਸੀਂ ਸਿੱਖ ਕੈਨੇਡੀਅਨ ਨਹੀਂ, ਅਸੀਂ ਹਿੰਦੂ ਕੈਨੇਡੀਅਨ। ਨੋ, ਮੈਂ ਇਹ ਨਹੀਂ ਕਿਹਾ ਵੀ ਸਿੱਖ ਕੈਨੇਡੀਅਨ ਨਹੀਂ। ਮੈਂ ਇਹ ਕਿਹਾ ਵੀ ਅਸੀਂ ਸਿੱਖ ਕੈਨੇਡੀਅਨ ਹੋ ਸਕਦੇ ਹਾਂ, ਅਸੀਂ ਹਿੰਦੂ ਕੈਨੇਡੀਅਨ ਹੋ ਸਕਦੇ ਹਾਂ, ਅਸੀਂ ਮੁਸਲਿਮ ਕੈਨੇਡੀਅਨ ਹੋ ਸਕਦੇ ਹਾਂ, ਅਸੀਂ ਇੰਡੋ ਕੈਨੇਡੀਅਨ ਨਹੀਂ ਹੋ ਸਕਦੇ। ਦੈਟਸ ਵਾਟ ਆਈ ਸੈਡ। ਨਹੀਂ, ਹਾਂ, ਗੱਲ ਇਹੀ ਹੋਈ ਹੈ। ਕਈ ਵਾਰ ਸੁਣਨ 'ਚ ਫਰਕ ਲੱਗ ਜਾਂਦਾ ਜੀ। ਨਹੀਂ, ਇਹ ਦੇਖੋ, ਜੇ ਅਸੀਂ ਆਪਣੇ ਸਾਰੇ ਇੰਡੋ ਕੈਨੇਡੀਅਨ ਬਣ ਜਾਈਏ ਤੇ ਬਣੋ, ਆਪਣੇ ਆਪ ਨੂੰ ਅਖਵਾਉਣਾ ਸ਼ੁਰੂ ਕਰ ਦਈਏ, ਬਣਾਓ, ਤੇ ਅੱਗੇ ਆਲਰੇਡੀ ਜਿਹੜੇ ਐਬਰੀਜਨਲ ਪੀਪਲ ਉਹ ਆਪਣੀ ਆਈਡੀ ਲਾਸਟ ਕਰ ਚੁੱਕੇ ਆ। ਨਹੀਂ ਜੀ, ਅਸੀਂ ਇੰਡੋ ਕੈਨੇਡੀਅਨ ਹੈ ਹੀ ਨਹੀਂ, ਅਸੀਂ ਕੈਨੇਡੀਅਨ ਆ। ਸਾਡੇ ਕੋਲ ਸਿਟੀਜ਼ਨ ਹੀ ਨਹੀਂ ਇੰਡੀਆ ਦੀ। ਹੁਣ
ਇਹੋ ਤੇ ਮੋਦੀ ਗੌਰਮੈਂਟ ਉੱਥੇ ਇੰਡੀਆ ਦੇ ਵਿੱਚ ਕਹਿਣ ਡਈ ਆ ਵੀ ਤੁਸੀਂ ਸਾਰੇ ਇੰਡੀਅਨ ਜੇ, ਤੁਹਾਡੀ ਕੋਈ ਆਇਡੈਂਟੀਟੀ ਨਹੀਂ ਹੈਗੀ ਸਿੱਖਾਂ ਦੀ ਜਾਂ ਕੋਈ ਹੋਰ ਕੌਮਾਂ ਦੀ, ਤੁਸੀਂ ਸਾਰੇ ਹਿੰਦੂ। ਤੁਸੀਂ ਮਹਾਰਾਜ ਔਲਖ ਸਾਹਿਬ, ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਤੁਸੀਂ ਵੱਡੇ ਹੋ, ਪਹਿਲਾਂ ਸੁਣ ਲਿਆ ਕਰੋ ਮੈਂ ਕੀ ਕਹਿਣਾ, ਫਿਰ ਮੈਨੂੰ ਕਰੈਕਟ ਕਰ ਲਿਆ ਕਰੋ। ਤੁਸੀਂ ਸੁਣਦੇ ਛੇਤੀ ਨਾਲ ਤੁਸੀਂ ਰਿਐਕਟ ਕਰਦੇ ਹੋ, ਸੁਣਿਓ ਮੈਂ ਕੀ ਕਿਹਾ ਪਲੀਜ਼, ਫਿਰ ਗੱਲ ਕਰਿਆ ਕਰੋ, ਮੈਂ ਬੇਨਤੀ ਕਰਦਾ, ਵੱਡੇ ਹੋ ਤੁਸੀਂ। ਧੰਨਵਾਦ। ਹਾਂ, ਅਸੀਂ ਵੀ ਤੁਹਾਡੇ ਵਾਂਗੂ ਹੀ ਹੋਣਾ ਹੈ, ਹੋਰ 20 ਸਾਲਾਂ ਨੂੰ ਅਸੀਂ ਵੀ ਹੋਣਾ, ਪਰ ਥੋੜ੍ਹਾ ਜਿਹਾ ਪਲੀਜ਼ ਮੈਂ ਸਤਿਕਾਰ ਕਰਨਾ ਚਾਹੁੰਦਾ, ਖਿਆਲ ਰੱਖਣਾ। ਸਿੱਧੂ ਸਾਹਿਬ, ਲਾਈਨ ਨੰਬਰ 1। ਹਾਂਜੀ ਗਿੱਲ ਸਾਹਿਬ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਹਾਂ, ਨਹੀਂ ਆਪਾਂ ਕੈਨੇਡੀਅਨ ਹੀ ਆ ਜੀ। ਅਸੀਂ ਤਾਂ ਦੇਖੋ ਸਾਡੇ ਨਾਨਾ ਜੀ 1902 ਚ ਆਏ। ਬਿਲਕੁਲ। 1924 ਚ ਮੇਰੀ ਮੰਮੀ ਨਿਊ ਵੈਸਟਮਿਨਿਸਟਰ ਹਸਪੀਟਲ ਚ ਜੰਮੀ। ਉਦੋਂ ਬਾਅਦ ਜਿੱਥੋਂ ਨਗਰ ਕੀਰਤਨ ਆਪਣਾ ਗੁਰੂ ਘਰ ਦੇ ਕੋਲੋਂ ਚੱਲਦਾ, ਉੱਥੇ ਪੜ੍ਹੇ 10 ਸਾਲ। ਤੇ ਉਹ ਇੰਡੀਆ ਵੀ ਜਾ ਕੇ ਕਹਿੰਦੇ ਸੀ ਮੈਂ ਕੈਨੇਡੀਅਨ ਆ। ਕਿਉਂ ਨਾ ਕਹੀਏ, ਅਸੀਂ ਤਾਂ ਕੈਨੇਡੀਅਨ ਕਹਾਉਂਦੇ ਆ। ਇੰਡੀਆ 'ਚ ਵੀ ਸਾਨੂੰ ਕੈਨੇਡੀਅਨ ਪਟਨੇ ਵੀ ਕਹਿੰਦੇ ਕੈਨੇਡਾ ਵਾਲੇ ਕੈਨੇਡੀਅਨ ਨੇ। ਤੇ ਕਿਉਂ ਕੈਨੇਡੀਅਨ ਹੈਗੇ ਹੀ ਅਸੀਂ। ਹੁਣ ਵੀ ਜੇ ਮੈਨੂੰ ਕੋਈ ਪੁੱਛ ਦਿੰਦਾ, ਮੈਂ ਕਹਿ ਦਿੰਦਾ ਵਾ ਕਿ ਤੁਸੀਂ ਕੋਈ ਫਰਾਂਸ 'ਚੋਂ ਆਏ ਹੋ, ਕੋਈ ਬ੍ਰਿਟਨ 'ਚੋਂ ਆਏ ਹੋ, ਇੱਕ ਨਹੀਂ ਸਾਡੇ ਉੱਪਰ ਰੱਖਿਆ ਸੀ, ਅਸੀਂ ਵੀ ਕੈਨੇਡੀਅਨ ਆ, ਤੁਸੀਂ ਵੀ ਕੈਨੇਡੀਅਨ ਹੋ। ਸਾਡੇ ਜਵਾਕ ਵੀ ਹੁਣ ਜਵਾਕ ਵੀ ਆ, ਉਹਨਾਂ ਕੋਲ ਵੀ ਕੈਨੇਡੀਅਨ ਪਾਸਪੋਰਟ ਆ। ਸਾਨੂੰ ਦਿੱਲੀ ਤੋਂ ਹੀ ਸਿਟੀਜ਼ਨਸ਼ਿਪ, ਉੱਥੋਂ ਹੀ ਪਾਸਪੋਰਟ ਅੰਬੈਸੀ 'ਚੋਂ ਮਿਲੇ ਆ। ਅਸੀਂ ਕਿਉਂ ਕਹੀਏ ਵੀ ਅਸੀਂ ਇੰਡੀਅਨ ਆ। ਧੰਨਵਾਦ ਜੀ, ਥੈਂਕ ਯੂ। ਨਹੀਂ, ਮੈਂ ਖੈਰ ਇਹਦੇ ਵਿੱਚ ਕੁਛ ਨਹੀਂ। ਜੇ ਅਸੀਂ ਜਨਮ ਭੋਏ ਦਾ ਪਿਆਰ ਕਰਦੇ ਹਾਂ, ਮੈਂ 2 ਮਹੀਨੇ ਲਾ ਕੇ, ਮੇਰੀ ਜ਼ਿੰਦਗੀ ਦਾ ਸਭ ਤੋਂ ਖੁਸ਼ੀ ਦੇ ਪਲ ਇਹ ਨੇ ਜਦ ਮੈਂ ਆਪਣੇ ਵਤਨ ਜਾਣਾ, ਪੰਜਾਬ ਜਾਣਾ। ਅਤੇ ਪਰ ਮੈਨੂੰ ਇਸ ਤਰ੍ਹਾਂ ਲਕਬ ਨਹੀਂ ਪਸੰਦ। ਇਹ ਲਕਬ ਕਿੱਥੋਂ ਆਏ? ਸਥਾਪਤੀ ਲਈ। ਜਦ ਅਸੀਂ ਮਰਸੀ ਦੇ ਵਿੱਚ ਆਉਂਦੇ ਹਾਂ, ਹਮਦਰਦੀ ਦੇ ਵਿੱਚ ਆਉਂਦੇ ਹਾਂ ਕਿਸੇ ਦੀ, ਉਹ ਹਮਦਰਦੀ ਦੇ ਵਿੱਚੋਂ ਸਾਡੀ ਵਿਅਕਤੀਤਵ ਲੁਕਦਾ। ਹਮਦਰਦੀ ਦੇ ਘੇਰੇ 'ਚ ਮੂੰਹ ਜਾਂ ਬਿੰਗਾ ਕਰਕੇ ਖੜਕੇ ਉਹਨਾਂ 'ਚੋਂ ਕੱਖ ਨਹੀਂ ਹੈ। ਕਾਹਦੇ ਲਈ ਇਹ ਗੱਲਾਂ ਚੱਲੀਆਂ? ਕਿਉਂ ਅਸੀਂ ਹੱਕ, ਵੋਟਾਂ ਦਾ ਹੱਕ ਲਿਆ? ਸਾਡੇ ਸਰਾਰ ਸਾਹਿਬ ਨੇ, ਗਿੱਲ, ਉਹਨਾਂ ਨੇ ਮਿਹਨਤਾਂ ਕੀਤੀਆਂ, ਲੈ ਕੇ ਦਿੱਤੇ। 1897 'ਚ ਪਹਿਲੇ ਸਿੱਖ ਆਏ, 125 ਵਰ੍ਹੇ ਹੋ ਗਏ, ਤੇ ਜ਼ਰਖੇਜ਼ ਕਰਤੀ ਧਰਤੀ, ਵੱਢ ਕੇ ਲੱਕੜਾਂ ਤੇ 2x4 ਬਣਾ ਕੇ ਇਹ ਦੇਸ਼ ਛੱਤਤਾ ਸੀ ਸਾਰਾ। ਸਾਡੀਆਂ ਰੇਲ ਦੇ ਕਿਸੇ ਸਮੇਂ ਪਾਲਦੀ ਦੇ ਵਿੱਚ ਰੋਲਸ ਰॉयस ਚੱਲਦੀ ਰਹੀ, ਪਾਲਦੀ ਮੇਓ ਸਿੰਘ ਦੀ। ਦੁੰਬਣਾ ਦਾ ਟਰੱਕ ਹਰ ਤੀਜਾ ਚੱਲਦਾ ਰਿਹਾ। ਅਸੀਂ ਕੀਤਾ ਕੀ ਨਹੀਂ? ਸੋ ਅਸੀਂ ਤਰੱਕੀਆਂ ਕੀਤੀਆਂ, ਪਰ ਤਰੱਕੀਆਂ ਦੇ ਨਾਲ ਅਸੀਂ ਜਦ ਰਾਜਨੀਤਿਕ ਅਰੀਨਾ 'ਚ ਗਏ, ਉੱਥੇ ਅਸੀਂ ਇਹ ਲਕਬ ਲੈ ਲਿਆ। ਇੰਡੋ ਕੈਨੇਡੀਅਨਸ ਕਹਿ ਦਿਓ, ਸਾਨੂੰ ਮਿਨੋਰਟੀਜ਼ ਕਹਿ ਦਿਓ, ਅਤੇ ਫਿਰ ਸਾਨੂੰ ਵਿਜ਼ੀਬਲ ਮਿਨੋਰਟੀਆਂ, ਸਾਡੀ ਇੰਨੀ ਗਿਣਤੀ, ਸਾਨੂੰ ਦਿਓ ਨਾ ਕੁਛ। ਇਹ ਸ਼ਬਦ ਮਾੜੇ ਨੇ। ਇਹ ਗੱਲ ਕਿਵੇਂ ਹੋ ਗਈ ਵੀ 150 ਸਾਲ ਪੁਰਾਣੇ ਦੇਸ਼ ਦੇ ਵਿੱਚ, ਜੇ ਤੁਸੀਂ ਕਹੋ ਵੀ 123 ਵਰ੍ਹੇ ਪਹਿਲਾਂ ਅਸੀਂ ਆ ਗਏ, ਅਤੇ ਫਿਰ ਕਨਫੈਡਰੇਸ਼ਨ ਤੋਂ ਬਾਅਦ ਜੇ ਅਸੀਂ ਦੇਖੀਏ ਕਿੰਨਾ ਕੁ ਬਾਅਦ ਆ ਗਏ। 1867 'ਚ ਦੇਸ਼ ਇਕੱਠਾ ਹੁੰਦਾ, ਅਤੇ 1897 'ਚ ਸਾਡੇ ਪੁਰਖੇ ਆ ਗਏ 30 ਵਰ੍ਹੇ ਪਹਿਲਾਂ। ਅਤੇ ਕਿਹੜਾ ਗਦਾ ਫੇਰਤਾ ਜਿਹੜਾ ਸਾਡਿਆਂ ਨੇ ਨਹੀਂ ਫੇਰਿਆ ਬਈ? ਮੈਨੋਨਾਈਟਸ ਨੇ ਜਿਹੜੇ, ਡੱਚ ਨੇ ਜਿਹੜੇ, ਉਹ ਪ੍ਰੇਰੀ 'ਚ ਆ ਕੇ ਬਹਿ ਗਏ, ਉਹਨਾਂ ਨੇ ਬਲਦ ਜੋੜ ਲਏ, ਘੋੜੇ ਜੋੜ ਲਏ। ਸਾਡੇ ਵਾਲੇ ਆ ਕੇ ਵੈਨਕੂਵਰ 'ਚ ਉਤਰ ਗਏ। ਗੁਰਦੁਆਰਾ ਸਾਹਿਬ ਅਸੀਂ ਸਭ ਤੋਂ ਪਹਿਲਾਂ ਬਣਾਇਆ, ਸਭ ਧਰਮਾਂ ਦਾ ਸਾਂਝਾ ਸਥਾਨ ਹੈ। ਕੀ ਕੁਛ ਹੁੰਦਾ ਰਿਹਾ ਸਾਡੇ ਨਾਲ? ਹੌਪਕਿੰਸਨ ਵਰਗੇ ਇੱਥੇ ਬੁੱਕਦੇ ਰਹੇ, ਘੇਰ ਕੇ ਸਰਦਾਰ ਸਾਹਿਬ ਨੂੰ ਰੋਕ ਕੇ ਇਕੱਲੇ ਇਕੱਲੇ ਨੂੰ ਕਹਿੰਦੇ ਰਹੇ ਵੀ ਨਾ ਤੂੰ ਇਹ ਨਹੀਂ ਕਰ ਸਕਦਾ। ਮੇਵਾ ਸਿੰਘ ਉਹਨਾਂ ਨੂੰ ਕੀ ਕਹਿੰਦੇ ਰਹੇ? ਹੱਕ ਸੱਚ ਦੀ ਗੱਲ ਹੈ, ਸੱਚ ਤੇ ਖੜਾ ਦੇਸ਼ ਹੈ। ਉਹ ਕਹਿੰਦਾ ਨਾ ਗੋਲੀਆਂ ਮਾਰੀਆਂ ਨੇ, ਤੂੰ ਇਹਦੇ ਜਾ ਕੇ ਅੰਦਰ ਲੰਮਾ ਕੋਟ, ਜੇਬਾਂ 'ਚ ਹੱਥ, ਤੇ ਇੱਕ ਲੱਤ ਜਿਹੜੀ ਲਾਈ ਹੋਈ ਹੈ ਕੰਧ ਦੇ ਨਾਲ, ਘੇਰ ਕੇ ਸਰਦਾਰ ਨੂੰ ਕਹਿੰਦਾ ਨਾ ਜਾ ਕੇ ਨਹੀਂ ਤੂੰ ਦੇ ਸਕਦਾ, ਬਿਲਕੁਲ ਕੋਈ ਤੂੰ ਅੰਦਰ ਗਵਾਹੀ ਨਹੀਂ ਦੇਣੀ, ਦੇਖ ਲੈ ਨਹੀਂ ਫਿਰ ਕੀ ਹੋਊ। ਉਹ ਕਹਿੰਦਾ ਅੱਛਾ ਇਉਂ ਨਹੀਂ ਹੈ, ਫਿਰ ਇਹ ਨਿਸ਼ਚੈ ਕਰ ਆਪਣੀ ਜੀਤ ਕਰੋ। ਉਹ ਹੈ ਇਹ। ਪ੍ਰਭਜੋਤਪਾਲ ਸਿੰਘ ਜੀ, ਲਾਈਨ ਨੰਬਰ 1। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਜਿੱਦਾਂ ਸਾਡਾ ਦੇਸ਼ ਪੰਜਾਬ, ਤੇ ਉੱਥੇ ਅਸੀਂ ਗੁਮਰਾਹ, ਤੇ ਮੈਂ ਤਾਂ ਆਪਣੇ ਆਪ ਨੂੰ ਭਾਰਤੀ ਨੂੰ ਲੱਗਿਆ, ਪਰ ਉਹ ਸਾਨੂੰ ਮੰਨਦੇ ਨਹੀਂ ਸੀ।
ਧੰਨਵਾਦ ਕੈਨੇਡਾ ਦਾ। ਇੱਥੇ ਆ ਕੇ ਘੱਟੋ ਘੱਟ ਇਹਨੂੰ ਸਿਟੀਜ਼ਨ ਜਦੋਂ ਦਿੱਤੀ ਹੈਗੀ ਆ ਤਾਂ ਉਸ ਤੋਂ ਬਾਅਦ ਅਸੀਂ ਕੈਨੇਡੀਅਨ ਹੈਗੇ ਹਾਂ। ਦੇਖਿਆ ਆਪਣਾ ਪੰਜਾਬ ਦੇਸ਼ ਅਸੀਂ ਆਜ਼ਾਦ ਕਰਾਉਣਾ ਹੈਗਾ ਆ, ਤੇ ਇਸ ਗੱਲ 'ਚ ਕੋਈ ਸ਼ਰਮ ਨਹੀਂ ਮੈਨੂੰ ਕੈਨੇਡੀਅਨ ਕਹਾਉਣ 'ਚ। ਜਦੋਂ ਮੈਨੂੰ ਕੋਈ ਪੁੱਛਦਾ ਮੈਂ ਕੈਨੇਡੀਅਨ ਦੱਸਦਾ ਹੈਗਾ ਆ, ਜਦੋਂ ਪੁੱਛਦੇ ਤੂੰ ਕਿੱਥੋਂ, ਮੈਂ ਕਦੇ ਇਹ ਕਹਿੰਦਾ ਆਮ ਕੈਨੇਡੀਅਨ। ਤੇ ਜੋ ਹੈਰਾਨ ਹੁੰਦੇ ਆ ਵੀ ਇਹ ਕਿੱਦਾਂ ਕਾਹਤੇ ਕਹਿੰਦਾ ਕੈਨੇਡੀਅਨ। ਬਿਲਕੁਲ ਜਿਹੜੀ ਤੁਸੀਂ ਗੱਲ ਕੀਤੀ ਹੈ ਇਹ ਫਿਰ ਤਾਂ ਸਾਨੂੰ ਤੋੜਨੀ ਪੈਣੀ ਆ। ਇਹ ਜਿਹੜਾ ਇੰਡੋ ਕੈਨੇਡੀਅਨ ਆ ਜਾਂ ਸਾਊਥ ਏਸ਼ੀਅਨ ਵਗੈਰਾ ਕਿਹਾ ਜਾਂਦਾ, ਮੈਨੂੰ ਸਮਝ ਨਹੀਂ ਆਉਂਦੀ ਵੀ ਇਹ ਸਾਡੇ ਨਾਲ ਇਹ ਕਿੱਥੋਂ ਜੁੜ ਗਿਆ, ਕਾਹਤੇ ਜੁੜ ਗਿਆ, ਕਾਹਤੇ ਕਹਾਈ ਆ ਅਸੀਂ। ਜੇ ਕਹਾਉਣਾ ਅਸੀਂ ਬਿਲਕੁਲ ਪੰਜਾਬ ਸਾਡਾ ਦੇਸ਼ ਸੀਗਾ, ਉਹ ਗੁਲਾਮ ਹੈਗਾ ਆ, ਤਾਂ ਇੱਥੇ ਅਸੀਂ ਕੈਨੇਡਾ ਦੇ ਵਿੱਚ ਬੈਠੇ ਆ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ ਜੀ। ਪੋਲੀਟੀਕਲ ਬਲੀਫਸ ਨੇ ਸਾਰਿਆਂ ਦੇ ਆਪਣੇ ਆਪਣੇ। ਸਰਦਾਰ ਸਾਹਿਬ ਤੁਹਾਡੇ ਆਪਣੇ ਨੇ ਜਿਹੜਾ ਤੁਸੀਂ ਜਿਸ ਤਰ੍ਹਾਂ ਸੋਚਦੇ ਹੋ, ਪਰ ਬੇਸਿਕਲੀ ਇਨ ਜਨਰਲ ਅਸੀਂ ਜਿਹੜਾ ਕੁਛ ਹਾਂ ਉਹੀ ਰੱਖਣਾ ਚਾਹੀਦਾ। ਲਓ ਜੀ ਅੱਗੇ ਨੂੰ ਚੱਲੀਏ ਖਬਰਾਂ ਵੱਲ ਨੂੰ। ਉਦੋਂ ਪਹਿਲਾਂ ਨਾਗਰਾਜ ਜੀ ਨਾਲ ਗੱਲ ਕਰੀਏ। ਨਾਗਰਾਜ ਜੀ ਤੁਸੀਂ ਏਅਰ ਤੇ ਹੋ, ਲਾਈਨ ਨੰਬਰ 2। ਗੈਲ ਸਾਹਿਬ ਨੂੰ ਪਿਆਰ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ। ਆਪਾਂ ਸਾਰਿਆਂ ਨੂੰ ਇੱਥੇ ਸਿਟੀਜ਼ਨ ਲੈਣੀ ਚਾਹੀਦੀ ਆ। ਜਿਹੜਾ ਕਹਿੰਦਾ ਅਸੀਂ ਹਿੰਦੁਸਤਾਨੀ ਆ ਔਰ ਮੁਬਾਰਕ ਹੋਵੇ, ਜਾਂ ਇੱਥੇ ਰਹਿੰਦਾ ਉਹ ਸਿਟੀਜ਼ਨ ਲਾਓ। ਆਪਾਂ ਅਸੀਂ ਸਿਟੀਜ਼ਨ ਇੱਥੇ ਦੇ, ਅਸੀਂ ਇੱਥੇ ਵਿਛੰਦੇ ਆ। ਸਾਡੇ ਤਾਏ ਦੇ ਪੁੱਤ ਵੀ ਆ, ਇੰਡੀਅਨ ਦੇ ਆ। ਫਰਕ ਕਰੀ ਹੁਣ ਤੁਸੀਂ ਤੁਹਾਡੇ ਬਗਲੇ ਸੀ ਗੱਲੇ ਗੋਲੀ ਚੁੱਕ ਦਿਓ ਫੱਟੇ। ਧੰਨਵਾਦ ਜੀ ਨਾਗਰਾਜ ਸਾਹਿਬ। ਅਗਲੀ ਜਿਹੜੀ ਗੱਲ ਤੁਹਾਡੇ ਨਾਲ ਮੈਂ ਕਰਨੀ ਹੈ ਉਹ ਇਹ ਹੈ ਕਿ ਯੂਕਰੇਨ ਦੀ ਜੰਗ ਹੈ ਜਿਹੜੀ, ਉਹਨੇ ਹੁਣ ਇੱਕ ਹੋਰ ਰੂਪ ਧਾਰਨਾ। ਪਾਣੀ ਜਿਹੜਾ ਨਾਪ ਲਿਆ ਅਮਰੀਕਾ ਨੇ ਤੇ ਉਹਦੀਆਂ ਐਲਾਈਜ਼ ਨੇ ਕਿ ਯੂਕਰੇਨ ਦੇ ਲੋਕਾਂ ਨੇ ਟਰੂ ਨੇਸ਼ਨਹੁੱਡ ਦਿਖਾ ਕੇ, ਕੌਮੀਅਤ ਦਿਖਾ ਕੇ ਥੰਮ ਤੇ ਜਿਹੜੇ ਰੂਸ ਵਾਲੇ ਨੇ। ਉਦੋਂ ਅੱਗੇ ਕੀ ਹੁੰਦਾ ਹੈ ਕਿ ਕੱਲ੍ਹ ਕੈਪੀਟਲ ਹਿੱਲ ਤੇ ਸੈਨੇਟਰਸ ਨੇ ਰਲ ਕੇ ਲੈਂਡ ਲੀਜ਼, ਇੱਕ ਵਰਲਡ ਵਾਰ ਜਿਹੜੀ ਦੂਜੀ ਸੰਸਾਰ ਯੁੱਧ ਦੇ ਸਮੇਂ ਅਮਰੀਕਾ ਨੂੰ ਇੱਕ ਜਿਹੜਾ ਸਾਰੇ ਲਾਅ ਮੇਕਰਸ ਅਲਾਓ ਕਰਦੇ ਨੇ ਰੀਸਪਲਾਈ ਜਿਹੜੀ ਕਰਨੀ ਹੈ ਐਲਾਈਜ਼ ਨੂੰ, ਜਾਂ ਨਾਜ਼ੀ ਜਰਮਨੀ ਦੇ ਹਿਟਲਰ ਦੇ ਅਗੇਂਸਟ। ਉਸ ਸਮੇਂ ਇਹ ਜਿਹੜਾ ਪਹਿਲੀ ਵਾਰ ਲੈਂਡ ਲੀਜ਼ ਜਿਹੜਾ ਇਹ ਕੀਤਾ ਸੀ। ਇਹ ਕੀ ਹੈ? ਅੱਗੇ ਚੱਲਦਾ। ਨਿਕ ਜੀ ਤੁਸੀਂ ਏਅਰ ਤੇ ਹੋ। ਗਿੱਲ ਸਾਹਿਬ ਜੀ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜਨਾਬ ਜੀ। ਜੋ ਪਹਿਲਾ ਸਬਜੈਕਟ ਜਿਹੜਾ ਕਰਦੇ ਪਏ ਸੀ ਨਾ, ਜਿਹੜਾ ਆਇਡੈਂਟੀਟੀ ਵਾਸਤੇ ਜੀ ਜੀ ਤੇ ਇੰਡੋ ਕੈਨੇਡੀਅਨ ਵਗੈਰਾ, ਮੈਂ ਐਗਰੀ ਕਰਨਾ ਤੁਹਾਡਾ ਕੰਪਲੀਟਲੀ। ਮੈਨੂੰ ਇੱਥੇ ਹੋ ਗਏ ਨੇ ਕੋਈ 47 ਸਾਲ ਆਇਆ ਹੋਇਆ। ਪਹਿਲੇ 10-15 ਸਾਲ ਤੋਂ ਮੈਂ ਉਹ ਕਹਿੰਦਾ ਰਿਹਾ ਤਾਂ ਉਹ ਪੁੱਛ ਲੈਂਦਾ ਕਦੀ ਕਦਾਈ ਕੋਈ ਜੀ ਵੀ ਵੇਅਰ ਆਰ ਯੂ ਫਰੋਮ ਜੀ, ਦੱਸ ਦਿੰਦਾ ਹੀ ਇੰਡੀਆ। ਮੈਨੂੰ ਨਾ 30-35 ਸਾਲ ਹੋ ਗਏ ਨੇ ਮੈਂ ਕਹਿੰਦਾ ਸ਼ੁਰੂ ਕੀਤਾ ਉਦੋਂ ਦਾ, ਜਦੋਂ ਮੈਨੂੰ ਕਦੀ ਕਦਾਈ ਕੋਈ ਪੁੱਛਦਾ ਹੁਣ ਤੇ ਹਾਂਜੀ ਕਦੀ ਪੁੱਛਦਾ ਵੇਅਰ ਯੂ ਫਰੋਮ, ਮੈਂ ਕਿਹਾ ਗੋਲਡਨ ਹੈਡ। ਗੋਲਡਨ ਹੈਡ ਇੱਕ ਏਰੀਆ ਵਾ ਸਾਡੇ ਇੱਥੇ ਵਿਕਟੋਰੀਆ ਯੂਨੀਵਰਸਿਟੀ ਦੇ ਲਾਗੇ ਹੈ ਜੀ। ਮੈਂ ਕਹਿੰਦਾ ਹਮੇਸ਼ਾ ਹੁਣ ਜਦੋਂ ਮੈਂ ਕਹਿੰਦਾ ਨਾ ਗੋਲਡਨ ਹੈਡ, ਵੇਅਰ ਯੂ ਫਰੋਮ, ਗੋਲਡਨ ਹੈਡ, ਨੋ ਯੂ ਨੋ ਵਾਟ ਆਈ ਮੀਨ, ਵੇਅਰ ਆਰ ਯੂ ਰੀਅਲੀ ਫਰੋਮ। ਮੈਂ ਫਿਰ ਹੀ ਆਪਣਾ ਸਟ੍ਰੇਟ ਫੇਸ ਕਰਕੇ ਮੈਂ ਕਿਹਾ ਫਰੋਮ ਗੋਲਡਨ ਹੈਡ। ਫਿਰ ਮੈਂ ਦੱਸ ਦਿੰਦਾ ਜੇ ਕੋਈ ਫਰੈਂਡ ਹੋਵੇ ਚੰਗਾ ਬੰਦਾ ਹੈ ਜੀ, ਫਿਰ ਕਹਿ ਦਿੰਦਾ ਮੈਂ ਕਿ ਆਈ ਕੇਮ ਫਰੋਮ ਇੰਡੀਆ, ਯੂ ਨੋ। ਪਰ ਇਹ ਜਿਹੜੀ ਆਇਡੈਂਟੀਟੀ ਵਾਲੀ ਗੱਲ ਜਿਹੜੀ ਹੈ ਨਾ ਇੰਡੋ ਕੈਨੇਡੀਅਨ ਨੇ, ਇਹ ਨਹੀਂ ਠੀਕ, ਵੀ ਆਰ ਆਲ ਕੈਨੇਡੀਅਨ ਐਜ਼ ਯੂ ਸੈਡ, ਯੂ ਨੋ। ਸਾਡੇ ਵੀ ਬਜ਼ੁਰਗ ਇੱਥੇ ਬੜੀ ਦੇਰ ਹੋ ਗਈ ਇੱਥੇ ਆਇਆਂ ਨੂੰ, ਹਾਂਜੀ। ਤੇ ਇਟ ਬਿਲੋਂਗਸ ਟੂ ਆਲ ਆਫ them, ਨੋ ਇੰਡੋ ਕੈਨੇਡੀਅਨਸ, ਨੋ ਯੂ। ਅੱਜ ਗੋਰੇ ਜਿਹੜੇ ਨੇ ਇਹਨਾਂ ਨੂੰ ਕੋਈ ਨਹੀਂ ਪੁੱਛਦਾ ਵੀ ਤੁਸੀਂ ਸਕਾਟਿਸ਼ ਕੈਨੇਡੀਅਨ ਹੋ, ਤੁਸੀਂ ਆਇਰਿਸ਼ ਕੈਨੇਡੀਅਨ ਹੋ, ਅਸੀਂ ਵੀ ਕੈਨੇਡੀਅਨ ਹਾਂ ਟੋਟਲੀ। ਥੈਂਕ ਯੂ ਨਿਕ ਜੀ। ਅੱਗੇ ਚੱਲਣਾ ਸੀ ਮੈਂ ਕਾਲਰ ਹੋਰ ਸੈਮ ਜੀ। ਮੈਂ ਤਾਂ ਜਿਹੜੀ ਤੁਸੀਂ ਗੱਲ ਸ਼ੁਰੂ ਕੀਤੀ ਆ, ਪਹਿਲੀ ਗੱਲ ਪਿਛਲੀ ਦਾ ਵੀ ਕਹਿ ਦਿੰਦਾ ਵੀ ਬਿਲਕੁਲ ਅਸੀਂ ਕੈਨੇਡੀਅਨ ਆ, ਔਰ ਆਈ ਡੋਂਟ ਨੋ ਸਾਨੂੰ ਇੰਡੋ ਕੈਨੇਡੀਅਨ ਕਿਉਂ ਕਹਿ ਰਿਹਾ। ਆਪਾਂ ਕ੍ਰੀਏਟ ਕੀਤੀ ਬੋਪਰਾ ਸਾਹਿਬ, ਆਪਾਂ ਕ੍ਰੀਏਟ ਕੀਤੀ ਜਦ ਅਸੀਂ ਜਗ੍ਹਾ ਮਲਣੀ ਚਾਹੀ, ਖੂੰਜਾ ਮਲਣਾ ਚਾਹਿਆ ਘਰ 'ਚ ਵੜ ਕੇ। ਪੋਲੀਟੀਕਲ ਸਪੈਕਟਰਮ 'ਚ ਇਹ ਗੱਲ ਸ਼ੁਰੂ ਹੋਈ ਆ, ਰਾਜਨੀਤੀ ਵਾਲੇ ਉਹਦੇ 'ਚ, ਹੋਰ ਕਿਤੇ ਨਹੀਂ ਹੋਈ। ਇਹਦਾ ਮਤਲਬ ਖੁਦ ਹੀ ਫਾਇਦਾ ਲਿਆ ਸਾਡੇ ਰਾਜਨੀਤਿਕਾਂ ਨੇ ਇਹ ਸ਼ੁਰੂ ਕੀਤਾ, ਔਰ ਇਹ ਹੀ ਖਤਮ ਕਰਨਗੇ। ਬਿਲਕੁਲ ਤੁਸੀਂ ਬਹੁਤ ਵਧੀਆ ਗੱਲ ਕੀਤੀ ਹੈ ਜੀ। ਬਾਕੀ ਜਿਹੜਾ ਤੁਸੀਂ ਰਸ਼ੀਆ ਦਾ ਸ਼ੁਰੂ ਕੀਤਾ, ਅਗਰ ਗਿੱਲ ਸਾਹਿਬ ਕੁਐਸਚਨ ਇਹ ਆ ਵੀ ਅਗਰ ਰਸ਼ੀਆ ਟੁੱਟਦਾ ਤੇ ਗਾਂ ਕੀ ਹੈ? ਇਹਦਾ ਮਤਲਬ ਇਹ ਤਾਂ ਬਹੁਤ ਵੱਡੀ ਪਾਵਰ ਬਣ ਕੇ ਬੈਠਣਗੇ, ਮੁੜ ਕੇ ਫਿਰ ਪੁਰਾਣਾ ਕੰਮ ਇਹ ਹੋਊਗਾ ਵੀ ਜੇ
ਕਹਿ ਦਿੰਦੇ ਨਾ ਐਬਸੋਲੂਟ ਪਾਵਰ ਜਿਹੜੀ ਆ ਉਹ ਕਈ ਵਾਰ ਖਰਾਬ ਵੀ ਕਰਦੀ ਆ। ਅਗਰ ਰਸ਼ੀਆ ਟੁੱਟਦਾ ਤੇ ਨਾਲ ਹੀ ਚਾਈਨਾ ਨੂੰ ਪੈਣਗੇ ਫਿਰ। ਸੋ ਇਹ ਬੜਾ ਡਿਫਰੈਂਟ ਜਿਹਾ ਆਰਡਰ ਬਣ ਰਿਹਾ, ਵਰਲਡ ਆਰਡਰ। ਦੇਖੋ ਕੀ ਬਣਦਾ ਸੁਣਦਾ ਹੈ। ਜੀ ਜੀ ਧੰਨਵਾਦ। ਅੱਛਾ, ਹੁਣ ਜਿਹੜੀ ਗੱਲ ਸੈਮ ਉਹਨਾਂ ਨੇ ਕੀ ਹੈ, ਕਿਉਂਕਿ ਸਾਡਾ ਜਿਹੜਾ ਕੰਮ ਹੈ ਸਾਨੂੰ ਆ ਵੀ ਅਸੀਂ ਬੈਲੈਂਸ ਕਰਨੀ ਹੈ ਗੱਲ। ਅਸੀਂ ਇਸ ਮਾਈਕ 'ਤੇ ਬੈਠ ਕੇ ਦੋਨੇ ਪੱਖ ਦੇਣ ਦਾ ਫਰਜ਼ ਹੈ। ਇਹ ਗੱਲ ਮੈਂ ਬਿਲਕੁਲ ਤੁਹਾਨੂੰ ਸੁਣਨ ਵਾਲਿਆਂ ਦੇ ਵਿੱਚ ਇਹ ਗੱਲ ਕਹਿਣੀ ਚਾਹੁੰਦਾ ਹੈ ਕਿ ਸ਼ੁਰੂਆਤ ਦੇ ਦਿਨਾਂ ਦੇ ਵਿੱਚ ਜਦ ਅਸੀਂ ਸਥਾਪਤੀ ਵਾਲੇ ਪਾਸੇ ਹੁੰਦੇ ਹਾਂ, ਅਸੀਂ ਕੁਛ ਪੱਲੜਾ ਭਾਰਾ ਕਰਕੇ ਕੁਛ ਦਿਖਾਉਣਾ ਚਾਹੁੰਦੇ ਹੁੰਦੇ ਹਾਂ ਸ਼ੁਰੂ ਦੇ ਵਿੱਚ। ਪਰ ਜਦ ਤੁਸੀਂ ਮੈਚਿਓਰ ਹੋ ਗਏ, ਸਿੱਖ ਗਏ, ਜਗ੍ਹਾ ਤੁਹਾਡੀ ਬਣ ਗਈ, ਮੇਰੇ ਖਿਆਲ ਉਸ ਸਮੇਂ ਆਪਣੇ ਆਪ ਨੂੰ ਸੁਧਾਰ ਕੇ ਬੈਲੈਂਸ ਅਪਰੋਚ ਜ਼ਰੂਰ ਰੱਖਣੀ ਚਾਹੀਦੀ ਹੈ। ਦੋਨੇ ਪੱਖ ਤੁਹਾਡੇ ਸਨਮੁਖ ਹੋਣ ਅਤੇ ਤੁਸੀਂ ਆਪਣਾ ਵਰਸ਼ਨ ਦੇਵੋ। ਅਸਲ ਕਹਾਣੀ ਇਹ ਹਾਂ, ਜਿੱਥੇ ਇਹ ਮੈਂ ਕਹਿੰਦਾ ਰਿਹਾ ਅਕਸਰ ਵੀ ਵਿਅਕਤੀ ਤਬ ਨੂੰ ਪਰਾਂ ਨਹੀਂ ਕਰ ਸਕਦੇ। ਜੇ ਮੈਂ ਕਹਾਂ ਵੀ ਮੈਂ ਹਰਜੀਤ ਸਿੰਘ ਨੂੰ ਕੱਢ ਕੇ ਪਰਾਂ ਇੱਕ ਹਰਜੀਤ ਸਿੰਘ ਹੋਸਟ ਬਣ ਕੇ ਤੁਹਾਡੇ ਸਾਹਮਣੇ ਬੈਠਾ, ਝੂਠ ਹੈ, ਨਿਰਾ ਝੂਠ ਹੈ। ਮੈਂ ਜਿਸ ਤਰ੍ਹਾਂ ਵੱਡਾ ਹੋਇਆ, ਜਿਹੜੇ ਸਿਸਟਮ 'ਚ ਵੱਡਾ ਹੋਇਆ, ਉਹ ਮੇਰੇ ਵਿੱਚ ਰਹਿਣਾ। ਮੇਰੇ ਤੋਂ ਪਹਿਲੇ ਜਿਹੜੇ ਨੇ ਜਿਵੇਂ ਵੱਡੇ ਹੋਏ ਨੇ ਉਹਨਾਂ 'ਤੇ ਉਹਦਾ ਭਾਰੂ ਰਹਿਣਾ। ਉਹ ਲੁਕੋ ਕੇ ਕਹਿ ਲੈਣ, ਉਹ ਸ਼ਬਦਾਂ ਦੇ ਜਾਲ ਬੁਣ ਕੇ ਕਹਿ ਦੇਣ, ਜਾਂ ਮੇਰੇ ਵਾਂਗੂ ਫਲਾਹ ਸੋਟਾ ਮਾਰ ਲੈਣ, ਬਸ ਫਰਕ ਇੰਨਾ ਹੀ ਹੈ। ਹੁਣ ਇਹ ਲੈਂਡ ਲੀਜ਼ ਕੀ ਹੈ? ਲੈਂਡ ਲੀਜ਼ ਇਹ ਹੈ ਕਿ ਯੂਕਰੇਨ ਦੇ ਵਿੱਚ ਹੋ ਰਹੀ ਰੂਸ ਦੇ ਨਾਲ ਲੜਾਈ ਦੇ ਵਿੱਚ ਜਦ ਯੂਕਰੇਨੀਅਨ ਨੂੰ ਦੇਖ ਲਿਆ, ਪਾਣੀ ਚੈੱਕ ਕਰ ਲਿਆ, ਹੁਣ ਭੱਜਣ ਵਾਲੇ ਘੋੜੇ 'ਤੇ ਅਮਰੀਕਾ ਵਾਲੇ ਪੈਸਾ ਲਾਉਣਗੇ। ਜਦ ਉਹਨਾਂ ਨੇ ਦੇਖਿਆ ਵੀ ਸਾਡੀ ਭੇਜੀਆਂ ਹੋਈਆਂ ਟੈਂਕ ਤੋੜੂ ਜਿਹੜੀਆਂ ਮੋਢੇ 'ਤੇ ਰੱਖ ਕੇ ਚਲਾਉਣ ਵਾਲੀਆਂ ਜੈਵਲਿਨ, ਅਤੇ ਉਹਨਾਂ ਨੇ ਬਖੀਏ ਉਹਦੇ ਹੇਠ 'ਤੇ ਟੈਂਕ 'ਤੇ ਇੱਕ ਮੋਢੇ 'ਤੇ ਰੱਖ ਕੇ ਚਲਾਇਆ ਹੈ ਰੌਕਟ, ਉਹਦਾ ਮੁਕਾਬਲਾ ਕੀ ਹੈ? ਬੱਖੀ ਦੇ ਵਿੱਚੋਂ ਕਿਸੇ ਘਰ ਦੇ ਰੋਸ਼ਨਦਾਨ ਦੇ ਵਿੱਚੋਂ ਉਹਨਾਂ ਨੇ ਫੁੰਡ 'ਤੇ ਹੁਣ ਬੋਚਾ ਦੇ ਵਿੱਚ ਜਿਹੜਾ ਉਹ ਦਿਖਾ ਰਹੇ ਨੇ ਇੱਕ ਲਾਈਨ ਗਲੀ ਪੂਰੀ ਦੀ ਪੂਰੀ ਕਾਨਵਾਈ ਉਹਨਾਂ ਨੇ ਭੁੰਨਤੀ। ਠੀਕ ਆ, ਮਾਰੇ ਗਏ ਹੱਥ ਬੰਨ੍ਹ ਕੇ, ਉਹਨਾਂ ਦੀ ਪੁਆਇੰਟ ਬਲੈਂਕ ਸਿਰ 'ਤੇ ਗੋਲੀਆਂ ਮਾਰੀਆਂ ਹੋਈਆਂ। ਹੁਣ ਦੋਨੇ ਪਾਸੇ ਦੇ ਰਿਪਬਲਿਕਨ ਅਤੇ ਡੈਮੋਕ੍ਰੇਟਸ ਨੇ ਰਲ ਕੇ ਲੈਂਡ ਲੀਜ਼ ਇੱਕ ਜਿਹੜਾ ਦੁਬਾਰਾ ਪ੍ਰਪੋਜ਼ਲ ਜਿਹੜੀ ਆ ਅਪਰੂਵ ਕਰਤੀ, ਜਿਹਦੇ 'ਚ ਜਾਂ ਰੀਸਪਲਾਈ ਯੂਕਰੇਨ ਨੂੰ ਕਰਨੀ ਆ। ਹੁਣ ਦੁਬਾਰਾ ਪਰਮਿਸ਼ਨ ਲੈਣ ਦੀ ਨਹੀਂ ਲੋੜ ਹਾਊਸ ਦੇ ਵਿੱਚੋਂ, ਸਿੱਧੀਆਂ ਚੀਜ਼ਾਂ ਜਾਣਗੀਆਂ। ਹੁਣ 14 ਬਿਲੀਅਨ ਡਾਲਰ ਦੀ 14 ਅਰਬ ਡਾਲਰ ਦੀ ਮਿਲਟਰੀ ਫੌਜ ਦੀ ਅਤੇ ਮਨੁੱਖਤਾ ਦੀ ਮਦਦ ਹੁਣ ਤੱਕ $2.25 ਬਿਲੀਅਨ ਫਰਵਰੀ 24 ਤੋਂ ਲੈ ਕੇ ਹਲੇ 1.5 ਮਹੀਨਾ ਹੋਇਆ ਭੇਜ ਚੁੱਕਿਆ। $2.25 ਬਿਲੀਅਨ, 1700 ਮਿਲੀਅਨ। ਸੋ ਇਹ ਹੁਣ ਕੀ ਹੋਣਾ ਹੈ? ਹੁਣ ਇਹ ਪਹਿਲੀ ਵਾਰ ਨਹੀਂ ਹੋਈ। ਇਹ ਜਦ ਨਾਜ਼ੀਆਂ ਦੇ ਖਿਲਾਫ ਵੀ ਹੋਇਆ, ਉਸ ਸਮੇਂ ਵੀ ਜਿਹੜੇ ਦੇਸ਼ ਹਿਟਲਰ ਦੇ ਖਿਲਾਫ ਲੜਦੇ ਸੀ ਉੱਥੇ ਲੈਂਡ ਲੀਜ਼ ਕਰਕੇ ਉਹ ਦੇਸ਼ਾਂ ਨੂੰ ਤਕੜਾ ਕਰਤਾ। ਹੁਣ ਰੂਸ ਨੂੰ ਯੂਕਰੇਨ ਵਾਲੇ ਪਾਸੇ ਉਲਝਾ ਲੈਣਾ। ਪੁਤਨ ਇੱਥੋਂ ਮੁੜ ਕੇ ਈਸਟ ਵਾਲੇ ਪਾਸੇ ਡੋਨੈਸਕ ਅਤੇ ਲੋਹੈਂਸਕ ਦੋਨੇ ਉਸ ਏਰੀਆ ਦੇ ਵਿੱਚ ਜਿਹੜੇ ਬਹੁਤ ਐਨਰਜੀ ਰਿਚ ਨੇ, ਉਹਨੇ ਉਹਦਾ ਕੰਟਰੋਲ ਕਰਨ ਦੀ ਕੋਸ਼ਿਸ਼ ਕਰਨੀ ਹੈ। ਹੁਣ ਵੱਡਾ ਅਟੈਕ ਉੱਥੇ ਕਰਨਾ, ਉਹਦੇ 'ਤੇ ਵੀ ਹਲੇ ਸੰਪੂਰਨ ਉਹਦਾ ਕਬਜ਼ਾ ਨਹੀਂ ਹੈ। ਉਹਦੇ 'ਤੇ ਪਾਬੰਦੀਆਂ ਲਾ ਕੇ, ਐਮਬਾਰਗੋ ਲਾ ਕੇ, ਉਹਦਾ ਜਿਹੜਾ 200% ਮਹਿੰਗਾਈ ਵੱਧ ਜਾਣੀ, ਰੂਬਲ ਡਾਊਨ ਚਲੇ ਜਾਣਾ। ਐਨਰਜੀ ਜਿਹੜੀ ਸਭ ਤੋਂ ਵੱਡਾ ਸਪਲਾਇਰ ਆ ਗੈਸ ਦਾ, ਉਹਦਾ ਕੋਈ ਬਦਲ ਲੱਭ ਲਿਆ ਜੇ ਯੂਰਪੀਅਨ ਦੇਸ਼ਾਂ ਨੇ, ਫਿਰ ਰੂਸ ਨੂੰ ਅਲੱਗ ਥਲੱਗ ਕਰਨਗੇ। ਰੂਸ ਨੂੰ ਅਲੱਗ ਥਲੱਗ ਕਰਨਾ ਜਿਹੜਾ ਉਸ ਨੂੰ ਜੇ ਹੋਰ ਤੋੜਤਾ ਤਾਂ ਫਿਰ ਸਰਦਾਰੀ ਅਮਰੀਕਾ ਦੀ ਵਧੇਗੀ। ਜਦ ਅਮਰੀਕਾ ਦੀ ਸਰਦਾਰੀ ਵਧੇਗੀ, ਹੁਣ ਜੇ ਮਨੁੱਖਤਾ ਦੇ ਖਿਲਾਫ ਦੀ ਗੱਲ ਕਰੀਏ ਕਿ ਕੀ ਰੂਸ ਨੇ ਯੂਕਰੇਨ 'ਤੇ ਧੱਕਾ ਕੀਤਾ? ਨਹੀਂ। ਹੁਣ ਸਾਊਦੀ ਅਰਬ ਦੇ ਵਿੱਚੋਂ ਅਗਵਾਕਾਰ ਲਿਆ ਕੇ ਸਤੰਬਰ 11 ਦੇ ਵਿੱਚ ਟੌਬਰਾਂ ਨਾਲ ਜਹਾਜ਼ ਮਾਰ ਦਿੰਦੇ ਨੇ, ਪਰ ਅਫਗਾਨਿਸਤਾਨ ਲੈਬਲ ਕਰਤਾ 20 ਵਰ੍ਹਿਆਂ 'ਚ। ਕੋਈ ਰਸਾਇਣਕ ਜੈਵਿਕ ਹਥਿਆਰ ਨਹੀਂ ਸੀ ਸਦਾਮ ਦੇ ਕੋਲ, ਪਰ ਮਨ 'ਚ ਆ ਗਿਆ ਵੀ ਨਹੀਂ, ਠੋਕਣਾ ਹੀ ਠੋਕਣਾ। ਪਹਿਲਾਂ ਕੁਵੈਤ ਵਾਲੇ ਪਾਸਿਓਂ ਆਇਲ ਕੰਪਨੀ ਨੂੰ ਕਹਿਤਾ ਖੂਹ ਪੱਟ ਲਿਓ, ਇੱਧਰ ਨੂੰ ਆ ਜਾਓ ਤੁਸੀਂ ਇਰਾਕ ਵਾਲੇ ਪਾਸੇ ਨੂੰ। ਇਰਾਕ ਈਰਾਨ ਨਾਲ ਫਸਿਆ ਹੋਇਆ ਸੀ। ਫਿਰ ਉਹ ਕਹਿੰਦਾ ਵੀ ਤੇਰੀ ਸੋਵਰਨਿਟੀ ਕਿਵੇਂ ਖਤਮ ਹੋ ਗਈ, ਤੇਰੇ ਤਾਂ ਕੁਵੈਤ ਵਾਲੇ ਅੰਦਰ ਆ ਬੜੇ। ਉਹ ਕਹਿੰਦਾ ਫਿਰ ਕਹਿੰਦਾ ਠੋਕ ਦੇ। ਜਦ ਚੜ੍ਹੇ ਕੁਵੈਤ 'ਤੇ ਕੁਵੈਤ ਵਾਲੇ ਪਾਸਿਓਂ ਮੂਹਰਿਓਂ ਸਕੱਡ ਮਿਜ਼ਾਈਲਾਂ ਸਾਹਮਣੇ ਸ਼ੁਰੂ ਹੋ ਗਈਆਂ।
ਸੀਰੀਆ ਦੇ ਵਿੱਚ ਇੱਕ ਸਟੇਕ 'ਤੇ ਜਾ ਕੇ ਲੜੇ, 4-5 ਜਣੇ ਲੜ ਰਹੇ ਸੀ ਅਸਾਦ ਦੇ, ਅਤੇ ਵਿੱਚ ਹੀ ਜਦ ਦੇਖਿਆ ਕਿ ਹੁਣ ਲੋੜ ਨਹੀਂ, ਸਮਾਨ ਇਕੱਠਾ ਕੀਤਾ ਟਰੰਪ ਨੇ, ਕਹਿੰਦਾ ਕੁਰਦਾਂ ਨੂੰ ਕਹਿੰਦਾ ਬੈਠੇ ਰਹੋ ਇੱਥੇ, ਮਿਨੋਰਟੀਜ਼ ਹੋ ਤੁਸੀਂ, ਘੱਟ ਗਿਣਤੀ ਹੋ, ਟਿਕੇ ਰਹੋ। ਜਿਹਨੇ ਨਹੀਂ ਮੰਨੀ ਨਾ, ਉੱਥੇ ਹਾਲ ਤਾਂ ਮਾੜਾ ਕਰ ਦਿੱਤਾ। ਕਿਊਬਾ ਤੁਹਾਡੇ ਸਾਹਮਣੇ, ਫਿਡਲ ਕਾਸਟਰੋ ਭਰਾਵਾਂ ਨੇ ਨਹੀਂ ਗੋਡੇ ਟੇਕੇ ਅਤੇ ਸਾਹ ਬੰਦ ਕੀਤੇ ਪਏ ਨੇ। 1940 ਦੀਆਂ 50 ਦੀਆਂ ਕਾਰਾਂ ਤੁਰੀਆਂ ਫਿਰਦੀਆਂ ਨੇ, ਕੁਛ ਨਹੀਂ ਉੱਥੇ। ਐਡੀ ਵੱਡੀ ਕੋਸਟ ਲਾਈਨ ਆ, ਨੀਲਾ ਪਾਣੀ ਆ, ਹੋਣ ਹੀ ਨਹੀਂ ਦਿੱਤਾ ਕੁਛ। ਭੁੱਖ ਹੈ, ਗਰੀਬੀ ਹੈ, ਪਰ ਹੁਣ ਬੰਦੇ ਕੋਲ ਜ਼ਿਆਦਾ ਆਪਸ਼ਨ ਹੀ ਹੈ ਨਹੀਂ। ਜੇ ਦੇਖੀਏ ਵੀ ਗਰੀਬੀ ਨੂੰ ਤੋੜਨ ਦਾ ਮੇਰੇ ਕੋਲ ਕੋਈ ਸੰਦੇਹ ਹੈ ਨਹੀਂ, ਅਤੇ ਫਿਰ ਮੈਨੂੰ ਦੂਜੇ ਪਾਸੇ ਕਈ ਚੱਲੇ ਕੋਈ ਬੰਦਾ ਲਿਖ ਕੇ ਵੀ ਨਹੀਂ ਵੀ ਬਹੁਤ ਸਖਤ ਅਣਖੀ ਆ, ਬਹੁਤ ਗਰੀਬੀ ਨਾਲ ਲੜ ਰਿਹਾ। ਗਰੀਬੀ ਦੇ ਵਿੱਚ ਕੋਈ ਨਹੀਂ ਰਹਿਣਾ ਚਾਹੁੰਦਾ। ਗਰੀਬੀ ਨੂੰ ਤੋੜਨ ਦੇ ਲਈ ਟੂਲ ਨਹੀਂ ਹੈ ਲੋਕਾਂ ਕੋਲ। ਨਾ ਕਰ ਲਾ ਪਾਇਲਟ ਪ੍ਰੋਜੈਕਟ, ਕਹਿ ਦੇ ਪੰਜਾਬ ਦੇ ਵਿੱਚੋਂ ਬਈ ਲਿਆਉਣੇ ਨੇ ਬਈ 5000 ਬੰਦਾ, ਅਤੇ ਆ ਕੇ ਆਹ ਸਾਡੀਆਂ ਸ਼ਰਤਾਂ ਨੇ। ਦੇਖੀ ਮਤਲਬ ਕਾਰਨ ਕੀ, ਜਦ ਤੁਹਾਡੇ ਬੰਨੇ ਤੰਗੀ ਚਾਹੁੰਦੇ ਹੋ ਤੁਸੀਂ, ਫਿਰ ਤੁਸੀਂ ਹਰ ਹੀਲਾ ਕਰਦੇ ਹੋ। ਹੁਣ ਇਹ ਜਿਹੜੀ ਜ਼ੁਲਮ ਜਿਹੜਾ ਹੋਇਆ ਬਹੁਤ ਆ ਯੂਕਰੇਨ ਦੇ ਵਿੱਚ, ਵਲਾਦੀਮੀਰ ਪੁਤਿਨ ਕਹਿੰਦਾ ਵੀ ਮੈਂ ਮੋਢਿਆਂ 'ਤੇ ਕਿਉਂ ਬਿਠਾਵਾਂ ਨੈਟੋ ਨੂੰ। ਜੇ ਯੂਕਰੇਨ 'ਚ ਨੈਟੋ ਬਹਿ ਜਾਂਦਾ ਤਾਂ ਮੇਰਾ ਗਿਆ, ਉਹਨੂੰ ਪਤਾ ਸੀ ਕ੍ਰਾਈਮੀਆ ਜਾਊ ਸਭ ਤੋਂ ਪਹਿਲਾਂ। ਜਿਹੜਾ ਮੈਂ ਗੱਭੇ ਬੈਠਾ ਕ੍ਰਾਈਮੀਆ ਨਾਲ ਜੁੜਨ ਵੇਲੇ, ਕਰਚ ਦੀ ਖਾੜੀ ਦੇ ਵਿੱਚ ਮੌਰੀਪੋਲ ਅਤੇ ਓਡੇਸਾ ਨੂੰ ਜੋੜਨ ਵਾਲੀਆਂ 2 ਬੰਦਰਗਾਹਾਂ ਦੱਬੀ ਬੈਠਾ ਮੈਂ। ਆਇਲ ਰਿਚ, ਬਹੁਤ ਜ਼ਿਆਦਾ ਆਇਲ ਅਤੇ ਗੈਸ ਈਸਟਰਨ ਪਾਰਟ ਹੈ ਯੂਕਰੇਨ ਦਾ, ਅਤੇ ਫਿਰ ਤਾਂ ਮੇਰੇ ਮੋਢਿਆਂ 'ਤੇ ਆ ਕੇ ਬਹਿ ਗਏ, ਇਹਨਾਂ ਤਾਂ ਟਿਕਣ ਨਹੀਂ ਦੇਣਾ ਮੈਨੂੰ। ਹੁਣ ਮੈਂ ਨੇੜੇ ਬਣ ਨਹੀਂ ਦਿੰਦਾ ਕਿਸੇ ਨੂੰ। ਨੈਟੋ ਦੇ ਥੱਲੇ ਜਦ ਹੋਇਆ ਰੌਲਾ, ਤਾਂ ਹੋਰ ਯੂਕਰੇਨ ਦਾ ਰੌਲਾ ਹੈ ਨਹੀਂ ਸੀ ਕੋਈ। ਕੀ ਜੇ ਨੈਟੋ ਜਾਂ ਯੂਰਪੀਅਨ ਯੂਨੀਅਨ ਐਕਸਪੈਂਡ ਨਾ ਕਰਦੀ ਯੂਕਰੇਨ ਤੱਕ, ਫਿਰ ਯੂਕਰੇਨ 'ਤੇ ਹਮਲਾ ਕਰਦਾ ਪੁਤਿਨ? ਇਹ ਵੀ ਇੱਕ ਸਵਾਲ ਹੈ। ਪ੍ਰਭਜੋਤਪਾਲ ਸਿੰਘ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਹਾਂਜੀ, ਗੱਲ ਦੇਖਣ ਵਾਲੀ ਹੈ। ਯੂਕਰੇਨ ਜਿਹੜਾ ਆ ਰਸ਼ੀਆ ਦਾ ਹਿੱਸਾ ਸੀਗਾ, ਰਸ਼ੀਆ ਤੋਂ ਇਹ ਵੱਖ ਹੋਇਆ, ਤੇ ਉਸ ਤੋਂ ਬਾਅਦ ਯੂਕਰੇਨ ਕਿਉਂ ਜਿਹੜਾ ਨੇਟੋ ਵੱਲ ਨੂੰ ਜਾਣ ਲੱਗਾ। ਇੱਥੇ ਗੱਲ ਬੇਸ਼ੱਕ ਆ ਨੇਟੋ ਅਟਰੈਕਟ ਕਰਦੀ ਆ ਜਿਹੜੇ ਰਸ਼ੀਆ ਦੇ ਓਪੋਨੈਂਟਸ ਹੈਗੇ ਆ, ਪਰ ਯੂਕਰੇਨ ਕਿਉਂ ਅਟਰੈਕਟ ਹੋਇਆ ਨੇਟੋ ਵੱਲ ਨੂੰ, ਜੇ ਇਸ ਗੱਲ ਨੂੰ ਅਸੀਂ ਸਮਝਾਂਗੇ, ਜੇ ਰਸ਼ੀਆ ਉਹਨਾਂ ਨਾਲ ਵਧੀਆ ਢੰਗ ਨਾਲ ਰਹਿੰਦਾ ਤੇ ਯੂਕਰੇਨ ਨੂੰ ਕੀ ਲੋੜ ਪਈ ਸੀ ਉਹ ਨੇਟੋ ਕੋਲ ਆਉਂਦਾ। ਸੋ ਇਸ ਗੱਲ ਨੂੰ ਸਮਝਦੇ ਹਾਂ। ਹੁਣ ਜਿਹੜੀ ਗੱਲ ਅਸੀਂ ਖਾਦਸ਼ਾ ਪੈਦਾ ਕਰਦੇ ਹਾਂ ਵੀ ਜੇ ਰਸ਼ੀਆ ਕਮਜ਼ੋਰ ਹੋ ਗਿਆ ਤਾਂ ਅਮਰੀਕਾ ਫਿਰ ਸਾਰੀ ਦੁਨੀਆ ਨੂੰ ਦੱਬ ਲਓ, ਇਹੋ ਹੀ ਗੱਲ ਜਿਹੜੀ ਆ ਰਸ਼ੀਆ ਨੇ ਸੋਚੀ ਸੀ ਵੀ ਮੈਂ ਇੰਨਾ ਤਾਕਤਵਰ ਆ, ਮੈਂ ਯੂਕਰੇਨ ਵਰਗੇ ਦੇਸ਼ ਨੂੰ ਦੱਬ ਸਕਦਾ ਆ। ਪਰ ਨਹੀਂ, ਇਸ ਗੱਲ ਤੋਂ ਕਦੀ ਵੀ ਮੁਨਕਰ ਨਹੀਂ ਹੋਣਾ ਚਾਹੀਦਾ। ਜਿਹੜਾ ਜ਼ਰੂਰਤ ਵਾਲੇ ਹੈਗੇ ਆ ਉਹ ਸਦਾ ਹੀ ਆਪਣਾ ਜਿਹੜਾ ਹੱਕ ਕਾਇਮ ਰੱਖਦੇ ਆ, ਭਾਵੇਂ ਦੀ ਅੱਗੇ ਕਿੱਡੀ ਵੱਡੀ ਤਾਕਤ ਹੋਵੇ। ਹੁਣ ਅਮਰੀਕਾ ਜੇ ਤੁਰਿਆ ਹੈਗਾ, ਇਸ ਕਰਕੇ ਨਹੀਂ ਤੁਰਿਆ ਵੀ ਇਹਨਾਂ ਨੂੰ ਯੂਕਰੇਨ ਨਾਲ ਕੋਈ ਹਿੱਤ ਆ, ਇਹ ਇਸ ਕਰਕੇ ਤੁਰਿਆ। ਇਹਨਾਂ ਨੂੰ ਜਿੱਦਾਂ ਤੁਸੀਂ ਗੱਲ ਕੀਤੀ ਆ ਵੀ ਇਹਨੇ ਉਹਨਾਂ ਨੂੰ ਟੈਸਟ ਕਰ ਲਿਆ, 45-47 ਦਿਨ ਹੋ ਗਏ ਆ, ਉਹ ਖੜੇ ਆ ਇਹ ਕਿਸਾਨ। ਬਸ ਕੋਈ ਸਾਡੇ ਨਾਲ ਵੀ ਇਸ ਤਰ੍ਹਾਂ ਹੀ ਸੀ, ਹਾਲੇ ਤਾਂ ਸਾਡੇ ਨਾਲ ਕੋਈ ਨਹੀਂ ਖੜਿਆ, ਪਰ ਇਹ ਵੀ ਅਸੀਂ ਲੜ ਰਹੇ ਆ। ਜਿਸ ਦਿਨ ਕਿਤੇ ਸਾਡੇ ਨਾਲ ਵੀ ਕੋਈ ਖੜ ਗਿਆ, ਹੁਣ ਉੱਥੇ ਵੀ ਯੂਕਰੇਨ ਵਾਲੀ ਗੱਲ ਆ, ਰਸ਼ੀਆ ਨਾਲ ਜਿੱਦਾਂ ਆਕੜਿਆ ਯੂਕਰੇਨ, ਪਰ ਅਸੀਂ ਵੀ ਏਦਾਂ ਹੀ ਸਿੱਧੇ ਲੈਣੇ ਆ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਧੰਨਵਾਦ। ਏਅਰਕ੍ਰਾਫਟ ਕੈਰੀਅਰ ਦੇ ਉੱਪਰ F-35 ਸਟੈਲਥ ਫਾਈਟਰ ਉਤਰਦਾ ਹਾਦਸਾ ਗ੍ਰਸਤ ਹੋ ਗਿਆ ਅਤੇ ਸਮੁੰਦਰ 'ਚ ਜਾ ਡਿੱਗਾ। ਖਬਰਾਂ ਬਹੁਤ ਘੱਟ ਬਾਹਰ ਆਈਆਂ। ਉਹਦੇ 'ਤੇ ਬਹੁਤ ਮਿਹਨਤ ਹੋ ਰਹੀ ਆ, ਅਮਰੀਕਨਜ਼ ਬਹੁਤ ਮਿਹਨਤ ਕਰ ਰਹੇ ਨੇ ਵੀ ਇਹਦਾ ਮਲਬਾ ਅਸੀਂ ਕੱਢ ਕੇ ਲਿਆਉਣਾ। ਜੇ ਮਲਬਾ ਚੀਨ ਦੇ ਹੱਥ ਆ ਗਿਆ ਤਾਂ ਪਤਾ ਨਹੀਂ ਕੀ ਕੱਢਣਗੇ ਵਿੱਚੋਂ। ਪਹਿਲਾਂ ਵੀ ਟੋਲ ਆਊ, ਇੱਕ ਵਾਰ ਤੁਹਾਨੂੰ ਯਾਦ ਆ, ਜਹਾਜ਼ ਲਾ ਲਿਆ ਸੀ ਚੀਨ ਨੇ, ਦਿੱਤਾ ਨਹੀਂ, ਟੋਟੇ ਟੋਟੇ ਕਰਕੇ ਵੱਢ ਕੇ ਉਹਦੇ ਵਿੱਚੋਂ ਕੱਢ ਲਿਆ ਸਾਰਾ ਕੁਛ, ਫੇਰ ਦਿੱਤਾ, ਕਹਿੰਦੇ ਲੈ ਜਾਓ। ਤੀਸਰਾ ਜੰਗੀ ਬੇੜਾ ਜਿਹੜਾ ਚੀਨ ਬਣਾ ਰਿਹਾ, ਉਹ ਫਲੈਟ ਰੂਫ ਜਿਹੜਾ ਏਅਰਕ੍ਰਾਫਟ ਕੈਰੀਅਰ, ਜਿਹਦੇ ਵਿੱਚ ਤੇ ਜਹਾਜ਼ ਮਤਲਬ ਖੜ ਕੇ ਸਿੱਧੇ ਵਰਟੀਕਲ ਉਤਰਨਗੇ। ਹੁਣ ਵੀ ਉਤਰਦੇ ਆ, ਅਮਰੀਕਾ ਵਾਲੇ 'ਤੇ ਵੀ ਉਤਰਦੇ ਆ,
ਟਰਬਾਈਨਾਂ ਨੇ ਜਿਹੜੀਆਂ ਘੁੰਮ ਕੇ ਥੱਲੇ ਨੂੰ ਚਲੇ ਜਾਂਦੀਆਂ, ਲਾਹ ਲੈਂਦੇ ਆ। ਉਹ F-35 ਜਿਹੜਾ ਹੈ ਸਟੈਲਥ ਫਾਈਟਰ ਡਿੱਗਿਆ, ਇਹ ਇਸ ਦਾ ਬਹੁਤ ਰੇੜਕਾ ਪਿਆ ਹੋਇਆ। ਜਿਉਂ-ਜਿਉਂ ਚੀਨ ਨੇ ਆਪਣੀ ਬਹੁਤ ਜ਼ੋਰ ਲਾ ਰਿਹਾ ਉਹ, ਅਤੇ ਜਰਨੈਲਾਂ ਨੇ ਅਮਰੀਕਾ ਦੇ ਵਿੱਚ ਪੈਂਟਾਗਨ ਦੇ ਲਈ ਹੋਰ ਡਾਲਰ ਮੰਗਿਆ। ਇਸ ਵਾਰ $4 ਬਿਲੀਅਨ ਹੋਰ ਮਿਲਿਆ, ਸ਼ਾਇਦ 770 ਬਿਲੀਅਨ 2023 'ਚ। ਬਹੁਤ ਜ਼ੋਰ ਲੱਗਿਆ ਹੈ, ਰੇਸ ਲੱਗੀ ਹੋਈ ਹੈ। ਗੱਲ ਸਹੇ ਦੀ ਨਹੀਂ, ਗੱਲ ਪੈਸੇ ਦੀ ਆ। ਰੂਸ ਦੇ ਨਾਲ ਚੀਨ ਦਿਖਦਾ ਅਮਰੀਕਾ ਨੂੰ। ਸੋ ਇਹ ਬਹੁਤ ਵਰਲਡ ਆਰਡਰ ਚੇਂਜ ਹੋ ਰਹੇ ਨੇ। ਤੁਸੀਂ ਵੇਖਿਓ, ਇੱਕ ਵੱਡੇ ਵੱਡੇ ਜਿਹੜੇ ਆਉਣ ਵਾਲੇ ਸਮੇਂ 'ਚ ਕ੍ਰਿਪਟੋ ਕਰੰਸੀ ਨੇ, ਅਤੇ ਉਸ ਤੋਂ ਬਾਅਦ ਇੰਟਰਨੈਸ਼ਨਲ ਕਰੰਸੀ ਡਾਲਰ ਤੋਂ ਬਦਲ ਨੇਸ਼ਨ ਸਟੇਟ ਵਾਲਾ ਕਨਸੈਪਟ ਖਤਮ ਹੋ ਰਿਹਾ। ਦੇਖਿਓ ਤੁਸੀਂ ਡਰਾਮੈਟਿਕ ਚੇਂਜ ਵਰਲਡ ਲੈਵਲ 'ਤੇ। ਤੁਸੀਂ ਦੇਖਿਓ ਆਉਣ ਵਾਲੇ 10 ਸਾਲਾਂ 'ਚ ਗੱਲ ਕੀ ਬਣ ਰਹੀ ਹੈ। ਜਿਹੜਾ ਯੂਰਪ ਦਾ ਨੇਸ਼ਨ ਸਟੇਟ ਦਾ ਵੀ ਬਹੁਤ ਗਿਣਤੀ, ਅਤੇ ਵੀ ਦੇਸ਼ ਸਾਡਾ ਸਟੇਟ ਨਹੀਂ, ਗੱਲ ਸਟੇਟ 'ਚ ਰਹਿਣ ਵਾਲੇ ਗੁਲਦਸਤਾਨੀ ਨਹੀਂ, ਬਹੁਤ ਗਿਣਤੀ ਦੀ ਸਟੇਟ, ਨੇਸ਼ਨ ਸਟੇਟ। ਇਜ਼ਰਾਈਲ ਵਰਗੇ ਦੇਸ਼ ਜਿਹੜੇ, ਉਹ ਕਹਿੰਦੇ ਨਾ ਯਹੂਦੀਆਂ ਦਾ ਦੇਸ਼। ਇਸ ਤਰ੍ਹਾਂ ਬਹੁਤ ਗਿਣਤੀ ਕਿਸੇ ਵੀ ਦੇਸ਼ ਦੇ ਵਿੱਚ ਉਹ ਕਹਿੰਦੇ ਨਹੀਂ ਸਾਡਾ ਦੇਸ਼। ਹਾਂ, ਇਹਦੇ ਵਿੱਚ ਇਸ ਤਰ੍ਹਾਂ ਹੀ ਬਣ ਕੇ ਰਹਿਣਾ ਤਾਂ ਰਹਿ ਲਓ, ਨਹੀਂ ਦੇਸ਼ ਸਾਡਾ। ਨੇਸ਼ਨ ਸਟੇਟ ਵਾਲੀ ਚੀਜ਼ਾਂ ਖਤਮ ਹੋ ਜਾਣਗੀਆਂ ਆਉਣ ਵਾਲੇ 10-15 ਸਾਲਾਂ 'ਚ, ਪੱਕੀਆਂ ਹੋਣਗੀਆਂ। ਜਿਹੜਾ ਕੁਛ ਆ ਨਵੀਂ ਸਫਬੰਦੀ ਹੋ ਰਹੀ ਹੈ, ਨਵੀਆਂ ਚੀਜ਼ਾਂ। ਹੁਣ ਪ੍ਰੋਬਲਮ ਮੁਸ਼ਕਲ ਇਹ ਆ, ਜਿਵੇਂ ਅਕਸਰ ਆਪਾਂ ਵੀ ਇੱਥੇ ਜ਼ਿੰਦਗੀ 'ਚ ਕਰਦੇ ਹਾਂ, 2 ਕੰਟੈਂਡਰ ਨੇ ਸਾਹਮਣੇ ਜਿਹੜੇ ਲੋਕਾਂ ਨਾਲ ਲੜਦੇ ਦਿਖ ਰਹੇ ਨੇ, ਪਰ ਉਹਨਾਂ ਦੇ ਪਿੱਛੇ ਜਿਹੜੀ ਟੀਮ ਹੈ ਉਹ ਕਦੇ ਨਹੀਂ ਦਿਖੂ। ਉਸ ਸਮੇਂ ਫਿਰ ਬਹੁਤ ਵੱਡੀ ਗਿਣਤੀ ਆਊ ਜਿਹੜੀ ਕਿੜ ਕੱਢਣ ਵਾਲਿਆ ਬਿਲਾ ਵੀ ਹੁਣ ਸੂਤ ਆਇਆ, ਮੇਰੇ ਕੋਲ ਤਾਂ ਜ਼ੁਰਕਾ ਹੈ ਨਹੀਂ ਸੀ ਸਾਹਮਣੇ ਖੜਨ ਦਾ, ਹੁਣ ਫਲਾਣਾ ਫਸਿਆ ਹੋਇਆ ਅਤੇ ਉਹਦੀ ਮਦਦ ਕਰ ਦਿਓ, ਇਹਦੇ ਨਾਲ ਆਪਾਂ ਖੁਸ਼ ਹੋ ਲਾਂਗੇ। ਇਸ ਤਰ੍ਹਾਂ ਯੂਕਰੇਨ ਜਾਂ ਵਰਲਡ ਦੀ ਕਿਤੇ ਵੀ ਕੋਈ ਪਾਵਰ, ਜਿਵੇਂ ਯਮਨ ਦੇ ਵਿੱਚ ਲੜਾਈ ਸੀ, ਯਮਨ ਦੇ ਵਿੱਚ ਅਮਰੀਕਾ ਨੇ ਭਾਗ ਨਹੀਂ ਲਿਆ, ਸਾਊਦੀ ਅਰਬ ਲੱਗਿਆ ਹੋਇਆ ਸੀ ਈਰਾਨ ਦੇ ਨਾਲ। ਹਾਲਾਂਕਿ ਈਰਾਨ ਦੇ ਖਿਲਾਫ ਪੂਰਾ ਜ਼ੋਰ ਸੀ ਟਰੰਪ ਦਾ, ਪਰ ਯਮਨ ਦੇ ਵਿੱਚ ਉਹਨੇ ਸਾਊਦੀ ਅਰਬ ਦੀ ਉਸ ਤਰ੍ਹਾਂ ਮਦਦ ਨਹੀਂ ਕੀਤੀ, ਕਿਉਂਕਿ ਸਾਊਦੀ ਅਰਬ ਸ਼ਿਫਟ ਹੋ ਰਿਹਾ। ਹੁਣ ਵੀ ਸਾਊਦੀ ਅਰਬ ਰੂਸ ਵਾਲੇ ਪਾਸੇ ਖੜ੍ਹਾ। ਇਮਰਾਨ ਖਾਨ ਲੈ ਕੇ ਜੈਟ ਆਪਣਾ ਮਿਲਣ ਚਲੇ ਗਿਆ, ਉਹਦੇ ਬਾਅਦ ਇਮਰਾਨ ਖਾਨ ਦੀ ਗੱਦੀ ਡਾਮਾਡੋਲ ਕਰ ਦਿੱਤੀ ਅਮਰੀਕਾ ਦੇ ਦੋਸ਼ ਲੱਗਦੇ ਨੇ ਉੱਥੇ ਕਿ, ਪਰ ਆਮ ਲੋਕ ਇਮਰਾਨ ਖਾਨ ਦੇ ਨਾਲ ਨੇ। ਅਮਰੀਕਾ ਦੇ ਅਗੇਂਸਟ ਇੱਕ ਵੱਡਾ ਜਿਹੜਾ ਪ੍ਰਭਾਵ ਹੈ ਪਾਕਿਸਤਾਨ ਦੇ ਵਿੱਚ। ਅੱਜ ਹੁਣ ਬੇਭਰੋਸਗੀ ਦਾ ਮਤਾ ਸਹੀ ਆ ਜਾਂ ਨਹੀਂ, ਉਹਦੇ 'ਤੇ ਵੀਰਵਾਰ ਦਾ ਆਥਣ ਸੀ। ਹੁਣ ਅੱਜ ਕੁਛ ਖਬਰਾਂ ਆ ਸਕਦੀਆਂ ਨੇ ਸੁਪਰੀਮ ਕੋਰਟ ਦੀ ਰੂਲਿੰਗ ਪਾਕਿਸਤਾਨ ਤੋਂ। ਪਰ ਇਵੈਂਚੁਅਲੀ ਇਸ ਧਰਤ 'ਤੇ ਜਿਉਣ ਆਏ ਲੋਕ, ਜ਼ਿੰਦਗੀ ਦੇ 70-80 ਵਰ੍ਹੇ, ਕਿੰਨਾ ਜਿਉਣਾ ਦੁੱਭਰ ਹੋ ਜਾਏਗਾ ਆਉਣ ਵਾਲੇ ਸਮੇਂ ਦੇ ਵਿੱਚ। ਕੀ ਬਣੂਗਾ, ਕਿੱਧਰ ਨੂੰ ਕਹਾਣੀ ਚੱਲੇਗੀ। ਦੇਸ਼ ਵੱਡੇ ਜਾਂ ਅਲਟੀਮੇਟ ਪਾਵਰ ਜਿਹੜੀ ਹੈ ਉਹ ਕਿਸੇ ਕੋਲ ਵੀ ਮਾੜੀ ਹੈ, ਇਹ ਜ਼ਰੂਰੀ ਹੈ ਗੱਲ। ਇਹ ਮਾੜੀ ਹੈ, ਇਹਦਾ ਸੁਨੇਹਾ ਮਾੜਾ ਹੈ, ਇਹ ਗਲਤ ਵਾਲੇ ਪਾਸੇ ਫਿਰ ਜ਼ੋਰ ਲੱਗ ਜਾਂਦਾ। ਉਹ ਕਹਿੰਦਾ ਇਹਨੇ ਹੁਣ ਸਾਡੇ ਹਿਸਾਬ ਨਾਲ ਚੱਲੂ ਗੱਲ। ਪਰ ਹਾਲੇ ਵੀ ਦੁਨੀਆ ਦੀ ਕਿਸੇ ਨੇਸ਼ਨ ਦੇ ਵਿੱਚ ਅਮਰੀਕਾ ਦਾ ਤੋੜ ਹੈ ਨਹੀਂ। ਦੇਸ਼, ਪੈਸਾ, ਆਰਥਿਕਤਾ ਅਤੇ ਸਟੇਟ ਆਫ ਆਰਟ, ਜਿਹੜੀ ਟੈਕਨੋਲੋਜੀ, ਬਹੁਤ ਕੁਝ ਹੈ। ਡੋਮੀਨੇਸ਼ਨ, ਜਿਹੜੀ ਡੋਮੀਨੈਂਟ ਤੁਸੀਂ ਹੁੰਦੇ ਰਹਿੰਦੇ ਹੋ, ਉਹਦਾ ਤੋੜਨਾ ਬਹੁਤ ਔਖਾ। ਪਰਿਵਾਰਵਾਦ ਨਹੀਂ ਟੁੱਟਦਾ, ਦੇਸ਼ ਕੀ ਟੁੱਟਣਾ। ਇੱਕ ਪਰਿਵਾਰ ਰਾਜ ਕਰਨ ਲੱਗ ਜਾਵੇ, ਛੱਡਦਾ ਨਹੀਂ ਉਹ। ਦੇਖ ਲਓ ਪੰਜਾਬ 'ਚ ਬਾਦਲਾਂ ਦਾ, ਦੇਖ ਲਓ ਸ਼੍ਰੀਲੰਕਾ 'ਚ ਰਾਜਪਾਕਸੇ ਉਹਨਾਂ ਦਾ, ਦੇਖ ਲਓ ਗਾਂਧੀ ਉਹਨਾਂ ਦਾ, ਦੇਖ ਲਓ। ਉੱਜੜ ਤਾਂ ਜਾਊ ਕਾਂਗਰਸ ਪਾਰਟੀ, ਪਰ ਗਲਬਾ ਨਹੀਂ ਉਹ ਛੱਡਦੇ। ਬੜੀ ਇੱਕ ਸਨਸਨੀਖੇਜ਼ ਜਵਾਹਰ ਲਾਲ ਨਹਿਰੂ ਦੇ ਅਸਿਸਟੈਂਟ ਮਾਥੇ ਨੇ ਦੀ ਬਾਇਓਗ੍ਰਾਫੀ ਲਿਖੀ ਆ। ਉਹਨੇ ਤਾਂ ਹੋਰੇ ਕੁਛ ਲਿਖਿਆ ਪਿਆ। ਆਉਣ ਵਾਲੇ ਦਿਨਾਂ 'ਚ ਕਿਸੇ ਦਿਨ ਸੁਣਾਊਂ ਬਈ ਮੋਤੀ ਲਾਲ ਨਹਿਰੂ ਦੇ ਵਿਆਹ ਕਿੰਨੇ ਸੀ, ਜਵਾਕ ਕਿੰਨੇ ਸੀ, ਅਤੇ ਜਵਾਹਰ ਲਾਲ ਨਹਿਰੂ ਅਤੇ ਜਿਨਾਹ ਦਾ ਕੀ ਰਿਸ਼ਤਾ, ਜਵਾਹਰ ਲਾਲ ਨਹਿਰੂ ਅਤੇ ਫਰੂਕ ਅਬਦੁੱਲਾ ਦਾ ਕੀ ਰਿਸ਼ਤਾ। ਮਾਥੇ ਦੇ ਹਿਸਾਬ ਦੇ ਨਾਲ ਭਾਈ ਹੋਈ ਨੇ
ਦੂਜੀਆਂ ਮਾਵਾਂ ਤੋਂ, ਪਿਓ ਇੱਕ ਹੈ। ਜਦ ਦੇਸ਼ ਟੁੱਟਿਆ 2 ਦੇਸ਼ਾਂ ਦੇ ਪ੍ਰਧਾਨ ਮੰਤਰੀ ਬਣ ਗਏ ਅਤੇ ਕਸ਼ਮੀਰ ਦਾ ਮੁੱਖ ਮੰਤਰੀ ਬਣ ਗਿਆ, ਟੱਬਰ ਇੱਕੋ ਹੀ ਆ, ਬੱਲੇ ਬੱਲੇ ਹੋ ਗਈ। ਇੰਨੀ ਤਿੱਖਣੀ ਤੁਹਾਡੀ ਤੇਜ਼ ਹੈ। ਕੱਲ੍ਹ ਨਾ ਮੈਂ ਮਾਈਕ ਦੇ ਨੇੜੇ ਜਾਂ ਬੋਲਦਾ ਕੋਈ ਸਾਹ ਦੀ ਆਵਾਜ਼ 2-3 ਵਾਰ ਆਈ। ਥਿੰਨ ਸਾਹਿਬ ਸਾਡੇ ਦੋਸਤ ਨੇ ਸਿਆਟਲ 'ਚ, ਉਹ ਕਹਿੰਦਾ ਬਾਈ ਜੀ ਜ਼ੁਕਾਮ ਹੋਇਆ, ਸਾਹ ਦੀ ਆਵਾਜ਼ ਐਂ ਆਉਂਦੀ ਹੈ। ਦੁੱਧ ਦੇ ਵਿੱਚ ਹਲਦੀ ਅਤੇ ਦੇਸੀ ਘਿਓ ਦੇ ਨਾਲ ਸ਼ਹਿਦ ਪਾ ਕੇ ਪੀਓ, ਸਵੇਰ ਨੂੰ ਠੀਕ ਆ। ਅੱਜ ਕਹਿੰਦੇ ਸਿੱਟਾ ਕੰਮ। ਸਕਰੂਲੀ ਵਾਲੇ ਸਰਦਾਰ ਬਲਜਿੰਦਰ ਸਿੰਘ ਸੰਘਾ ਨੇ ਮੈਸੇਜ ਕੀਤਾ ਔਨਲਾਈਨ, ਜਿਹੜਾ 604-204-0600 ਦੇ ਪਹਿਲੇ ਵਿਸ਼ੇ ਦੇ ਬਾਰੇ। ਕਹਿੰਦੇ ਸਤਿ ਸ਼੍ਰੀ ਅਕਾਲ ਬਾਈ ਜੀ, ਗੋਰਿਆਂ ਨੂੰ ਅਸੀਂ ਕੈਨੇਡੀਅਨ ਸਮਝੀ ਜਾਂਦੇ ਹਾਂ, ਜਦ ਕਿ ਉਹ ਯੂਰਪ ਤੋਂ ਆਏ ਨੇ, ਜਿਵੇਂ ਅਸੀਂ ਪੰਜਾਬ ਤੋਂ ਭਾਰਤ ਤੋਂ ਆਏ ਹਾਂ। ਸਾਡੀ ਮਾਨਸਿਕ ਗੁਲਾਮੀ ਕਰਕੇ ਅਸੀਂ ਆਪਣੇ ਆਪ ਨੂੰ ਗੁਲਾਮਾਂ ਵਾਂਗ ਸਮਝਦੇ ਹਾਂ। ਬਾਬਾ ਜੀ 1908 'ਚ ਮੇਰੇ ਇੱਥੇ ਆਏ ਸਕਰੂਲੀ ਤੋਂ, ਅਤੇ ਰੋਸ ਵਜੋਂ ਜਦ ਦੇਖਿਆ ਉਹਨਾਂ ਨੇ ਕਿ ਗੁਲਾਮੀ ਹੈ, 1918 'ਚ ਇੱਥੋਂ ਵਾਪਸ ਗਏ 10 ਵਰ੍ਹਿਆਂ ਬਾਅਦ। ਬਲਜਿੰਦਰ ਸਿੰਘ ਸੰਘਾ, ਸਕਰੂਲੀ, ਗੜਸ਼ੰਕਰ ਦੇ ਨਾਲ ਹੈ ਪਿੰਡ ਇਹ। ਹੁਣ ਆਪਾਂ ਚੱਲਦੇ ਹਾਂ ਪੰਜਾਬ ਨੂੰ, ਦੇਸ਼ ਪੰਜਾਬ ਦੇ ਝਰੋਖੇ 'ਚੋਂ ਸਰਦਾਰ ਨਵਕਿਰਨ ਸਿੰਘ ਪੱਤੀ ਦੇ ਨਾਲ ਗੱਲਬਾਤ ਕਰਾਂਗੇ। ਪੱਤੀ ਸਾਹਿਬ ਸਵਾਗਤ ਜੀ, ਸਤਿ ਸ੍ਰੀ ਅਕਾਲ। ਸ਼ੁਕਰੀਆ ਜੀ ਗਿੱਲ ਸਾਹਿਬ। ਸਭ ਤੋਂ ਪਹਿਲਾਂ ਤੁਹਾਨੂੰ ਅਤੇ ਸ਼ੇਰੇ ਪੰਜਾਬ ਰੇਡੀਓ ਸੁਣ ਰਹੇ ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜੀ ਗਿੱਲ ਸਾਹਿਬ, ਚੰਡੀਗੜ੍ਹ ਦੇ ਵਿੱਚ ਮਹਿੰਗਾਈ ਦੇ ਖਿਲਾਫ ਵਿਰੋਧ ਦੇ ਵਿੱਚ ਕੌਣ ਕਿਹਦੇ ਸਾਹਮਣੇ ਖੜਿਆ ਫਿਰ? ਜੀ ਗਿੱਲ ਸਾਹਿਬ, ਇੱਕ ਉਹ ਕਹਿੰਦੇ ਨਾ, ਹਮੇ ਤਾਂ ਹਮਾਰੇ ਆਪਣੋਂ ਨੇ ਮਾਰਾ ਗੈਰੋਂ ਮੈਂ ਕਹਾਂ ਦਮ ਥਾ। ਉਹ ਸ਼ੇਰ ਨਾ ਕਾਂਗਰਸ ਤੇ ਪੂਰਾ ਢੁੱਕਦਾ ਗਾ। ਕਾਂਗਰਸ ਦੀ ਜਿਹੜੀ ਅੱਜ ਹਾਲਤ ਬਣੀ ਆ, ਇਹਨਾਂ ਦੀ ਹਾਲਤ ਇਹਨਾਂ ਦੇ ਆਪ ਦੀਆਂ ਕਰਤੂਤਾਂ ਕਰਕੇ ਬਣੀ ਆ। ਇੱਕ ਦੂਜੇ ਦੇ ਖਿਲਾਫ ਮੂਹਰੇ ਨਿਕਲਣ ਦੀ ਹੋੜ, ਇੱਕ ਦੂਜੇ ਦੇ ਖਿਲਾਫ ਇਹਨਾਂ ਦੀ ਬਿਆਨਬਾਜ਼ੀ, ਉਹਦੇ ਕਰਕੇ ਇਹਨਾਂ ਦੀ ਸਥਿਤੀ ਆ ਜਿਹੜੀ ਅੱਜ ਕਾਂਗਰਸ ਪਾਰਟੀ ਦੀ ਇਸ ਤਰ੍ਹਾਂ ਦੀ ਬਣੀ ਹੋਈ ਆ। ਨੈਸ਼ਨਲ ਲੈਵਲ ਦੇ ਉੱਤੇ, ਕੌਮੀ ਪੱਧਰ ਦੇ ਉੱਤੇ ਗਾਂਧੀ ਪਰਿਵਾਰ ਕਹਿੰਦਾ ਵੀ ਸਾਥੋਂ ਬਿਨਾਂ ਕੋਈ ਪ੍ਰਧਾਨਗੀ ਦੀ ਚਾਹਵਾਨ ਨਾ ਰਹੇ। ਉਧਰੋਂ G23 ਵਾਲੇ ਆ, ਉਹ ਕਹਿੰਦੇ ਹੈਗੇ ਕਿ ਅਸੀਂ ਮਤਲਬ ਜਿਹੜੀ ਗੱਲ ਕਹਿਤੀ ਉਹਦੇ ਤੇ ਮੋਹਰ ਲਾਓ। ਤਾਂ ਇਸ ਤਰ੍ਹਾਂ ਦੀ ਹਾਲਤ ਬਣੀ ਹੋਈ ਆ। ਹੁਣ ਪੰਜਾਬ ਦੇ ਵਿੱਚ ਗਿੱਲ ਸਾਹਿਬ ਸਥਿਤੀ ਇਹ ਆ, ਸਭ ਤੋਂ ਪਹਿਲਾਂ ਜਿਹੜੀਆਂ ਮੈਂ 2 ਗੱਲਾਂ ਕਰਨੀਆਂ ਨੇ ਕਿ ਪੰਜਾਬ ਵਿਧਾਨ ਸਭਾ 'ਚ ਵਿਰੋਧੀ ਧਿਰ ਦਾ ਆਗੂ ਹੀ ਹੈ ਨਹੀਂ। ਤੁਸੀਂ ਦੇਖੋ ਕਿਸ ਤਰ੍ਹਾਂ ਦੀ ਹਾਲਤ ਹੈ। ਵਿਰੋਧੀ ਧਿਰ ਦੀ ਜਿਹੜੀ ਅਹਿਮੀਅਤ ਹੁੰਦੀ ਹੈ ਉਹ ਸਰਕਾਰ ਤੋਂ ਘੱਟ ਨਹੀਂ ਹੁੰਦੀ। ਵਿਰੋਧੀ ਧਿਰ ਕੋਲੇ ਸਟੀਅਰਿੰਗ ਹੁੰਦਾ ਸਰਕਾਰ ਦਾ, ਉਹਨੇ ਘੇਰਨਾ ਹੁੰਦਾ, ਉਹਨੇ ਸਟੀਅਰਿੰਗ ਮੋੜਨਾ ਹੁੰਦਾ, ਉਹਨੇ ਲੋਕਾਂ ਦੇ ਮੰਗਾਂ ਮਸਲਿਆਂ ਨੂੰ ਉਠਾਉਣਾ ਹੁੰਦਾ। ਪੰਜਾਬ 'ਚ ਅੱਜ ਬਹੁਤ ਵੱਡੀਆਂ ਸਮੱਸਿਆਵਾਂ ਨੇ। ਵਿਰੋਧੀ ਧਿਰ ਕਿੱਥੇ ਹੈ? ਵਿਰੋਧੀ ਧਿਰ ਦਾ ਤਾਂ ਆਗੂ ਹੀ ਹੈ ਨਹੀਂ। ਵਿਰੋਧੀ ਧਿਰ ਕਿੱਥੇ ਹੋਊਗੀ? ਦੂਸਰਾ, ਨਾ ਇਹਨਾਂ ਨੇ ਕਾਂਗਰਸ ਦਾ ਅਜੇ ਤੱਕ ਪ੍ਰਧਾਨ ਬਣਾਇਆ। ਨਵਜੋਤ ਸਿੱਧੂ ਤੋਂ ਅਸਤੀਫਾ ਲੈ ਲਿਆ, ਔਰ ਨਵਜੋਤ ਸਿੰਘ ਸਿੱਧੂ ਅਜੇ ਵੀ ਮਤਲਬ ਥਾਂ ਤੁਰਿਆ ਫਿਰਦਾ, ਪਰ ਨਵਾਂ ਪ੍ਰਧਾਨ ਕੋਈ ਬਣਾਇਆ ਨਹੀਂ। ਨਾ ਨਵਜੋਤ ਸਿੱਧੂ ਨੂੰ ਹਰੀ ਝੰਡੀ ਦਿੱਤੀ ਆ। ਹੁਣ ਅੱਜ ਗਿੱਲ ਸਾਹਿਬ ਕੀ ਹੋਇਆ? ਅੱਜ ਹੋਇਆ ਇਹ ਕਿ ਇਹਨਾਂ ਨੇ ਅੱਜ ਚੰਡੀਗੜ੍ਹ ਦੇ ਵਿੱਚ ਮਹਿੰਗਾਈ ਦੇ ਖਿਲਾਫ ਪ੍ਰਦਰਸ਼ਨ ਰੱਖਿਆ ਸੀ। ਉਸ ਪ੍ਰਦਰਸ਼ਨ ਦੇ ਮੌਕੇ ਦੇ ਉੱਤੇ ਨਵਜੋਤ ਸਿੰਘ ਸਿੱਧੂ ਬੁਲਾਰਾ ਬੋਲ ਰਿਹਾ ਸੀ। ਸਿੱਧੂ ਸਾਹਿਬ ਬੁਲਾਰਾ ਬੋਲਦਿਆਂ ਮਹਿੰਗਾਈ ਖਿਲਾਫ ਤਾਂ ਘੱਟ ਬੋਲੇ, ਪਰ ਉਹਨਾਂ ਨੇ ਆਪਦੀ ਪਾਰਟੀ ਖਿਲਾਫ ਝੰਡਾ ਚੱਕ ਲਿਆ ਬੋਲਦਿਆਂ। ਨਵਜੋਤ ਸਿੰਘ ਸਿੱਧੂ ਨੇ ਬੋਲਦਿਆਂ ਕਹਿਤਾ ਵੀ ਕੁਛ ਲੋਕ ਬੇਈਮਾਨ ਸੀ, ਕੁਛ ਲੋਕਾਂ ਨੇ ਪੈਸੇ ਇਕੱਠੇ ਕੀਤੇ, ਔਰ ਉਹਨਾਂ ਨੇ ਮਤਲਬ ਜਦੋਂ ਏਦਾਂ ਦੀਆਂ ਚੋਭਾਂ ਲਾਉਣੀਆਂ ਸ਼ੁਰੂ ਕੀਤੀਆਂ ਤਾਂ ਕਾਂਗਰਸ ਦੇ ਯੂਥ ਵਿੰਗ ਦੇ ਪ੍ਰਧਾਨ ਆ ਵਰਿੰਦਰ ਢਿੱਲੋਂ ਖੜਾ ਹੋ ਗਿਆ ਮੂਹਰੇ। ਉਹ ਕਹਿੰਦਾ ਨਵਜੋਤ ਸਿੰਘ ਸਿੱਧੂ ਨੂੰ ਵੀ ਜੋ ਤੁਸੀਂ ਟਿੱਪਣੀਆਂ ਕੀਤੀਆਂ ਨੇ ਕਿ ਆਹ ਭ੍ਰਿਸ਼ਟ ਆ, ਉਹ ਭ੍ਰਿਸ਼ਟ ਆ, ਉਹਨਾਂ ਦੇ ਨਾਂ ਲਾਓ। ਔਰ ਉੱਥੇ ਦੋਨਾਂ ਦੀ ਆਪਸ ਦੇ ਵਿੱਚ ਤਿੱਖੀ ਬਹਿਸਬਾਜ਼ੀ ਹੋ ਗਈ। ਮੀਡੀਆ ਉੱਥੇ ਸੀ, ਦੋਨਾਂ ਦੀ ਖਬਰ ਹੋ ਗਈ, ਦੋਨੇ ਇੱਕ ਦੂਜੇ ਨਾਲ ਬਹਿਸਣ ਲੱਗ ਗਏ। ਉਹ ਤੋਂ ਬਾਅਦ ਸੁਖਜਿੰਦਰ ਰੰਧਾਵਾ ਵਰਗੇ ਹੋਰ ਕਈ ਉੱਠ ਕੇ ਤੁਰ ਪਏ। ਤਾਂ ਇਹਨਾਂ ਦੀ ਆਪਸ ਦੇ ਵਿੱਚ ਜਿਹੜੀ ਬਹਿਸਬਾਜ਼ੀ ਹੋਈ ਆ, ਹਾਲਾਂਕਿ ਉਸ ਤੋਂ ਬਾਅਦ ਸੁਖਜਿੰਦਰ ਰੰਧਾਵਾ ਨੇ ਜਿਵੇਂ ਦੇ ਬਿਆਨ ਦਿੱਤੇ, ਉਹ ਕਹਿੰਦਾ ਇਹਦਾ ਮਤਲਬ ਕਹਿੰਦਾ ਵੀ ਮੇਰਾ ਬਾਪ ਕਾਂਗਰਸ 'ਚ ਸੀ, ਤੇ ਕਹਿੰਦਾ ਸਿੱਧੂ ਕਹਿ ਰਿਹਾ ਇਹਦਾ ਮਤਲਬ ਅਸੀਂ ਚੋਰਾਂ ਦੇ ਮੁੰਡੇ ਆ। ਉਹ ਕਹਿੰਦਾ ਵੀ ਅਸੀਂ ਮੰਤਰੀ ਸੀ, ਸਿੱਧੂ ਦੇ ਹਿਸਾਬ ਨਾਲ ਫਿਰ ਅਸੀਂ ਚੋਰ ਸੀ। ਅਗਲੀ ਗੱਲ ਉਹਨੇ ਜਿਹੜੀ ਕਹੀ, ਬੜੀ ਵੱਡੀ ਕਹੀ, ਉਹ ਕਹਿੰਦਾ ਵੀ ਸੁਖਜਿੰਦਰ ਸਿੰਘ ਰੰਧਾਵਾ ਕਹਿੰਦਾ ਕਿ ਕਾਂਗਰਸ ਪਾਰਟੀ ਦੇ ਵਿੱਚ ਫਰੰਗੀ ਆਵੜੇ ਔਰ ਉਹਨਾਂ ਨੂੰ ਲਿਆ ਕੇ ਪ੍ਰਧਾਨ ਬਣਾਤਾ। ਤਾਂ ਉਹ ਕਹਿੰਦਾ ਕਿ ਨਵਜੋਤ ਸਿੰਘ ਸਿੱਧੂ ਦੀ ਮਤਲਬ ਕਾਂਗਰਸ ਨੂੰ ਅੱਜ ਦੇ ਸਮੇਂ ਦੇ ਵਿੱਚ ਕੋਈ ਬਹੁਤੀ ਲੋੜ ਨਹੀਂ ਹੈ।
ਸੋ ਗਿੱਲ ਸਾਹਿਬ, ਸਥਿਤੀ ਇੱਥੋਂ ਤੱਕ ਮੈਨੂੰ ਲੱਗਦਾ ਜਾ ਰਹੀ ਆ। ਅੱਜ ਹੀ ਚਰਨਜੀਤ ਚੰਨੀ ਦੀ ਮੀਟਿੰਗ ਹੋਈ ਆ ਰਾਹੁਲ ਗਾਂਧੀ ਦੇ ਨਾਲ। ਪੰਜਾਬ ਦੇ ਵਿੱਚ ਤਾਂ ਚਰਨਜੀਤ ਚੰਨੀ ਨੂੰ ਮਤਲਬ ਕਾਂਗਰਸ ਦੇ ਵੱਡੇ ਵੱਡੇ ਲੀਡਰ ਕੋਈ ਬਹੁਤੀ ਅਹਿਮੀਅਤ ਨਹੀਂ ਦੇ ਰਹੇ। ਆ ਪਿਛਲੇ ਦਿਨਾਂ 'ਚ ਇਹਨਾਂ ਦੀ ਪੰਜਾਬ ਪੱਧਰ ਦੀ ਮੀਟਿੰਗ ਹੋਈ ਸੀ, ਉਹ 'ਚ ਕਹਿੰਦੇ ਚੰਨੀ ਨੂੰ ਬੈਠਣ ਨੂੰ ਵੀ ਨਹੀਂ ਕਿਹਾ। ਕਈ ਤਾਂ ਮਤਲਬ ਕਹਿੰਦੇ ਵੀ ਜਾ ਕੇ ਬੱਕਰੀ ਦੀ ਧਾਰ ਧੂਰ ਕੱਢੋ ਚੰਨੀ ਸਾਹਿਬ, ਟਾਈਮ ਹੋਈ ਜਾਂਦਾ। ਔਰ ਬਹੁਤ ਚੋਬਾਂ ਲਾਈਆਂ ਤੇ ਚੰਨੀ ਉਨੀ ਪੈਰੀ ਮੀਟਿੰਗ 'ਚ ਵਾਪਸ ਮੁੜ ਗਿਆ। ਲੇਕਿਨ ਅੱਜ ਰਾਹੁਲ ਗਾਂਧੀ ਨਾਲ ਉਹਦੀ ਮੀਟਿੰਗ ਹੋਈ ਔਰ ਇਹਦੇ 'ਚੋਂ ਗਿੱਲ ਸਾਹਿਬ ਇਉਂ ਲੱਗਦਾ ਕਿ ਨਵਜੋਤ ਸਿੰਘ ਸਿੱਧੂ ਤੇ ਸਰਪਾਲ ਖਹਿਰਾ ਲਗਾਤਾਰ ਮੀਟਿੰਗਾਂ ਕਰ ਰਹੇ ਨੇ। ਉਹਦੇ 'ਚੋਂ ਇਹਨਾਂ ਨੇ ਤਾਂ ਉਹਦਾ ਖਾਕਾ ਬਣਾ ਕੇ ਦੇਤਾ ਵੀ ਭਾਈ ਖਹਿਰੇ ਨੂੰ ਬਣਾ ਦਿਓ ਵਿਰੋਧੀ ਧਿਰ ਦਾ ਆਗੂ, ਨਵਜੋਤ ਸਿੰਘ ਸਿੱਧੂ ਨੂੰ ਬਣਾ ਦਿਓ ਕਾਂਗਰਸ ਦਾ ਪੰਜਾਬ ਦਾ ਪ੍ਰਧਾਨ। ਤੇ ਦੂਸਰੇ ਪਾਸੇ ਹੁਣ ਸੁਖਜਿੰਦਰ ਰੰਧਾਵਾ ਕਹਿੰਦਾ ਛੇਤੀ ਦੇ ਕੇ ਮੈਨੂੰ ਬਣਾਓ ਵਿਰੋਧੀ ਧਿਰ ਦਾ ਆਗੂ, ਪ੍ਰਤਾਪ ਸਿੰਘ ਬਾਜਵਾ ਕਹਿੰਦਾ ਛੇਤੀ ਮੈਨੂੰ ਬਣਾਓ, ਪ੍ਰਗਟ ਸਿੰਘ ਨੂੰ ਤੇ ਰਾਜੇ ਵੜਿੰਗ ਨੂੰ ਲੱਗਦਾ ਵੀ ਕੀ ਹੈ ਵਿੱਚ ਦੀ ਸਾਡਾ ਦਾਅਵ ਲੱਗ ਜੇ। ਉਧਰੋਂ ਕਾਂਗਰਸ ਦੀ ਪ੍ਰਧਾਨਗੀ ਦੇ ਲਈ ਵੀ ਮਤਲਬ ਬੜੀਆਂ ਵੱਡੀਆਂ ਗੱਲਾਂ ਹੋ ਰਹੀਆਂ ਨੇ। ਕਿਤੇ ਰਵਨੀਤ ਬਿੱਟੂ ਤਿਆਰ ਹੈ, ਕਿਤੇ ਪ੍ਰਤਾਪ ਬਾਜਵਾ ਤਿਆਰ ਹੈ, ਕਿਤੇ ਮਨੀਸ਼ ਤਿਵਾੜੀ G23 ਰਾਹੀਂ ਪ੍ਰੈਸ਼ਰ ਪਵਾ ਰਿਹਾ। ਤਾਂ ਉਧਰ ਵੀ ਨਵਜੋਤ ਸਿੰਘ ਸਿੱਧੂ ਦੇ ਬਰੋਬਰ ਤੇ ਕਈ ਜਾਣੇ ਨੇ। ਸੋ ਇਹ 'ਚੋਂ ਗਿੱਲ ਸਾਹਿਬ ਜਾਂ ਤਾਂ ਇਹ ਹੋ ਸਕਦਾ ਕਿ ਨਵਜੋਤ ਸਿੰਘ ਸਿੱਧੂ ਦੀ ਜੇ ਹੁਣ ਇੱਥੇ ਦਾਲ ਨਾ ਗਲੀ ਤਾਂ ਜਿੰਨਾ ਉਹ ਸਰਗਰਮ ਹੋਇਆ ਫਿਰਦਾ ਉਹਦੇ 'ਚੋਂ ਕੋਈ ਨਵਾਂ ਸਟੈਪ ਚੱਕ ਸਕਦਾ। ਜੀ, ਮੋਗੇ ਜ਼ਿਲ੍ਹੇ ਦੇ ਵਿੱਚ ਪਿੰਡ ਦੇ ਹੀ ਮੁੰਡੇ ਨੇ ਵਿਆਹੀ ਹੋਈ ਇੱਕ ਪਿੰਡ 'ਚ ਆਈ ਹੋਈ ਇਸਤਰੀ ਦਾ ਕਤਲ ਕਰਤਾ ਕੁਹਾੜੀਆਂ ਮਾਰ ਕੇ। ਜੀ ਹੋਇਆ ਕੀ? ਜੀ ਗਿੱਲ ਸਾਹਿਬ, ਮੋਗਾ ਜ਼ਿਲ੍ਹੇ ਦੀ ਕਹਾਣੀ ਹੈ ਇਹ। ਮੋਗਾ ਜ਼ਿਲ੍ਹੇ ਦੇ ਵਿੱਚ ਪਿੰਡ ਪੈਂਦਾ ਬੁੱਗੀਪੁਰਾ, ਮੋਗੇ ਦੇ ਨਾਲ ਹੀ ਹੈ। ਮੋਗੇ ਵਾਲਾ ਉਰਲਾ ਚੌਂਕ ਤਾਂ ਬੁੱਗੀਪੁਰਾ ਚੌਂਕ ਹੀ ਵੱਜਦਾ। ਜਿਹੜੇ ਮਤਲਬ ਜਦੋਂ ਮੋਗੇ ਤੋਂ ਆਪਾਂ ਜਗਰਾਵਾਂ ਵਾਲੀ ਸਾਈਡ ਨੂੰ ਜਾਂਦੇ ਹਾਂ ਜਾਂ ਇੱਧਰ ਬਰਨਾਲੇ ਨੂੰ ਆਉਂਦੇ ਹਾਂ ਤਾਂ ਉੱਥੇ ਇੱਕ 38 ਸਾਲਾਂ ਦੀ ਔਰਤ ਦਾ ਪਿੰਡ ਦੇ ਹੀ ਨੌਜਵਾਨ ਨੇ ਕੁਹਾੜੀਆਂ ਮਾਰ ਕੇ ਕਤਲ ਕਰਤਾ। ਹੁਣ ਇਹ ਗਿੱਲ ਸਾਹਿਬ ਦੋ ਪਹਿਲੂ ਜਿਹੜੇ ਘਟਨਾ ਦੇ ਸਾਹਮਣੇ ਆਏ ਨੇ। ਪੀੜਤ ਔਰਤ ਜਿਹਦਾ ਕੁਹਾੜੀਆਂ ਮਾਰ ਕੇ ਕਤਲ ਹੋਇਆ, ਉਹਦੇ ਪਰਿਵਾਰ ਦਾ ਕਹਿਣਾ ਗਾ ਕਿ ਇਹ ਮੁੰਡਾ ਇਸੇ ਪਿੰਡ ਦਾ ਰਹਿਣ ਵਾਲਾ ਔਰ ਔਰਤ ਦਾ ਪਿੱਛਾ ਕਰਦਾ ਸੀ, ਤੰਗ ਪਰੇਸ਼ਾਨ ਕਰਦਾ ਸੀ। 3 ਮਹੀਨੇ ਪਹਿਲਾਂ ਉਹਨੂੰ ਸਮਝਾਇਆ ਸੀ, ਉਸ ਤੋਂ ਬਾਅਦ ਉਹ ਹਟਿਆ ਨਹੀਂ ਤੇ ਹੁਣ ਉਹਨੇ ਮਤਲਬ ਔਰਤ ਦਾ ਕਤਲ ਕਰਤਾ। ਔਰਤ ਖੇਤਾਂ 'ਚ ਪਸ਼ੂਆਂ ਦੇ ਲਈ ਚਾਰਾ ਲੈਣ ਗਈ ਸੀਗੀ ਔਰ ਪੱਠੇ ਲੈਣ ਗਈ ਨੂੰ ਮਤਲਬ ਉਹਨੇ ਕੁਹਾੜੀਆਂ ਮਾਰ ਕੇ ਕਤਲ ਕੀਤਾ ਗਾ। ਉਹਨਾਂ ਨੇ ਤਾਂ ਮਤਲਬ ਇਸ ਮਸਲੇ ਦਾ ਇਹ ਪਹਿਲੂ ਦੱਸਿਆ। ਦੂਸਰੇ ਪਾਸੇ ਪੁਲਿਸ ਦਾ ਕਹਿਣਾ ਇਹ ਹੈਗਾ ਕਿ ਸਾਨੂੰ ਜਿੰਨੀ ਕੁ ਇਨਵੈਸਟੀਗੇਸ਼ਨ ਕੀਤੀ ਹੈ, ਕਿਉਂਕਿ ਅੱਜ ਦੀ ਘਟਨਾ ਉਹ ਕਹਿੰਦੇ ਜਿੰਨੀ ਕੁ ਅਸੀਂ ਇੱਕ ਦਿਨ 'ਚ ਇਨਵੈਸਟੀਗੇਸ਼ਨ ਕੀਤੀ ਆ, ਮੁੱਢਲੀ ਪੜਤਾਲ ਦੌਰਾਨ ਕਹਿੰਦੇ ਸਾਡੇ ਸਾਹਮਣੇ ਆਇਆ ਔਰਤ ਵਿਆਹੀ ਹੋਈ ਸੀ, ਮੁੰਡਾ ਅਨਮੈਰਿਡ ਸੀਗਾ। ਮੁੰਡਾ ਪਹਿਲਾਂ ਦੁਬਈ ਗਿਆ ਹੋਇਆ ਸੀ, ਦੁਬਈ ਤੋਂ ਆ ਗਿਆ ਸੀ, ਦੋਨਾਂ 'ਚ ਰਿਲੇਸ਼ਨ ਸੀਗਾ ਔਰ ਪਿਛਲੇ 1 ਮਹੀਨੇ ਤੋਂ ਕਹਿੰਦੇ ਇਹਨਾਂ 'ਚ ਤਣਾਅ ਚੱਲ ਰਿਹਾ ਸੀ ਜਿਹਦੇ 'ਚੋਂ ਮੁੰਡੇ ਨੇ ਕਤਲ ਕੀਤਾ। ਤੇ ਜੋ ਵੀ ਹੋਇਆ ਜੀ ਬੜੀ ਮੰਦਭਾਗੀ ਘਟਨਾ ਗੀ ਔਰ ਇਹਦੀ ਉੱਚ ਪੱਧਰੀ ਜਾਂਚ ਹੈ ਜਿਹੜੀ ਉਹ ਹੋਣੀ ਵੀ ਚਾਹੀਦੀ ਹੈ। ਜੀ ਗਿੱਲ ਸਾਹਿਬ। ਅੱਛਾ, ਬਾਈਬਲ ਗੋਲੀ ਕਾਂਡ ਦੇ ਵਿੱਚ ਸਰਕਾਰ ਨੇ ਕੀ ਹੁਣ ਜ਼ਿੰਮੇਵਾਰੀ ਓਟੀ ਆ, ਕੀ ਕਰਨਗੇ ਉਹ? ਜੀ ਗਿੱਲ ਸਾਹਿਬ, ਬਾਈਬਲ ਕਲਾਂ ਗੋਲੀਕਾਂਡ ਮਸਲੇ ਜਿਵੇਂ ਆਪਾਂ ਕੱਲ ਜ਼ਿਕਰ ਕੀਤਾ ਸੀ ਕਿ ਸੰਗਤਾਂ ਇਕੱਠੀਆਂ ਹੋਈਆਂ, ਸਿੱਖ ਜਥੇਬੰਦੀਆਂ, ਨਵਜੋਤ ਸਿੱਧੂ ਵੀ ਪਹੁੰਚਿਆ ਔਰ ਪੀੜਤ ਪਰਿਵਾਰਾਂ ਦੇ ਵੱਲੋਂ ਜਿਹੜਾ ਬਠਿੰਡਾ ਅੰਮ੍ਰਿਤਸਰ ਸਾਹਿਬ ਨੈਸ਼ਨਲ ਹਾਈਵੇ ਆ ਉੱਥੇ ਪੱਕਾ ਧਰਨਾ ਲਾਤਾ ਸੀ। ਉਹ ਪੱਕਾ ਧਰਨਾ ਲਾਉਣ ਤੋਂ ਬਾਅਦ ਸਰਕਾਰ ਵੀ ਜਾਗੀ ਔਰ ਅੱਜ ਭਗਵੰਤ ਮਾਨ ਦੀ ਤਰਫੋਂ ਕਹਿ ਲਈਏ ਜਾਂ ਪੰਜਾਬ ਸਰਕਾਰ ਦੀ ਤਰਫੋਂ ਕਹਿ ਲਈਏ, ਵਕੀਲਾਂ ਦੀ ਇੱਕ ਟੀਮ ਗਈ ਸੰਗਤ ਦੇ ਵਿੱਚ ਔਰ ਉੱਥੇ ਜਾ ਕੇ ਉਹਨਾਂ ਨੇ ਸੰਗਤ ਨੂੰ ਵਿਸ਼ਵਾਸ ਦਿਵਾਇਆ ਕਿ ਤੁਸੀਂ ਅੰਮ੍ਰਿਤਸਰ ਸਾਹਿਬ ਬਠਿੰਡਾ ਜਿਹੜਾ ਹਾਈਵੇ ਆ ਉਹਨੂੰ ਖੋਲ ਦਿਓ। ਭਗਵੰਤ ਮਾਨ ਹੋਰਾਂ ਦੇ ਵੱਲੋਂ ਆਉਣ ਵਾਲੇ 3 ਦਿਨਾਂ ਦੇ ਵਿੱਚ ਬੇਅਦਬੀ ਦੇ ਮਸਲਿਆਂ ਦੇ ਉੱਤੇ ਔਰ ਬਾਈਬਲ ਕਲਾਂ ਗੋਲੀਕਾਂਡ ਦੇ ਮਸਲੇ ਤੇ ਜਿਹੜੀ ਵੀ ਕਾਰਵਾਈ ਕੀਤੀ ਜਾਣੀ ਆ ਉਹ ਤੋਂ ਸਾਰੇ ਪੰਜਾਬ ਦੇ ਲੋਕਾਂ ਨੂੰ ਜਾਣੂ ਕਰਾਉਣਗੇ। ਉਹ ਕਹਿੰਦੇ 3 ਦਿਨਾਂ ਦੇ ਵਿੱਚ ਭਗਵੰਤ ਮਾਨ ਹੋਰਾਂ ਦੀ ਸਟੇਟਮੈਂਟ ਆ ਉਹ ਸਰਕਾਰ ਤੋਂ ਹਿਰਦਾ, ਸਰਕਾਰ ਇਸ ਮਸਲੇ 'ਚ ਐਕਟ ਕਰ ਰਹੀ ਹੈ। ਤੁਸੀਂ 3 ਦਿਨਾਂ ਦਾ ਮਤਲਬ ਦੇਖਿਓ ਕਿ ਸਰਕਾਰ ਆ ਜਿਹੜੀ ਤੁਹਾਨੂੰ ਸਾਰਾ ਹੱਕ ਆ ਇਸ ਮਸਲੇ ਦਾ ਦੇਊਗੀ। ਉਸ ਤੋਂ ਬਾਅਦ ਗਿੱਲ ਸਾਹਿਬ ਸੰਗਤਾਂ ਦੇ ਵੱਲੋਂ ਇੱਕ ਰਾਹ ਖੋਲ ਦਿੱਤਾ ਗਿਆ ਗਾ। ਪਹਿਲਾਂ ਪੂਰਾ ਨੈਸ਼ਨਲ ਹਾਈਵੇ ਮੁਕੰਮਲ ਜਾਮ ਸੀ, ਹੁਣ ਇੱਕ ਰਾਹ ਖੋਲ ਦਿੱਤਾ ਗਿਆ ਗਾ ਵਨ ਸਾਈਡ ਔਰ ਦੂਸਰੀ ਸਾਈਡ ਆ ਜਿਹੜੀ ਉੱਥੇ ਪੱਕਾ ਧਰਨਾ ਗਾ ਉਹ ਚੱਲੂਗਾ। ਸੋ ਇਹ ਇੱਕ ਸਾਈਡ ਇੰਨੇ ਭਰੋਸੇ ਤੋਂ ਬਾਅਦ ਖੋਲੀ ਗਈ ਹੈ ਕਿ ਚਲੋ 3 ਦਿਨ ਵੀ ਦੇਖ ਲੈਂਦੇ ਹਾਂ। ਜੀ ਗਿੱਲ ਸਾਹਿਬ। ਅੱਛਾ, ਪੰਜਾਬ ਸਰਕਾਰ ਕਹਿੰਦੀ ਦਰਬਾਰ ਸਾਹਿਬ ਤੋਂ ਅਸੀਂ ਪ੍ਰਸਾਰਣ ਕਰ ਦਿੰਦੇ ਹਾਂ ਤੇ SGPC ਕਹਿੰਦੀ ਨੋ। ਜੀ ਗਿੱਲ ਸਾਹਿਬ, ਵਾਕਈ ਅੱਜ ਪੰਜਾਬ ਸਰਕਾਰ ਦੇ ਵੱਲੋਂ ਭਗਵੰਤ ਮਾਨ ਹੋਰਾਂ ਦੇ ਵੱਲੋਂ ਇਹ ਕਿਹਾ ਗਿਆ
ਕਿ ਭਗਵੰਤ ਮਾਨ ਹੋਰਾਂ ਨੇ ਬਕਾਇਦਾ ਇੱਕ ਜਿਹੜੀ ਹੈ ਵੀਡੀਓ ਜਾਰੀ ਕੀਤੀ, ਜਿਹਦੇ 'ਚ ਉਹਨਾਂ ਨੇ ਕਿਹਾ ਕਿ ਸਰਬ ਸਾਂਝੀ ਗੁਰਬਾਣੀ ਤੇ ਸਰਬੱਤ ਦਾ ਭਲਾ ਮੰਗਣ ਵਾਲੀ ਗੁਰਬਾਣੀ ਦਾ ਪੂਰੀ ਦੁਨੀਆ ਦੀ ਸੰਗਤ ਤੱਕ ਪ੍ਰਚਾਰ ਤੇ ਪ੍ਰਸਾਰ ਕਰਨ ਦੇ ਲਈ ਪੰਜਾਬ ਸਰਕਾਰ ਸਹਾਇਤਾ। ਉਹ ਕਹਿੰਦੇ ਸਾਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੇ ਜ਼ਿੰਮੇਵਾਰੀ ਦੇਵੇ ਤਾਂ ਅਸੀਂ ਪੰਜਾਬ ਸਰਕਾਰ ਦੀ ਤਰਫੋਂ ਅੰਮ੍ਰਿਤਸਰ ਸਾਹਿਬ ਤੋਂ ਯਾਨੀ ਕਿ ਦਰਬਾਰ ਸਾਹਿਬ ਤੋਂ ਗੁਰਬਾਣੀ ਦਾ ਪ੍ਰਸਾਰਨ ਪੂਰੀ ਦੁਨੀਆ ਤੱਕ ਕਰ ਸਕਦੇ ਹਾਂ। ਔਰ ਉਹਨਾਂ ਨੇ ਐਲਾਨ ਕੀਤਾ ਕਿ SGPC ਸਾਨੂੰ ਜੋ ਸੇਵਾ ਲਾਊ ਅਸੀਂ ਉਹਨੂੰ ਖਿੜੇ ਮੱਥੇ ਪ੍ਰਵਾਨ ਕਰਾਂਗੇ। ਔਰ ਉਹਨਾਂ ਨੇ ਕਿਹਾ ਕਿ ਸਾਡੀ SGPC ਨੂੰ ਅਪੀਲ ਹੈ ਕਿ ਗੁਰਬਾਣੀ ਪ੍ਰਸਾਰਨ ਦੇ ਲਈ ਇੱਕ ਬਹੁਤ ਵਧੀਆ ਤੇ ਆਧੁਨਿਕ ਜਿਹੜਾ ਬੁਨਿਆਦੀ ਢਾਂਚਾ ਉਹਦੇ ਨਾਲ ਅਸੀਂ ਦਰਬਾਰ ਸਾਹਿਬ ਨੂੰ ਲੈਸ ਕਰਾਂਗੇ। ਔਰ YouTube, ਮੋਬਾਈਲ ਐਪ, ਧਾਰਮਿਕ ਚੈਨਲ ਤੇ ਹੋਰ ਜਿਹੜੇ ਚਾਹਵਾਨ ਚੈਨਲ ਨੇ ਉਹਨਾਂ ਨੂੰ ਵੀ ਗੁਰਬਾਣੀ ਦਾ ਪ੍ਰਸਾਰਨ ਕਰਨ ਦੀ, ਤਾਂ ਜੋ ਪੂਰੀ ਦੁਨੀਆ ਤੱਕ ਗੁਰਬਾਣੀ ਪਹੁੰਚੇ, ਇਜਾਜ਼ਤ ਦਿਓ। ਗਿੱਲ ਸਾਹਿਬ, ਇਹ ਮਸਲਾ ਕਾਫੀ ਭਖਿਆ ਪਿਆ ਪਿਛਲੇ ਦਿਨਾਂ ਤੋਂ ਕਿ ਇੱਕ ਹੀ ਚੈਨਲ ਨੂੰ ਗੁਰਬਾਣੀ ਪ੍ਰਸਾਰਨ ਦੇ ਅਧਿਕਾਰ ਪਿਛਲੇ ਸਮੇਂ ਤੋਂ ਦਿੱਤੇ ਹੋਏ ਆ। ਔਰ ਉਹ ਚੈਨਲ ਵਾਲਿਆਂ ਦਾ ਮਤਲਬ ਜ਼ਿਕਰ ਆਪਾਂ ਕੱਲ ਵੀ ਕੀਤਾ ਸੀਗਾ ਕਿ ਉਹ ਮਤਲਬ ਇੱਕ ਮਸਲੇ ਦੇ ਵਿੱਚ ਵੀ ਉਲਝੇ ਨਜ਼ਰ ਆਏ ਨੇ। ਤਾਂ ਹੁਣ ਪਿਛਲੇ ਦਿਨਾਂ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦੇ ਵੱਲੋਂ ਕਿਹਾ ਗਿਆ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਿ ਆਪਣਾ ਧਾਰਮਿਕ ਚੈਨਲ ਆ ਜਿਹੜਾ ਉਹ ਸ਼ੁਰੂ ਕਰਨਾ ਚਾਹੀਦਾ। SGPC ਨੇ ਉਸ ਤੋਂ ਬਾਅਦ ਉਸ ਮਸਲੇ ਤੇ ਥੋੜਾ ਬਹੁਤਾ ਐਕਟ ਵੀ ਕੀਤਾ ਗਾ, ਲੇਕਿਨ ਹੁਣ ਜਦੋਂ ਪੰਜਾਬ ਸਰਕਾਰ ਨੇ ਕਿਹਾ ਗਾ ਕਿ ਅਸੀਂ ਤਿਆਰ ਹਾਂ, ਇਹਦੇ 'ਚ ਗਿੱਲ ਸਾਹਿਬ ਹੁਣ ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਕਿਹਾ ਗਾ, ਉਹ ਕਹਿੰਦੇ ਵੀ ਇਹ ਤਾਂ ਭਾਰਤ ਸਰਕਾਰ ਦਾ ਮਸਲਾ ਗਾ। ਡਾਕਟਰ ਦਲਜੀਤ ਸਿੰਘ ਚੀਮਾ ਜਿਹੜੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਸਪੋਕਸਪਰਸਨ ਨੇ, ਉਹਨਾਂ ਨੇ ਕਿਹਾ ਕਿ ਭਾਰਤ ਸਰਕਾਰ ਦਾ ਮਸਲਾ, ਰੇਡੀਓ ਤੇ ਦੂਰਦਰਸ਼ਨ ਦੇ ਉੱਤੇ ਪ੍ਰਸਾਰਨ ਕਰਨਾ ਨਹੀਂ ਕਰਨਾ ਤਾਂ ਪੰਜਾਬ ਸਰਕਾਰ ਇਹਦੇ ਤੇ ਫੈਸਲਾ ਕਿਵੇਂ ਲੈ ਸਕਦੀ ਹੈ। ਉਹ ਕਹਿੰਦੇ ਸਿਆਸਤ ਕਰ ਰਹੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮਨਾ ਕਰਤਾ। SGPC ਦਾ ਕਹਿਣਾ ਗਾ ਕਿ ਪੰਜਾਬ ਸਰਕਾਰ ਸਿਆਸਤ ਕਰ ਰਹੀ ਆ, ਸਿੱਖਾਂ ਦੇ ਮਸਲਿਆਂ 'ਚ ਦਖਲ ਦੇ ਰਹੀ ਆ, ਔਰ ਉਹਨਾਂ ਨੇ ਮਤਲਬ ਇਸ ਗੱਲ ਤੋਂ ਮਨਾ ਕਰ ਦਿੱਤਾ ਗਾ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਦੇ ਹਾਂ ਗਿੱਲ ਸਾਹਿਬ, ਇਸ ਮਸਲੇ ਦੇ ਉੱਤੇ ਦੋਨੇ ਤਰ੍ਹਾਂ ਦੀ ਰਾਏ ਆ ਜਿਹੜੀ ਸੰਗਤਾਂ ਦੇ ਵਿੱਚ ਆ ਰਹੀ ਆ। ਸੋਸ਼ਲ ਮੀਡੀਆ ਦੇ ਉੱਤੇ ਵੀ ਇਹ ਮਸਲਾ ਕਾਫੀ ਛਾਇਆ ਹੋਇਆ ਗਾ। ਪਰ ਇੱਕ ਗੱਲ ਜ਼ਰੂਰ ਆ ਕਿ ਭਗਵੰਤ ਮਾਨ ਹੋਰਾਂ ਨੇ ਜੇ ਕਿਹਾ ਕਿ ਪੰਜਾਬ ਸਰਕਾਰ ਇਹ ਸੇਵਾਵਾਂ ਦੇਣ ਦੇ ਲਈ ਤਿਆਰ ਆ, ਤਾਂ ਮੈਨੂੰ ਲੱਗਦਾ ਉਹ ਜੇ SGPC ਨੂੰ ਆਪਣੇ ਤੌਰ ਦੇ ਉੱਤੇ ਹੀ ਪ੍ਰਬੰਧ ਕਰ ਲੈਣੇ ਚਾਹੀਦੇ। SGPC ਵੀ ਇਹ ਸਾਰਾ ਕੁਛ ਆਪਣੇ ਪੱਧਰ ਦੇ ਉੱਤੇ ਵੀ ਕਰ ਸਕਦੀ ਹੈਗੀ, ਲੇਕਿਨ ਇੱਕ ਹੀ ਚੈਨਲ ਨੂੰ ਅਧਿਕਾਰ ਦੇਣੇ ਇਹ ਤਰਕ ਸੰਗਤ ਨਹੀਂ ਨਜ਼ਰ ਆ ਰਿਹਾ ਜੀ। ਅੱਛਾ, ਇੱਕ ਦੱਸਿਓ ਜੀ ਕਿ ਖਿਡਾਰੀਆਂ ਤੇ ਹਮਲੇ ਬੜੇ ਹੋ ਰਹੇ ਨੇ। ਹੁਣ ਇੱਕ ਵਾਲੀਬਾਲ ਖਿਡਾਰੀ ਦੇ ਗੋਲੀਆਂ ਮਾਰੀਆਂ ਤਰਨਤਾਰਨ ਦੇ ਵਿੱਚ ਜੀ। ਜੀ ਗਿੱਲ ਸਾਹਿਬ, ਵਾਕਈ ਇਹ ਵੀ ਬੜੀ ਮੰਦਭਾਗੀ ਘਟਨਾ ਜਿਹੜੀ ਉਹ ਤਰਨਤਾਰਨ ਦੇ ਵਿੱਚ ਵਾਪਰੀ ਹੈ ਕਿ ਸਰਹੱਦੀ ਇਲਾਕੇ ਦੇ ਵਿੱਚ ਵਾਲੀਬਾਲ ਦੇ ਇੱਕ 18 ਸਾਲਾਂ ਦੇ ਨੌਜਵਾਨ ਦੇ, ਜਿਹੜਾ ਵਾਲੀਬਾਲ ਦਾ ਵਧੀਆ ਖਿਡਾਰੀ ਹੈ, ਉਹਦੇ ਗੋਲੀਆਂ ਮਾਰੀਆਂ। ਗੰਭੀਰ ਹਾਲਤ ਆ ਜੀ ਉਹਦੀ, ਔਰ ਜੇਰੇ ਇਲਾਜ ਹੈ ਇਸ ਵਕਤ ਹਸਪੀਟਲ ਦੇ ਵਿੱਚ। ਇਸ ਤੋਂ ਇਲਾਵਾ ਗਿੱਲ ਸਾਹਿਬ 2 ਥਾਂ 'ਚ ਹੋਰ ਗੋਲੀਆਂ ਚੱਲੀਆਂ ਨੇ। ਇੱਕ ਫਰੀਦਕੋਟ ਦੇ ਵਿੱਚ ਗੋਲੀਆਂ ਚੱਲਣ ਦੀ ਖਬਰ ਸਾਹਮਣੇ ਆਈ ਆ, ਤੇ ਦੂਸਰੀ ਜਿਹੜੀ ਖਬਰ ਸਾਹਮਣੇ ਆਈ ਆ ਉਹ ਗੁਰਦਾਸਪੁਰ ਤੋਂ ਸਾਹਮਣੇ ਆਈ ਆ ਕਿ ਗੁਰਦਾਸਪੁਰ ਦੇ ਵਿੱਚ ਵੀ ਜਿਹੜੀਆਂ ਗੋਲੀਆਂ ਨੇ ਉਹ ਚੱਲੀਆਂ ਨੇ। ਇਸ ਵਿਸ਼ੇ ਦੇ ਉੱਤੇ ਹੁਣ ਭਗਵੰਤ ਮਾਨ ਹੋਰਾਂ ਦੇ ਵੱਲੋਂ ਇੱਕ ਚਿੱਠੀ ਵੀ ਲਿਖੀ ਗਈ ਆ ਕਿ ਜੋ ਲਾਅ ਐਂਡ ਆਰਡਰ ਦਾ ਮਸਲਾ ਪੰਜਾਬ ਦੇ ਵਿੱਚ ਲਗਾਤਾਰ ਵਿਗੜ ਰਿਹਾ ਗਾ, ਉਸ ਮਸਲੇ ਦੇ ਉੱਤੇ ਭਗਵੰਤ ਮਾਨ ਹੋਰਾਂ ਨੇ ਇੱਕ ਚਿੱਠੀ ਪੰਜਾਬ ਦੇ ਜਿਹੜੇ ਪੁਲਿਸ ਕਮਿਸ਼ਨਰ ਨੇ ਔਰ SSP ਨੇ, ਉਹਨਾਂ ਸਾਰਿਆਂ ਨੂੰ ਲਿਖੀ ਆ। ਉਹਦੇ 'ਚ ਭਗਵੰਤ ਮਾਨ ਹੋਰਾਂ ਨੇ ਪੁਲਿਸ ਕਮਿਸ਼ਨਰਾਂ ਤੇ SSP ਰੈਂਕ ਦੇ ਅਫਸਰਾਂ ਨੂੰ ਚਿੱਠੀ ਦੇ ਵਿੱਚ ਕਿਹਾ ਗਾ ਕਿ ਐਂਟੀ ਗੈਂਗਸਟਰ ਟਾਸਕ ਫੋਰਸ ਬਣਾਉਣ ਦਾ ਫੈਸਲਾ ਤਾਂ 5 ਅਪ੍ਰੈਲ ਨੂੰ ਹੋ ਗਿਆ ਸੀਗਾ। ਔਰ ਉਹਨਾਂ ਨੇ ਕਿਹਾ ਪਰ ਫਿਰ ਵੀ ਜਿਸ ਇਲਾਕੇ ਦੇ ਵਿੱਚ ਵੀ, ਜਿਸ ਜ਼ਿਲ੍ਹੇ ਦੇ ਵਿੱਚ ਵੀ ਸਥਿਤੀ ਵਿਗੜਦੀ ਆ ਲਾਅ ਐਂਡ ਆਰਡਰ ਦੀ, ਉਹਦੇ ਲਈ SSP ਦੀ ਜ਼ਿੰਮੇਵਾਰੀ ਹੋਵੇਗੀ ਔਰ ਉਹ ਸਿੱਧੇ ਤੌਰ ਦੇ ਉੱਤੇ ਜ਼ਿੰਮੇਵਾਰ ਹੋਣਗੇ। ਚਿੱਠੀ 'ਚ ਭਗਵੰਤ ਮਾਨ ਨੇ ਵੀ ਕਿਹਾ ਕਿ ਉਮੀਦ ਕਰਦੇ ਨੇ ਕਿ ਪੰਜਾਬ ਪੁਲਿਸ ਗੈਂਗਸਟਰਾਂ ਵਿਰੁੱਧ ਕਾਰਵਾਈ ਕਰਦੇ ਹੋਏ ਉਹਨਾਂ ਨਾਲ ਸੰਬੰਧਿਤ ਡਾਟਾ, ਭਗੌੜੇ ਗੈਂਗਸਟਰਾਂ ਵਿਰੁੱਧ ਕਾਰਵਾਈ, ਐਂਟੀ ਗੈਂਗਸਟਰ ਆਪਰੇਸ਼ਨ, ਇਹ ਸਾਰਾ ਕੁਛ ਜਾਰੀ ਰੱਖੂਗੀ। ਉਹਨਾਂ ਨੇ ਇਹ ਵੀ ਕਿਹਾ। ਇਸ ਤੋਂ ਇਲਾਵਾ ਗਿੱਲ ਸਾਹਿਬ ਇਹ ਵੀ ਪਤਾ ਲੱਗਿਆ ਗਾ ਕਿ ਜਿਹੜੀ ਪੰਜਾਬ ਸਰਕਾਰ ਦੇ ਵੱਲੋਂ ਇੱਕ ਟੀਮ ਬਣਾਈ ਜਾਣੀ ਹੈ ਐਂਟੀ ਗੈਂਗਸਟਰਾਂ ਦੇ ਤੌਰ ਦੇ ਉੱਤੇ, ਉਹਦਾ ਵੀ ਐਲਾਨ ਹੈਗਾ ਜਿਹੜਾ ਉਹ ਕਰ ਦਿੱਤਾ ਗਿਆ ਗਾ। ਉਹਦੇ ਵਿੱਚ ADGP ਰੈਂਕ ਦੇ ਜਿਹੜੇ ਪੁਲਿਸ ਆਫਿਸਰ ਉਹ ਲੈ ਗਏ ਨੇ। ਹਾਲਾਂਕਿ ਇਹਨੂੰ ਲੈ ਕੇ ਵੀ ਲੋਕ ਖਦਸ਼ੇ ਜ਼ਾਹਰ ਕਰਦੇ ਨੇ ਕਿ ਕਿਤੇ ਇਹ ਨਾ ਹੋਵੇ ਕਿ ਪੰਜਾਬ ਦੇ ਮੁੰਡਿਆਂ ਨੂੰ ਪੁਲਿਸ ਵਾਲੇ ਚੱਕ ਕੁੱਟਣ ਲੱਗ ਜਾਣ ਕਿ ਆਹ ਗੈਂਗਸਟਰ ਹੈ, 10 ਨੰਬਰ ਹੀ ਹੈਗਾ। ਲੇਕਿਨ ਹੁਣ ਜਿਹੜੇ ਪ੍ਰਮੋਦ ਬਾਣ ਨੇ ਉਹ ਇਸ ਟੀਮ ਦੇ ਮੁਖੀ ਹੋਣਗੇ। ADGP ਰੈਂਕ ਦੇ ਆਫਿਸਰ ਨੇ ਪ੍ਰਮੋਦ ਬਾਣ, ਉਹਨਾਂ ਨੂੰ ਗੈਂਗਸਟਰ ਵਿਰੋਧੀ ਟਾਸਕ ਫੋਰਸ ਦਾ ਮੁਖੀ ਆ ਜਿਹੜਾ ਉਹ ਲਾਇਆ ਗਿਆ। ਇਹਦੇ 'ਚ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ, DIG
ਔਰ ਗੁਰਮੀਤ ਸਿੰਘ ਚੌਹਾਨ ਜਿਹੜੇ AIG ਨੇ ਉਹਨਾਂ ਨੂੰ ਵੀ ਤਾਇਨਾਤ ਕੀਤਾ ਗਿਆ ਜੀ। ਅੱਛਾ, ਇੱਕ ਦੱਸਿਓ ਜੀ ਕਿ ਇੱਕ ਬਿੱਲ ਪਾਸ ਹੋਇਆ ਰਾਜ ਸਭਾ, ਲੋਕ ਸਭਾ ਤੇ ਰਾਜ ਸਭਾ 'ਚ ਕ੍ਰਿਮੀਨਲ ਪ੍ਰੋਸੀਜਰ ਆਇਡੈਂਟੀਫਿਕੇਸ਼ਨ, ਇਹ ਕੀ ਆ ਜੀ? ਗਿੱਲ ਸਾਹਿਬ, ਇਹ ਬੜਾ ਖਤਰਨਾਕ ਕਿਸਮ ਦਾ ਬਿੱਲ ਨਜ਼ਰ ਆਉਂਦਾ, ਕਿਉਂਕਿ 1920 ਦੇ ਵਿੱਚ ਇੱਕ ਕਾਨੂੰਨ ਆ ਜਿਹੜਾ ਉਸ ਵਕਤ ਅੰਗਰੇਜ਼ ਹਕੂਮਤ ਲੈ ਕੇ ਆਈ ਸੀ। ਉਹ ਕਾਨੂੰਨ ਇਹ ਸੀਗਾ 1920 ਦੇ ਵਿੱਚ ਬੰਦੀ ਸ਼ਨਾਖਤ ਕਾਨੂੰਨ ਉਹਨੂੰ ਕਿਹਾ ਜਾਂਦਾ, ਕਿ ਜਿਹੜਾ ਬੰਦਾ ਜੇਲ੍ਹ 'ਚ ਜਾਂਦਾ ਸੀਗਾ ਉਸ ਬੰਦੇ ਦਾ ਜੇਲ੍ਹ 'ਚ ਇੱਕ ਰਿਕਾਰਡ ਲਿਆ ਜਾਂਦਾ ਸੀਗਾ, ਉਹਦੀ ਫੋਟੋ ਔਰ ਉਹਦੇ ਉਂਗਲਾਂ ਦੇ ਨਿਸ਼ਾਨ ਲਏ ਜਾਂਦੇ ਸੀ, ਜੇਲ੍ਹ ਦੇ ਵਿੱਚ ਉਹ ਰਿਕਾਰਡ ਰਹਿੰਦਾ ਸੀ ਉਸ ਬੰਦੇ ਦਾ। ਬੰਦੀ ਸ਼ਨਾਖਤ ਜਿਹੜਾ ਕਾਨੂੰਨ ਆ ਉਹਨੂੰ ਕਿਹਾ ਗਿਆ 1920 ਦੇ ਕਾਨੂੰਨ। ਹੁਣ 2022 ਦੇ ਵਿੱਚ ਇਹ ਨਵਾਂ ਕਾਨੂੰਨ ਲਿਆ ਹੈ ਉਹਦੀ ਤਰਜ਼ ਦੇ ਉੱਤੇ ਕੇਂਦਰ ਸਰਕਾਰ। ਉਹ ਜਿਹੜਾ ਕਾਨੂੰਨ ਹੁਣ ਬਿੱਲ ਪਾਸ ਹੋ ਗਿਆ, ਅੱਗੇ ਕਾਨੂੰਨ ਬਣ ਜਾਣਾ ਉਹ ਬਿੱਲ ਲੋਕ ਸਭਾ 'ਚ ਵੀ ਪਾਸ ਹੋ ਗਿਆ, ਰਾਜ ਸਭਾ ਦੇ ਵਿੱਚ ਵੀ ਪਾਸ ਹੋ ਗਿਆ, ਦੀ ਕ੍ਰਿਮੀਨਲ ਪ੍ਰੋਸੀਜਰ ਆਇਡੈਂਟੀਫਿਕੇਸ਼ਨ ਬਿੱਲ 2022। ਇਹਦੇ 'ਚ ਗਿੱਲ ਸਾਹਿਬ ਇਹਨਾਂ ਨੇ ਇਹ ਕੀਤਾ ਗਾ ਕਿ ਜਿਹੜਾ ਬੰਦਾ ਇੱਕ ਵਾਰ ਵੀ ਅਰੈਸਟ ਹੋ ਗਿਆ, ਗ੍ਰਿਫਤਾਰ ਹੋ ਗਿਆ, ਉਹ ਕ੍ਰਿਮੀਨਲ ਹੈ ਨਹੀਂ ਹੈ, ਉਹ ਮਤਲਬ ਇੱਕ ਵਾਰ ਪੁਲਿਸ ਨੇ ਉਹਨੂੰ ਗ੍ਰਿਫਤਾਰ ਕਰਕੇ ਥਾਣੇ ਲੈ ਗਈ, ਉਦੋਂ ਬਾਅਦ ਉਹਦਾ ਸਾਰਾ ਡਾਟਾ ਗਾ ਜਿਹੜਾ ਪੁਲਿਸ ਨੇ ਰੱਖ ਲੈਣਾ ਉੱਤੇ। ਉਹਦੇ ਵਿੱਚ ਗਿੱਲ ਸਾਹਿਬ ਉਹਦੀਆਂ ਅੱਖਾਂ ਦੀਆਂ ਪੁਤਲੀਆਂ ਤੇ ਜਿਹੜਾ ਡਿਜੀਟਲ ਨਿਸ਼ਾਨ ਉਹ ਜਾਣੀ ਕਿ ਸਕੈਨ ਕਰ ਲੈਣੀਆਂ ਉਹਦੀਆਂ ਅੱਖਾਂ, ਉਹਦੇ ਹੱਥ, ਉਹਦੀਆਂ ਉਂਗਲਾਂ, ਪੈਰਾਂ ਦੀਆਂ ਉਂਗਲਾਂ, ਉਹਦੀਆਂ ਹਥੇਲੀਆਂ, ਉਹਦਾ ਆਧਾਰ ਕਾਰਡ, ਉਹਦਾ ਸਾਰਾ ਡਾਟਾ ਗਾ ਜਿਹੜਾ ਉਹ ਰੱਖਣਾ, ਉਹਦੇ ਸਾਈਨ, ਉਹ ਤੋਂ ਇੱਕ ਪੈਰਾ ਲਿਖਾਉਣਾ, ਉਹਦੀ ਹੱਥ ਲਿਖਤ ਵੀ ਆਹ ਪੈਰਾ ਲਿਖ ਇੱਥੇ ਆ ਭਾਸ਼ਾ 'ਚ, ਉਹ ਸਾਰਾ ਕੁਛ ਰੱਖ ਉਹਦੇ ਮਤਲਬ ਰੱਖ ਲੈਣਾ ਗਾ। ਹੁਣ ਆਪਾਂ ਦੇਖੀਏ ਕਿ 1920 ਦੇ ਵਿੱਚ ਤਾਂ ਚੁਣੀ ਹੋਈ ਸਰਕਾਰ ਨਹੀਂ ਸੀਗੀ, ਅੰਗਰੇਜ਼ ਹਕੂਮਤ ਸੀਗੀ। ਉਹਨਾਂ ਨੇ ਜਦੋਂ ਲਿਆਂਦਾ ਉਹਨਾਂ ਨੇ ਵੀ ਇੰਨਾ ਸਖਤ ਕਾਨੂੰਨ ਨਹੀਂ ਲਿਆਂਦਾ ਜਿੰਨਾ ਸਖਤ ਇਹ ਲਿਆਏ। ਹੁਣ ਉਹ ਸਾਰਾ ਜਦੋਂ ਤੁਸੀਂ ਬੰਦੇ ਦਾ ਡਾਟਾ ਰੱਖ ਲਓਗੇ ਉਦੋਂ ਬਾਅਦ ਉਹ ਲੀਕ ਨਹੀਂ ਹੋਊਗਾ ਜਾਂ ਉਹ ਅੱਗੇ ਵਰਤਿਆ ਨਹੀਂ ਜਾਊਗਾ ਕਿਸੇ ਗਲਤ ਕੰਮ ਦੇ ਲਈ, ਉਹਦੀ ਕੀ ਜ਼ਿੰਮੇਵਾਰੀ ਹੈ, ਕੀ ਸ਼ੋਰਟੀ ਹੈ? ਆਪਾਂ ਨੂੰ ਪਤਾ ਗਾ ਕਿ ਵੱਖ-ਵੱਖ ਡਿਜੀਟਲ ਡਾਟੇ ਨੇ ਜਿਹੜੇ ਉਹ ਹੈਕ ਹੋਏ ਨੇ, ਦੁਨੀਆ 'ਚ ਕੀ ਨਹੀਂ ਹੈਕ ਹੋਇਆ। ਦੂਸਰਾ ਇਹ ਕਿ ਇਹਦੇ ਨਾਲ ਵਿਅਕਤੀ ਦਾ ਨਿੱਜੀ ਜਿਹੜੀ ਆਜ਼ਾਦੀ ਆ, ਉਹਦੀ ਨਿੱਜੀ ਆਜ਼ਾਦੀ ਕਿੱਥੇ ਰਹਿ ਗਈ ਫਿਰ ਉਹਦੀ? ਔਰ ਇਹਦੇ 'ਚ ਇਹਨਾਂ ਨੇ ਇਹ ਵੀ ਕਰਤਾ ਕਿ ਜਦੋਂ ਕਿਸੇ ਬੰਦੇ ਨੂੰ ਅਰੈਸਟ ਕੀਤਾ ਜਾਂਦਾ ਗਾ ਉਹ ਤੋਂ ਇਹ ਸਾਰਾ ਕੁਛ ਲਓ। ਜੇ ਉਹ ਨਹੀਂ ਦਿੰਦਾ, ਉਹ ਕਹਿੰਦਾ ਵੀ ਮੈਂ ਨਹੀਂ ਆਪਦੀਆਂ ਅੱਖਾਂ ਦੇ ਪੁਤਲੀਆਂ ਦੇ ਮਤਲਬ ਜਿਹੜੇ ਸਕੈਨ ਕਰਨ ਦੇਊਂਗਾ, ਮੈਂ ਨਹੀਂ ਆਪਦੀਆਂ ਉਂਗਲਾਂ ਦੇ ਨਿਸ਼ਾਨ ਦੇਊਂਗਾ, ਜੇ ਉਹ ਮਨਾ ਕਰਦਾ ਗਾ ਤਾਂ ਉਹਦੇ ਖਿਲਾਫ ਕ੍ਰਿਮੀਨਲ ਇੱਕ ਕਾਨੂੰਨ ਹੋਰ ਲਿਆਂਦਾ ਇਹਨਾਂ ਨੇ, ਐਕਟ ਵੀ ਉਹ ਲਾ ਦਿਓ ਧਾਰਾ, ਉਹਦੇ ਤਹਿਤ 3 ਸਾਲ ਦੀ ਸਜ਼ਾ। ਹੁਣ ਇਸ ਚੀਜ਼ ਦਾ ਲੋਕ ਸਭਾ ਦੇ ਵਿੱਚ ਵੀ ਰਾਜ ਸਭਾ ਦੇ ਵਿੱਚ ਵੀ ਵਿਰੋਧੀ ਧਿਰਾਂ ਦੇ ਕੁਛ ਜਿਹੜੇ ਸੀਨੀਅਰ MP ਨੇ ਉਹਨਾਂ ਨੇ ਵਿਰੋਧ ਕੀਤਾ ਹੈਗਾ। ਤ੍ਰਿਣਮੂਲ ਕਾਂਗਰਸ ਦੀ ਬਹੁਤ ਤੇਜ਼ ਤਰਾਰ ਮੈਂਬਰ ਪਾਰਲੀਮੈਂਟ ਆ ਮਹੂਆ ਮੋਇਤਰਾ ਨੇ ਲੋਕ ਸਭਾ ਦੇ ਵਿੱਚ ਇਸ ਬਿੱਲ ਦੇ ਵਿਰੋਧ 'ਚ ਬੋਲੀ ਆ। ਉਹਨੇ ਕਿਹਾ ਕਿ ਬਿੱਲ ਨੂੰ ਜਿਹੜਾ ਵਿਅਕਤੀ ਦੀ ਨਿੱਜਤਾ ਦੇ ਲਈ ਖਤਰਨਾਕ ਆ ਔਰ ਇਹਨੂੰ ਸਟੈਂਡਿੰਗ ਕਮੇਟੀ ਕੋਲੇ ਭੇਜਣਾ ਚਾਹੀਦਾ। ਉਹਨੇ ਕਿਹਾ ਕਿ ਪੁਰਾਣਾ ਕਾਨੂੰਨ ਸਿਰਫ ਬੰਦੇ ਦੀ ਫੋਟੋਗ੍ਰਾਫ ਤੇ ਉਂਗਲਾਂ ਦੇ ਨਿਸ਼ਾਨ ਲੈਂਦਾ ਸੀ, ਪਰ ਹੁਣ ਲੋਕਾਂ ਦੁਆਰਾ ਚੁਣੀ ਹੋਈ ਸਰਕਾਰ ਨੇ ਇਹਦੇ 'ਚ ਅੱਖਾਂ ਦਾ ਸਕੈਨ, ਸਿਗਨੇਚਰ, ਉਹਦੀ ਲਿਖਾਵਟ, ਇਹ ਸਾਰਾ ਕੁਝ ਸ਼ਾਮਲ ਕਰਤਾ। ਔਰ ਉਹ ਕਹਿੰਦੀ ਡਰ ਹੈ ਇਹਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਪੁਲਿਸ ਰਾਜ ਵਾਲੇ ਪਾਸੇ ਨੂੰ ਨਾ ਵੱਧ ਰਹੇ ਹੋਈਏ। ਸ਼ਿਵ ਸੈਨਾ, ਬੀਜੂ ਜਨਤਾ ਦਲ ਸਮੇਤ ਕਈ ਧਿਰਾਂ ਨੇ ਮਤਲਬ ਇਹਦੇ ਉੱਤੇ ਸਵਾਲ ਉਠਾਏ ਨੇ। ਸੋ ਸਰਕਾਰ ਨੂੰ ਵੀ ਚਾਹੀਦਾ ਗਿੱਲ ਸਾਹਿਬ ਕਿ ਇਹਦੇ ਉੱਤੇ ਦੁਬਾਰੇ ਰੀਥਿੰਕ ਕਰਨਾ ਚਾਹੀਦਾ, ਨਹੀਂ ਤਾਂ ਕਿਤੇ ਇਹ ਨਾ ਹੋਵੇ ਕਿ ਲੋਕਾਂ ਨੂੰ ਮਤਲਬ ਜਿਹੜੇ ਆਮ ਤੌਰ ਤੇ ਕਬਾੜ ਫੜ ਕੇ ਥਾਣੇ ਲਿਜਾਏ ਜਾਂਦੇ ਨੇ ਜਾਂ ਤਾਂ ਸੰਘਰਸ਼ਸ਼ੀਲ ਲੋਕ ਹੁੰਦੇ ਨੇ, ਕਿਸਾਨ ਸੰਘਰਸ਼ ਦੌਰਾਨ, ਮਜ਼ਦੂਰ ਸੰਘਰਸ਼ ਦੌਰਾਨ ਕੋਈ ਮਤਲਬ ਸਿਵਲ ਲਾਜ਼ ਆ ਕੇ ਉਹਦੇ ਖਿਲਾਫ ਐਜੀਟੇਸ਼ਨ ਉੱਠਦੀ ਹੈ, ਉਹ ਡੈਮੋਕ੍ਰੈਟਿਕ ਰਾਈਟਸ ਐਕਟਿਵਿਸਟ, ਉਹ ਸਾਰੇ ਜਦੋਂ ਤੁਸੀਂ ਅਰੈਸਟ ਕਰ ਲਿਓ ਉਹਦਾ ਸਾਰਾ ਡਾਟਾ ਲੈ ਲਿਆ, ਉਦੋਂ ਬਾਅਦ ਉਹ ਡਾਟਾ ਮਤਲਬ ਲੀਕ ਹੋ ਗਿਆ ਤਾਂ ਉਹਦੇ ਲਈ ਕੌਣ ਜ਼ਿੰਮੇਵਾਰ ਹੈ? ਸੋ ਸਰਕਾਰ ਨੂੰ ਇਹਦੇ ਤੇ ਯਕੀਨੀ ਕੋਈ ਨਾ ਕੋਈ ਸਟੇਟਮੈਂਟ ਆ ਜਿਹੜੀ ਉਹ ਦੇਣੀ ਪਵੇਗੀ। ਜੀ ਗੱਲ ਤਾਂ ਭਵਾਨੀਗੜ੍ਹ ਦੇ ਵਿੱਚ ਮੂਸੇ ਵਾਲੇ ਗੀਤ ਵਾਂਗੂ ਤਲਵਾਰ ਤੇ ਰੱਖ ਕੇ ਟੁੱਕ ਖਾਂਦੇ ਆ, ਕਿਹਨੇ ਖਾ ਲਿਆ ਟੁੱਕ? ਪੁਲਿਸ ਨੇ ਫੜ ਲਿਆ ਫਿਰ? ਜੀ ਗਿੱਲ ਸਾਹਿਬ, ਤੁਸੀਂ ਦੇਖੋ ਵੀ ਉਹ ਬੰਦਾ ਤਾਂ ਪੁਲਿਸ ਨੇ ਫੜ ਲਿਆ ਜਿਹੜਾ ਮੂਸੇ ਵਾਲੇ ਦਾ ਗੀਤ ਲਾਇਆ ਹੋਇਆ ਸੀ ਉਹਨੇ, ਔਰ ਉਹ ਮਤਲਬ ਕਿਰਪਾਨ ਦੇ ਉੱਤੇ ਰੱਖ ਕੇ ਰੋਟੀ ਖਾਂਦਾ ਸੀਗਾ। ਉਹ ਇਹ ਮਤਲਬ ਆਮ ਤੌਰ ਦੇ ਉੱਤੇ ਠੀਕ ਆ, ਗਲਤ ਕਾਰਵਾਈ ਆ, ਮਤਲਬ ਇੱਕ ਗੈਂਗਸਟਰਵਾਦ ਨੂੰ ਜਿਹੜਾ ਭੜਕਾਉਣ ਵਾਲੀ ਗੱਲ ਆ ਵੀ ਦੇਖੋ ਇਹ ਤਾਂ ਕਿਰਪਾਨ ਤੇ ਰੱਖ ਕੇ ਰੋਟੀ ਖਾਂਦੇ ਆ। ਕਿਰਪਾਨ ਤੇ ਰੱਖ ਕੇ ਰੋਟੀ ਖਾਣ ਦੇ ਆ ਤਾਂ ਮਤਲਬ ਉਹ ਵਿਚਾਰਧਾਰਾ ਸੀ ਨਾ, ਇੱਕ ਸੋਚ ਸੀਗੀ ਮਤਲਬ ਜਦੋਂ ਕਿਰਪਾਨ ਤੇ ਰੱਖ ਕੇ ਰੋਟੀ ਖਾਣ ਦੀ ਗੱਲ ਚੱਲੀ। ਹੁਣ ਰੋਟੀ ਤਾਂ ਕਈਆਂ ਤੇ ਰੱਖ ਕੇ ਵੀ ਖਾਂਦੇ ਨੇ ਕਿਸਾਨ ਮਜ਼ਦੂਰ ਖੇਤਾਂ ਦੇ ਵਿੱਚ, ਤਾਂ ਉਹਦੀ ਜ਼ਿਕਰ ਕਿਉਂ ਨਹੀਂ ਕਰਦੇ? ਤਾਂ ਹੁਣ ਉਹ ਬੰਦੇ ਨੂੰ ਤਾਂ ਗਿੱਲ ਸਾਹਿਬ ਕਰ ਲਿਆ ਗ੍ਰਿਫਤਾਰ, ਪਰ ਜਿਹੜੇ ਬੰਦੇ ਨੇ ਉਹ ਗੀਤ ਗਾਇਆ
ਉਹ ਬੰਦੇ ਨੂੰ ਗ੍ਰਿਫਤਾਰ ਕਿਉਂ ਨਹੀਂ ਕੀਤਾ ਕਦੇ ਇਸ ਮਸਲੇ ਦੇ ਵਿੱਚ? ਉਹਦੀ ਤਾਂ ਅਸਲੀ ਗੱਲ ਨੂੰ ਵੀ ਤੁਸੀਂ ਖਿਡਾਉਣਾ ਗੱਲ ਬਣਾਤਾ। ਔਰ ਜਿਹੜੇ ਮੁੰਡੇ ਹੁਣ ਉਹਦੇ ਗੀਤਾਂ ਦੇ ਉੱਤੇ ਵੀਡੀਓ ਬਣਾ ਕੇ ਪਾ ਰਹੇ ਨੇ, ਉਹਨਾਂ ਨੂੰ ਅਰੈਸਟ ਕਰਨ ਵਾਲੇ ਪਾਸੇ ਨੂੰ ਤੁਰ ਪਏ। ਸੋ ਅਸਲ ਦੇ ਵਿੱਚ ਇਹੀ ਹੈ ਨਾ ਵੀ ਠੀਕ ਆ, ਆਪਾਂ ਇਹ ਨਹੀਂ ਕਹਿੰਦੇ ਉਹਦੀ ਸਾਈਡ ਲੈਂਦੇ ਆ ਕਿ ਮਤਲਬ ਇੱਦਾਂ ਦੇ ਗੀਤ ਜਾਂ ਇੱਦਾਂ ਦੇ ਗੀਤਾਂ ਦੇ ਉੱਤੇ ਇੱਦਾਂ ਦੀ ਵੀਡੀਓ ਬਣਾ ਕੇ ਪਾਉਣੀ ਚਾਹੀਦੀ ਆ। ਇਹ ਤਾਂ ਅਸਲ ਦੇ ਵਿੱਚ ਮਤਲਬ ਸੋਸ਼ਲ ਮੀਡੀਆ ਦਾ ਇੱਕ ਟਰੈਂਡ ਚੱਲਿਆ ਹੋਇਆ, ਜਿਹਦੇ 'ਚ ਲੋਕਾਂ ਨੂੰ ਮਤਲਬ ਗਲਤ ਪਾਸੇ ਲਾ ਕੇ ਜਾਂ ਵਿਊਜ਼ ਦੇ ਚੱਕਰ 'ਚ ਹਰੇਕ ਕੋਈ ਆਪਦਾ ਚੈਨਲ ਖੋਲੀ ਬੈਠਾ, ਤਾਂ ਉੱਥੇ ਮਤਲਬ ਕੋਈ ਅਸ਼ਲੀਲਤਾ ਪਰੋਸ ਰਿਹਾ, ਕੋਈ ਭੜਕਾਊ ਚੀਜ਼ ਪਰੋਸ ਰਿਹਾ ਹੈ ਤਾਂ ਇਹ ਗਲਤ। ਪਰ ਸਵਾਲ ਇਹ ਹੈ ਕਿ ਜੜ ਕਿਉਂ ਨਹੀਂ ਫੜਦੇ? ਜਿਹਨੇ ਉਹ ਗੀਤ ਗਾਇਆ, ਜਿਹਦੇ ਗੀਤ ਦੇ ਉੱਤੇ ਉਹ ਬੰਦਾ ਮਤਲਬ ਇਹ ਸਾਰਾ ਕਰਕੇ ਕਰ ਰਿਹਾ ਹੈਗਾ, ਉਹ ਬੰਦੇ ਨੂੰ ਕਿਉਂ ਨਹੀਂ ਫੜਦੇ? ਔਰ ਜਿਹੜਾ ਇਹ ਬੰਦਾ ਫੜਿਆ ਗਿੱਲ ਸਾਹਿਬ, ਇਹ ਭਵਾਨੀਗੜ੍ਹ ਨੇੜੇ ਪਿੰਡ ਘਰਾਚੋ ਦਾ ਰਹਿਣ ਵਾਲਾ ਪਰਮਜੀਤ ਸਿੰਘ ਉਰਫ ਕਾਲੂ ਇਹਦਾ ਨਾਂ ਹੈਗਾ। ਔਰ ਇਹਨੂੰ ਫੜ ਕੇ ਇਹਦੇ ਤੇ ਮਤਲਬ ਜਿਹੜਾ ਕਈ ਤਰ੍ਹਾਂ ਦੇ ਧਰਾਵਾਂ ਲਾ ਕੇ ਇਹਨੂੰ ਥਾਣੇ ਬੰਦ ਕਰ ਦਿੱਤਾ ਗਿਆ ਹੈਗਾ। ਔਰ ਕਿਰਪਾਨ ਵੀ ਇਹ ਤੋਂ ਮਤਲਬ ਜਿਹੜੀ ਉਹ ਲੈ ਲਈ ਗਈ ਹੈ ਜੀ। ਧੰਨਵਾਦ ਜੀ। ਤੇ ਕੱਲ ਨੂੰ ਫੇਰ ਇਸ ਹਫ਼ਤੇ ਦਾ ਆਖਰੀ ਪ੍ਰੋਗਰਾਮ ਆਪਾਂ ਪੇਸ਼ ਕਰਾਂਗੇ 8:15 ਵਜੇ ਦੇਸ਼ ਪੰਜਾਬ ਦੇ ਝਰੋਖੇ ਚੋਂ। ਪਤੀ ਸਾਹਿਬ ਧੰਨਵਾਦ ਬਹੁਤ ਬਹੁਤ। ਸ਼ੁਕਰੀਆ ਗਿੱਲ ਸਾਹਿਬ, ਤੁਹਾਡਾ ਤੇ ਸਾਰੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ। ਜਿਸ ਤਰ੍ਹਾਂ ਕੱਲ ਸਵੇਰੇ ਮੈਂ ਪੰਜਾਬ ਤੋਂ ਆਈ ਸਾਡੀ ਧੀ ਧਿਆਣੀ ਦੀ ਗੱਲ ਕੀਤੀ ਸੀ ਕਿ ਉਹ ਹਰਮਨਦੀਪ ਦੀ ਕਿ UBC ਦੇ ਓਕਨਾਗਨ ਕੈਂਪ ਦੇ ਵਿੱਚ ਸਿਕਿਉਰਿਟੀ ਕਰਦੀ, ਪਿਛਲੇ 5-6 ਸਾਲਾਂ 'ਚ ਮਿਹਨਤ ਕਰਕੇ PR ਬਣੀ, ਇਸ ਬੱਚੀ ਦਾ ਇੱਕ ਸਿਰਫਿਰੇ ਨੇ ਉਹਦੇ 'ਤੇ ਹਮਲਾ ਕਰ ਦਿੱਤਾ। ਕੱਲ੍ਹ ਉਸ ਨੂੰ 2nd ਡਿਗਰੀ ਮਰਡਰ ਦੇ ਵਿੱਚ ਸਜ਼ਾ ਬੋਲੀ। 26 ਫਰਵਰੀ ਤੋਂ ਲੈ ਕੇ ਜੇ ਦੇਖੀਏ ਦਿਨ, ਬਹੁਤ ਜਲਦੀ RCMP ਨੇ ਇਸ ਨੂੰ ਸੁਲਝਾਇਆ ਕੇਸ ਨੂੰ। ਪਰਿਵਾਰ ਬਹੁਤ ਦੁੱਖ ਦੇ ਵਿੱਚ ਹੈ ਅਤੇ ਸਰਦਾਰ ਪਾਲਜੀਤ ਸਿੰਘ ਹਰਮਨਦੀਪ ਦੇ ਸਤਿਕਾਰਯੋਗ ਪਿਤਾ ਜੀ ਮੇਰੇ ਨਾਲ ਨੇ। ਕੁਝ ਕੁ ਗੱਲਾਂ ਉਹਨਾਂ ਨਾਲ ਮੈਂ ਕਰਨੀਆਂ ਚਾਹੁੰਦਾ। ਸਰਦਾਰ ਸਾਹਿਬ, ਸਵਾਗਤ ਤੁਹਾਡਾ ਬਹੁਤ ਬਹੁਤ ਅਤੇ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ। ਸਰਦਾਰ ਸਾਹਿਬ, ਸ਼ਬਦ ਇੱਥੇ ਮੁੱਕ ਜਾਣੇ ਨੇ। ਹਰਮਨਦੀਪ ਨੂੰ ਜੇ ਤਾਂ ਤੁਹਾਡੀ ਧੀ ਦੇ ਤੌਰ 'ਤੇ ਮੈਂ ਗੱਲ ਕਰਾਂ, ਇੱਕ ਮੇਰੇ ਹੋਰ ਸ਼ਬਦ ਨੇ। ਜੇ ਮੈਂ ਉਸ ਨੂੰ ਇਸ ਤਰ੍ਹਾਂ ਸੋਚਾਂ ਵੀ ਮੈਂ ਪੰਜਾਬ 'ਚ ਬੈਠਾ, ਮੇਰੀ ਬੱਚੀ ਇੱਥੇ ਆਈ ਅਤੇ ਉਹ ਮਸਾਂ PR ਹੋਈ, ਕਿਹੜਿਆਂ ਦੁੱਖਾਂ 'ਚੋਂ ਲੰਘੀ, ਅਤੇ ਫਿਰ ਜਦ ਹੁਣ ਉਹਦੀ ਜ਼ਿੰਦਗੀ ਦੇ ਅਗਲੇ ਪੜਾਅ ਵੱਲ ਨੂੰ ਉਸ ਨੂੰ ਤੁਰਨਾ ਸੀ, ਤਾਂ ਉਹਦੇ 'ਤੇ ਸਭ ਤੋਂ ਵਧੀਆ ਦੇਸ਼, ਜਿਹਨੂੰ ਸੇਫੈਸਟ ਕੰਟਰੀ ਕਹਿੰਦੇ ਆ, ਦੁਨੀਆ ਦੀਆਂ ਫਰੀ ਕੰਟਰੀਆਂ 'ਚ 5ਵੇਂ ਨੰਬਰ 'ਤੇ ਦੇਸ਼ ਆਉਂਦਾ। ਉਸ ਜਗ੍ਹਾ 'ਤੇ ਜਦ ਇਹੋ ਜਿਹਾ ਕੁਛ ਹੋ ਜਾਂਦਾ ਹੈ ਅਤੇ ਇਸ ਨੂੰ ਤੁਸੀਂ ਆਪਣੇ ਸ਼ਬਦਾਂ ਨਾਲ ਕਿਵੇਂ ਬਿਆਨ ਕਰਨਾ ਚਾਹੁੰਦੇ? ਕਿਵੇਂ ਬਿਆਨ ਕਰਾਂ ਜੀ? ਮੈਂ ਤਾਂ ਬੱਚੀ ਦੇ ਸੁਨਹਿਰੇ ਭਵਿੱਖ ਵਾਸਤੇ, ਸੇਫ ਲਾਈਫ ਵਾਸਤੇ 2015 ਵਿੱਚ ਭੇਜਿਆ ਸੀ ਹਾਇਰ ਸਟੱਡੀ ਲਈ ਕੈਨੇਡਾ ਵਿੱਚ। ਪਰ ਮੈਨੂੰ ਨਹੀਂ ਸੀ ਪਤਾ ਉਹਦਾ ਸੁਨਹਿਰੀ ਭਵਿੱਖ ਕੀ ਹੋਣਾ। ਉਹਨੇ ਵਿਚਾਰੀ ਨੇ ਇੱਥੇ ਤੜਫ ਤੜਫ ਕੇ ਮਰਨਾ ਆ। ਬਹੁਤ ਵਧੀਆ ਮੇਰੀ ਬੱਚੀ ਨੇ ਪੜ੍ਹਾਈ ਕੀਤੀ ਆ ਕੇ ਇੱਥੇ ਕੋਲੰਬੀਆ ਕਾਲਜ ਵਿੱਚ। ਉਹਨੂੰ ਅਵਾਰਡ ਵੀ ਮਿਲਿਆ ਕਪੂਰਥਲੇ ਡਿਸਟ੍ਰਿਕਟ ਵਿੱਚ ਵੀ। ਉਹ ਪੈਰਾਮੈਡੀਕਲ ਦੇ ਵਿੱਚ ਫਸਟ ਡਿਵੀਜ਼ਨ 'ਚ ਆਈ ਕਪੂਰਥਲੇ 'ਚ। ਤੇ ਪਿਛਲਾ ਪਿੰਡ ਸਰਦਾਰ ਜੀ ਕਿਹੜਾ ਤੁਹਾਡਾ? ਸਾਡਾ ਪਿੰਡ ਪੰਜਾਬ ਵਿੱਚ ਡਿਸਟ੍ਰਿਕਟ ਕਪੂਰਥਲੇ ਵਿੱਚ ਪਿੰਡ ਸੈਦੋਵਾਲ ਹੈ ਜੀ। ਇਹ ਕਿੱਥੇ? ਰੇਲ ਕੋਚ ਫੈਕਟਰੀ, ਇਹ ਸੁਲਤਾਨਪੁਰ ਰੋਡ ਦੇ ਉੱਤੇ ਹੈ ਜੀ, ਰੇਲ ਕੋਚ ਫੈਕਟਰੀ ਦੇ ਨਾਲ। ਅੱਛਾ, ਹਾਂਜੀ ਹਾਂਜੀ। ਅੱਛਾ, ਬਚਪਨ ਤੋਂ ਇਹ ਪੁੱਤਰੀ ਦੇ ਕਿਹੋ ਜਿਹਾ ਸੁਭਾਅ, ਉਹਦਾ ਕਿਹੋ ਜਿਹਾ ਜਿਹੜਾ ਰਹਿਣਾ ਸਹਿਣਾ, ਕਿਹੜੇ ਗੁਣ ਸੀ ਉਹਦੇ ਵਿੱਚ? ਆਪਾਂ ਹੁਣ ਉਹਦੀ ਗੱਲ ਜ਼ਰੂਰ, ਉਹਦੀ ਯਾਦ ਜ਼ਰੂਰ ਕਰਨੀ ਆਪਾਂ। ਗੁਣ ਬਹੁਤ ਜ਼ਿਆਦਾ, ਗੁਣਾਂ ਦੀ ਤਾਂ ਗੁਥਲੀ ਸੀਗੀ। ਉਹਨੂੰ ਤੀਜੇ ਕੰਮ ਦਾ ਤਾਂ ਪਤਾ ਹੀ ਨਹੀਂ ਹੁੰਦਾ ਸੀ। ਬਸ ਆਣ ਕੇ ਉਹਨੇ 12-1 ਵਜੇ ਤੇ ਪੜ੍ਹਨਾ ਆ, ਜਾਂ ਆਪਦੀ ਮਦਰ ਦੇ ਨਾਲ ਉਹਦੇ ਵਿੱਚ ਰਸੋਈ ਵਿੱਚ ਉਹਨੂੰ ਹੱਥ ਵਟਾਉਣਾ। ਉਹਨੂੰ ਨਾ ਕੋਈ ਉਹਨੂੰ ਸ਼ੌਂਕ ਸੀ ਫਿਰਨ ਤੁਰਨ ਦਾ ਕਿਤੇ, ਨਾ ਕੋਈ ਉਹਨੂੰ ਆਪਣੇ ਜਿੱਦਾਂ ਬੱਚੇ ਅੱਜ ਕੱਲ ਕਰਦੇ ਕੋਈ ਮੋਬਾਇਲ ਖੇਡਣ ਦਾ, ਨਾ ਕੁਛ ਨਹੀਂ। ਬਸ ਸਟੱਡੀ ਤੇ ਨਾਲ ਮਦਰ ਦੇ ਨਾਲ। ਪੇਰੈਂਟਸ ਦਾ ਸਾਡਾ ਬਹੁਤ ਜ਼ਿਆਦਾ ਖਿਆਲ ਰੱਖਦੀ, ਬਹੁਤ ਜ਼ਿਆਦਾ। ਤੇ ਹੁਣ ਵੀ ਬਸ ਮੈਂ ਉਹਨੂੰ ਵਿਚਾਰਾ ਜੀ ਕਿਹਾ, ਮੈਂ ਕਿਹਾ ਬੇਟਾ ਇੰਡੀਆ ਆ ਜਾ। ਕਹਿੰਦੇ ਡੈਡੀ ਜੀ ਨਹੀਂ, ਤੁਸੀਂ ਆਓ ਪਹਿਲੋਂ, ਹੁਣ ਮੈਨੂੰ PR ਆ ਗਈ ਆ, ਮੈਂ ਤੁਹਾਨੂੰ ਇੱਥੇ ਘੁਮਾਊਂ ਫਿਰਾਉਂਗੀ। ਤੇ ਅਸੀਂ ਹੁਣ ਅਪ੍ਰੈਲ ਵਿੱਚ, ਪਹਿਲਾਂ ਫਰਵਰੀ ਵਿੱਚ ਆਉਣ ਦਾ ਪਲਾਨ ਬਣਾਇਆ। ਫਿਰ ਕਹਿੰਦੀ ਨਹੀਂ, ਤੁਸੀਂ ਅਪ੍ਰੈਲ ਨੂੰ ਆਇਓ, ਮਿਸਿਸ ਦੇ ਗੋਡਿਆਂ ਦੀ ਪ੍ਰੋਬਲਮ ਹੈ ਥੋੜ੍ਹੀ ਜਿਹੀ, ਵੀ ਤੁਸੀਂ ਥੋੜ੍ਹੀ ਠੰਡ ਨਿਕਲ ਜੂਗੀ ਤਾਂ ਅਪ੍ਰੈਲ ਨੂੰ ਆਇਓ। ਨਾਲੇ ਜੂਨ ਵਿੱਚ, ਉਹਦਾ 19 ਜੂਨ ਨੂੰ ਬਰਥਡੇ ਸੀਗਾ।
ਨਾਲੇ ਬਰਥਡੇ ਮਨਾ ਲਾਂਗੇ ਇੱਥੇ, ਤੇ ਫਿਰ ਤੁਸੀਂ ਜਾਣਾ ਹੋ ਚੱਲ ਜਾਓ, ਤੇ ਮੈਂ ਮੰਮੀ ਨੂੰ ਮੈਂ ਛੱਡਾਂਗਾ, ਨਾਲੇ ਇੰਡੀਆ ਗੇੜਾ ਕੱਢਾਂਗੀ। ਹੁਣ PR ਆਈ ਸੀ, ਕਾਰਡ ਵੀ ਆ ਗਿਆ ਸੀਗਾ, ਬਹੁਤ ਖੁਸ਼ ਸੀਗੀ। ਕੀ ਕਰਨਾ ਚਾਹੁੰਦੀ ਸੀ ਜੀ ਅੱਗੇ? ਹੋਰ ਪੜ੍ਹਾਈ ਕਰਨਾ ਚਾਹੁੰਦੀ ਸੀ ਹੁਣ? ਹਾਂਜੀ ਹਾਂਜੀ ਹਾਂਜੀ, ਉਹ ਬਸ ਹੁਣ ਕਹਿ ਰਹੀ ਸੀ ਕਿ ਮੈਂ ਅੱਗੇ ਫਰਦਰ ਸਟੱਡੀ ਲੈਣੀ ਆ, ਮੈਡੀਕਲ ਲਾਈਨ ਵਿੱਚ ਜਾਣਾ ਆ, ਤੇ ਮੈਂ ਥੋੜਾ ਜਿਹਾ ਅੱਗੇ ਇੱਕ ਜੋਬ ਵੀ ਕਰਿਆ ਕਰਨੀ ਆ, ਮੈਂ ਨਾਲ ਫਰਦਰ ਸਟੱਡੀ ਕਰਨੀ ਆ, ਮੈਂ PR ਹੋ ਕੇ। ਤੇ ਪਰਿਵਾਰ ਦੇ ਵਿੱਚ ਹੋਰ ਉਸਦਾ ਭੈਣ ਭਾਈ ਜੀ ਹਰਮਨਦੀਪ ਦੇ? ਹਾਂਜੀ, ਬੇਟਾ ਮੇਰਾ ਇੱਕ, ਹਾਂਜੀ ਬ੍ਰਦਰ ਹੈ, ਵੱਡਾ ਹੈ 4 ਸਾਲ ਤੋਂ, ਉਹ USA ਚ। ਅੱਛਾ ਜੀ। ਤੇ ਤੁਸੀਂ ਸਰਦਾਰ ਸਾਹਿਬ ਉੱਥੇ ਕੀ ਕੰਮ ਕੀਤਾ ਪੰਜਾਬ ਦੇ ਵਿੱਚ? ਖੇਤੀ ਕਰਦੇ ਸੀ ਜਾਂ ਸਰਵਿਸ ਕਰਦੇ ਸੀ? ਨਹੀਂ ਜੀ, ਮੈਂ ਜੀ ਇੰਡੀਅਨ ਰੇਲਵੇ ਚ ਜੋਬ ਕਰਦਾ, ਸਰਵਿਸ ਕਰਦਾ। ਅੱਛਾ, ਇਹਦਾ ਮਨ ਦੇ ਵਿੱਚ ਜਦੋਂ ਭੇਜੀ ਬੱਚੀ ਆਈ ਇੱਥੇ, ਬਹੁਤ ਸਾਡਾ ਵੱਡਾ ਇਕੱਠ ਆ, ਪੈਸਾ ਧੇਲਾ, MP MLA ਬਹੁਤ ਕੁਛ ਆ ਇੱਥੇ, ਕੌਮ ਨੂੰ ਦੇਖ ਕੇ ਤੁਸੀਂ ਦੂਰੋਂ ਬੈਠੇ ਦੇਖਦੇ ਹੋ ਵੀ ਚੜ੍ਹਦੀ ਕਲਾ, ਆ ਕੇ ਜਿਹੜੇ ਉਹਨੇ 5-4 ਸਾਲ ਸਟਰਗਲ ਦੇ ਜੀ ਕੁਛ ਜ਼ਿੰਦਗੀ ਦੱਸੀ ਹੋਣੀ, ਕਿਸ ਤਰ੍ਹਾਂ ਉਹ ਰਹੀ ਆ ਕੇ? ਬਹੁਤ ਜ਼ਿਆਦਾ ਸਟਰਗਲ ਕੀਤੀ ਜੀ ਉਹਨੇ, ਹਮੇਸ਼ਾ ਹੀ 2-2 ਜੋਬਾਂ ਤਾਂ ਮੇਨ ਕੀਤੀਆਂ, ਹਮੇਸ਼ਾ ਹੀ ਕੀਤੀਆਂ। ਸਟੱਡੀ ਤੋਂ ਬਾਅਦ ਉਸਨੇ ਵਰਕ ਪਰਮਿਟ ਲੈ ਕੇ ਤੇ ਉਹਨੇ ਮੋਸਟਲੀ 2 ਹੀ ਜੋਬਾਂ ਕੀਤੀਆਂ। ਰਾਤ ਨੂੰ ਕਨਵੈਂਸ ਨਹੀਂ ਹੁੰਦੇ ਸੀ, ਰਾਤ ਨੂੰ 12-1 ਵਜੇ ਤੁਰ ਕੇ ਘਰ ਨੂੰ ਆਉਣਾ, 1:30 ਵਜੇ 2-2 ਵਜੇ ਵੀ, ਬਿਲਕੁਲ ਘੰਟਾ 2-2 ਘੰਟੇ ਸੌਣਾ। ਈਵਨ ਇੱਥੇ ਤੱਕ ਕਿ ਕਈ ਵਾਰੀ ਹੁਣ ਵੀ ਕਈ ਵਾਰੀ ਵੀਡੀਓ ਕਾਲ ਤੇ ਮੇਰੇ ਨਾਲ ਗੱਲ ਕਰਦੇ ਉਹ ਸੌ ਜਾਂਦੀ ਸੀ, ਫਿਰ ਅਸੀਂ ਚੁੱਪ ਬੰਦ ਕਰ ਦੇਣਾ ਫੋਨ, ਤੇ ਵੀ ਜਦ ਘੰਟਾ 2 ਘੰਟੇ ਸੌ ਕੇ ਉਹਨੇ ਦੁਬਾਰਾ ਫਿਰ ਆਪਦੀ ਸ਼ਿਫਟ ਤੇ ਚੱਲ ਜਾਣਾ। ਅੱਛਾ, ਹੁਣ ਇਹਦੇ ਵਿੱਚ ਇਸ ਸੁਸਾਇਟੀ ਦੇ ਵਿੱਚ ਨਾ ਜੀ, ਜਦ ਇਸ ਤਰ੍ਹਾਂ ਕੋਈ ਮਿਸਹੈਪਨਿੰਗ ਹੁੰਦੀ ਹੈ, ਸਾਡੀ ਮੋਹ ਮਾਇਆ ਬਹੁਤ ਹੈ ਜੀ, ਇਹਨਾਂ ਦੀ ਮੋਹ ਮਾਇਆ ਇੱਕ ਅਲੱਗ ਹੈ, ਪਰ ਇਹ ਫਿਰ ਉਸ ਤੋਂ ਬਾਅਦ ਉਸ ਦੀ ਯਾਦ ਦੇ ਵਿੱਚ ਕੁਝ ਅਜਿਹਾ ਕਰਨਾ ਚਾਹੁੰਦੇ ਨੇ ਕਿ ਮੁੜ ਕੇ ਉਹ ਸਦਾ ਹੀ ਸਾਡੇ ਚੇਤਿਆਂ 'ਚ ਰਹੇ। ਹਰਮਨਦੀਪ ਦੇ ਤੁਰ ਜਾਣ ਤੋਂ ਬਾਅਦ ਹੁਣ ਤੁਹਾਡੇ ਮਨ ਦੇ ਵਿੱਚ ਕੀ ਸੁਨੇਹਾ, ਕੀ ਕਹਿਣਾ ਚਾਹੁੰਦੇ ਹੋ ਭਾਈਚਾਰੇ ਨੂੰ, ਤੇ ਕੀ ਕੁਛ ਬਦਲਾਅ ਕਰਨਾ ਚਾਹੁੰਦੇ ਹੋ ਜਿਹੜਾ ਉਹਦੀ ਯਾਦ ਸਾਡੇ ਚੇਤਿਆਂ 'ਚ ਰਹੇ? ਇਹ ਕਹਿਣਾ ਚਾਹੁੰਦਾ ਜੀ, ਦੇਖੋ ਸਿਕਿਉਰਿਟੀ ਦੀ ਜੋਬ ਕਰਦੀ ਸੀ, ਜਿਸ ਬੱਚੇ ਦੀ ਆਪਣੀ ਪ੍ਰੋਟੈਕਸ਼ਨ ਨਹੀਂ ਆ, ਉਹ ਦੂਜਿਆਂ ਦੀ ਕਿੱਦਾਂ ਪ੍ਰੋਟੈਕਸ਼ਨ ਕਰ ਲਊਗਾ? ਇਹਦੇ ਵਿੱਚ ਬੀਇੰਗ ਸਿਕਿਉਰਿਟੀ ਗਾਰਡ ਹੈ, ਐਕਚੁਅਲੀ ਸਭ ਤੋਂ ਪਹਿਲਾਂ ਉਹਨੂੰ ਉਹਦੀ ਪ੍ਰੋਟੈਕਸ਼ਨ ਵਾਸਤੇ ਸਾਨੂੰ ਕੋਈ ਵੈਪਨ ਦੇਣੇ ਚਾਹੀਦੇ ਜਾਂ ਕੋਈ ਟ੍ਰੇਨਿੰਗ ਦੇਣੀ ਚਾਹੀਦੀ ਆ, ਵੀ ਕਮ ਸੇ ਕਮ ਜੇ ਉੱਤੇ ਕੋਈ ਅਟੈਕ ਕਰਦਾ ਤਾਂ ਕਮ ਸੇ ਕਮ ਆਪਣੀ ਤੇ ਸਿਕਿਉਰਿਟੀ ਪਹਿਲਾਂ ਫਸਟ ਕਰੇ। ਦੂਜਾ ਨੰਬਰ, ਚਲੋ ਮੈਂ ਤਾਂ ਐਪਰੀਸ਼ੀਏਟ ਕਰਦਾ, RCMP ਨੇ ਸ਼ੁਰੂ ਕੀਤਾ ਕੰਮ, ਜਲਦੀ ਬਹੁਤ ਵਧੀਆ ਕੀਤਾ, ਬਟ ਮੈਨੂੰ ਇਸ ਗੱਲ ਦਾ ਸ਼ੌਕ ਆ ਕਿ ਮੈਨੂੰ ਉੱਤੇ ਪਤਾ ਲੱਗਾ ਕਿ ਮਰਡਰ 2nd ਡਿਗਰੀ ਦੇ ਚਾਰਜਿਸ ਫਰੇਮ ਕੀਤੇ ਆ, ਬਟ ਮੇਰਾ ਮਨ ਨਹੀਂ ਮੰਨਦਾ, ਨਹੀਂ ਉਹਨੂੰ ਪ੍ਰੀ ਪਲੈਨਿੰਗ ਨਾਲ ਉਹਨੇ ਮਾਰਿਆ ਆ, ਉੱਤੇ 1st ਡਿਗਰੀ ਦੇ ਚਾਰਜਿਸ ਲੱਗਣੇ ਚਾਹੀਦੇ ਆ। ਜਿਹੜਾ 22 ਸਾਲ ਦੀ ਉਮਰ ਵਿੱਚ ਇਹ ਕੰਮ ਕਰ ਸਕਦਾ, ਕੱਲ ਨੂੰ ਉਹ ਫਿਰ ਆ ਕੇ ਬਾਹਰ ਹੋਰ ਕੀ ਨਹੀਂ ਕਰੂਗਾ? ਉੱਥੇ ਕੋਈ ਇਹੋ ਜਿਹਾ ਕੋਈ ਇੰਸਟੀਚਿਊਟ ਹੈ ਨਹੀਂ, ਹੈਲਥ ਇੰਸਟੀਚਿਊਟ। ਦੂਸਰਾ ਨੰਬਰ, ਸਾਨੂੰ ਦੇਖੋ ਹਾਲੇ ਤੱਕ ਕੋਈ ਇਨਵੈਸਟੀਗੇਸ਼ਨ ਰਿਪੋਰਟ ਨਾ ਸਾਨੂੰ ਦਿਖਾਈ ਗਈ ਆ, ਨਾ ਸਾਨੂੰ ਮਿਲੀ ਆ। ਸੁਣੀ ਸੁਣਾਈ ਗੱਲ ਅਸੀਂ ਵੀ ਸਾਨੂੰ ਪਤਾ ਲੱਗਦਾ ਆਸੇ ਪਾਸਿਓਂ ਜਾਂ ਮੀਡੀਆ ਤੋਂ, ਜਾਂ ਮਾੜਾ ਮੋਟਾ ਚਲੋ ਸਾਨੂੰ ਪਤਾ ਲੱਗ ਜਾਂਦਾ ਵੀ ਉਹ ਪਤਾ ਲੱਗਾ ਜੀ ਉਹਨੇ ਜਾ ਕੇ ਅਟੈਕ ਕਰਕੇ ਉਹਨੇ ਮੈਂਟਲੀ ਸਿੱਖ ਲਈ, ਮੈਂ ਮੈਂਟਲ ਆ। ਇਹ ਬਹੁਤ ਵੱਡਾ ਵੈਪਨ ਆ ਜੀ, ਇੱਥੇ ਬੜਾ ਹਸਪਤਾਲ ਬਹੁਤ ਦਾਖਲ ਹੁੰਦੇ ਆ ਫਿਰ ਉਹਦੇ ਤੋਂ ਬਾਅਦ। ਨਹੀਂ ਜੀ, ਜਿਹੜਾ ਬੰਦਾ ਦੇਖੋ ਉਹਦੇ ਘਰ ਉਹਦੀ ਗਰਲਫ੍ਰੈਂਡ ਹੋਏਗੀ, ਉਹਦੀ ਆਪਣੇ ਮਦਰ ਹੋਏਗੀ, ਫਾਦਰ ਹੋਏਗਾ, ਬ੍ਰਦਰ ਹੋਏਗਾ, ਉਹਨੇ ਉੱਤੇ ਕਿਉਂ ਨਹੀਂ ਅਟੈਕ ਕਰਦਾ? ਜੋ ਮੈਂਟਲ ਹੋ ਸਕਦਾ ਉਹਦੀ ਸਿਚੁਏਸ਼ਨ, ਤੇ ਉਹਨੇ ਉੱਤੇ ਆਪਣੇ ਘਰਦਿਆਂ ਤੇ ਕਿਉਂ ਨਹੀਂ ਅਟੈਕ ਹੁੰਦਾ? ਦੂਸਰਾ ਨੰਬਰ, ਚਲੋ ਪਾਰਟ ਆਫ ਇਨਵੈਸਟੀਗੇਸ਼ਨ ਕਰਨ, ਉਹਦਾ ਦੇਖਣ ਉੱਥੇ ਉਹ ਕਰਨ ਕੀ ਗਿਆ ਸੀ, ਜੋ BC 'ਚ ਕੀ ਕਰਦਾ ਸੀ, ਪੜਦਾ ਨਹੀਂ, ਉੱਥੇ ਕੋਈ ਗੱਲ ਨਹੀਂ, ਉਹਦੀ ਬਾਤ ਨਹੀਂ। ਹਾਂ, ਜੇ ਉਹ ਕੀ ਕਰਦਾ ਸੀ, ਜੇ ਉਹ ਜੋਬ ਕਰਦਾ ਸੀ, ਉਹਦਾ ਕੀ ਸਕੈਜੂਲ ਸੀਗਾ, ਉਹਦਾ ਕਿੰਨੇ ਤੋਂ ਕਿੰਨੇ ਉਹਦੀ ਜੋਬ ਸੀਗੀ, ਤੇ ਕਿਉਂਕਿ ਉਹਨੇ ਬਿਲਕੁਲ ਪ੍ਰੀ ਪਲਾਨ ਦੇ ਹਿਸਾਬ ਨਾਲ ਉੱਤੇ 1st ਡਿਗਰੀ ਦੇ ਮਰਡਰ ਹੋਣੇ ਚਾਹੀਦੇ, ਉਹਨੂੰ ਲਾਈਫ ਟਾਈਮ, ਮਤਲਬ ਉਹਦੀ ਜਿਹੜੀ ਆ ਡੈਥ ਟਾਈਮ ਟੈਲ ਡੈਥ ਉਹਨੂੰ ਜਿਹੜੀ ਆ ਉਹ ਬੰਦ ਹੋਣਾ ਚਾਹੀਦਾ, ਬਾਹਰ ਨਹੀਂ ਨਿਕਲਣਾ, ਪਬਲਿਕ ਵਿੱਚ ਨਹੀਂ ਹੋਣਾ ਚਾਹੀਦਾ ਉਹਨੂੰ, ਤਾਂ ਕਿ ਕੱਲ ਨੂੰ ਕੋਈ ਹੋਰ ਕਿਸੇ ਦੀ ਹਰਮਨ ਨਾ ਚੱਲ ਜਾਵੇ ਇਸ ਤਰ੍ਹਾਂ ਅਨਿਆਈ ਮੌਤੇ। ਉਹਨੇ ਬਹੁਤ ਹੀ ਵਹਿਸ਼ੀਆਨਾ ਢੰਗ ਨਾਲ ਮਾਰਿਆ ਗਿਆ ਉਹਨੂੰ। ਡਾਕਟਰ ਦੇ ਦੱਸਣ ਮੁਤਾਬਕ 30 ਤੋਂ 40 ਮਿੰਟ ਉੱਥੇ ਪਈ ਰਹੀ, ਉਹਨੂੰ ਕੋਈ ਨਹੀਂ ਮਿਲੀ। ਉਹਦੇ ਜਿਹੜਾ ਬ੍ਰੇਨ ਤੇ ਜਿਹੜੇ ਕਾਰਬਨ ਡਾਈਆਕਸਾਈਡ ਜੰਮ ਗਈ, ਬ੍ਰੇਨ ਡੈਡ ਹੋ ਗਿਆ। ਬਹੁਤ ਜ਼ਿਆਦਾ ਸਵਾਲ ਆ ਮਨ ਦੇ ਵਿੱਚ, ਪਰ ਹਾਲੇ ਜਿੰਨਾ ਚਿਰ ਸਾਨੂੰ ਜਾਂਚ ਤੇ ਵੀ ਭਰੋਸਾ ਆ, ਇਨਵੈਸਟੀਗੇਸ਼ਨ ਮਤਲਬ ਪ੍ਰੋਪਰ ਹੋਏਗੀ ਤੇ ਸਾਰਾ ਕੁਝ ਫੈਕਟ ਜਿਹੜੇ ਸਾਹਮਣੇ ਆ ਜਾਣਗੇ।
ਬਿਲਕੁਲ ਜੀ। ਹਾਲੇ ਤਾਂ ਇਹ ਹੈ ਵੀ ਚਾਰਜਸ ਲੱਗੇ ਨੇ, ਜਦ ਤੱਕ ਉਹ ਉਹਦੇ ਤੇ ਉਹ ਸਿੱਧ ਨਹੀਂ ਹੁੰਦੇ ਅਦਾਲਤ 'ਚ, ਜਦ ਤੱਕ ਉਹ ਇਨੋਸੈਂਟ ਆ ਇੱਥੇ ਦੇ ਸਿਸਟਮ ਦੇ ਨਾਲ, ਤੇ ਉਹਦੀ ਪੈਰਵਾਈ ਹੋਣੀ ਚਾਹੀਦੀ ਹੈ। ਓਬਵੀਅਸਲੀ ਸਰਕਾਰੀ ਵਕੀਲ ਮਿਲੇਗਾ। ਫਸਟ ਡਿਗਰੀ ਦੇ ਹੀ ਲਾਉਣੇ ਚਾਹੀਦੇ ਆ ਚਾਰਜਸ, ਫਸਟ ਡਿਗਰੀ ਦੇ ਹੀ ਲੱਗਣੇ ਉੱਤੇ ਚਾਹੀਦੇ ਆ, ਬਿਲਕੁਲ ਬਣਦੇ ਵੀ ਆ। ਨਹੀਂ ਤਾਂ ਉਹਦੀ ਬਹੁਤ ਬਰੀਕੀ ਨਾਲ ਦੀ ਕੀਤੀ ਜਾਵੇ, ਇਨਵੈਸਟੀਗੇਸ਼ਨ ਕੀਤੀ ਜਾਵੇ ਵੀ ਉਸਨੇ ਜਿਸ ਟਾਈਮ ਅਟੈਕ ਕੀਤਾ ਆ ਕੀ ਉਹਦੇ ਨਾਲ ਕੋਈ ਲਾਗੇ ਬੰਨੇ ਜੋ ਜੋਬ ਕਰਦਾ ਸੀ, ਕੀ ਉਹਦੇ ਨਾਲ ਕੋਈ ਬੈਚਮੇਟ ਹੋਣਗੇ, ਉਹਦੇ ਕਲੀਗ ਹੋਣਗੇ ਡਿਊਟੀ ਵਾਲੇ, ਉਹਨਾਂ ਤੇ ਕਿਉਂ ਨਹੀਂ ਅਟੈਕ ਹੋਇਆ। ਫਿਰ ਬਸ ਸਭ ਤੋਂ ਵੱਡਾ ਸਵਾਲ ਇਹ ਆ ਕਿ ਉਸਨੇ, ਮੈਨੂੰ ਪਤਾ ਲੱਗਾ ਜਿੱਥੇ ਤੱਕ ਵੀ ਉਹਨੇ ਆ ਕੇ ਆਪ ਕਿਹਾ ਵੀ ਮੈਨੂੰ ਮੈਂ ਮੈਂਟਲ ਸੈਕ, ਮੈਨੂੰ ਚਾਹੀਦੀ ਟ੍ਰੀਟਮੈਂਟ ਚਾਹੀਦੀ ਆ। ਜਿਸ ਬੰਦੇ ਨੂੰ ਕਿਹਾ ਉਹਨੇ, ਜਿਸ ਸਿਕਿਉਰਿਟੀ ਗਾਰਡ ਨੂੰ ਕਿਹਾ, ਜਿਸ ਪਰਸਨ ਨੂੰ ਕਿਹਾ, ਉਹਨੇ ਉੱਤੇ ਕਿਉਂ ਨਹੀਂ ਆ ਕੇ ਅਟੈਕ ਕਰਤਾ, ਉਹ ਜਦ ਕਿ ਉਹ ਮੈਂਟਲ ਸੀਗਾ। ਇਹ ਬਹੁਤ ਚਿੰਤਾ ਮੇਰੇ ਬੜੇ ਮਨ ਦੇ ਵਿੱਚ ਸਵਾਲ ਹੈ। ਚਲੋ ਇਨਵੈਸਟੀਗੇਸ਼ਨ ਚੱਲ ਰਹੀ ਆ, ਮੈਨੂੰ ਹੋਪ ਆ ਕਿ ਬਹੁਤ ਵਧੀਆ, ਮੈਨੂੰ ਪਤਾ ਭਰੋਸਾ ਮਿਲੇ ਤੇ ਫਸਟ ਡਿਗਰੀ ਦੇ ਹੀ ਲੱਗਣਗੇ। ਜਿਹੜਾ ਬੰਦਾ 22 ਸਾਲ ਦੀ ਉਮਰ 'ਚ ਉਹ 10 ਸਾਲ 15 ਸਾਲ ਉਹਨੂੰ ਹੋ ਵੀ ਜਾਏਗੀ, ਉਹ ਫੇਰ ਬਾਹਰ ਆ ਕੇ ਕੋਈ ਦੂਸਰੇ ਕਿਸੇ ਦੇ ਅਟੈਕ ਕਰ ਦੇਗਾ, ਉਹਦਾ ਤਾਂ ਹੌਸਲਾ ਵੱਧ ਜਾਏਗਾ। ਮੇਰੀ ਬੱਚੀ ਨੂੰ ਨਿਆਂ ਮਿਲਣਾ ਚਾਹੀਦਾ ਕਿ ਉਹਨੂੰ ਟੈਲ ਡੈਥ, ਉਹਨੂੰ ਅੰਦਰ ਉਹਨੂੰ ਬੰਦ ਹੋਣਾ ਚਾਹੀਦਾ। ਤੇ ਆ ਕੇ ਜਦ ਤੁਸੀਂ ਹੁਣ ਭਾਈਚਾਰੇ ਨੇ ਦੇ ਨਾਲ ਵੀ ਮਿਲੇ ਗਿਲੇ ਹੋ, ਉਸ ਦੇ ਸੰਸਕਾਰ ਤੇ ਜਾਂ ਬਾਅਦ 'ਚ ਵੀ ਭਾਈਚਾਰੇ ਵੱਲੋਂ ਕਿਹੋ ਜਿਹਾ ਹੰਗਾਰਾ ਸੀ ਤੁਹਾਡਾ, ਮਨ ਕੀ ਕਹਿੰਦਾ ਜੀ? ਬਹੁਤ ਜ਼ਿਆਦਾ ਜੀ, ਬਹੁਤ। ਮੈਂ ਆਲ ਕਮੇਟੀ ਦਾ ਬਹੁਤ ਐਪਰੀਸ਼ੀਏਟ ਕਰਨਾ ਚਾਹੁੰਦਾ, ਬਹੁਤ ਜ਼ਿਆਦਾ ਸਾਨੂੰ, ਬਹੁਤ ਜ਼ਿਆਦਾ ਹਰੇਕ ਕਮਿਊਨਿਟੀ ਨੇ ਬਹੁਤ ਜ਼ਿਆਦਾ ਸਾਨੂੰ ਇਸ ਗੱਲ ਨੂੰ ਫੀਲ ਕੀਤਾ, ਬਹੁਤ ਜ਼ਿਆਦਾ ਸਾਡਾ ਸਾਥ ਦਿੱਤਾ, ਸਾਡੇ ਨਾਲ ਖੜੇ ਦੁੱਖ ਦੀ ਘੜੀ 'ਚ। ਹਾਂਜੀ, ਮੈਂ ਬਹੁਤ ਐਪਰੀਸ਼ੀਏਟ ਕਰਦਾ। ਸਟਾਰ ਸਾਹਿਬ ਧੰਨਵਾਦ ਤੁਹਾਡੇ ਸਮੇਂ ਲਈ। ਮੇਰਾ ਨਿੱਜ ਸੀ, ਮੈਂ ਕੱਲ੍ਹ ਤੁਹਾਡੀਆਂ ਜਾਂ ਪਿਕਚਰਸ ਵੇਖੀਆਂ, ਜਿੰਦਰ ਮੇਰਾ ਬਹੁਤ ਨੇੜਲਾ ਦੋਸਤ ਆ, ਭਰਾ ਸਾਡਾ ਸਕੋਮਿਸ਼ ਰਹਿੰਦਾ, ਅਤੇ ਮੈਨੂੰ ਫਿਰ ਜਦੋਂ ਪਤਾ ਲੱਗਿਆ ਵੀ ਪਰਿਵਾਰ ਦੇ ਵਿੱਚੋਂ ਉਹਨਾਂ ਤੋਂ ਅਪਰੋਚ ਕਰਕੇ ਤੁਹਾਡਾ ਨੰਬਰ ਲਿਆ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡੇ ਨਾਲ ਹਾਂ। ਮੈਂ ਇੱਥੇ ਨਹੀਂ ਸਾਂ, ਮੈਂ ਪੰਜਾਬ ਗਿਆ ਸਾਂ ਜਦ ਆਇਆ ਵਾਪਸ, ਅਤੇ ਇਹ ਬੜੀ ਹਿਰਦੇ ਵੇਦਕ ਖਬਰ ਹੈ। ਅਤੇ ਭੈਣ ਜੀ ਵੱਲੋਂ ਨੂੰ ਵੀ ਮੇਰੇ ਵੱਲੋਂ ਜਿਹੜਾ ਵੱਧ ਤੋਂ ਵੱਧ ਅਦਾਰੇ ਵੱਲੋਂ, ਸਾਡੇ ਸ਼ੇਰੇ ਪੰਜਾਬ ਵੱਲੋਂ ਅਸੀਂ ਦੁੱਖ ਦੀ ਘੜੀ ਨਾਲ ਹਾਂ। ਅਤੇ ਇਹਦੇ ਕੇਸ ਨੂੰ, ਇਸ ਦੀ ਗੱਲਬਾਤ ਜਦ ਵੀ ਹਰਮਨਦੀਪ ਦੀ ਕੋਈ ਗੱਲਬਾਤ ਹੋਵੇਗੀ ਕੇਸ ਦੇ ਬਾਰੇ, ਇਸ 'ਤੇ ਅਸੀਂ ਪਹਿਰਾ ਦੇਵਾਂਗੇ ਜੀ। ਥੈਂਕ ਯੂ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਧੰਨਵਾਦ ਸਰਾਰ ਜੀ, ਧੰਨਵਾਦ ਬਹੁਤ ਬਹੁਤ, ਥੈਂਕ ਯੂ, ਧੰਨਵਾਦ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਰਪਾਲਜੀਤ ਸਿੰਘ, ਉਹਨਾਂ ਨਾਲ ਤੁਸੀਂ ਗੱਲਬਾਤ ਸੁਣ ਰਹੇ ਸੀ। ਬਹੁਤ ਦੁੱਖ ਹੈ। ਇਹ ਤਾਂ ਜਦ ਸਹੁਰਿਆਂ ਨੂੰ ਇਹਨਾਂ ਨੂੰ ਘੱਲਦੇ ਆ, ਜਦ ਨਹੀਂ ਦਿਲ ਖੜਦਾ ਹੈ, ਸੋਚ ਕੇ ਦਿਲ ਟੁੱਟਦਾ ਹੈ ਵੀ ਯਾਰ ਤਕੜੀਆਂ ਕਰਕੇ ਇਹਨਾਂ ਨੂੰ ਭੇਜਣਾ। ਜਦ ਇਹੋ ਜਿਹਾ ਵਹਿਸ਼ੀ ਕੋਈ ਕਾਤਲ, ਇਹ ਬਹੁਤ ਵੱਡੀ ਇੱਥੇ ਫਿਰਕੀ ਹੈ ਇੱਕ ਸਿਸਟਮ ਦੇ ਵਿੱਚ, ਜਿਹੜੀ ਸੈੱਟ ਕਰਨੀ ਚਾਹੀਦੀ ਹੈ। ਮਾਨਸਿਕ ਰੋਗੀ ਸੀ ਜੀ, ਮੈਂ ਤਾਂ ਮਾਨਸਿਕ ਰੋਗੀ ਸੀ, ਘਰ ਦਾ ਨਾ ਕੋਈ ਵੱਢਿਆ। ਫਿਰ ਬੜਾ ਚੱਲਦਾ ਇੱਥੇ ਗੱਲ, ਪਹਿਲਾਂ ਤਾਂ ਪਾੜਪਣੇ 'ਚ, ਫੁਕਰਪਣੇ ਦੇ ਵਿੱਚ ਬੰਦੇ ਕੰਮ ਕਰਦੇ ਆ ਕੋਈ ਪੁੱਠਾ, ਫਿਰ ਹਸਪਤਾਲ ਦਾਖਲ ਹੁੰਦੇ ਆ ਜਾ ਕੇ। ਮੈਂ ਮਾਨਸਿਕ, ਮੈਂ ਤਾਂ ਪਰੇਸ਼ਾਨੀ ਦੇ ਵਿੱਚੋਂ ਸੀ। ਮਾਨਸਿਕ ਜੇ ਕੋਈ ਪਰੇਸ਼ਾਨੀ ਤਾਂ ਆਪਣੀ ਬਾਂਹ 'ਤੇ ਕਿਉਂ ਨਾ ਦੰਦੀ ਵੱਢੀ, ਬਾਲ ਖੰਡਾ ਕੇ ਸੜਕ 'ਤੇ ਕਿਉਂ ਨਹੀਂ ਭੱਜਦਾ ਕੋਈ। ਇਹ ਬਹੁਤ ਵੱਡੀਆਂ, ਕਿਉਂਕਿ ਕਿਹੋ ਜਿਹੇ ਪ੍ਰੈਸੀਡੈਂਟ ਸੈੱਟ ਹੋਏ ਨੇ, ਕਾਤਲ ਬੰਦੇ ਜਿਹੜੇ ਨੇ 5-5 4-4 ਕਤਲ ਕਰਕੇ ਮਾਨਸਿਕ ਰੋਗੀ ਗਰਦਾਨ ਦਿੰਦੇ ਨੇ ਆਪਣੇ ਆਪ ਨੂੰ। ਫਿਰ ਉਹਨਾਂ ਨੂੰ ਜੇਲ੍ਹ ਦੀ ਜਗ੍ਹਾ ਮਾਨਸਿਕ ਰੋਗੀਆਂ ਦੇ ਹਸਪਤਾਲ 'ਚ ਲੈ ਆਉਂਦੇ ਨੇ, ਚੈੱਕ ਕਰੀ ਜਾਂਦੇ ਨੇ। ਕਰੀ ਚਲੋ ਚੈੱਕ ਉਹਨੂੰ ਮਾਨਸਿਕ ਰੋਗੀ ਦੇ ਤੌਰ 'ਤੇ। ਕਿਹੜਾ ਮੀਟਰ ਆ ਜਿਹੜਾ ਉਹਦੇ ਤੁਸੀਂ ਬ੍ਰੇਨ 'ਚ ਲਾਓਗੇ ਜਿੱਥੇ ਪਤਾ ਲੱਗੂਗਾ ਵੀ ਇਹ ਰੋਗੀ ਨਹੀਂ, ਇਹ ਖੇਖਣ ਕਰਦਾ, ਜਾਂ ਖੇਖਣ ਨਹੀਂ, ਇਹ ਅਸਲ ਰੋਗੀ ਹੈ। ਕਿਵੇਂ ਲੱਭੋਗੇ? ਇਹ ਬਹੁਤ ਕੁਝ ਆ ਜਿਹੜਾ ਸਹੀ ਹੋਣ ਵਾਲਾ ਇਸ ਦੇ ਸਿਸਟਮ ਦੇ ਵਿੱਚ। ਅਤੇ ਜਿਹੜਾ ਇੱਕ ਧਾ ਕੇ ਕਤਲ ਕੀਤਾ ਜਿਹਨੇ ਆ ਕੇ, ਅਤੇ ਜਾਂ ਫਿਰ ਖੜੇ ਪੈਰ ਉਸਨੇ ਬਿਨਾਂ ਪਲੈਨਿੰਗ ਤੋਂ ਕਤਲ ਕੀਤਾ, ਹੁਣ ਕਿਵੇਂ ਸਿੱਧ ਹੋਊਗਾ? ਉਹ ਜਿਹੜਾ ਆਇਆ ਉੱਥੇ ਸਿਕਿਉਰਿਟੀ ਕਰਦੀ ਕੁੜੀ ਦੇ ਕੋਲ, ਉੱਥੇ ਕੋਈ ਕੰਮ ਨਹੀਂ, ਉਹਦੀ ਡਿਊਟੀ ਨਹੀਂ, ਅਤੇ ਉਹ ਕਰਨ ਕੀ ਆਇਆ? ਉੱਥੇ ਕਤਲ ਕਰਨ ਆਇਆ। ਫਸਟ ਡਿਗਰੀ ਮਰਡਰ ਚਾਰਜਸ ਜਿਹੜੇ ਨੇ ਪਾਲਜੀਤ ਸਿੰਘ ਹੋਣੀ ਕਹਿ ਰਹੇ ਨੇ ਕਿ ਲੱਗਣੇ ਚਾਹੀਦੇ ਆ ਉਹਦੇ 'ਤੇ। ਇਨਵੈਸਟੀਗੇਸ਼ਨ ਚੱਲ ਰਹੀ ਆ, ਹਾਲੇ ਦੇਖਦੇ ਹਾਂ ਕਿੱਧਰ ਨੂੰ ਮੋੜ ਲਾਏਗੀ। ਜਿਸ ਤਰ੍ਹਾਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਸੀ ਕਿ ਕੰਜ਼ਰਵੇਟਿਵ ਪਾਰਟੀ ਕੈਨੇਡਾ ਦੀ ਲੀਡਰਸ਼ਿਪ ਕਿਕ ਇਨ ਹੋ ਚੁੱਕੀ ਹੈ, ਅਤੇ ਉਹਦੇ ਇੱਕ ਕੈਂਡੀਡੇਟ ਨੇ ਮਿਸਟਰ ਪੀਅਰੇ ਪੋਲੀਏਵ। ਮਿਸਟਰ ਪੀਅਰੇ ਪੋਲੀਏਵ ਮੇਰੇ ਨਾਲ ਨੇ, ਅਤੇ ਉਹਨਾਂ ਨਾਲ ਗੱਲਬਾਤ ਹੋਏਗੀ। ਉਹਨਾਂ ਦਾ ਇੱਕ ਅਲੱਗ ਸਟੈਂਸ ਹੈ, ਉਹਨਾਂ ਦਾ ਕੰਮ ਕਰਨ ਦਾ ਢੰਗ 2004 ਤੋਂ
ਉਹ MP ਨੇ ਓਟਵਾ ਦੇ ਨੇੜੇ ਇੱਕ ਛੋਟੀ ਜਿਹੀ ਓਟਵਾ ਦੇ ਨਾਲ ਉਹਨਾਂ ਦੀ ਕੰਸਟੀਚੁਐਂਸੀ ਆ ਜਿੱਥੋਂ ਉਹ ਲਗਾਤਾਰ ਜਿਹੜਾ ਜਿੱਤ ਰਹੇ ਨੇ ਅਤੇ ਪੜ੍ਹੇ ਉਹ ਆ ਕੇ ਵੱਡੇ ਹੋਏ ਜਿਹੜੇ ਲੀਵਲ ਸਸਕੈਚੂਨ ਦੇ ਵਿੱਚ ਅਤੇ ਉਸ ਤੋਂ ਬਾਅਦ ਆ ਕੇ ਪੜ੍ਹਾਈ ਉਹਨਾਂ ਨੇ ਯੂਨੀਵਰਸਿਟੀ ਆਫ ਕੈਲਗਰੀ ਤੋਂ ਕੀਤੀ ਅਤੇ ਪਿਛਲੇ 18 ਵਰ੍ਹਿਆਂ ਤੋਂ ਉਹ MP ਨੇ। ਅਕਸਰ ਤੁਸੀਂ ਉਹਨਾਂ ਨੂੰ ਹਿੱਲ 'ਤੇ ਗੱਲ ਕਰਦੇ ਸੁਣਿਆ। ਬੜੀ ਇਨਵੈਸਟੀਗੇਟਿਵ ਉਹਨਾਂ ਦੀ ਰਿਪੋਰਟਸ ਹੁੰਦੀਆਂ ਨੇ ਅਤੇ ਕਰਪਸ਼ਨ ਬਿਊਰੋਕਰੇਸੀ ਪੋਲੀਟੀਸ਼ੀਅਨਸ ਪ੍ਰੋਪਰ ਕੰਮ ਨਹੀਂ ਕਰਦੇ ਉਹਨਾਂ ਦੇ ਬਾਰੇ ਉਹ ਗੱਲਬਾਤ ਕਰਦੇ ਨੇ। ਮਿਸਟਰ ਪੋਇਲੇਵ, ਗੁੱਡ ਮਾਰਨਿੰਗ। Good morning to you. Thank you so much for sparing some time for us, and how you are doing in crisp and fresh BC nowadays? Oh, it's wonderful to have some nice weather. Out east it's a lot colder, as you know, but I'm pleased to be out here and fighting for British Columbians and Western Canadians to take back control of their lives by making Canada the freest country on earth. I would like to elaborate that more. Once you are talking about decoding the freedom, and I'm going about the ranking of our country, it's number 4 out of 5. And what else you look on there? We are not free. Canadians feel like they're losing control of their lives. So whether it's the 32-year-old who's forced to live in his parents' basement because the average house in Canada now costs $868,000, or it's the single mother who is one of the 4 in 5 families that can't afford food and so has had to cut her family's diet. She skips meals so that her children don't have to. Or whether it's the family that can no longer take their kids to hockey because gas prices are $2 a liter. This is, some people say it's inflation, but just inflation. And that's true. The cost of government is ballooning the cost of living. The government taxes and deficits have sent more dollars chasing fewer goods, driving up higher prices. Meanwhile, government gatekeepers prevent us from making the energy, the food, and the houses that people need to survive. So what I'm proposing is that we stop printing money and start making more of what money buys. Build more houses, produce more Canadian energy, and grow more affordable food. Whenever you speak at the Parliament Hill, when everyone watch you, they think you are very sharp critic. You always criticize government policies. Since you are in politics since 2004, these prices, inflations are going up and up since Harper era. So what did you do on that time? Well, I'm glad you asked, because when we were in government, we had very low inflation. In fact, inflation was below 2% in almost every single year Prime Minister Harper was in office, and wages went up by over 10%. So we had bigger paychecks with affordable prices. We also we opposed the carbon tax. We cut the GST from 7 to 6 to 5%, which lowered the HST here in BC. So we cut taxes for the average family by roughly $2,000. I also championed faster recognition of foreign credentials so that immigrants who come here qualified as doctors, engineers, mechanics could get licensed to practice in their fields and get bigger paychecks. So what did I do? Well, I'm very proud of what I did. I made for bigger paychecks and affordable prices, and that's what I'm going to do again. For when it comes to immigration, the people who think their mind again and again due to their color and race that you are immigrants, just like we. This is the nation of immigrants. Someone came from Europe, we came from Asia, but still it reminds sometimes to say visible minorities. Mr. Kenny did a reform of the immigration to reduce the backlog by the Liberals, and he put all
visas in, super visas in place, and our parents are still sitting from years as a visitor. And we are paying the taxes every year. What would you like to change in the immigration? Well, we have to clear the backlogs, eliminate the bureaucracy that keeps people waiting endlessly for years and years. You have to remember, before the super visas, in many cases, there was no option. No option whatsoever for parents and grandparents to come and visit. So under the earlier system, many grandparents died in India or in the Middle East, never having had a chance to meet their grandchildren. Because of the conservative government, at least we provided the option of the super visa, which was a major improvement and a popular step forward. Now, that said, we have to do more. For example, I have announced the most detailed plan to speed up the recognition of immigrant qualifications by incentivizing the provinces to get a 60-day rule. So if an immigrant applies to work in a profession or a trade, they should get a firm yes or no answer on whether they're qualified within 60 days. If they're not qualified, they should have access to a study loan so that they can take time off work to get the textbooks, the training, and the testing to get their license. And that there should be one skills-based testing standard for each profession, so that people are judged on what they can do, not on where they studied. That would mean that many of the immigrants who are held back by the gatekeepers in our economy would have a chance to get licensed and make hundreds of thousands of dollars as doctors, engineers, plumbers, and electricians, rather than being held back, which is what is happening right now. There's another nerve I have to press. You can relate this to Free Canada. You know, the LMIA, work permits, is being sold for $50,000, $60,000, $70,000. Stories being printed in Globe and Mail, and with witness that the suitcase full of dollars flew in Canada. This is not Canada where I moved in 1997. I just survived for earning $1,000 a month on that time. So we have to fix that too. You have something in mind to fix this LMIA, and bureaucrats, lazy bureaucrats are in front of them. Every day we discuss, they know this is happening, but still it's going on. Yes, exactly. Well, we need to a lawful immigration and a temporary foreign worker program that rewards people who follow the rules. The vast majority of newcomers, whether they are immigrants or temporary foreign workers, want to follow the rules. Unfortunately, some bad actors, whether they be corporations or shady consultants, engage in corrupt practices with impunity. And this Liberal government is letting our immigrants and our temporary foreign workers be taken for granted by abusive companies and shady profit-seeking immigration consultants, rather than enforcing the rules and ensuring fairness. So I will stand up and fight for those temporary foreign workers and for newcomers to protect them against corrupt corporations and consultants. We were having world-class citizen services a few years, 20 years, 15 years ago. Now you go to Service Canada office today, since you are here, have a look there. There is a line of 100 meters, minimum 100 meters. People are waiting 5, 6, 7 hours to apply for a passport. That by the time 4 o'clock they got to the window, it is 4 o'clock. They've been kicked off. Then in the morning again they are coming for a passport to show that I'm a Canadian citizen. You have something in mind to fix that? Yes, we need to bring in a customer service model. We need to act like small business. The government should treat its citizens the way small businesses treat their customers. That is to say, fast, reliable, affordable services, rather than putting people in lineups and leaving them on hold. I mean, think about it. Since Trudeau took office, all the services the federal government offers has gotten worse. He's basically lined the pockets of incompetent top-level bureaucrats
while leaving the citizens and the newcomers waiting behind the gates. So we need to bring in a customer service mentality and get rid of the gatekeepers so that Canadians can get the services they need and get busy working. This is the time of new innovations, new technologies. We have a great company called Nortel. Thieves stole their IP address and they put a better platform. Is there any proactive role we should play in order for crypto, decentralized web, or anything you have in mind? Yes. So listen, we should be the Bitcoin. We should be the global capital inviting Bitcoin and related technologies to lawfully operate here in Canada. These technologies provide the hope that one day we can have new and simpler forms of commerce, that we can take the power of money away from politicians and bankers and give it back to the people. For example, Bitcoin is based on a decentralized protocol that is controlled by people all around the world who don't know each other, which means that it cannot be controlled by governments. And that provides a real opportunity for us to create a more democratic system of money. Right now, the central banks and the governments are ruining our money. They printed $400 billion here in Canada. More dollars chasing fewer goods has led to higher prices. All of that easy cash has gone into our mortgage system, and the wealthiest have borrowed it, bought houses, and bid up prices so that our working poor can't afford to live anymore. Inflation is at a 30-year high. House prices have doubled since Trudeau took office. All of that is the result of too much money chasing too few goods, and it's ruining the working class wages. So we need to take power away from the politicians and the bankers and bring back sound money and allow people also to have the free choice to use other money like Bitcoin if they so choose as an alternative. Another thing, sovereignty of our nation. Look today, what's happening. Europe wants to fight against Putin, but they are dependent on Putin for the gas and oil. The German, they have the gas line there. So we have our challenge in Arctic. They are building, Russia is building up to Arctic, and we don't have anything to fight with him. We are dependent on our neighbor on the south. And so in order, if you look on the present circumstances, big countries are fighting to dominate the world, whether it's China or Russia or US. Lend-Lease was passed last night on Capitol Hill. They will resupply everything. So Canada, what role should you do if you are Prime Minister now? I'm going to remove the gatekeepers, Harjit, so that we can produce more Canadian energy. The reason that Putin and other dictators have so much money is because countries like Canada are attacking their own oil and gas sector. If Trudeau had allowed for the Energy East pipeline to go ahead, we could move 1 million barrels of Western Canadian oil to Eastern Canadian refineries and ship them to Europe to replace Putin's oil in that continent. We should move. So I will repeal Bill C-69, that's the anti-energy bill, so that we can build Canadian pipelines with Canadian steel to take Canadian energy to Canadian workers and world markets. I will also unleash the production of our 1,300 trillion cubic feet of natural gas, which we can liquefy in British Columbia, in Newfoundland, and in Quebec, and ship to the world. This is good for the environment because it will allow foreign countries to shut down their dirty coal fire plants and replace it with clean Canadian natural gas. We have the ability to liquefy and harvest natural gas with zero emissions and zero pollution in Canada because of our abundant supply of hydroelectricity to do it. And we're BC is the closest point in North America to Asia.
just as Newfoundland is the closest point in North America to Europe, so we have shorter shipping distances. We could send the money, that energy to those countries, bring the money back to Canada, replace dollars that currently there are under Trudeau. We have dollars for dictators. I want to replace that with paychecks for our people. By the way, one last thing, Harjit. I am going to ban overseas oil imports to Canada. Right now, we're importing almost 1 million barrels of overseas oil to Canada every single week, even though we have the third biggest supply of oil on planet Earth. My plan is to increase Canadian production in Newfoundland by 400,000 barrels of oil so that we can replace 400,000 barrels per day so that we can replace all of the oil that we're importing from overseas, keep the money and the jobs here in this country. And when we saying importing oil, then we will have some issues with our neighbor too, because they are doing it from years. We cut our logs, send to the south. They will plan with the 2x4, 2x10. They send it back, and we will buy that. The same knot. We get crude oil from Alberta to our shoreline in Vancouver. We put in the tankers, sent to the Ferndale, a small town south of our border. They clean there. They're sending jet fuel to our Vancouver airport. When you do that, then neighbor will be very upset too. Well, we have a right to bring production home to Canada. Right now, we're 99% of our oil exports go to the United States of America, so they can charge us they can pay us low prices. They're paying us $15 less per barrel of oil than the international price. We're getting ripped off by the Americans because they're our only oil customer. What I'm proposing to do is get pipelines built so we have more customers, to remove taxes and red tape, get the gatekeepers out of the way so that we can build refineries and upgrading facilities and value-added jobs here in this country, rather than driving that production to foreign countries. So bring the jobs and the money home and stop giving our wealth to foreign countries, including the U.S. And world is leaning for cleaner energy, greener energy. I was at the dealership last week. There were 20 customers got in. They were all asking about the electric cars. What do you have in mind? You love Alberta. Alberta is based on crude oil. How you will balance that? Well, it's really easy. No matter whether or not we get into electric cars, the world will still be consuming between 60 million and 100 million barrels of oil every single day, according to the International Energy Agency. Yes. The question is, where will that oil come from? I believe that the world supply of oil should come from environmentally responsible and ethical democracies like Canada. In Alberta, they're already proposing ways that they can make the oil production carbon neutral by burying the carbon emissions underground and by moving their electrical grid over to nuclear and hydro away from coal, so we can make it cleaner than anyone else. And as for electric cars, Harjit, here's the problem. Right now, the majority of lithium for the batteries is mined and refined in China, and they burn coal. Yes. They burn coal to make those batteries. So you're putting all of that coal-fired carbon in the atmosphere, supposedly to make a green, environmentally friendly product. Here's the solution. Yes. We have lithium in Canada. We have cobalt, graphite, and nickel and other products that are needed for electric cars, but we can't get a mine built because gatekeepers keep the investors waiting for 6-7 years. I'm going to speed that up. Investors can get an answer on an application for a lithium, cobalt, graphite mine within 1 year, so that we can produce the minerals and the machinery for electric cars cleanly here in Canada. Make more, cost less, with paychecks, not debt. How about our defense forces? You have some idea to enforce them more, or we will just keep like this? Well, first of all, we have to do more with the money we're spending. Right now, so much money is getting wasted because we're trying to subsidize corporate interests who sell military hardware
to our armed forces. I want to simplify, streamline, and depoliticize the purchase of equipment so that we get best products, the best equipment for our troops at the best price for our taxpayers. That will allow us to punch above our... Remember, in the Harper era, we were able to fight Taliban terrorists in the most dangerous part of Afghanistan with a reasonable budget, and that was because our focus was on buying the best equipment at the best price for taxpayers, so that both our troops and our taxpayers win. And I was reading article about your popularity, and in your rallies, thousands of Canadians are getting in. Is it your popularity or is it divided Canada? Well, I think Trudeau has tried to divide the country. He divides people on race, gender, sexuality, and now vaccination status. I'm working to unite Canada for freedom, and that's why people are so excited about my message. Harjit, people want to take back control of their lives. They feel like government, big, bossy government, is taking away that control. And I'm coming back and saying, no, I don't want to take power. I want to give it back to the people by letting you keep more of your money in your pocket to decide how you spend it for yourself, by letting our immigrants work in the trades and professions for which they were trained and are qualified, by letting our First Nations take control of their land and money so they can develop resources and bring paychecks to their people, by allowing us to produce more Canadian energy here in this country rather than importing it from abroad, and by letting people take control of their money, by ending the money, getting the government to stop the inflationary deficits and taxes. So people want to take back control of their lives. That is why my message is so powerful, particularly to young people who desperately want the chance to own their own home. Apologizing at the Capitol Hill is the generosity of Prime Minister or miscalculating? Sorry, I missed that question. Can you repeat it? I'm just asking. Mr. Trudeau did so many times. They apologized from the Canadian. Is it a generosity of a Prime Minister or is wrongdoing? Well, he should learn to apologize for himself rather than apologizing for other people. Like, since he took office, here's something to apologize for. House prices have doubled. They've doubled. They're up 100%. That's what he should apologize for, rather than apologizing for what some dead politician did 200 years ago. He should apologize for what he's doing today. He's driving our young people into poverty. No one can afford a home in Canada, the second biggest country on earth. We have so much land, we don't know what to do with it all. And yet, because of government gatekeepers who block construction of new homes, and because of the federal government is flooding the marketplace with all this cheap cash, house prices have ballooned. What we need to do is, to reverse that, is to stop printing money, start building houses. And one of the things I'm proposing, Harjit, is that big city mayors who ask me for more infrastructure money, I'm going to say, you're not getting any more money from the federal government until you speed up building permits to build more houses for our young people. If you don't do that, you're not getting the cash. So that we've got to get tough on the incompetent gatekeepers in our local governments that are blocking housing supply, so that our young people can eventually have homes again. Mr. Poilievre, whenever I watch you at the Hill, it's a resemblance of Mr. Harper, the way you walk, talk, and the speak. Since you are at the Hill from 2004, 18 years, is Harper your idol in politics? I have many different idols. Let me be clear, I do admire Stephen Harper. I think he was a great prime minister. I admire, for example, Abraham Lincoln. He was a wonderful president who stood on principle and achieved. I admire many different historical figures like him, but I'm really my own man. I'm someone with the brains and the backbone to stand up
for our people, to give them back control of their lives and make Canada the freest nation on earth. That's why I'm running for Prime Minister. Anything you would like to say in closing? I try my best, whatever I have in my mind, and anything you would like to add? Yes, I just encourage your listeners to take back control of your life. You've had big bossy government telling you what to do, particularly over the last 2 years. Trudeau wants to take more control away from you by censoring the internet, by blocking our immigrants from working in their field of profession, by inflating house prices. It's time that you took back control of your life. You should have the right to own a home, to work in your profession, to afford good quality food. And when I become Prime Minister, you will have the freedom to do all of those things. So let's make Canada the freest nation on earth. Mr. Poilievre, thank you again for your time. It was for 10 minutes. I dragged to 25 minutes. Best wishes again. A wonderful pleasure. I look forward to the next time I can be back, Harjit. All the very best. Thank you. Bye now. Bye-bye. ਪੀਰੇ ਪੋਲੀਐਵ ਗੱਲਬਾਤ ਕਰ ਰਹੇ ਸੀ ਜੀ। ਗੱਲਾਂ ਬਾਤਾਂ ਤੁਸੀਂ ਸੁਣੀਆਂ। ਵੱਡੀ ਜਿਹੜੀ ਉਹਨਾਂ ਦੀ ਅੰਤਰੀਵ ਹੈ, ਉਹ ਕਹਿੰਦੇ ਮੈਂ ਕੈਨੇਡਾ ਫ੍ਰੀ ਕਰਨਾ ਚਾਹੁੰਦਾ। ਇਟਸ ਨਾਟ ਏ ਫ੍ਰੀ ਕੰਟਰੀ ਐਨੀ ਮੋਰ। ਉਹਨਾਂ ਦੀ ਗੱਲ ਇਹਦੇ ਆਲੇ ਦੁਆਲੇ ਚੱਲ ਰਹੀ ਹੈ। ਪੋਪੂਲੈਰਿਟੀ ਰਾਈਜ਼ 'ਤੇ ਹੈ। ਕੰਜ਼ਰਵੇਟਿਵ ਪਾਰਟੀ ਦੇ ਵਿੱਚ ਉਹਨਾਂ ਦੀਆਂ ਰੈਲੀਜ਼ ਦੇ ਵਿੱਚ ਹਜ਼ਾਰਾਂ ਦਾ ਇਕੱਠ ਹੋ ਰਿਹਾ। ਉਹਨਾਂ ਨੂੰ ਪੁੱਛਿਆ ਵੀ ਗਿਆ ਕਿਤੇ ਡਿਵਾਈਡ ਤਾਂ ਨਹੀਂ ਹੋ ਰਹੇ ਅਸੀਂ ਅਤੇ ਤੁਹਾਡੀ ਪੋਪੂਲੈਰਿਟੀ ਆ ਇਹ। ਪਰ ਸਟੈਂਸ ਉਹਨਾਂ ਦੇ ਪਿਛਲੇ 18 ਵਰ੍ਹਿਆਂ ਤੋਂ ਉਹਨਾਂ ਦਾ ਬੋਲਣ ਚੱਲਣ ਦਾ ਢੰਗ ਹੈ ਜਿਹੜਾ, ਅਤੇ ਡਿਗਨਿਟੀ ਅਤੇ ਰੀੜ੍ਹ ਦੀ ਹੱਡੀ ਕਰੜੀ ਕਰਕੇ ਰਾਜਨੀਤਿਕ ਲੀਡਰ ਸਰਵਾਈਵ ਕਰਦੇ ਆ। ਕਈ ਵਾਰ ਜਦ ਲੰਮਾ ਸਮਾਂ ਇੱਕ ਪਾਰਟੀ ਰਾਜ ਕਰਦੀ ਆ, ਅਪੋਜੀਸ਼ਨ ਰਾਈਜ਼ ਕਰ ਜਾਂਦੀ ਆ, ਬਦਲਾਅ ਬਹੁਤ ਅੰਗੜਾਈ ਲੈਂਦਾ। ਪੰਜਾਬ 'ਚ ਬਦਲਾਅ ਵੇਖਿਆ ਤੁਸੀਂ ਕਿਹੋ ਜਿਹਾ ਬਦਲਾਅ ਆਉਂਦਾ। ਅਤੇ ਹੁਣ ਅਗਲਾ ਸਮਾਂ ਦੱਸੇਗਾ। ਪੋਲੀਐਵ ਹੁਣੀ ਜਿੱਤਦੇ ਆ, ਜਿੱਤਣ ਤੋਂ ਬਾਅਦ ਇਲੈਕਸ਼ਨ ਕਦ ਹੁੰਦੀ ਆ ਅਗਲੀ, ਅਤੇ ਫਿਰ ਉਹ ਸਮਾਂ ਆਏਗਾ। ਪੀਰੇ ਪੋਲੀਐਵ ਆਪਣਾ ਭਾਈਚਾਰਾ ਪੋਲੀਵਰ ਕਹਿੰਦਾ, ਪੋਲੀਵਰ ਨਹੀਂ ਹੈ, ਪੀਰੇ ਪੋਲੀਐਵ ਇਹਦਾ ਅਸਲ ਜਿਹੜੀ ਪ੍ਰੋਨੰਸੀਏਸ਼ਨ ਆ, ਫਰੈਂਚ ਕਨੇਡੀਅਨ ਨਾਮ ਹੈ ਪੋਲੀਐਵ। ਅਤੇ ਮੈਂ ਵੀ ਪੋਲੀਵਰ ਹੀ ਕਹਿੰਦਾ ਸੀ, ਸਿੱਧਾ ਓਲੀਵਰ ਅਤੇ ਪੋਲੀਵਰ। ਪੀਰੇ ਪੋਲੀਐਵ। ਮੈਂ ਪੁੱਛਿਆ, ਮੈਂ ਕਿਹਾ ਕਿਹੜੀ ਪ੍ਰੋਨੰਸੀਏਸ਼ਨ ਆ, ਪੋਲੀਵਰ ਹੈ ਕਿ ਪੋਲੀਐਵ ਹੈ? ਕਹਿੰਦਾ ਪੋਲੀਐਵ ਹੈ। ਯੂ ਆਰ ਰਾਈਟ। ਸੋ ਅਮਰਜੀਤ ਸਿੰਘ ਸੰਧੂ ਜੀ। ਹਾਂਜੀ ਹਰਜੀਤ ਸਿੰਘ ਜੀ, ਤੁਸੀਂ ਬੜੇ ਵਧੀਆ ਤਰੀਕੇ ਨਾਲ ਗੱਲ ਕੀਤੀ ਹੈਗੀ ਹੈ। ਵੈਸੇ ਧੰਨਵਾਦ ਤੁਹਾਡਾ ਵੀ। ਅਤੇ ਉਹਨਾਂ ਨੇ ਬਹੁਤ ਸੋਹਣੇ ਤਰੀਕੇ ਦੇ ਨਾਲ ਗੱਲ ਕੀਤੀ ਹੈਗੀ ਆ। ਸੋ ਮੈਨੂੰ ਲੱਗਦਾ ਕਿ ਇਹਦਾ ਲੀਡਰਸ਼ਿਪ ਦੇ ਵਿੱਚ ਆਉਣਾ, ਮੈਨੂੰ ਲੱਗਦਾ ਵੀ ਜ਼ਰੂਰ ਇਹ ਜਿੱਤੇਗਾ। ਅੱਗੇ ਦੇਖੋ ਇਹ ਕਦੋਂ ਇਲੈਕਸ਼ਨ ਕਦੋਂ ਆ ਜੀ ਇਹਨਾਂ ਦੇ। ਗੱਲ ਇਹ ਆ ਜੀ ਬਈ ਘੱਟ ਗਿਣਤੀ ਦੀ ਸਰਕਾਰ ਆ। 19 ਤੋਂ 24 ਤੱਕ 23 ਤੱਕ ਜਾਣੀ ਸੀ ਸੰਧੂ ਸਾਹਿਬ, ਅਤੇ 21 'ਚ ਟੁੱਟ ਗਈ। ਹੁਣ 21 ਵਾਲੀ ਜਿਹੜੀ ਹੈ, ਅੱਛਾ ਇਹਨਾਂ ਦੀ ਲੀਡਰਸ਼ਿਪ ਤਾਂ ਮੇਰਾ ਖਿਆਲ ਅਗਲੇ ਮਹੀਨੇ ਆ ਜੀ। ਪਤਾ ਨਹੀਂ ਮੈਨੂੰ ਐਗਜ਼ੈਕਟ ਡੇਟ ਨਹੀਂ ਪਤਾ, ਮੈਂ ਚੈੱਕ ਕਰਦਾ ਜੀ ਹੁਣੇ। ਠੀਕ ਹੈ ਜੀ, ਠੀਕ ਹੈ ਦੱਸਿਓ। ਠੀਕ, ਥੈਂਕ ਯੂ। 10 ਸਤੰਬਰ ਨੂੰ ਆ ਜੀ ਸੰਧੂ ਸਾਹਿਬ। 10 ਸਤੰਬਰ ਨੂੰ ਇਹਨਾਂ ਦੀ ਲੀਡਰਸ਼ਿਪ ਆ ਜੀ। ਅੱਛਾ, ਜਿਹੜੀ ਦੂਜੀ ਵੀ ਸਰਕਾਰ ਆ ਘੱਟ ਗਿਣਤੀ ਦੀ, ਹੁਣ ਸੋਥਾ ਕਰ ਲਿਆ ਦੋਨਾਂ ਨੇ, ਜਗਮੀਤ ਸਿੰਘ ਨੇ ਅਤੇ ਟਰੂਡੋ। ਉਹਨਾਂ ਨੇ ਅੰਦਰ ਬੈਠ ਕੇ ਗੱਲ ਕਰ ਲਈ ਵੀ ਮੈਂ ਤੈਨੂੰ ਮਦਦ ਕਰੂੰਗਾ, ਮੇਰੀਆਂ ਚੀਜ਼ਾਂ ਕਰਦੇ, ਵਾਅਦਾ ਕੀਤਾ ਹੋਇਆ, ਵਿਨ ਵਿਨ ਸਿਚੁਏਸ਼ਨ ਆ ਦੋਨੇ ਪਾਸੇ, ਅਤੇ ਮੈਂ ਸਰਕਾਰ ਕਾਹਨੂੰ ਤੋੜਨੀ ਆ। ਕ੍ਰਾਈਸਿਸ ਨੇ ਯੂਕਰੇਨ ਦੇ, ਅਤੇ ਕੋਵਿਡ ਹੈ। ਕੋਵਿਡ ਪਹਿਲਾਂ ਵੀ ਸੀ, 21 'ਚ ਵੀ ਸੀ ਕੋਵਿਡ। ਇਹ ਤਾਂ ਗੱਲਾਂ ਨੇ। ਗੱਲ ਇਹ ਆ ਵੀ ਹੁਣ 4 ਸਾਲ ਮਤਲਬ 3 ਸਾਲ ਪ੍ਰਾਈਮ ਮਿਨਿਸਟਰ ਦਾ ਰੁਤਬਾ ਅਤੇ ਲੀਡਰ ਆਫ ਆਪੋਜੀਸ਼ਨ ਦਾ ਰੁਤਬਾ ਦੋਨਾਂ ਕੋਲ ਹੀ ਹੈ। ਸੋ ਇਹ ਇੱਕ ਸੋਥਾ ਕੀਤਾ ਅੰਦਰ ਬਹਿ ਕੇ। ਉਹਨਾਂ ਨੇ ਬਾਹਰ ਆ ਕੇ ਦੱਸਤਾ ਵੀ ਭਾਈ ਅਸੀਂ ਸਪੋਰਟ ਕਰਾਂਗੇ, ਸਰਕਾਰ ਨਹੀਂ ਟੁੱਟਣ ਦਿੰਦੇ, ਪਰ ਇਹਦੇ 'ਚ ਵਿਗਾੜ ਨਾ ਪੈ ਜਾਵੇ। ਅਨਕੰਡੀਸ਼ਨਲ ਸਪੋਰਟ ਤਾਂ ਨਹੀਂ। ਹਾਂ, ਉਹ ਜਗਮੀਤ ਸਿੰਘ ਉਹਨਾਂ ਨੂੰ ਪੁੱਛੋ, ਕਹਿਣਗੇ ਨੋ ਇਹ ਅਨਕੰਡੀਸ਼ਨਲ ਨਹੀਂ, ਕੰਡੀਸ਼ਨਲ ਹੈ। ਜਦ ਮਰਜ਼ੀ ਮੈਂ ਇਹਨੂੰ ਖਿੱਚ ਲੂੰਗਾ। ਖੁੱਚ ਨਹੀਂ ਹੁੰਦੀ।
ਖਿੱਚ ਤਾਂ ਗੱਦੀ ਬੰਦੇ ਫੜ ਕੇ ਖਿੱਚ ਕੇ ਕਾਰਾਂ 'ਚ ਬਿਠਾਉਂਦੇ ਨੇ, ਉਸ ਸਮੇਂ ਵੀ ਲੋਕ ਇਲੈਕਸ਼ਨਾਂ ਲੜਦੇ ਨੇ। ਇਸ ਤਰ੍ਹਾਂ ਨਹੀਂ ਹੁੰਦਾ ਇਹ। ਬਹੁਤ ਜਦ ਤੱਕ ਅੰਬ ਚੂਪਿਆ ਨਹੀਂ ਨਾ, ਜਦ ਤੱਕ ਪਤਾ ਨਹੀਂ ਲੱਗਦਾ ਵੀ ਬਹਿਲੋਲਪੁਰ ਦਾ ਅੰਬ ਵਧੀਆ ਜਾਂ ਗੜ੍ਹਸ਼ੰਕਰ ਦਾ, ਜਦ ਤੱਕ ਚੂਪੋਗੇ ਨਹੀਂ। ਇਹ ਜਿਹੜੇ ਰੁਤਬੇ ਨੇ, ਇਹ ਲੱਗਦਾ ਅਸੀਂ ਬੈਠੇ ਹਾਂ ਗੱਲਾਂ ਕਰਦੇ ਹਾਂ, ਅਕਸਰ ਇਹ ਕਹਿ ਦਿੰਦੇ ਹਾਂ ਤਨਖਾਹ ਦੀ ਗੱਲ, ਜਿਵੇਂ ਕੱਲ੍ਹ ਡਾਕਟਰਾਂ ਦੀ ਗੱਲ ਚੱਲਦੀ ਸੀ ਨਾ, ਵੀ ਡਾਕਟਰਾਂ ਨੂੰ ਕੁਛ ਨਹੀਂ ਮਿਲਦਾ, ਡਾਕਟਰਾਂ ਦੀ ਕਾਹਦੀ ਕਮਾਈ ਆ, ਡਾਕਟਰ ਖਰਚਾ ਬਹੁਤ ਹੈ। ਕੱਲ੍ਹ ਨਿਊਜ਼ ਚੱਲ ਰਹੀ ਸੀ ਇੱਕ, ਵੀ ਡਾਕਟਰਾਂ ਦੀ ਕਮਾਈ, ਪੇਸ਼ੈਂਟ ਦੇਖਣ ਵਾਲੀ ਗੱਲ ਨਾ ਕਰੋ, ਗੱਲ ਇਹ ਕਰੋ ਜਿਹੜੇ ਇਮੀਗ੍ਰੇਸ਼ਨ ਵਾਲਿਆਂ ਦਾ ਮੈਡੀਕਲ ਹੁੰਦਾ ਕੈਸ਼, ਉਹ ਦੱਸੋ ਮਾੜਾ ਜਿਹਾ ਕਿੰਨੇ 'ਚ ਹੁੰਦਾ। ਜਿਹੜੀ ਲਾਈਨ ਲੱਗਦੀ ਹੈ ਸੜਕਾਂ ਤੱਕ, ਇੱਕ ਬੰਦੇ ਦੇ ਕਿੰਨੇ ਲੈਂਦੇ ਆ ਉਹ ਦੱਸੋ। ਜਿਹੜੇ ਦੂਜੇ ਨੇ ਚੱਲ 40-50 ਮਿਲਦੇ ਨੇ, ਦਿਹਾੜੀ ਦੇ 50 ਵੇਖ ਲਓ, $2500 ਮਾਤੜ ਨੂੰ ਮਹੀਨੇ 'ਚ ਮਿਲਦਾ। ਇਹ ਚੱਲ ਗੱਲ ਹੋ ਸਕਦੀ ਆ ਵੀ ਅਸੀਂ ਪੜ੍ਹੇ ਵੀ ਹਾਂ, ਪੜ੍ਹੇ ਸਾਰੇ ਹੀ ਨੇ ਇੱਥੇ, ਘੱਟ ਪੜ੍ਹਿਆ ਕੋਈ ਨਹੀਂ ਹੈ, ਸਾਰੇ ਹੀ ਨੁਕਰੇ ਨੇ, ਕੋਈ ਘੱਟ ਨਹੀਂ, ਕਿਸੇ ਦਾ ਸੂਤ ਲੱਗ ਗਿਆ ਕਿਸੇ ਦਾ ਨਹੀਂ। ਹੁਣ ਸਿਸਟਮ ਇੰਨਾ ਟਾਈਟ ਬੜਿਆ ਹੋਇਆ, ਨਵਾਂ ਬੰਦਾ ਵੜ ਕੇ, ਮੈਂ ਕਿੰਨੇ ਸ਼ੋਅ ਕਰਤੇ ਇਹਦੇ 'ਤੇ, ਜਿਹੜੇ ਅਬਰੋਡ ਬਾਹਰ ਪੜ੍ਹ ਕੇ ਆਏ ਨੇ, ਕੈਨੇਡੀਅਨ ਸਿਟੀਜ਼ਨ ਜਵਾਕ ਸਾਡੇ ਮੈਡੀਕਲ ਨੌਕਰੀਆਂ ਇੱਥੇ ਸੀਟਾਂ ਦਿੱਤੀਆਂ ਨਹੀਂ, ਧੱਕ ਤੇ ਬਾਹਰ ਪੜ੍ਹ ਕੇ ਆਇਓ, ਕਹਿੰਦੇ ਨਾ ਹੁਣ ਤੁਸੀਂ ਖੜੋ, ਵੇਟ ਕਰੋ, ਹੁਣ ਨਹੀਂ ਤੁਹਾਨੂੰ ਅੰਦਰ ਕਰਦੇ। ਡਾਕਟਰਸ, ਸਰਜਨਸ ਆ ਕੇ ਟੈਕਸੀਆਂ ਚਲਾਉਂਦੇ ਨੇ, ਊਬਰ ਈਟਸ ਅਤੇ ਡਿਲੀਵਰੀਆਂ ਕਰਦੇ ਨੇ, ਕਿੰਨੇ ਸ਼ੋਅ ਕੀਤੇ ਨੇ ਆਪਾਂ ਇਹਦੇ 'ਤੇ। ਕਮਾਈ ਜਿਹੜੀ MLA MP ਦੀ ਆ, ਜੇ ਤੁਸੀਂ ਆਪਣੇ ਤੌਰ 'ਤੇ ਵੇਖੋ ਕਿ ਉਹਨਾਂ ਦੀ ਬੁੱਧੀ ਦਾ ਲੈਵਲ ਬਹੁਤ ਆਪਾਂ ਤੋਂ ਉੱਪਰ ਆ, ਇਹ ਵੀ ਨਹੀਂ ਕਹਾਣੀ ਹੈ। ਬਸ ਉਹਨਾਂ 'ਚ ਰਾਗ ਹੈ ਇੱਕ ਰਾਜਨੀਤੀ ਵਾਲੀ, ਜਿਹਦੇ ਕਰਕੇ ਉਹ ਬਣ ਜਾਂਦੇ ਨੇ। ਭੱਤੇ ਅਤੇ ਤਨਖਾਹਾਂ ਕੋਈ ਘੱਟ ਨਹੀਂ ਹੈ, ਬਹੁਤ ਕੁਝ ਹੈ, ਬਹੁਤ ਕੁਝ ਹੈ। ਉਹਦੇ ਬਾਅਦ ਰੁਤਬਾ, ਦਸਤਖਤ, MP ਕੋਲ ਤਾਂ, MP ਦੇ ਆਫਿਸ ਕੋਲ ਤਾਂ ਬਹੁਤ ਕੁਝ ਹੈ, MLA ਕੋਲ ਵੀ ਬਹੁਤ ਹੈ। ਜਦ ਤੁਸੀਂ ਜਾਣਾ ਵਿਕਟੋਰੀਆ, ਤੁਹਾਡਾ ਤਨਖਾਹ ਤੋਂ ਬਾਅਦ ਰਹਿਣ ਦਾ ਖਰਚਾ, ਦਿਹਾੜੀ ਦੀ ਰੋਟੀ ਦਾ ਖਰਚਾ, ਫੈਰੀ ਦਾ ਖਰਚਾ, ਸਭ ਕੁਛ ਹੈ। ਹੋਰ ਕਿਸੇ ਨੂੰ ਮਿਲਦਾ? ਨਹੀਂ ਮਿਲਦਾ, ਕਿਉਂਕਿ ਉਹ ਲਾਅ ਮੇਕਰ ਨੇ, ਉਹਨਾਂ ਨੇ ਸਾਨੂੰ ਸਾਂਭ ਕੇ ਰੱਖਣਾ। ਪਰ ਜੇ ਡਿਊਟੀਆਂ ਨਹੀਂ ਉਹ ਹੋ ਰਹੀਆਂ, ਫਿਰ ਲੋਕਾਂ ਨੂੰ ਸੋਚਣਾ ਪਊ ਬਈ ਫਿਰ ਹੁਣ ਕੀ ਕਰਨਾ ਹੈ, ਕੀ ਨੈਕਸਟ ਹੈ। ਪੰਜਾਬ ਦੇ ਵਿੱਚ ਜਿਹੜੀ ਸਫਾਈ ਹੋਈ ਹੈ, ਉਹ ਸਫਾਈ ਦੀ ਕੀ ਸਾਨੂੰ ਲੋੜ ਆ ਇੱਥੇ? ਬਈ ਯਾਰ ਬੱਸ ਕਰੋ, ਹੱਥ ਜੋੜੀਏ, ਪਾਣੀ ਛਿੜਕੀਏ, ਹੁਣ ਮਿਹਨਤ ਕਰੀਏ, ਘਰੇ ਛੱਡ ਕੇ ਆਈਏ ਫੁੱਲਾਂ ਦਾ ਹਾਰ ਪਾ ਕੇ, ਵੀ ਕਿਰਪਾ ਕਰੋ ਯਾਰ, ਹੋਰ ਵੀ ਕਿਸੇ ਨੂੰ ਦੇ ਦਿਓ ਸਮਾਂ, ਕਿਤੇ ਤੁਹਾਡੇ ਦਿਮਾਗ ਦੇ ਵਿੱਚ 7 ਗੁਣਾ ਫਿੱਟ ਹੋਇਆ ਹੋਇਆ। ਇਹ ਤਾਂ ਗਾਂ ਦੇ ਜਵਾਕ ਜਿਹੜੇ ਇੱਥੇ ਦੇ ਜੰਪਲ ਨੇ, ਰਾਜਨੀਤੀ ਤੋਂ ਭੱਜਦੇ ਆ, ਨਹੀਂ ਤਾਂ ਗੱਡ ਦੇਣਾ ਸੀ ਮੂੜਾ ਉਹਦੀ ਜਗ੍ਹਾ, ਆਪਣੀ ਜਗ੍ਹਾ ਨੈਕਸਟ ਤਿਆਰੀ ਹੋ ਜਾਣੀ ਸੀ। ਉਹਦਾ ਜਵਾਕ ਨਹੀਂ ਪਸੰਦ ਕਰਦੇ ਇੱਥੇ ਦੇ, ਉਹ ਕਹਿੰਦੇ ਨਾ ਅਸੀਂ $1,00,000 ਲਈ ਰਾਜਨੀਤੀ ਲਈ ਲੋਕਾਂ ਦੇ ਹਰ ਵਾਰ ਟੈਲੀਸਕੋਪ 'ਚ ਤੁਰੇ ਫਿਰੀਏ, ਸਾਡੀ ਆਪਣੀ ਪਰਸਨਲ ਲਾਈਫ ਹੈ। ਉਹ ਇਹ ਸਮਝਾਉਂਦੇ ਤਾਂ ਹੁੰਦੇ ਆ, ਕਹਿੰਦੇ ਪਰਸਨਲ ਲਾਈਫ ਨੂੰ ਬਾਹਲਾ ਫਰਕ ਨਹੀਂ ਪੈਂਦਾ, ਆਲਣੇ ਚਾਹੀਦੇ ਨੇ, ਪਰਸਨਲ ਲਾਈਫ ਦਾ ਨਹੀਂ ਰੌਲਾ ਪੈਂਦਾ ਹੁੰਦਾ, ਤੁਸੀਂ ਕਮਲੇ ਨਾ ਬਣੋ, ਪਰਸਨਲ ਲਾਈਫ ਵੀ ਐਂ ਹੀ ਚੱਲੀ ਜਾਂਦੀ ਹੁੰਦੀ ਹੈ ਨਾਲ। ਬਥੇਰੀਆਂ ਕਈ ਮੰਜ਼ਿਲਾਂ ਇਮਾਰਤਾਂ ਨੇ ਜਿੱਥੇ ਬਹਿ ਸਕਦੇ ਹੋ ਤੁਸੀਂ, ਕਮਲੇ ਨਹੀਂ ਹੋਈਦਾ। ਉਹ ਸਮਝੋ, ਯੂ ਟਰਾਈ ਟੂ ਅੰਡਰਸਟੈਂਡ ਵਾਟ ਆਈ ਐਮ ਸੇਇੰਗ, ਫਿਰ ਐਂ ਸਮਝਾਉਂਦੇ ਨੇ ਅਖੀਰ 'ਚ, ਨਫ ਇਜ਼ ਨਫ। ਐਨੀਵੇਜ਼, ਸੋ ਇਹ ਰਾਜਨੀਤੀ, ਹੁਣ ਜੇ ਮਿਸਟਰ ਪੋਲੀਏਵ ਦੀ ਗੱਲ ਤੁਸੀਂ ਕਰਦੇ ਹੋ, ਬੰਦਾ MP ਬਣਿਆ, ਮਿਨਿਸਟਰ ਬਣ ਗਿਆ, ਕ੍ਰਿਟਿਕ ਹੈ, ਜਿਹੜੀਆਂ ਚੀਜ਼ਾਂ ਇਹਨਾਂ ਨੇ ਛੇੜੀਆਂ ਨੇ, ਜਿਹੜੀਆਂ ਹਿੱਲ 'ਤੇ ਇਹਨਾਂ ਨੇ ਬੋਲੀਆਂ ਨੇ, ਮੈਨੂੰ ਨਹੀਂ ਲੱਗਦਾ ਕਿਸੇ ਨੇ ਬੋਲੀਆਂ ਕਿਸੇ ਮਤਲਬ ਇੱਕ ਆਪੋਜੀਸ਼ਨ ਕਰਕੇ। ਜਿਸ ਪ੍ਰਭਾਵ ਜਿਹੜਾ ਉਹਨੂੰ ਪੁੱਛਿਆ ਹਰਪਰ ਦਾ ਪ੍ਰਭਾਵ ਵਾਕਈ ਬਹੁਤ ਹੈ। ਹਰਪਰ ਉਹਨਾਂ ਨੇ ਹੀ ਬ੍ਰੇਕ ਦਿੱਤੀ। ਹੋ ਸਕਦਾ 2004 'ਚ ਹਰਪਰ ਹੋਣੀ ਲੀਡਰ ਬਣਦੇ, 2004 'ਚ ਪਹਿਲੀ ਚੋਣ ਜਿਹੜੇ ਨੇ ਉਹ ਪੋਲੀਏਵ ਜਿਹੜੇ ਨੇ ਉਹ ਲੜਦੇ ਨੇ। ਪਰ ਪਰਸਨੈਲਿਟੀ, ਕੈਲਕੂਲੇਸ਼ਨ, ਗੱਲ ਕਰਨ ਦਾ ਢੰਗ, ਗਾੜੀ ਆਵਾਜ਼ ਖਾਸਾ ਕੁਛ ਪ੍ਰਤਿਭਾ ਦਿੰਦੀ ਹੈ। ਬਾਕੀ ਕੈਨੇਡੀਅਨਸ ਤੋਂ ਬਿਨਾਂ ਕੰਜ਼ਰਵੇਟਿਵ ਪਾਰਟੀ ਦੇ ਮੈਂਬਰਾਂ ਨੂੰ ਪਤਾ ਉਹਨਾਂ ਨੇ ਕਿਹਨਾਂ ਨੂੰ ਚੁਣਨਾ। ਸਾਰਿਆਂ ਦਾ ਧੰਨਵਾਦ ਜੀ, ਤੁਸੀਂ ਗੱਲਬਾਤ ਪੋਲੀਏਵ ਉਹਨਾਂ ਨਾਲ ਪਸੰਦ ਕੀਤੀ। ਕੋਸ਼ਿਸ਼ ਹੈ, ਆਪਣੀ ਦੂਸਰੀ ਭਾਸ਼ਾ ਇਹ, ਪਰ ਫਿਰ ਵੀ ਗੱਲ ਆਪਾਂ ਆਪਣੇ ਵੱਲੋਂ ਕੋਸ਼ਿਸ਼ ਕਰਦੇ ਹਾਂ ਬਈ ਗੱਲ ਵਧੀਆ ਹੋਵੇ। ਅਤੇ ਸਾਰਿਆਂ ਨੇ, ਤੁਸੀਂ ਸਾਰੇ ਮਿੱਤਰਾਂ ਨੇ ਸੁਨੇਹਾ ਭੇਜਿਆ ਕਿ ਬਹੁਤ ਵਧੀਆ ਗੱਲ ਸੀ। ਅਸਲ ਇਹ ਹੁਣ ਇਹ ਕੰਮ ਕਰਕੇ ਤੁਸੀਂ ਆਪਣੇ ਪ੍ਰੋਫੈਸ਼ਨ 'ਚੋਂ, ਇਹ ਤੁਹਾਡੀ ਰਾਲ ਹੈ। ਕਈ ਵਾਰ ਤੁਸੀਂ ਜਿਹੜਾ ਸ਼ੁਰੂਆਤ ਦੇ ਵਿੱਚ ਤੁਸੀਂ
ਅਲਾਈਨ ਹੋ ਜਾਂਦੇ ਹੋ। ਜਦ ਅਲਾਈਨ ਤੁਸੀਂ ਹੁੰਦੇ ਹੋ ਫਿਰ ਵਧੀਆ ਕਰਦੀ ਹੈ। ਜੇ ਵੱਢ ਟੁੱਕ ਸ਼ੁਰੂ ਹੋ ਜਾਵੇ, ਦੋਨੇ ਇੱਕ ਦੂਜੇ ਨੂੰ ਕੱਟਣ ਲੱਗ ਜਾਣ, ਫਿਰ ਫਸਤਾ ਵੱਢੀ ਦਾ ਵੀ ਚੱਲ ਬਈ ਚੰਗਾ ਮੌਜ ਕਰ। ਇਹ ਪਲੇਟਫਾਰਮ ਐਡੇ ਨੇ, ਵੱਡੇ ਪਲੇਟਫਾਰਮ ਨੇ। ਇਹਨਾਂ ਪਲੇਟਫਾਰਮਸ ਨੇ ਬਹੁਤ ਰਾਜਨੀਤਿਕ ਬਣਾਏ ਨੇ, ਵੱਡੇ ਵੱਡੇ ਗਾਉਣ ਵਾਲੇ ਬਹੁਤ ਬਣਾਏ ਨੇ, ਗਾਉਣ ਵਾਲੇ ਬੜੇ ਆਏ ਨੇ। ਅਤੇ ਹਾਂ, ਪਰ ਜਾਂ ਸ਼ੋਹਰਤ ਹੋ ਜਾਂਦੀ ਹੈ ਫਿਰ ਭੁੱਲ ਜਾਂਦੇ ਨੇ ਬੰਦੇ। ਪਰ ਸਾਡਾ ਚਲੋ ਕੰਮ ਇਹ ਹੈ, ਸਾਨੂੰ ਕੋਈ ਉਹ ਨਹੀਂ। ਬੜੇ ਮੇਰੇ ਯਾਦ ਆ ਪਿਛਲੇ 12-13 ਸਾਲਾਂ ਜਿਹੜੇ ਬਸ ਯਾਰ ਬਸ ਸ਼ੁਰੂਆਤ ਦੇ ਦਿਨ ਨੇ, ਮਾੜੀ ਜਿਹੀ ਮਦਦ ਕਰਦੇ ਹੋ ਅਤੇ ਫਿਰ ਉਹਨਾਂ ਨੂੰ ਇਉਂ ਲੱਗਦਾ ਵੀ ਨਾ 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 ਉਹ ਤਾਂ ਬਹੁਤ ਵੱਡੀ ਗੱਲ ਹੋ ਗਈ। ਗੁਰਮਨ ਸਹੋਤਾ ਉਹਨਾਂ ਨੇ ਇੱਕ ਸਵਾਲ ਭੇਜਿਆ ਸੀ ਪੋਲੀਐਵ ਲਈ ਕਿ ਸੇਮ ਸੈਕਸ ਮੈਰਿਜ ਦਾ ਇੱਕ ਸਵਾਲ ਹੈ, ਬੜਾ ਸੰਵੇਦਨਸ਼ੀਲ ਮਸਲਾ ਹੈ ਕਿ ਪਲੀਜ਼ ਆਸਕ ਹਿਮ ਇਫ ਹੀ ਚੇਂਜਡ ਹਿਜ਼ ਸਟੈਂਸ ਔਨ ਸੇਮ ਸੈਕਸ ਮੈਰਿਜ ਟੂ ਇੰਪਰੂਵ ਹਿਜ਼ ਚਾਂਸ ਆਫ ਲੀਡਿੰਗ ਐ ਫੈਡਰਲ ਪਾਰਟੀ ਔਰ ਹੀ ਰੀਅਲੀ ਬਿਲੀਵਸ ਇਨ ਦ ਰਾਈਟਸ ਆਫ ਐਵਰੀਵਨ। ਗੁਰਮਨ ਸਹੋਤਾ ਅਗਲੀ ਵਾਰ ਪੁੱਛਾਂਗਾ ਜੀ ਜ਼ਰੂਰ। ਅੱਜ ਜਿਹੜੀ ਗੱਲ ਕਰਨੀ ਹੈ, ਵੀਰਵਾਰ ਨੂੰ ਆਪਾਂ ਅਕਸਰ ਭਾਈਚਾਰੇ ਦੀ ਗੱਲ ਕਰਦੇ ਹਾਂ। ਇੱਕ ਸ਼ਬਦ ਅਸੀਂ ਅਕਸਰ ਵਰਤਦੇ ਹਾਂ ਇੱਕ ਦੂਜੇ ਲਈ, ਕੀ ਹਾਲ ਆ, ਚੜ੍ਹਦੀ ਕਲਾ, ਕਿਵੇਂ ਆ, ਚੜ੍ਹਦੀ ਕਲਾ, ਚੜ੍ਹਦੀ ਕਲਾ ਚੋਂ ਠੀਕ ਹੈ। ਮੈਂ ਕਿਹਾ ਜਮਾ ਹੀ ਅੱਕ ਦੇ ਟੂਸੇ ਵਰਗੇ ਆ, ਕਮੀਓ ਕੋਈ ਨਹੀਂ। ਕਾਟੋ ਫੁੱਲਾਂ 'ਤੇ ਖੇਲਦੀ ਆ ਬਾਈ ਜੀ, ਗੁੱਲਾਂ 'ਤੇ ਬੱਕਰੀ ਚਾੜ੍ਹੀ ਪਈ ਹੈ, ਕਿੱਕਰਾਂ 'ਤੇ ਕੁੱਤੀਆਂ ਚੜ੍ਹਾ ਦਿਆਂਗੇ। ਇਹ ਸ਼ਬਦ ਨੇ ਜਿਹੜੇ ਤੁਹਾਡੇ ਨੂੰ ਠੁੰਮਣਾ ਦਿੰਦੇ ਆ। ਬਹੁਤ ਵਾਰ ਤੁਸੀਂ ਅਜਿਹੇ ਸ਼ਬਦ ਪ੍ਰੋਗਰਾਮ ਦੇ ਵਿੱਚ ਸੁਣਨੇ ਚਾਹੁੰਦੇ ਜਿਹਦੇ ਕਰਕੇ ਤੁਸੀਂ ਖੇੜੇ 'ਚ ਹੋਵੋ। ਜਿਵੇਂ ਕੱਲ੍ਹ ਕਹਾਣੀਆਂ ਦੀ ਗੱਲ ਚੱਲਦੀ ਸੀ, ਕਹਾਣੀਆਂ ਸੁਣਨ ਤੋਂ ਬਾਅਦ ਕੁਛ ਕਾਲਰ ਆਏ, ਉਹ ਕਹਿੰਦੇ ਉਮਰ ਦੇ ਹਿਸਾਬ ਨਾਲ ਕੁਛ ਕਹਾਣੀਆਂ ਚਾਹੀਦੀਆਂ ਨੇ। ਉਮਰਾਂ ਦੀ ਕਹਾਣੀ ਜਿਹੜੀ ਹੈ, ਇਹ ਕੋਈ ਕਥਾ ਵਾਲਾ ਆਪਣਾ ਪ੍ਰੋਗਰਾਮ ਥੋੜ੍ਹਾ, ਇਹ ਤਾਂ ਸਾਰਿਆਂ ਦਾ ਪ੍ਰੋਗਰਾਮ ਹੈ। ਜਿਵੇਂ ਲੋਕ ਸੁਣਨਾ ਚਾਹੁੰਦੇ ਨੇ ਉਹੀ ਗੱਲ ਕਰਨੀ ਸਾਨੂੰ ਵੀ ਚਾਹੀਦੀ ਹੈ। ਅਤੇ ਨੰਬਰ 2, ਜ਼ਿੰਦਗੀ ਦੀ ਜਿਹੜੀ ਮੈਂ ਅੱਜ ਗੱਲ ਕਰਨੀ ਹੈ ਉਹ ਇਹ ਕਰਨੀ ਹੈ ਬਈ ਤੁਸੀਂ ਸਪਿਰਿਟ ਦੇ ਵਿੱਚ ਕਿਵੇਂ ਰਹਿੰਦੇ ਹੋ। ਇੱਕ ਤਾਂ ਹੈ ਝੂਠ ਜਿਹੜਾ ਕਹਿਣਾ ਮੈਂ, ਅੰਦਰੋਂ ਬੁਝਿਆ ਹੋਇਆ, ਢਿੱਡ 'ਚ ਦਰਦ ਹੁੰਦਾ ਹੈ, ਸਰੀਰ ਡਾਊਨ ਹੈ, ਅਤੇ ਕੋਈ ਪੁੱਛੇ ਕਿਵੇਂ ਆ, ਚੜ੍ਹਦੀ ਕਲਾ। ਮੈਨੂੰ ਅੰਦਰ ਪਤਾ ਚੜ੍ਹਦੀ ਕਲਾ ਕਿੱਥੇ, ਮੈਂ ਤਾਂ ਲੱਤਾਂ ਘੜੀਸੀ ਤੁਰਿਆ ਜਾਂਦਾ। ਅਤੇ ਕੀ ਵਾਕਿਆ ਹੀ ਜੇ ਤੁਸੀਂ ਚੜ੍ਹਦੀ ਕਲਾ 'ਚ ਰਹਿਣਾ, ਅੰਦਰੋਂ ਰੂਹ ਦਾ ਖੇੜਾ ਤੁਹਾਡੇ ਲਈ ਬਹੁਤ ਜ਼ਰੂਰੀ ਹੈ। ਰੂਹ ਦਾ ਖੇੜਾ ਕਿਵੇਂ ਆ? ਕੀ ਇੱਕ ਚੀਜ਼ ਨਾਲ ਰੂਹ ਦਾ ਖੇੜਾ ਹੋ ਸਕਦਾ ਹੈ? ਖਾਣ ਪੀਣ ਨਾਲ, ਚੰਗੇ ਵਾਤਾਵਰਨ ਦੇ ਨਾਲ, ਪਾਠ ਪੂਜਾ ਨਾਲ, ਚੰਗੀਆਂ ਕਿਤਾਬਾਂ ਪੜ੍ਹਨ ਨਾਲ, ਵਧੀਆ ਬੰਦਿਆਂ ਕੋਲ ਬੈਠ ਕੇ, ਇਹ ਸਾਰੀਆਂ ਚੀਜ਼ਾਂ ਹੋਣ। ਪਰ ਸਭ ਤੋਂ ਵੱਡੀ ਜੇ ਗੱਲ ਇਹ ਹੋਵੇ ਕਿ ਜਿਹੜਾ ਮੈਂ ਕੁਛ ਕਰ ਰਿਹਾ ਉਹ ਮੇਰਾ ਯਾਰ ਕਰਨ ਨੂੰ ਜੀ ਨਹੀਂ ਕਰਦਾ ਅਤੇ ਮੈਂ ਬਹੁਤ ਔਖਾ ਕਰ ਰਿਹਾ, ਦਿਲੋਂ ਨਹੀਂ ਮੇਰੇ ਤੋਂ ਕਰਨ ਨੂੰ ਜੀ ਕਰਦਾ, ਕਿਵੇਂ ਚੜ੍ਹਦੀ ਕਲਾ ਹੋ ਜੂ? ਜਿਹੜੀ ਬਾਹਰੀ ਸਾਡੀ ਦਿੱਖ ਹੈ, ਬਾਹਰੀ ਲੋਕਾਂ ਦੇ ਵਿੱਚ ਅਸੀਂ ਪੇਸ਼ ਹੁੰਦੇ ਹਾਂ, ਉਹ ਚੜ੍ਹਦੀ ਕਲਾ ਸੜੀ ਹੋਈ ਆਤਮਾ ਦੇ ਨਾਲ ਕਿਵੇਂ ਹੋ ਜੂ? ਬੁੱਸੀ ਹੋਈ ਆਤਮਾ ਨਾਲ, ਬੇਹੀ ਹੋਈ ਆਤਮਾ ਨਾਲ ਕਿਵੇਂ ਹੋ ਜੂ? ਹਲਾਰੇ ਦੇ ਲਈ ਜ਼ਿੰਦਗੀ ਦੇ ਵਿੱਚ ਕੀ ਕਰਨਾ ਚਾਹੀਦਾ ਜਿਹੜਾ ਤੁਸੀਂ ਕਾਇਮ ਰਹੋ? ਕਿਹੜੀਆਂ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਜ਼ਿੰਦਗੀ 'ਚ ਵਾਕਿਆ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਦੀਆਂ ਨੇ? ਤੁਸੀਂ ਜ਼ਿੰਦਗੀ ਕੱਟ ਨਹੀਂ ਰਹੇ, ਜ਼ਿੰਦਗੀ ਜਿਉਂ ਰਹੇ ਹੋ। ਕੀ ਜਿਹੜਾ ਉਹ ਹੋ ਸਕਦਾ, ਕੀ ਕਰਨਾ ਚਾਹੀਦਾ? ਕੀ ਬਾਹਰੀ ਦਿੱਖ ਤੇ ਅੰਦਰੀ ਦਿੱਖ ਇੱਕ ਹੋਣੀ ਚਾਹੀਦੀ ਹੈ? ਤੇ ਇਹ ਇੱਕ ਗੱਲ ਬਹੁਤ ਸੋਚਣ ਵਾਲੀ ਹੈ ਕਿ ਹਰ ਰੋਜ਼ ਅਸੀਂ ਜ਼ਿੰਦਗੀ ਦੇ ਚੈਲੰਜਸ ਦੇ ਵਿੱਚੋਂ ਜਾਂਦੇ ਹਾਂ, ਪਰ ਜੇ ਅਸੀਂ ਤਿਆਰ ਨਹੀਂ, ਇੰਟਰਨਲੀ ਤਿਆਰ ਨਹੀਂ,
ਸਾਰੀਆਂ ਚੀਜ਼ਾਂ ਪੂਰੀਆਂ ਨਹੀਂ ਕੀਤੀਆਂ, ਖਾਦ ਖੁਰਾਕ, ਰੂਹ ਦੀ ਖੁਰਾਕ, ਉਹ ਕਿਸੇ ਦੀ ਕਿਸਮੇ ਹੋ ਸਕਦੀ ਹੈ। ਕਿਸੇ ਦੀ ਪਾਠ ਨਾਲ, ਬਾਣੀ ਨਾਲ ਹੋ ਸਕਦੀ ਹੈ, ਕਿਸੇ ਦੀ ਧਾਰਮਿਕ ਸਥਾਨ 'ਚ ਜਾ ਕੇ ਹੋ ਸਕਦੀ ਹੈ, ਕਿਸੇ ਦੀ ਸਾਜਰੇ ਉੱਠ ਕੇ 2-4 ਕਿਲੋਮੀਟਰ ਜਦ ਸਾਜਰੇ ਦਿਨ ਚੜ੍ਹਨ ਤੋਂ ਪਹਿਲਾਂ ਤੁਰ ਕੇ ਹੋ ਸਕਦੀ ਹੈ, ਕਿਸੇ ਦੀ ਐਕਸਰਸਾਈਜ਼ ਕਰਕੇ ਹੋ ਸਕਦੀ ਹੈ, ਕਿਸੇ ਦੀ ਵਧੀਆ ਖਾਣੇ ਕਰਕੇ ਹੋ ਸਕਦੀ ਹੈ। ਪਰ ਸ਼ੁਰੂਆਤ ਜਿਹੜੀ ਹੈ, ਸੋ ਆਤਮਾ ਦਾ ਬਾਹਰਲਾ ਤੁਹਾਡਾ ਰੂਪ ਤੇ ਅੰਦਰਲਾ ਉਹ ਇੱਕ ਸਾਰ ਹੋਣਾ ਚਾਹੀਦਾ, ਜਾਂ ਫਿਰ ਤੁਸੀਂ ਬੁਝੇ ਹੋਏ ਮਨ ਨਾਲੇ ਚੜ੍ਹਦੀ ਕਲਾ ਕਹੀ ਜਾਵੋ ਅਗਲੇ ਨੂੰ। ਤੇ ਦਿਨ ਕਿਵੇਂ ਕੱਟਣਾ, ਦਿਨ ਕਿਵੇਂ ਲੰਘਾਉਣਾ, ਇਹ ਵੀ ਹਰ ਰੋਜ਼ ਦਾ ਏਜੰਡਾ। ਜਿਵੇਂ ਆਪਾਂ ਕਰਦੇ ਨਾ ਵੀ ਅੱਜ ਆਹ ਕਰਨਾ, ਅੱਜ ਆਹ ਕਰਨਾ, ਮੇਰੇ ਖਿਆਲ ਦਿਨ ਨੂੰ ਕਿਸ ਤਰ੍ਹਾਂ ਤੁਸੀਂ, ਇੱਕ ਤਾਂ ਹੈ ਨਾ ਕੰਮ ਕਰਨਾ, ਇਹ ਕਰਨਾ, ਉਹ ਤਾਂ ਛੱਡੋ, ਤੇ ਡਿਊਟੀਆਂ ਨੇ, ਪਰ ਓਵਰਆਲ ਦਿਨ ਨੂੰ ਕਿਵੇਂ ਕੱਢਣਾ, ਆਪਾਂ ਦਿਨ ਕਿਵੇਂ ਲੰਘਾਉਣਾ, ਆਪਾਂ ਇਹਦੇ 'ਤੇ ਵੀ ਸਾਨੂੰ ਸੋਚਣਾ ਚਾਹੀਦਾ। ਵੀ ਦੇਖ, ਕੰਮ ਵੀ ਹੋਣਗੇ, ਇਸ਼ੂ ਵੀ ਨੇ, ਫਲਾਣਾ ਜਗ੍ਹਾ ਜਾਣਾ, ਇੱਥੇ ਜਗ੍ਹਾ ਜਾਣਾ, ਉੱਥੇ ਜਗ੍ਹਾ ਜਾਣਾ, ਇਹ ਜਗ੍ਹਾ ਜਾਣਾ, ਰੀਫਿਊਲਿੰਗ ਜ਼ਰੂਰ ਚਾਹੀਦੀ ਹੈ। ਐਨਰਜੀ ਜਿਹੜੀ ਨੇ ਉਹਨੇ ਖ਼ਤਮ ਹੋਣਾ, ਤਾਂ ਉਸ ਤੋਂ ਬਾਅਦ ਉਹਨੂੰ ਰੀਫਿਊਲ ਕਰਨਾ ਪੈਣਾ ਬਾਡੀ ਨੂੰ। ਇਸ ਤਰ੍ਹਾਂ ਤਾਂ ਹੋਣਾ ਨਹੀਂ ਵੀ ਉਹ ਰੀਫਿਊਲ ਨਹੀਂ ਕਰਦੇ ਤਾਂ ਸਰੀਰ ਨੇ, ਉਹਨੇ ਆਪਣਾ, ਰੂਹ ਨੇ ਦਾ ਖੁਰਾਕ ਅਲੱਗ ਹੈ, ਸਰੀਰ ਦੀ ਖੁਰਾਕ ਅਲੱਗ ਹੈ, ਉਹ ਤਾਂ ਤੁਹਾਨੂੰ ਦੇਣੀ ਪੈਣੀ ਹੈ। ਪਰ ਓਵਰਆਲ ਟੈਕ ਦੇ ਵਿੱਚ ਕਿਵੇਂ ਰਹਿਣਾ, ਉਹਦਾ ਕੀ ਰਾਜ ਹੈ, ਕੀ ਕਰਨਾ ਚਾਹੀਦਾ, ਜਿਹਦੇ ਕਰਕੇ ਤੁਸੀਂ ਐਂ ਕਹੋ ਵੀ ਕਾਇਮ ਆ ਯਾਰ, ਬਸ ਗੱਲੇ ਨਹੀਂ ਕੋਈ। ਕਿਉਂਕਿ ਬਹੁਤ ਹੁੰਦੇ ਨੇ ਜਿਹੜੇ ਤੁਹਾਡੇ ਸਹਾਰੇ 'ਤੇ ਉੱਡਦੇ ਨੇ, ਤੁਹਾਡੀ ਹੋਂਦ ਕਰਕੇ ਉਹ ਖੁਸ਼ ਰਹਿੰਦੇ ਨੇ। ਬਹੁਤ ਨੇ ਜਿਨ੍ਹਾਂ ਦੀ ਹੋਂਦ ਕਰਕੇ ਤੁਸੀਂ ਖੁਸ਼ ਹੋ, ਵੀ ਗੱਲ ਹੋ ਗਈ, ਮਿਲ ਲਏ, ਫੋਨ 'ਤੇ ਗੱਲ ਹੋ ਗਈ, ਵੀ ਬੱਲੇ ਬੱਲੇ ਹੋ ਗਈ, ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ ਹੋ ਗਈ। ਆਪਸ ਵਿੱਚ ਗੱਲਾਂ ਆਪਾਂ ਕਰਦੇ ਹਾਂ ਦੋਸਤਾਂ ਮਿੱਤਰਾਂ ਨਾਲ, ਬਾਈ ਜਿਉਂਦਾ ਵਸਦਾ ਰਹੇ ਯਾਰ, ਤੂੰ ਦਿਨ ਬਣਾਦਾ, ਯੂ ਮੇਡ ਮਾਈ ਡੇ। ਇੱਥੇ ਦੇ ਬੜੇ ਸਲੈਂਗਸ ਨੇ, ਥੋੜ੍ਹੀ ਚੁਟਕਲਾ ਸੁਣਾ ਦੇਵੇ ਵੱਡਾ, ਉਹ ਕਹਿੰਦਾ ਯੂ ਮੇਡ ਮਾਈ ਡੇ। ਸਵੇਰੇ ਸਵੇਰੇ ਕਈ ਵਾਰ ਯਾਰਾਂ ਦੋਸਤਾਂ ਨੂੰ ਮਨ 'ਚ ਹੁੰਦਾ ਵੀ ਸੁਣਾ ਯਾਰ ਕੋਈ ਗੱਲ, ਇਹਨੂੰ ਖੁਸ਼ ਕਰ। ਜਾਂ ਕਈ ਉਈਓ ਰਜਾਈ 'ਚ ਪਏ ਡਿਪਰੈਸ਼ਨ ਨੂੰ ਕਹੇ ਯਾਰ ਉੱਠ ਠਾਂ, ਖੜਾ ਹੋ, ਕਰਦਾ ਕੀ ਹੈ, ਉੱਠ ਤਾਂ, ਉਹ ਗਰਦਨ ਤਾਂ ਚੱਕ, ਬਾਹਰ ਤਾਂ ਦੇਖ ਕਿਵੇਂ ਚਿੜੀਆਂ ਚਿਉਂਕਦੀਆਂ ਨੇ, ਦੇਖ ਤਾਂ ਤੋਤਾ ਹੋ ਉੱਡਿਆ ਜਾਂਦਾ। ਬਹੁਤ ਵੱਡੇ ਦੁੱਖਾਂ ਦੇ ਵਿੱਚੋਂ ਲੋਕ ਲੰਘ ਰਹੇ ਨੇ। ਇਹਨਾਂ ਦੇਸ਼ਾਂ 'ਚ ਆ ਕੇ ਆਪਾਂ ਵਧੀਆ ਕਰਨ ਆਏ ਵੀ ਦੁੱਖਾਂ 'ਚ, ਜਿਹੜਾ ਨੂੰ ਛੱਡ ਕੇ ਆਏ ਉਹ ਕਹਿੰਦੇ ਨੇ ਤੁਸੀਂ ਬਹੁਤ ਸੁੱਖਾਂ 'ਚ, ਉਹ ਤਾਂ ਸਗੋਂ ਸਾਡੇ ਤੋਂ ਘੱਟ ਦੁੱਖ 'ਚ ਨੇ। ਚੜ੍ਹਦੀ ਕਲਾ ਲਈ ਅੰਤਰੀਵ ਜਿਹੜੀ ਅੰਦਰਲਾ ਤੁਹਾਡਾ ਬਲ ਹੈ, ਅੰਦਰਲੀ ਜਿਹੜੀ ਚੜ੍ਹਦੀ ਕਲਾ, ਉਹ ਕਿਵੇਂ ਹੁੰਦੀ ਹੈ? 604 204 0600 ਕੀ ਕਰਦੇ ਹੋ ਜ਼ਿੰਦਗੀ ਦੇ ਵਿੱਚ ਜਿਹਦੇ 'ਚ ਤੁਹਾਨੂੰ ਇਸ ਤਰ੍ਹਾਂ ਲੱਗੇ ਕਿ ਮੈਂ ਪੂਰਾ ਵਧੀਆ। ਅੱਜ ਦੁੱਖ ਸਰੀਰ ਦੇ, ਖਾਣਾ ਪੀਣਾ, ਝਗੜੇ, ਪੈਸਾ ਧੇਲਾ, ਕਲੇਸ਼, ਇਹ ਤਾਂ ਇਹਦੇ ਬਿਨਾਂ ਤਾਂ ਕੋਈ ਵੀ ਘਰ ਨਹੀਂ, ਕੋਈ ਬੰਦਾ ਨਹੀਂ ਬਚਿਆ ਹੋਇਆ। ਕੋਈ ਦੱਸ ਦੂਗਾ, ਕੋਈ ਦੱਸਦਾ ਨਹੀਂ, ਕਿਉਂਕਿ ਇਹ ਚੈਲੰਜਸ ਨੇ ਤੁਹਾਡੇ ਐਵਰੀਡੇ ਦੇ। ਪਰ ਇਹਨਾਂ ਸਾਰਿਆਂ ਦੇ ਬਾਵਜੂਦ ਇੱਕ ਦਿਨ ਜਿਹੜਾ ਲੰਘਾਉਣਾ ਹੈ, ਉਹ ਵਿਅਕਤੀ ਵਿਸ਼ੇਸ਼ ਦੇ ਨਾਂ ਨਾਲ। ਇੱਕ ਦਿਨ ਜਿਹੜਾ ਮੈਂ ਇਹਨਾਂ ਮੁਸ਼ਕਲਾਂ ਦੇ ਨਾਲ ਹਰਜੀਤ ਸਿੰਘ ਨੇ ਅੱਜ ਦਿਨ ਕੱਟਣਾ, ਇੱਕ ਸੁਰਮੁਖ ਸਿੰਘ ਨੇ ਇੱਕ ਦਿਨ ਕੱਟਣਾ, ਅੱਜ ਗੁਰਿੰਦਰ ਸਿੰਘ ਨੇ ਇੱਕ ਦਿਨ ਕੱਟਣਾ। ਅੱਜ ਉਹ ਦਿਨ ਕਿਵੇਂ ਕੱਟਣਾ ਹੈ, ਉਹਦੇ ਲਈ ਕੀ ਕਰਨਾ ਹੈ? ਸਵੇਰੇ ਪਲਾਨ ਹੋਣੀ ਆ, ਕੱਪੜਾ ਲੱਤਾ ਪਾਉਣਾ ਹੈ, ਨਹਾਉਣਾ ਹੈ, ਧੋਣਾ ਹੈ, ਕੀ ਇਹ ਸਾਰੀਆਂ ਚੀਜ਼ਾਂ ਐਡ ਆਨ ਹੁੰਦੀਆਂ ਨੇ ਤੁਹਾਡੇ ਲਈ? ਵੀ ਤਿਆਰ ਹੋਣਾ, ਮੈਂ ਵਧੀਆ ਪਹਿਨਣਾ ਹੈ, ਸਾਫ਼ ਰਹਿਣਾ ਹੈ, ਮੇਰੀ ਗੱਡੀ ਸਾਫ਼ ਹੋਵੇ, ਮੈਂ ਕਮਰਾ ਮੇਰਾ ਸਾਫ਼ ਹੋਵੇ, ਬਾਹਰ ਨਿਕਲਾਂ ਮੇਰੀ ਗੱਡੀ ਸਟਾਰਟ ਹੋ ਜਾਵੇ, ਮੈਨੂੰ ਕੋਈ ਤੰਗੀ ਨਾ ਹੋਵੇ। ਕੀ ਇਹ ਸਾਰੀਆਂ ਚੀਜ਼ਾਂ ਐਡ ਆਨ ਹੁੰਦੀਆਂ ਨੇ ਤੁਹਾਡੇ ਇੱਕ ਵਧੀਆ ਦਿਨ ਲਈ? ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਲਈ ਇਹ ਸਭ ਕੁਛ ਇਕੱਠਾ ਹੁੰਦਾ। 604 204 0600 ਤੁਸੀਂ ਕਿਵੇਂ ਕਾਇਮ ਰਹਿੰਦੇ ਹੋ ਜ਼ਿੰਦਗੀ ਦੇ ਵਿੱਚ? ਆਤਮਾ ਦਾ ਜਿਹੜਾ ਬੋਝ ਆ, ਆਤਮਾ ਦਾ, ਉਹ ਬਾਹਰੋਂ ਸਰੀਰ ਦੀ ਦਿੱਖ ਕੋਈ ਹੋਵੇ, ਖਾਣਾ ਪੀਣਾ ਕੋਈ ਹੋਵੇ, ਕੱਪੜਾ ਲੱਤਾ ਕੋਈ ਹੋਵੇ, ਉਹਨੂੰ ਦੱਬ ਲੈਂਦਾ। ਆਤਮਾ ਨੂੰ ਕਾਇਮ ਰੱਖਣ ਲਈ ਕਿਹੜੀਆਂ ਚੀਜ਼ਾਂ ਨੇ? ਇੱਕ, ਜਦ ਕਿਸੇ ਦੀਆਂ ਚੁਗਲੀਆਂ 'ਚ ਲੱਗੇ ਹੁੰਦੇ ਆ ਨਾ ਆਪਾਂ 2-3 ਜਣੇ, ਉਹ ਵੀ ਬਹੁਤ ਵਜ਼ਨ ਹੈ। ਕਿਸੇ ਦੇ ਕੱਪੜੇ ਧੋਣ ਲੱਗੇ ਹੁੰਦੇ, ਦੇ ਗੱਲ ਤੇ ਗੱਲ ਦੇ, ਤੇ ਤੁਸੀਂ ਆਪਣਾ ਖਾਸ ਸਮਾਂ ਜਿਹੜਾ ਦੋਸਤਾਂ ਮਿੱਤਰਾਂ ਦਾ ਤੁਹਾਡਾ ਆਪਸ ਵਿੱਚ ਹੁੰਦਾ, ਤੁਸੀਂ ਉਹ ਖੂਹ ਖਾਤੇ ਪਾ ਰਹੇ ਹੁੰਦੇ ਹੋ। ਮਸਾਂ ਇਕੱਠੇ ਮਿਲੇ ਆ, $10-20 ਖਰਚੇ ਨੇ, ਚਾਹ ਜਾਂ ਕੁਛ
ਥੋੜ੍ਹਾ ਬਹੁਤਾ ਖਾਣ ਪੀਣ 'ਤੇ ਉੱਥੇ ਅਸੀਂ ਤੋਰਦੇ ਕਿਹਨੂੰ ਆ? ਫਲਾਣੇ ਨੂੰ, ਉਹਨੇ ਆਹ ਕਰਤਾ, ਉਹਨੇ ਆਹ ਕਰਤਾ, ਉਹ ਇੱਥੋਂ ਕਰ ਗਿਆ, ਉਹ ਇੱਥੋਂ ਕਰ ਗਿਆ, ਸਾਰਾ ਜਿਹੜਾ ਸਮਾਂ ਖਰਾਬ ਕਰਦੇ ਆ। ਕੀ ਕੀਤਾ ਜਾਵੇ ਜਿਹਦੇ ਨਾਲ ਅੰਤਰੀਬ ਤੁਸੀਂ ਕਾਇਮ ਰਹੋ? ਸਰਦਾਰ ਕਸ਼ਮੀਰ ਸਿੰਘ। ਸਤਿ ਸ਼੍ਰੀ ਅਕਾਲ ਸਾਹਿਬ। ਸਤਿ ਸ਼੍ਰੀ ਅਕਾਲ ਜੀ। ਗਿੱਲ ਸਾਹਿਬ ਵੀ ਬਹੁਤ ਵਧੀਆ ਤੁਸੀਂ ਬੈਕ ਆਏ, ਚਲੋ ਖੁਸ਼ੀ ਆਏ। ਧੰਨਵਾਦ ਜੀ। ਇਹ ਪਹਿਲੀ ਵਾਰੀ ਮੈਂ ਹੁਣ ਗੱਲ ਹੋਈ ਤੁਹਾਡੇ ਨਾਲ ਇੰਡੀਆ ਤੋਂ ਆਏ, ਤਾਂ ਜ਼ਿਆਦਾ ਰੋਜ਼ ਹੀ ਕਰਦੇ ਹੁੰਦੇ ਕਿ ਤੁਹਾਨੂੰ ਜੀ। ਧੰਨਵਾਦ ਗਿੱਲ ਸਾਹਿਬ। ਏਦਾਂ ਆ ਵੀ ਜਿਹੜੀ ਤੁਸੀਂ ਗੱਲ ਕਰਦੇ ਨਾ, ਜਿਹੜੇ ਮਨ ਦੀ ਖੁਸ਼ੀ ਹੈ ਨਾ ਜੀ, ਜੇ ਤਾਂ ਤੁਸੀਂ ਲੋਕਾਂ ਨੂੰ ਦੇਖ ਕੇ ਜੀਣਾ ਆ ਫੇਰ ਤੁਹਾਡੀ ਮਨ ਦੀ ਖੁਸ਼ੀ ਕੋਈ ਹੈ ਨਹੀਂ। ਅੱਛਾ ਜੀ। ਜੇ ਤੁਸੀਂ ਆਪਣੇ ਆਪ ਨਾਲ ਜੀਣਾ, ਜੋ ਤੁਹਾਨੂੰ ਰੱਬ ਨੇ ਦਿੱਤਾ ਉਹ ਬਹੁਤ ਕੁਛ ਵਾ, ਫਿਰ ਤੁਸੀਂ ਬਹੁਤ ਵਧੀਆ। ਮੈਂ ਜ਼ਿੰਦਗੀ ਦੇ ਵਿੱਚ ਮੇਰਾ ਇਹ ਆ, ਮੇਰਾ ਵਾਹਿਗੁਰੂ ਦੇ ਉੱਤੇ ਮੈਂ ਉੱਤੇ ਬਿਲੀਵ ਕਰਦਾ ਆ। ਦੇਖ ਲਓ ਵੀ ਮੈਂ ਕਦੀ ਜ਼ਿੰਦਗੀ ਦੇ ਵਿੱਚ ਕਦੀ ਇਹ ਨਹੀਂ ਕਿਹਾ ਵੀ ਮੈਂ ਆਹ ਕਰਨਾ, ਜੋ ਮਾਲਕ ਨੇ ਕਰ ਦੇਣਾ ਬਹੁਤ ਵਧੀਆ। ਸਵੇਰੇ ਉੱਠ ਕੇ ਤੋਰਨਾ, ਰਾਤ ਨੂੰ ਸੌਣਾ। ਚਲੋ ਜੇ ਸਾਨੂੰ ਰੱਬ ਕੁਛ ਦਊ ਤਾਂ ਅਸੀਂ ਵੀ ਕਿਸੇ ਨੂੰ ਦੇ ਸਕਾਂਗੇ। ਜੇ ਕੋਈ ਲਾਗੇ ਰੋਟੀ ਖਾਂਦਾ ਤੇ ਅਸੀਂ ਉਹਨੂੰ ਇਹ ਖਿਆਲ ਰੱਖੋ ਵੀ ਜੇ ਲਾਗੇ ਖਾਂਦਾ ਤਾਂ ਸਾਨੂੰ ਵੀ ਕੁਛ ਉਹ ਤੋਂ ਆਸਰਾ ਹੋ, ਨਹੀਂ ਜੇ ਕੋਈ ਭੁੱਖਾ ਵਰ ਤਾਂ ਸਾਤੋਂ ਮੰਗੂਗਾ। ਇਹਦੇ ਕਰਕੇ ਜ਼ਿੰਦਗੀ ਜਿਹੜੀ ਹੈ ਤੁਹਾਡੇ ਆਪਣੇ ਆਪ ਨਾਲ ਜੀਣਾ, ਤੁਹਾਡੀ ਜ਼ਿੰਦਗੀ। ਮੈਂ ਇੱਕ ਜਿਹੜੇ ਰਾਤ ਨੂੰ ਜਾਣਾ ਘਰੇ ਤਾਂ ਮੈਨੂੰ ਕਈ ਵਾਰੀ ਮੈਂ ਜਾਣਾ ਜਿਹੜੇ ਤਾਂ ਇੰਡੀਆ ਨੂੰ ਫੋਨ ਕਰਕੇ ਬੜੀ ਮਨ ਨੂੰ ਖੁਸ਼ੀ ਹੁੰਦੀ ਜਿਹੜੇ ਲੋਕਾਂ ਦਾ ਹਾਲ ਚਾਲ ਪੁੱਛੀਦਾ ਵੀ ਕਿੱਦਾਂ ਹਾਲ ਤੁਹਾਡਾ, ਕੀ ਆ, ਠੀਕ ਆ। ਜਿਹੜੀ ਤੁਸੀਂ ਚੁਗਲੀਆਂ ਦੀ ਗੱਲ ਕਰਦੇ ਆ ਉਹ ਫਜ਼ੂਲ ਗੱਲਾਂ ਆ। ਆਪਾਂ ਲੋਕਾਂ ਦੀਆਂ ਗੱਲਾਂ ਜਿੱਲੇ ਤੁਸੀਂ ਐਵੇਂ ਆਪਾਂ ਲੋਕਾਂ ਦਾ ਬਹੁਤ ਚੱਕੀ ਫਿਰਦੇ ਆ, ਸਾਨੂੰ ਉਹਦਾ ਕੋਈ ਮਤਲਬ ਕੋਈ ਉਹਦਾ ਆਪਾਂ ਹੱਲ ਵੀ ਨਹੀਂ ਕਰ ਸਕਦੇ, ਤਾਂ ਆਪਾਂ ਐਵੇਂ ਫਜ਼ੂਲ ਜਿੱਦਾਂ ਤੁਸੀਂ ਕਿਹਾ ਟਾਈਮ ਆਪਾਂ ਖਰਾਬ ਕਰਦੇ। ਇਹਦੇ ਕਰਕੇ ਗਿੱਲ ਸਾਹਿਬ ਜ਼ਿੰਦਗੀ ਤੁਹਾਡੇ ਆਪਣੇ ਆਪ ਨਾਲ, ਜੋ ਤੁਹਾਨੂੰ ਰੱਬ ਨੇ ਦਿੱਤਾ ਜੋ ਕਰਨਾ। ਹੁਣ ਤੁਸੀਂ ਦੇਖੋ ਟੀਕੇ ਆਪਾਂ ਲਵਾਏ ਆ ਜਿਹੜੇ ਆਡੇ ਕਰੋਨਾ ਦੇ, ਮੈਂ ਨਹੀਂ ਲਵਾਇਆ ਜੀ। ਕਿਉਂਕਿ ਮੈਂ ਨਹੀਂ ਲਵਾਇਆ ਕਿਉਂਕਿ ਮੈਂ ਰੱਬ ਦੇ ਭਰੋਸਾ ਕਰਦਾ, ਜੋ ਉਹਨੇ ਕਰਨਾ, ਜਿੰਨੀ ਜ਼ਿੰਦਗੀ ਲਿਖੀ ਆ ਉਹਨਾਂ ਚ ਰਹਿਣਾ, ਮੈਂ ਉਸ ਤੋਂ ਬਾਅਦ ਨਹੀਂ ਰਹਿ ਸਕਦਾ। ਇਹਦੇ ਕਰਕੇ ਨਾ ਡਰਨ ਦੀ ਲੋੜ ਆ, ਨਾ ਕਿਸੇ ਗੱਲ ਦੀ, ਨਾ ਕਿਸੇ ਤੋਂ ਭੈ ਕਰਨ ਦੀ। ਕਿਤੇ ਜੇ ਤੁਸੀਂ ਰੱਬ ਦੇ ਭਰੋਸਾ ਕਰਦੇ ਆ, ਤੁਸੀਂ ਬੜੀ ਵਧੀਆ ਜ਼ਿੰਦਗੀ ਜੀਣੇ ਆ। ਵੀ ਜੋ ਵੀ ਕਹਿੰਦੇ ਹੁੰਦੇ ਆ ਵਾਹਿਗੁਰੂ ਨੇ ਦਿੱਤਾ ਬਹੁਤ ਵਧੀਆ ਦਿੱਤਾ, ਤਾਂ ਤੁਸੀਂ ਸੌਣ ਲੱਗੇ ਵੀ ਯਾਦ ਕਰਦੇ, ਸਵੇਰ ਨੂੰ ਯਾਦ। ਤਾਂ ਲੋਕਾਂ ਦਾ ਹਮੇਸ਼ਾ ਭਲਾ ਮੰਗੋ ਸਾਰਿਆਂ ਦਾ, ਵੀ ਉਹ ਸਾਰੇ ਆਪਣੇ ਆ, ਨਿਆਣੇ ਵੀ ਆਪਣੇ ਆ, ਬਾਕੀ ਲੋਕ ਵੀ ਆਪਣੇ ਆ। ਕਿਸੇ ਦਾ ਇਹ ਤਾਂ ਸੋਚੇ ਨਾ ਕੋਈ ਮਾੜਾ ਆ, ਅਸੀਂ ਮਾੜੇ ਆ ਸਾਰਿਆਂ ਨਾਲ ਜਿਹੜੇ ਅਸੀਂ ਚੋਲੀਆਂ ਕਰਦੇ ਆ। ਓਕੇ, ਧੰਨਵਾਦ ਜੀ। ਭੁਲਿੰਦਰਪਾਲ ਸਿੰਘ ਜੀ, ਅੰਤਰੀਬ ਚੜ੍ਹਦੀ ਕਲਾ ਕਿਵੇਂ ਰਹਿੰਦੀ ਹੈ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ। ਮੈਂ ਨਾ ਜੀ ਜਿਹੜੇ ਆਹ ਕੱਪੜੇ ਪਾ ਲਏ, ਤਿਆਰ ਹੋ ਲਿਆ ਜਾਂ ਵਧੀਆ ਖਾ ਲਿਆ, ਗੱਡੀ, ਇਹ ਸਾਰੀਆਂ ਟਾਈਮ ਟੂ ਟਾਈਮ ਦੁਨਿਆਵੀ ਚੀਜ਼ਾਂ ਨੇ, ਆਉਂਦੀਆਂ ਨੇ ਚਲੀਆਂ ਜਾਂਦੀਆਂ ਨੇ। ਮੈਂ ਚਾਹੁੰਦਾ ਵੀ ਤੁਸੀਂ ਸਵੇਰ ਤੋਂ ਸ਼ਾਮ ਤੱਕ ਜੋ ਮਰਜ਼ੀ ਕਰੀ ਚੱਲੋ, ਪਰ ਥੋੜਾ ਜਿਹਾ ਬੈਠ ਕੇ, ਜੇ ਤੁਸੀਂ ਸਵੈ ਪੜਚੋਲ ਜਿਹਨੂੰ ਕਹਿੰਦੇ ਆ, ਵੀ ਆਪਦੇ ਆਪ 'ਚ ਬੈਠ ਕੇ ਦੇਖੋ ਵੀ ਮੈਂ ਅੱਜ ਕੀ ਚੰਗਾ ਕੀਤਾ ਜਾਂ ਕੀ ਮਾੜਾ ਕੀਤਾ। ਆਪਦੇ ਆਪ ਨਾਲ ਬੈਠ ਕੇ ਗੱਲ ਕਰੋ ਵੀ ਇਹਦਾ ਕੀ ਹੋ ਸਕਦਾ ਸੀ, ਜੇ ਮੈਥੋਂ ਗਲਤ ਬੋਲਿਆ ਗਿਆ, ਜੇ ਮੇਰੇ 'ਚ ਆਕੜ ਜ਼ਿਆਦਾ, ਐਟੀਟਿਊਡ ਜ਼ਿਆਦਾ, ਵੀ ਮੈਂ ਗਲਤੀ ਨਹੀਂ ਮੰਨਣੀ, ਪਰ ਗਾਂ ਨੂੰ ਇਹ ਗਲਤੀ ਹੋਵੇ ਨਾ। ਪਰ ਜੇ ਤੁਸੀਂ ਬੈਠ ਕੇ ਆਪਦੇ ਆਪ ਦੇ ਵਿੱਚ ਝਾਕਦੇ ਹੋ ਨਾ ਵੀ ਮੈਂ ਅੱਜ ਸਹੀ ਕੀਤਾ ਕਿ ਗਲਤ ਕੀਤਾ, ਗਾਂ ਨੂੰ ਉਹ ਗਲਤੀ ਵੀ ਨਹੀਂ ਹੁੰਦੀ, ਗਾਂ ਨੂੰ ਉਹ ਖੁਸ਼ੀ ਵੀ ਮਿਲ ਜਾਂਦੀ ਆ। ਉਹ ਸਾਰਾ ਕੁਛ ਹੀ ਤੁਹਾਡਾ ਸੈੱਟ ਹੋ ਜਾਂਦਾ ਜੇ ਤੁਸੀਂ ਆਪਦੇ ਵੱਲ ਝਾਕ ਲਓ। ਤੁਹਾਡੀ ਵਿਲ ਪਾਵਰ ਇੰਨੀ ਹੋ ਜਾਣੀ ਚਾਹੀਦੀ ਆ ਕਿ ਜੇ ਤੁਹਾਨੂੰ ਜੈਲਸੀ ਵੀ ਹੁੰਦੀ ਆ ਤਾਂ ਬੈਠ ਕੇ ਸੋਚੋ ਵੀ ਉਹਦੇ ਕੋਲ ਇਹ ਚੀਜ਼ ਆਈ ਤਾਂ ਆਈ ਕਿਉਂ, ਮੇਰੇ ਕੋਲ ਕਿਉਂ ਨਹੀਂ ਆਈ। ਇਹ ਆ ਵੀ ਆਪਦੇ ਵੱਲ ਝਾਕ ਲੋਗੇ ਨਾ, ਜੇ ਤੁਸੀਂ ਆਪਦੇ ਨਾਲ 5 ਮਿੰਟ 10 ਮਿੰਟ ਬੈਠ ਕੇ ਗੱਲਾਂ ਕਰ ਲੋਗੇ ਤਾਂ ਸਾਰਾ ਕੁਛ ਹੀ ਸੈੱਟ ਹੋ ਜਾਂਦਾ। ਬੰਦਾ ਆਪੇ ਹੀ ਕੋਈ ਅਮੀਰ ਹੋ ਜੇ, ਗਾਂ ਵਾਲਾ ਤੁਹਾਡੇ ਵਾਲਾ ਕੋਈ ਤੁਹਾਡਾ ਦੋਸਤ ਅਮੀਰ ਹੋ ਜਾਵੇ ਜਾਂ ਕੋਈ ਬਾਹਲਾ ਹੋ ਜਾਵੇ, ਤੁਹਾਨੂੰ ਜੈਲਸੀ ਫੀਲ ਹੁੰਦੀ ਹੋਵੇ, ਪਰ ਜੇ ਤੁਸੀਂ ਆਪਦੇ ਅੰਦਰ ਝਾਕ ਲਓਗੇ, ਆਪਦੇ ਆਪ ਨੂੰ ਪੜ੍ਹ ਲਓਗੇ, ਉੱਥੇ ਸਾਰਾ ਕੁਝ ਹੀ ਸੈਟਲ ਹੋ ਜਾਂਦਾ। ਫਿਰ ਤੁਹਾਨੂੰ ਐਨ ਸੈੱਟ ਹੋ ਜਾਂਦਾ ਕੰਮ, ਫਿਰ ਤੁਹਾਨੂੰ ਕੋਈ ਫਿਕਰ ਨਹੀਂ ਦੁਨੀਆ ਦੀ ਵੀ ਕੀ ਹੋਈ ਜਾਂਦਾ। ਧੰਨਵਾਦ ਜੀ। ਧੰਨਵਾਦ ਜੀ। ਸ਼ਾਹ ਕੁਲਵੰਤ ਸਿੰਘ। ਹਾਂਜੀ, ਸਤਿ ਸ੍ਰੀ ਅਕਾਲ ਜਨਾਬ। ਸਤਿ ਸ੍ਰੀ ਅਕਾਲ ਜੀ। ਹੋਰ ਕੀ ਹਾਲ ਚਾਲ ਹੈ ਜੀ? ਗੁਰੂ ਕਿਰਪਾ ਜੀ, ਤੁਸੀਂ ਦੱਸੋ। ਬਹੁਤ। ਹਾਂਜੀ, ਗੱਲ ਏਦਾਂ ਹੈ ਜੀ ਕਿ ਜਿਹੜੀ ਚੜ੍ਹਦੀ ਕਲਾ ਨਾ ਜੀ ਅੰਦਰੋਂ ਨਿਕਲਦੀ ਆ। ਹਾਲਾਤ ਜਿਹੜੇ ਆ ਉਹਨਾਂ ਦੇ ਹਿਸਾਬ ਨਾਲ ਜੀ ਚੜ੍ਹਦੀ ਕਲਾ ਹੁੰਦੀ। ਹਾਲਾਤ ਤੇ ਹਮੇਸ਼ਾ ਕਦੀ ਅਨੁਕੂਲ ਹੁੰਦੇ ਆ, ਕਦੀ ਉਹ ਪ੍ਰਤੀਕੂਲ ਹੁੰਦੇ ਆ, ਬਦਲਦੇ ਰਹਿੰਦੇ ਆ। ਲੇਕਿਨ ਜਿਹੜੀ ਚੜ੍ਹਦੀ ਕਲਾ ਉਹ ਸਾਡੇ ਜਜ਼ਬਾਤਾਂ ਦੇ ਅੰਦਰ ਹੁੰਦੀ ਆ। ਸਾਡੇ ਜਿਹੜੇ ਜਜ਼ਬਾਤ ਨੇ ਜੇ ਉਹ ਚੜ੍ਹਦੀ ਕਲਾ ਵਿੱਚ ਨੇ, ਹਾਲਾਤਾਂ ਨੂੰ ਵੀ ਅਸੀਂ ਥੱਲੇ ਡੇਗ ਦਿੰਦੇ ਆ। ਤੋ ਇਸ ਕਰਕੇ ਜਿਹੜੀ ਚੜ੍ਹਦੀ ਕਲਾ ਹੁੰਦੀ ਆ ਉਹ ਜਜ਼ਬਾਤਾਂ ਦੇ ਅੰਦਰ ਹੁੰਦੀ ਆ। ਹੁਣ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇਣਾ। 1971 ਜਦੋਂ ਲੜਾਈ ਹੋਈ ਆ, 120 ਬੰਦਿਆਂ ਨੇ
3000 ਦੀ ਟੈਂਕ ਬਟਾਲੀਅਨ ਪੂਰੀ ਨੂੰ ਉਹਨਾਂ ਨੇ ਇੱਕਦਮ ਲੜਾਈ ਉਹਨਾਂ ਨਾਲ ਕੀਤੀ, ਕਿੰਨੇ 5-6 ਘੰਟੇ। ਤੋਂ ਇਹ ਚੜ੍ਹਦੀ ਕਲਾ ਦਾ ਸਬੂਤ ਆ, ਉਹ ਡਰਦੇ ਨਹੀਂ ਆ। ਹੁਣ ਜਦੋਂ ਜਗਾਰੇ ਨਿਕਲਦੇ ਆ ਨਾ, ਅੰਦਰੋਂ ਨਿਕਲਦੇ ਆ, ਤੇ ਦੁਸ਼ਮਣ ਸਮਝਦਾ ਪਤਾ ਨਹੀਂ ਕਿੰਨੀ ਫੌਜ ਆ ਗਈ ਆ। ਤੋਂ ਇਹ ਜਿਹੜੀਆਂ ਚੀਜ਼ਾਂ ਨੇ ਅੰਦਰੋਂ ਨਿਕਲਦੀਆਂ, ਤੁਹਾਡੇ ਉਹ ਜਜ਼ਬਾਤਾਂ ਚੋਂ ਆਉਂਦੀਆਂ। ਪਰ ਕੁਲਵੰਤ ਸਿੰਘ ਜੀ, ਜਜ਼ਬਾਤਾਂ ਨੂੰ ਕਾਇਮ ਰੱਖਣ ਲਈ ਵੀ ਕੋਈ ਫੀਡ ਕਰਨਾ ਪਊ ਅੰਦਰ ਉਹਦੇ ਫੀਡ। ਤੁਸੀਂ ਚੰਗਾ ਸਾਹਿਤ ਪੜ੍ਹੋ, ਚੰਗੇ ਤੁਸੀਂ ਇਤਿਹਾਸ ਪੜ੍ਹੋ, ਉਹਦੇ ਨਾਲ ਤੁਹਾਡੇ ਅੰਦਰ ਜਜ਼ਬਾਤ ਆਉਂਦੇ ਆ। ਹੁਣ ਮੈਂ ਭਗਤ ਸਿੰਘ ਜੀ ਦਾ ਇੱਕ ਸ਼ੇਰ ਦੇ ਕਹਿ ਕੇ ਆਪਣੀ ਗੱਲ ਖਤਮ ਕਰਦਾ। ਉਹਨਾਂ ਨੇ ਲਿਖਿਆ ਸੀ, ਕਹਿੰਦਾ ਇਸ ਕਦਰ ਵਾਕਿਫ ਹੈ ਮੇਰੀ ਕਲਮ ਮੇਰੇ ਜਜ਼ਬਾਤੋਂ ਸੇ, इस कदर वाकिफ है मेरी कलम मेरे जज्बातों से, इश्क लिखने लगता हूँ इनकलाब लिखा जाता है। तो ਇਹ ਸੀ ਉਹਨਾਂ ਇਹੋ ਜਿਹੇ ਬੰਦਿਆਂ ਦੇ, ਤੁਸੀਂ ਯੋਧਿਆਂ ਦੇ ਤੁਸੀਂ ਵਾਲਾ ਪੜੋਗੇ, ਉਹਨਾਂ ਦਾ ਇਤਿਹਾਸ ਪੜੋਗੇ, ਤੁਹਾਡੇ ਅੰਦਰ ਆਪਣੇ ਆਪ ਹੀ ਜਜ਼ਬਾਤ ਜਿਹੜੇ ਨੇ ਤੁਹਾਡੇ ਜਾਗਦੇ ਨੇ। ਹੁਣ ਜਦੋਂ 40 ਸਿੰਘ ਬੈਠੇ ਨੇ ਚਮਕੌਰ ਦੀ ਗੜੀ ਦੇ ਅੰਦਰ, 10 ਲੱਖ ਦਾ ਫੌਜ ਦਾ ਘੇਰਾ ਪਿਆ, ਹਾਲਾਤ ਤੁਹਾਡੇ ਅਨੁਕੂਲ ਆਈ ਨਹੀਂ, ਫਿਰ ਵੀ ਤੁਸੀਂ ਚੜ੍ਹਦੀ ਕਲਾ ਜੋ, ਫਿਰ ਵੀ ਜਕਾਰੇ ਛੱਡਦੇ ਹੋ, ਉਹਨਾਂ ਦੇ ਯੁੱਧ ਵਿੱਚ ਜਾ ਰਹੇ ਹੋ। ਇਹ ਇਤਿਹਾਸ ਚੱਲਦਾ ਸਾਡਾ। ਤੋ ਇਸ ਕਰਕੇ ਜਜ਼ਬਾਤ ਜਿਹੜੇ ਨੇ ਉਹਨਾਂ ਨੂੰ ਤੁਸੀਂ ਪ੍ਰਫੁੱਲਿਤ ਕਰੋ, ਔਰ ਉਹਦੇ ਨਾਲ ਹੀ ਤੁਹਾਡੇ ਅੰਦਰ ਜਿਹੜਾ ਚੜ੍ਹਦੀ ਕਲਾ ਆਏਗੀ ਜੀ। ਧੰਨਵਾਦ ਜੀ। ਦੋ ਬ੍ਰੇਕਿੰਗ ਨਿਊਜ਼ ਦੇ ਦੇਵਾਂ ਜੀ। ਇੱਕ, ਯੂਨਾਈਟਿਡ ਨੇਸ਼ਨ ਦੇ ਵਿੱਚ ਰਸ਼ੀਆ ਨੂੰ ਹਿਊਮਨ ਰਾਈਟਸ ਕੌਂਸਲ ਤੋਂ ਸਸਪੈਂਡ ਕਰ ਦਿੱਤਾ ਉਹਨਾਂ ਨੇ। ਦੂਸਰਾ, ਪਾਕਿਸਤਾਨ ਦੀ ਸੁਪਰੀਮ ਕੋਰਟ ਨੇ ਇਮਰਾਨ ਖਾਨ ਦੀ ਸਰਕਾਰ ਨੂੰ ਬਚਾ ਲਿਆ। ਉਹ ਕਹਿੰਦੇ ਬੇਭਰੋਸਗੀ ਦਾ ਮਤਾ ਇੱਥੇ ਨਹੀਂ ਪੇਸ਼ ਹੋ ਸਕਦਾ। ਸਰ ਜਗਦੀਪ ਸਿੰਘ ਬਰਾੜ ਵਿਨੀਪੈਗ ਤੋਂ। ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ। ਗੱਲ ਇਉਂ ਵੀ ਇੱਕ ਤਾਂ ਤੁਹਾਡੇ ਤੇ ਚੜ੍ਹਦੀ ਕਲਾ ਰੱਖਣ ਵਾਸਤੇ ਕਈ ਗੱਲਾਂ ਦਾ ਅਸਰ ਪੈਂਦਾ। ਚੰਗਾ ਖਾਣਾ, ਆਲਾ ਦੁਆਲਾ ਚੰਗੇ ਬੰਦਿਆਂ ਦੀ ਸੰਗਤ ਕਰਨਾ, ਚੰਗਾ ਸਾਹਿਤ ਪੜ੍ਹਨਾ, ਤੇ ਚੰਗੇ ਦੇਖ ਲਓ ਤੁਸੀਂ, ਆਪਾਂ ਕੋਈ ਚੰਗੀ ਪੁਰਾਣੀ ਕਵੀਸ਼ਰੀ ਸੁਣਦੇ ਆ ਤੇ ਵੇਖ ਕੇ ਤੁਹਾਨੂੰ ਉਹਦੇ ਨਾਲ ਕਿੰਨੀ ਚੜ੍ਹਦੀ ਕਲਾ ਜਾਂ ਜੋਸ਼ ਆਉਂਦਾ ਆਪਣੇ ਆਪ 'ਚ। ਜੇ ਤੁਸੀਂ ਮਾੜਾ ਸੁਣੋਗੇ ਤੁਹਾਡੀ ਬਿਰਤੀ ਉਸ ਪਾਸੇ ਜਾਣੀ ਹੈ। ਤੇ ਬਾਕੀ ਜਿਵੇਂ ਸਿਆਣੇ ਕਹਿੰਦੇ ਵੀ ਖਾਈਏ ਮਨ ਭਾਉਂਦਾ, ਪਹਿਲੀਆਂ ਜੱਗ ਭਾਉਂਦਾ। ਜਦੋਂ ਜਿਹੜੀ ਚੀਜ਼ ਤੁਹਾਡੇ ਮਨ ਨੂੰ ਚੰਗੀ ਲੱਗਦੀ ਆ ਉਹ ਖਾਓਗੇ ਤੇ ਤੁਹਾਡੇ ਪੋਜ਼ਿਟਿਵ ਵਿਚਾਰ ਹੀ ਪੈਦਾ ਹੋਣੇ, ਚੰਗੇ ਬੰਦਿਆਂ ਦੇ ਨਾਲ ਰਹਿਣ ਕਰਨ ਨਾਲ। ਤੇ ਜਿਹੜੀਆਂ ਦੁਨਿਆਵੀ ਚੀਜ਼ਾਂ, ਚਲੋ ਪੈਸਾ ਆਉਂਦਾ ਜਾਂਦਾ, ਜੇ ਆਪਾਂ ਪੈਸੇ ਨੂੰ ਇਹ ਚੜ੍ਹਦੀ ਕਲਾ ਨਾਲ ਜੋੜਦੇ ਆ, ਉਹ ਮੇਰੇ ਹਿਸਾਬ ਨਾਲ ਤਾਂ ਨਹੀਂ ਠੀਕ ਹੈ। ਮਿਹਨਤ ਕਰਨੀ ਬੰਦੇ ਦੇ ਸਾਰੇ ਆ, ਤੇ ਸੁਬਾਹ ਉੱਠਣਾ ਤੜਕੇ ਤੇ ਚੰਗਾ ਹੀ ਸੋਚਣਾ, ਤੇ ਕਿਸੇ ਦਾ ਬੁਰਾ ਨਾ ਸੋਚੋ, ਤੇ ਨਿੰਦਿਆ ਚੁਗਲੀ ਤੋਂ ਬਚੋ। ਤੇ ਤੁਹਾਡੇ ਮਨ ਨੂੰ ਆਪ ਜਦੋਂ ਖੁਸ਼ੀ ਹੁੰਦੀ ਆ ਤੇ ਆਪੇ ਚੜ੍ਹਦੀ ਕਲਾ। ਜੇ ਆਪਾਂ ਸੜੇ ਬੁਝੇ ਰਵਾਂਗੇ ਤਾਂ ਉਹ ਚੜ੍ਹਦੀ ਕਲਾ ਫਿਰ ਕਾਹਦੀ ਨੇ। ਫਿਰ ਆਪਾਂ ਕਹਿ ਜ਼ਰੂਰ ਸਕਦੇ ਹਾਂ ਤਾਂ ਹਾਂ ਵੀ ਚੜ੍ਹਦੀ ਕਲਾ ਤੁਹਾਡੇ ਕਹਿਣ, ਪਰ ਅੰਦਰੋਂ ਨਹੀਂ ਹੁੰਦੀ। ਧੰਨਵਾਦ ਬਾਈ ਜੀ। ਹਾਂ, ਅੰਦਰ ਤਾਂ ਤੰਗੀ ਚ ਹੈ ਤੇ ਉਈਓ ਕਹੀ ਜਾਣਾ ਨਾ ਪੂਰੇ ਕਾਇਮ ਆ, ਜਮਾ ਹੀ ਕਾਇਮ ਆ, ਅੱਖ ਦੇ ਟੂਸੇ ਵਰਗੇ ਆ, ਜਮਾ ਹੀ ਕੱਖ ਨਹੀਂ ਦੁਖਦਾ। ਅੰਦਰੋਂ ਕਹਿੰਦਾ ਤੁਰ ਨਹੀਂ ਹੁੰਦਾ, ਬੁਰਾ ਹਾਲ ਹੈ, ਗੁਰਦੇ 'ਚ ਦਰਦ ਹੁੰਦਾ ਤੇ ਝੂਠ ਬੋਲਣਾ। ਇੱਕ ਨਾ ਅਸੀਂ ਵਜ਼ਨ ਲੈਂਦੇ ਹਾਂ ਬਹੁਤ, ਬਈ ਫਲਾਣਾ ਕੀ ਕਰਦਾ, ਉਹਨੇ ਲੁੱਟ ਲਏ, ਉਹਨੇ ਪੁੱਟ ਲਏ, ਉਹ ਖਾ ਗਿਆ, ਉਹਨੇ ਰੱਖ ਲਏ, ਉਹਨੇ ਆਹ ਬਣਾ ਲਿਆ, 10 ਸਾਲਾਂ 'ਚ ਆਹ ਕਰ ਲਿਆ, ਹੁਣ ਹਿੱਕ ਤੇ ਮੂੰਗ ਦਲਦਾ, ਆਹ ਗੱਡੀ ਲੈ ਕੇ ਫਿਰਦਾ ਸਾਡੇ ਸਾਹਮਣੇ, ਆਹ ਕੱਲ੍ਹ ਇੱਥੇ ਫਿਰਦਾ ਸੀ। ਉਹ ਚੀਜ਼ਾਂ ਕੱਖ ਨਹੀਂ ਹੈ। ਉਹ ਕਿਹੜੀਆਂ ਚੀਜ਼ਾਂ ਨੇ ਜਿਹਦੇ ਕਰਕੇ ਤੁਸੀਂ ਆਪਣੇ ਆਪ ਨੂੰ ਜਿਹੜਾ ਦੁੱਖ 'ਚ ਲੈ ਕੇ ਜਾਓ? ਕਿਸੇ ਦੀ ਗੱਡੀ, ਕਿਸੇ ਦਾ ਘਰ ਤੁਹਾਨੂੰ ਕੀ ਦੇ ਦੂ? ਹਾਂ, ਉਹ ਨਿੱਜੀ ਤੌਰ 'ਤੇ ਤਕੜਾ ਤੁਹਾਨੂੰ ਢਾਹ ਗਿਆ, ਉਹ ਤਾਂ ਚੀਜ਼ ਕਹਿ ਸਕਦੇ ਹੋ ਤੁਸੀਂ, ਯਾਰ ਤਕੜਾ ਬਹੁਤ ਸੀ, ਮੈਨੂੰ ਤਾਂ ਇਕੱਠਾ ਕਰਤਾ ਉਹਨੇ। ਪਰ ਕਿਸੇ ਦੇ ਘਰ-ਬਾਰ ਨੂੰ ਦੇਖ ਕੇ ਤੁਸੀਂ ਜੇ ਪੇਨ 'ਚ, ਜੇ ਕੋਈ ਤੁਹਾਨੂੰ ਦੁੱਖ ਦੇ ਗਿਆ, ਕਿਸੇ ਦੇ ਕਾਰਨ ਤੁਸੀਂ ਦੁਖੀ ਹੋ ਗਏ, ਇਹਦਾ ਮਤਲਬ ਤੁਸੀਂ ਫੇਲ ਆ ਆਪਣੀ ਜ਼ਿੰਦਗੀ 'ਚ। ਇੱਕ ਮੈਡੀਟੇਸ਼ਨ, ਭਗਤੀ, ਉਹ ਯੂਨੀਵਰਸਲ ਆ, ਰੱਬ ਦਾ ਨਾਂ ਲੈਣਾ। ਕਿਸੇ ਬਾਬੇ ਦੇ ਰਾਹੀਂ ਨਹੀਂ ਨਾਂ ਹੈ ਉਹ। ਜੇ ਤੁਸੀਂ ਕਹੋ ਕੋਈ ਬਾਬਾ ਨਾਂ ਲਵਾ ਦੂ ਤੁਹਾਨੂੰ, ਕੋਈ ਕਿਸੇ ਦੇ ਚੇਲੇ ਬਣ ਕੇ ਤੁਸੀਂ ਬਣ ਜਾਓਗੇ, ਨੋ, ਇਹ ਜੀ ਕੋਈ ਕਹਾਣੀ ਨਹੀਂ। ਇਹ ਬਹੁਤ ਗਲਤ ਰੀਤ। ਜਿਹੜੇ ਵੀ ਧਰਮ 'ਚ ਪੈਦਾ ਹੋਏ ਹੋ, ਧਰਮ ਦੇ ਤੁਹਾਡੇ ਰਹਿਬਰਾਂ ਨੇ ਦੱਸਿਆ ਤੁਹਾਨੂੰ ਕਿਵੇਂ ਮੈਨੂੰ ਧਿਆਉਣਾ, ਕਿਵੇਂ ਮੈਨੂੰ ਪੜ੍ਹਨਾ, ਬਸ ਖਤਮ ਕਹਾਣੀ। ਕੁਲਵੀਰ ਸਿੰਘ ਜੀ ਲੇਹਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਵੀਰ ਜੀ। ਜਿਵੇਂ ਆਪਾਂ ਗੱਲ ਕਰਦੇ ਵੀ ਚੜ੍ਹਦੀ ਕਲਾ ਕਿੱਦਾਂ ਹੋਣੀ ਚਾਹੀਦੀ ਹੈ, ਚੜ੍ਹਦੀ ਕਲਾ ਮੇਰਾ ਇੱਕ ਪੁਆਇੰਟ ਮੈਂ ਆਪਣੇ ਸੋਚਿਆ ਤੁਹਾਡੀਆਂ ਗੱਲਾਂ ਕਰਦਿਆਂ ਦੇ ਵਿੱਚ ਹੀ, ਵੀ ਜੇ ਇੱਕ ਚੰਗਾ ਬੰਦਾ ਮਾੜੇ ਬੰਦਿਆਂ ਦੇ ਵਿੱਚ ਜਾ ਕੇ ਉਹਨਾਂ ਨੂੰ ਚੰਗੇ ਬਣਾ ਦੇਵੇ, ਤੇ ਮੈਂ ਕਹਿੰਦਾ ਚੜ੍ਹਦੀ ਕਲਾ ਇਦੋਂ ਪਰੇ ਹੋਰ ਨਹੀਂ ਹੋ ਸਕਦੀ। ਮੈਂ ਚੰਗਾ ਕਹਾਉਣ ਲਈ ਮੈਂ ਚੰਗਿਆਂ ਦੇ ਵਿੱਚ ਹੀ ਜਾਣਾ, ਮੈਂ ਮਾੜਿਆਂ ਦੇ ਵਿੱਚ ਨਹੀਂ ਜਾਣਾ। ਮਾੜੇ ਬੰਦਿਆਂ ਦੇ ਕੋਲ ਮੈਂ ਚੰਗਾ ਜਾਊਂਗਾ ਤਾਂ ਮਾੜਿਆਂ ਨੂੰ ਚੰਗੀ ਸੇਧ ਦੇ ਕੇ ਉਹਨੂੰ ਚੰਗੇ ਬਣਾ ਸਕਦਾ ਨਾ। ਉੱਥੇ ਚੜ੍ਹਦੀ ਕਲਾ ਸਾਡੀ ਹੋਣੀ ਆ। ਅਸੀਂ ਅੱਜ ਦੇ ਸਮੇਂ ਵਿੱਚ ਜੇ ਗਰੀਬ ਬੰਦਾ ਤੇ ਉਹਨੂੰ ਉਹਦੇ ਨਾਲ ਅਸੀਂ ਜੁੜਨਾ ਨਹੀਂ, ਉਹਨੂੰ ਆਪਣੇ ਨਾਲ ਨਹੀਂ ਰਲਾਉਣਾ। ਜਿਹੜਾ ਅਮੀਰ ਆ ਉਹਨੂੰ ਉਹਦੇ ਨਾਲ ਰਲ ਕੇ ਚਲਾਉਣਾ। ਚੜ੍ਹਦੀ ਕਲਾ ਸਾਡੀ ਕਿੱਥੋਂ ਹੋਊਗੀ? ਸਾਨੂੰ ਖਾਲਸੇ ਨੇ ਸਾਜਿਆ ਸੀ,
ਸਾਡੇ ਵਿੱਚ ਕੋਈ ਪਾੜਾ ਨਹੀਂ ਹੋਣਾ ਚਾਹੀਦਾ, ਜਿਹੜਾ ਆਇਆ ਸਾਡੇ ਲਈ ਸਭ ਕੁਝ ਇੱਕੋ ਜਿਹਾ ਬਰਾਬਰ ਹੋਣਾ ਚਾਹੀਦਾ। ਚੜ੍ਹਦੀ ਕਲਾ ਤਾਂ ਸਾਡੀ ਚੱਲਣੀ ਚਾਹੀਦੀ ਆ, ਜੋ ਦੇਣਾ ਰੱਬ ਨੇ ਉਹ ਦੇਣਾ। ਜਿੱਦਾਂ ਤੁਸੀਂ ਕਹਿੰਦੇ ਗੱਡੀ ਸਵੇਰ ਨੂੰ ਖਰਾਬ ਹੋ ਗਈ ਜਾਂ ਮੈਂ ਸਵੇਰ ਨੂੰ ਬਿਮਾਰ ਹੋ ਗਿਆ, ਉਹਦੇ ਭਾਣੇ ਅੰਦਰ ਹੀ ਹੁੰਦਾ। ਜਾਂ ਗੱਡੀ ਖਰਾਬ ਹੋ ਗਈ, ਪਤਾ ਨਹੀਂ ਸਾਡਾ ਕੋਈ ਚੰਗਾ ਹੀ ਹੋਇਆ, ਮੋਹਰੇ ਜਾ ਕੇ ਕੋਈ ਵੱਡੀ ਹੈਪਨ ਹੋਣਾ ਹੋਵੇ, ਅਸੀਂ ਬਚ ਗਏ। ਇਹ ਸੋਚ ਲੈਣਾ ਚਾਹੀਦਾ, ਦਿਮਾਗ 'ਚ ਨੈਗੇਟਿਵ ਸੋਚਣਾ ਚਾਹੀਦਾ ਵੀ ਅਸੀਂ ਉਹ ਸਾਡੇ ਲਈ ਭਲਾ ਹੀ ਹੋਇਆ ਵੀ ਚਲੋ ਗੱਡੀ ਖਰਾਬ ਹੋਈ ਤੇ ਖੜ ਗਈ, ਖੜਿਆ ਸੀ ਗਾਂਹ ਜਾ ਕੇ ਕਾਹੇ ਵਿੱਚ ਬਚਦੇ, ਹੁਣ ਠੀਕ ਹੋ ਜਾਊਗੀ। ਮਨ ਨੂੰ ਸਮਝਾਉਣ ਦੀ ਗੱਲ ਆ, ਮਨ ਨੂੰ ਚੜ੍ਹਦੀ ਕਲਾ 'ਚ ਰੱਖਣ ਦੀ ਲੋੜ ਆ ਨਾ। ਇਹ ਚੀਜ਼ਾਂ ਦਊਗਾ। ਜੇ ਆਪਾਂ ਚੰਗਾ ਬੰਦਾ ਨਾ, ਮਾੜੇ ਬੰਦੇ ਮੈਂ ਇਹ ਦੇਖਿਆ ਵੀ ਜੇ ਕਮਲ ਦਾ ਫੁੱਲ ਪਾਣੀ ਦੇ ਵਿੱਚ ਚਿੱਕੜ ਦੇ ਵਿੱਚ ਰਹਿ ਕੇ ਇੱਕ ਆਪਣੀ ਸੁੰਦਰਤਾ ਨੂੰ ਪ੍ਰਗਟ ਕਰਦਾ, ਇਸੇ ਤਰੀਕੇ ਨਾਲ ਜੇ ਇੱਕ ਚੰਗਾ ਬੰਦਾ ਮਾੜੇ ਬੰਦੇ ਆਪਣੀ ਸੁੰਦਰਤਾ ਪ੍ਰਗਟ ਕਰੇ ਤਾਂ ਚੰਗੇ ਮਾੜੇ ਬੰਦੇ ਚੰਗੇ ਬਣਾ ਦੇਵੇ, ਤਾਂ ਮੈਂ ਕਹਿੰਦਾ ਇਹਦੇ ਉੱਪਰ ਚੜ੍ਹਦੀ ਕਲਾ ਹੋਰ ਕੀ ਹੋ ਸਕਦੀ ਹੈ। ਥੈਂਕ ਯੂ ਜੀ। ਧੰਨਵਾਦ ਜੀ। ਸਹੋਤਾ ਜੀ, ਲਾਈਨ ਨੰਬਰ 2। ਸਤਿ ਸ੍ਰੀ ਅਕਾਲ ਜੀ। ਜੀ ਸਤਿ ਸ੍ਰੀ ਅਕਾਲ। ਦੇਖੋ ਜੀ, ਸਾਡੀ ਚੜ੍ਹਦੀ ਕਲਾ ਤੇ ਆ ਵੀ ਸਵੇਰ ਤੋਂ 10 ਘੰਟੇ ਲਈ ਸਟੇਅਰਿੰਗ ਤੇ ਬਹਿ ਜੀ ਦਾ, ਚੰਗੇ ਹੋਸਟਾਂ ਦੇ ਪ੍ਰੋਗਰਾਮ ਸੁਣ ਕੇ ਸਾਡੀ ਤਾਂ ਚੜ੍ਹਦੀ ਕਲਾ ਰਹਿੰਦੀ ਆ। ਜੀ ਤਾਂ ਕਰਦਾ ਹੁੰਦਾ ਕਈ ਵਾਰੀ ਭਈ ਐਪ ਡਿਲੀਟ ਕਰ ਦਈਏ ਵੀ ਰੇਡੀਓ ਸੁਣਨਾ ਨਹੀਂ, ਪਰ ਕੁਛ ਤੁਹਾਡੇ ਵਰਗੇ ਚੰਗੇ ਹੋਸਟਾਂ ਦੇ ਕਰਕੇ ਫੇਰ ਰੱਖ ਲਈਦਾ ਵੀ ਚੜ੍ਹਦੀ ਕਲਾ ਇਹਦੇ ਵਿੱਚ ਹੀ ਆ ਸਾਡੀ। ਤਾਂ ਕੰਮ ਕਰੀਦਾ ਸਵੇਰ ਨੂੰ ਇਹ ਸੋਚਦੇ ਤੁਰਨਾ, ਜੇ ਟ੍ਰਿਪ ਮਾੜਾ ਆ ਗਿਆ ਇਹ ਨਹੀਂ ਕਹਿਣਾ ਕਿ ਕੁਝ ਵਧੀਆ ਹੋਇਆ ਇਹਦੇ ਵਿੱਚ, ਉਹਨਾਂ ਵਧੀਆ ਹੋਰ ਗਾਹਾਂ ਜੁੜ ਜਾਂਦਾ। ਫਿਰ ਉਹ ਚੜ੍ਹਦੀ ਕਲਾ ਉਹਨੇ ਨਹੀਂ ਸੋਚਣਾ ਵੀ ਯਾਰ ਮਾੜਾ ਹੋਇਆ, ਇਹ ਵਧੀਆ ਹੋਇਆ। ਜੇ ਗੱਡੀ ਖਰਾਬ ਹੋ ਗਈ ਇਹ ਸੋਚਣਾ ਕੋਈ ਵਧੀਆ ਹੋਇਆ, ਸ਼ਾਇਦ ਅੱਗੇ ਜਾ ਕੇ ਕੁਛ ਮਾੜਾ ਹੋਣਾ ਸੀਗਾ ਤਾਂ ਹੋਇਆ। ਰੱਬ ਦੇ ਭਾਣੇ 'ਚ ਬਸ ਚੜ੍ਹਦੀ ਕਲਾ ਹੀ ਰੱਖਣੀ ਸੀ ਹਮੇਸ਼ਾ। ਧੰਨਵਾਦ ਜੀ ਸੋਹਤਾ ਜੀ। ਜੈਰੀ ਬਰਾੜ 6047628899 ਐਪ ਨਹੀਂ ਡਿਲੀਟ ਕਰਨਾ, ਸਾਡੇ ਨਾਲ ਰਹਿਣਾ ਤੁਸੀਂ। 6047628889 ਜੈਰੀ ਬਰਾੜ ਰੈਜ਼ੀਡੈਂਸ਼ੀਅਲ ਕਮਰਸ਼ੀਅਲ ਕੰਸਟਰਕਸ਼ਨ ਮੋਰਗੇਜ। ਜੈਰੀ ਬਰਾੜ 6047628899 ਬੈਸਟ ਡੀਲ ਔਨ ਬੈਸਟ ਰੇਟਸ ਜੈਰੀ ਬਰਾੜ। ਸਰਦਾਰ ਜਸਵੀਰ ਸਿੰਘ ਜੀ, ਲਾਈਨ ਨੰਬਰ 3। ਧੰਨਵਾਦ ਸਰਦਾਰ ਬਹਾਦਰ ਜੀ। ਚੜ੍ਹਦੀ ਕਲਾ ਦੀ ਇੱਕ ਡੈਫੀਨੇਸ਼ਨ ਇੱਕ ਸ਼ੇਰ 'ਚ ਪਹਿਲਾਂ ਕਹਿਣ ਦੀ ਕੋਸ਼ਿਸ਼ ਕਰਦਾ, ਕਹਿੰਦਾ ਖੁਦੀ ਕੋ ਕਰ ਬੁਲੰਦ ਇਤਨਾ ਕਿ ਹਰ ਤਕਦੀਰ ਸੇ ਪਹਿਲੇ ਖੁਦਾ ਬੰਦੇ ਸੇ ਖੁਦ पूछे बता तेरी रजा क्या है। ਇਹ ਚੜ੍ਹਦੀ ਕਲਾ ਜਿਹੜੀ ਹੈ ਨਾ, ਕਲਾ ਤੇ ਕਲੇਸ਼ ਇਹ ਦੋ ਸ਼ਬਦਾਂ ਦੀ ਵਿਆਖਿਆ ਨੂੰ ਪ੍ਰਭਾਵਿਤ ਕਰਦੇ ਨੇ। ਚੜ੍ਹਦੀ ਜਿਹੜਾ ਹੁੰਦਾ ਹਮੇਸ਼ਾ ਉਸਾਰੂ ਪਹਿਲੂ ਆ। ਉਸਾਰੂ ਪਹਿਲੂ ਕਲਾ ਨੂੰ ਸਾਡੀ ਜਿਹੜੀ ਵਿਚਾਰਧਾਰਾ, ਸਾਡੀ ਜਿਹੜੀ ਮਾਨਸਿਕਤਾ, ਉਸ ਨੂੰ ਉਸਾਰੂ ਕਿਵੇਂ ਰੱਖ ਸਕਦੀ ਹੈ। ਉਹਦੇ ਲਈ ਮਨੁੱਖ ਨੂੰ ਦੇਖੋ, ਬਾਕੀ ਤਾਂ ਵੱਖਰੇ ਵੱਖਰੇ ਢੰਗ ਨਾਲ ਅਸੀਂ ਉਹਨੂੰ ਡਿਫਾਈਨ ਕਰੀ ਜਾਂਦੇ ਹਾਂ ਆਪਣੇ ਹਿਸਾਬ ਨਾਲ, ਕੋਈ ਮਾੜੀ ਗੱਲ ਨਹੀਂ ਹੈ। ਪਰ ਯੂਨੀਵਰਸਲ ਤੌਰ ਦੇ ਉੱਤੇ ਜਿਹੜਾ ਇਨਸਾਨ ਆਤਮਿਕ ਤੌਰ ਤੇ ਸਪਸ਼ਟ ਨਹੀਂ ਹੁੰਦਾ, ਕਲੀਅਰ ਨਹੀਂ ਹੈ, ਜਿਹਦੀ ਵਿਚਾਰਧਾਰਾ ਕਲੀਅਰ ਨਹੀਂ ਹੈ, ਜਿਹੜਾ ਸੰਸਾਰ ਦੀ ਪ੍ਰਕਿਰਤੀ ਦੇ ਸਾਧਨਾਂ ਨੂੰ ਵਾਚਣ ਦੀ ਖਾਤਰ ਸੂਖਮਤਾ ਦਾ ਅਹਿਸਾਸ ਨਹੀਂ ਰੱਖਦਾ, ਔਰ ਉਹ ਅੰਦਰੂਨੀ ਤੌਰ ਤੇ ਆਤਮਿਕ ਤੌਰ ਤੇ ਸਪਸ਼ਟ ਨਹੀਂ ਹੈ। ਸਪਸ਼ਟ ਹੋਣ ਦਾ ਮਤਲਬ ਇਹ ਹੈ ਕਿ ਜਦੋਂ ਮੈਂ ਕੋਈ ਕੰਮ ਕਰ ਰਿਹਾ, ਕੀ ਮੈਨੂੰ ਗਿਆਨ ਹੈ ਕਿ ਇਹਦੇ 'ਚ ਗੁਣ ਨੇ ਜਾਂ ਔਗਣ ਨੇ। ਜੋ ਮੈਂ ਬੋਲ ਰਿਹਾ, ਕੀ ਇਹਦੇ ਵਿੱਚ ਸੁੱਖ ਹੈ ਜਾਂ ਦੁੱਖ ਹੈ, ਕੀ ਇਹ ਨਫ਼ਰਤ ਹੈ ਜਾਂ ਪਿਆਰ ਹੈ। ਇਹਨੂੰ ਜਿਹੜਾ ਵਾਚ ਕੇ ਗੱਲ ਕਰਦਾ ਨਾ, ਉਹਨੂੰ ਕਹਿੰਦੇ ਨੇ ਉਹ ਅੰਦਰੂਨੀ ਤੌਰ ਤੇ ਮਨੁੱਖ ਆਤਮਿਕ ਤੌਰ ਤੇ ਉਹ ਸਪਸ਼ਟ ਹੁੰਦਾ। ਸਪਸ਼ਟ ਹੋਏ ਮਨੁੱਖ ਨੂੰ ਹਰ ਪਹਿਲੂ, ਹਰ ਕੰਮ, ਹਰ ਦਿਸ਼ਾ 'ਚ ਹੁਲਾਰਾ ਮਿਲਦਾ। ਉਹ ਜਿਹੜਾ ਹੁਲਾਰਾ ਹੈ ਗੁਰੂ ਸਾਹਿਬ ਉਹਨੂੰ ਚੜ੍ਹਦੀ ਕਲਾ ਕਹਿੰਦੇ ਨੇ। ਹੁਣ ਇਹਦੀਆਂ ਉਦਾਹਰਨਾਂ ਸਿੱਖ ਇਤਿਹਾਸ 'ਚ ਬੇਅੰਤ ਨੇ। ਕੱਪੜੇ ਨਾ ਹੋਣੇ, ਪੈਰਾਂ ਤੋਂ ਨੰਗੇ ਹੋਣਾ, ਬਾਲੂ ਰੇਤ ਦੇ ਉੱਤੇ ਸੜਦੇ ਪੈਰਾਂ 'ਚ ਛਾਲੇ ਹੋਣੇ, ਪਰ ਫੇਰ ਵੀ ਸ਼ਿਕਵਾ ਨਾ ਕਰਨਾ। 50,000 ਦੇ ਕਰੀਬ ਸਿੱਖ ਦਾ ਕਤਲ ਹੋ ਜਾਣਾ, ਫੇਰ ਵੀ ਸਿੱਖ ਪੰਥ ਨੇ ਇਕੱਠਾ ਹੋ ਕੇ ਕਹਿਣਾ ਬਈ ਜਿਹੜੇ ਖੋਟੇ ਸੀ ਉਹ ਨਿਕਲ ਗਏ ਤੇ ਜਿਹੜੇ ਹੁਣ ਖਰੇ ਨੇ ਉਹ ਰਹਿ ਗਏ। ਇਸ ਵਿਚਾਰਧਾਰਾ ਨੂੰ ਸਿਰਫ ਕਹਿਣਾ ਨਾ ਹੋਵੇ ਮਨੁੱਖ ਦੇ ਕੋਲੇ, ਉਸ ਵਿਚਾਰਧਾਰਾ ਨੂੰ ਉਹ ਪਕੜਨ ਦੀ ਜ਼ਰੂਰਤ ਰੱਖਦਾ ਹੋਵੇ ਜਾਂ ਉਹਦੇ ਕੋਲ ਪਕੜਨ ਦੀ ਹਸੀਅਤ ਹੋਵੇ, ਉਹ ਜਿਹੜੀ ਅਵਸਥਾ 'ਚ ਮਨੁੱਖ ਗੁਜ਼ਰਦਾ ਉਹਨੂੰ ਚੜ੍ਹਦੀ ਕਲਾ ਕਹਿੰਦੇ ਨੇ। ਧੰਨਵਾਦ ਸਰਦਾਰ। ਧੰਨਵਾਦ ਜੀ, ਬਹੁਤ ਬਹੁਤ। ਸਰਦਾਰ ਰਣਜੀਤ ਸਿੰਘ, ਲਾਈਨ ਨੰਬਰ 4। ਗਿੱਲ ਸਾਹਿਬ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ। ਗਿੱਲ ਸਾਹਿਬ, ਵਿਸ਼ਾ ਵੀ ਤੁਹਾਡਾ ਬਹੁਤ ਵਧੀਆ, ਪਰ ਵਿਚਾਰ ਵੀ ਬਹੁਤ ਵਧੀਆ ਆਉਂਦੇ ਆ। ਜੀ ਜੀ। ਮੈਂ ਦੇਖੋ ਆਪਣੀ ਉਮਰ ਦੇ ਹਿਸਾਬ ਦੇ ਨਾਲ ਤਕਰੀਬਨ 80 ਨੂੰ ਪਹੁੰਚ ਗਿਆ। ਅੱਛਾ ਜੀ। ਹਾਂਜੀ, ਲੇਕਿਨ ਮੈਂ ਤਾਂ ਇੱਕੋ ਹੀ ਸਿੱਖਿਆ, ਬਹੁਤੀ ਦਾ ਗਿਆਨ ਗੁਣ ਮੈਨੂੰ ਆਉਂਦਾ ਨਹੀਂ ਜਿਸ ਤਰ੍ਹਾਂ ਲੋਕ ਕਰਦੇ ਆ। ਸਿਰਫ ਇੱਕੋ ਚੀਜ਼ ਸਿੱਖੀ ਹੈ ਜੀ। ਉਹ ਸਿੱਖਿਆ ਕੁਛ ਵੀ ਹੁੰਦਾ ਹੈਗਾ ਉਹਨੂੰ ਪੋਜ਼ਿਟਿਵਲੀ ਲੈ ਲਓ। ਅੱਛਾ ਜੀ। ਹਾਂਜੀ, ਜੇ ਬਿਮਾਰ ਵੀ ਹੋ ਗਏ ਤਾਂ ਦਿਮਾਗ ਦੇ ਵਿੱਚ ਚੱਲ ਯਾਰ ਨੱਠੇ ਭੱਜੇ ਫਿਰਦੇ ਸੀ, ਉੱਥੇ ਜਾਣਾ, ਤਾਸ਼ ਖੇਲਣੀ, ਹੋ ਜਾਣਾ, ਘਰ ਤਾਂ ਬੈਠੇ ਆ, ਸੱਟ ਲੱਗ ਗਈ, ਉਹ ਲੈ ਯਾਰ ਨਿਆਣੇ ਹੁਣ ਸੇਵਾ ਦਾ ਕਰਨਗੇ, ਪੁੱਛਣਗੇ ਤਾਂ ਸਹੀ, ਕਿਤੇ ਕੋਈ ਪੁੱਛਦਾ ਹੀ ਨਾ। ਠੀਕ।
ਹਾਂ ਗੱਡੀ 'ਚ ਪੈਟਰੋਲ ਮੁੱਕ ਗਿਆ, ਸੋ ਯਾਰ ਛੱਡ ਯਾਰ ਹੁਣ ਨੱਠਣਾ ਉੱਥੇ ਨੂੰ, ਲੈ ਆਰਾਮ ਨਾਲ ਕਰਨਾ ਬੈਠਾਂਗੇ। ਕੋਈ ਚੀਜ਼ ਹੁੰਦੀ ਆ ਉਹਨੂੰ ਪੋਜ਼ਿਟਿਵਲੀ ਸੋਚ ਲਓ। ਔਰ ਮੈਂ ਹੁਣ ਵੀ ਤੈਨੂੰ ਦੱਸਿਆ ਵੀ 80ਵੀਆਂ 'ਚ ਪਹੁੰਚ ਗਿਆ। ਹੁਣ ਵੀ ਜਿਹੜੇ ਨਹਾਉਣਾ ਸਵੇਰ ਨੂੰ ਨਹਾ ਕੇ ਫਿਰ ਕੋਚ ਕਰਦਾ ਯਾਰ ਬੈਠ ਕੇ ਤਾਂ ਇੱਕ ਲਾ ਕੇ ਦੇਖਾਂ, ਹਾਲਾਂਕਿ ਗੋਡੇ ਮੁੜਦੇ ਨਹੀਂ, ਫਿਰ ਵੀ ਕੋਸ਼ਿਸ਼ ਕਰਦਾ ਮੈਂ 5-4 ਵਾਰੀ। ਪੰਜਾਬ ਦਾ ਗੇੜਾ ਲੱਗਦਾ ਹਰ ਸਾਲ ਫਿਰ? ਮੈਂ ਜੀ 2 ਸਾਲ ਹੋ ਗਏ, 20 ਦੇ ਵਿੱਚ ਗਿਆ ਸੀਗਾ ਤਾਂ 6 ਮਹੀਨੇ ਉੱਥੇ ਫਸ ਗਿਆ। ਵਾ ਹੁਣ ਜਾਣਾ ਫਿਰ ਦਸੰਬਰ 'ਚ? ਹਾਂ ਹੁਣ ਦਸੰਬਰ ਦੇ ਵਿੱਚ ਜਾਵਾਂਗੇ ਜੀ ਜ਼ਰੂਰ। ਪਿੰਡ ਕਿਹੜਾ ਪਿਛਲਾ? ਹੁਸ਼ਿਆਰਪੁਰ ਡਿਸਟ੍ਰਿਕਟ ਪੈਂਦਾ ਜੀ। ਜੀ ਬੋਲੀ ਮਾਲਪੁਰ ਦੇ ਨੇੜੇ ਦੀ ਆ। ਬਿਲਕੁਲ ਸਹੀ ਜਗ੍ਹਾ ਤੇ, ਬਿਲਕੁਲ ਸਹੀ ਜਗ੍ਹਾ ਤੇ ਡਿੱਗਿਆ। ਹਾਂਜੀ ਧੰਨਵਾਦ, ਬਹੁਤ ਵੱਡੇ ਹੋ, ਧੰਨਵਾਦ। ਹਮੇਸ਼ਾ ਪੋਜ਼ਿਟਿਵਲੀ ਸੋਚੋ, ਕੁਛ ਵੀ ਹੋ ਗਿਆ, ਬਿਮਾਰ ਹੋ ਗਏ, ਸੱਟ ਲੱਗ ਗਏ, ਕੁਛ ਗਵਾਚ ਗਿਆ, ਜਿਹੜਾ ਹੋਣਾ ਸੀ ਉਹ ਹੋ ਗਿਆ ਜੀ, ਲੇਕਿਨ ਉਹਨੂੰ ਪੋਜ਼ਿਟਿਵਲੀ ਸੋਚ ਲਓ। ਬਹੁਤੇ ਗਿਆਨ ਦੀ ਲੋੜ ਨਹੀਂ ਹੈ, ਮੈਂ ਸਦਾ ਹੀ ਖੁਸ਼ ਰਹੋਗੇ। ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ। ਥੈਂਕ ਯੂ ਗਿਲ ਸਾਹਿਬ, ਬਹੁਤ ਵਧੀਆ ਤੁਹਾਡਾ ਪ੍ਰੋਗਰਾਮ। ਤੁਸੀਂ ਵੱਡੇ ਹੋ ਜੀ, ਧੰਨਵਾਦ ਧੰਨਵਾਦ। ਸਰਦਾਰ ਸਾਹਿਬ 80 ਵਰਿਆਂ ਦੇ ਕਹਿ ਕੇ ਗਏ ਨੇ, ਚੜ੍ਹਦੀ ਕਲਾ 'ਚ ਕਹਿੰਦੇ ਰਹੀਦਾ। ਢਿੱਲੇ ਮੱਸੇ ਹੋ ਗਏ ਫਿਰ ਕਹਿਣਾ ਵੀ ਚੱਲ ਵਧੀਆ ਅੱਜ ਨਹੀਂ ਜਾਹੂ ਤਾਂ 'ਚ ਘਰੇ ਰਹਿਣੇ ਆ। ਗੋਡਾ ਘੁੰਮ ਗਿਆ, ਵਧੀਆ ਘਰੇ ਬੈਠੇ ਆ, ਜਵਾਕ ਸੇਵਾ ਕਰਨਗੇ, ਮੜੋ ਗੋਡੇ ਤੇ ਤੇਲ ਆਓ ਇੱਧਰ। ਪਰ ਅਸਲ ਜਿਹੜਾ ਤਾਜ਼ਗੀ ਹੈ, ਊਰਜਾ, ਉਹ ਜਿੱਥੋਂ ਦਰਖਤ ਪੱਟਿਆ ਜਦ ਉੱਥੇ ਲੱਗਦਾ ਨਾ ਜਾ ਕੇ 3-4 ਮਹੀਨੇ, ਉਹ ਦਿਨਾਂ ਨੂੰ ਉਡੀਕਦੇ ਹਾਂ ਜਦ 5-6 ਮਹੀਨੇ ਰਿਹਾ ਕਰਾਂਗੇ ਅਤੇ ਗੁਰੂ ਕਿਰਪਾ ਰੱਖੇ ਉੱਥੇ ਸੁੱਖ ਸਾਂਦ ਰਹੇ। ਦੂਣਾ ਹੋ ਕੇ ਆਉਂਦਾ ਬੰਦਾ, ਦੂਣਾ ਧਰਤ ਹੈ ਸਾਡੀ, ਉਹ ਆਪਣੀ ਬੋਲੀ ਹੈ, ਸਾਡਾ ਵਿਰਸਾ ਹੈ, ਉਹ ਸਾਡੇ ਗੱਲਾਂ ਬਾਤਾਂ ਦਾ ਪ੍ਰਭਾਵ ਹੈ ਸਾਡੀ ਬੋਲੀ ਦੇ ਵਿੱਚ। ਮੈਂ ਬਾਹਰ ਬੈਠਾ ਗੱਲ ਕਰ ਰਿਹਾ ਸੀ ਸੋਹਰਾਬ ਨਾਲ, ਬਾਹਰ ਨੂੰ ਇੰਟਰਵਿਊ ਦੀ ਗੱਲ ਜਿਹੜੀ ਪੀਰੇ ਪੋਲੇਵ ਨਾਲ ਹੋਈ। ਸੋਹਰਾਬ ਹੁਣੀ ਕਹਿੰਦੇ ਅਸਲ ਜਿਹੜਾ ਭਾਵਨਾ ਦਾ ਪ੍ਰਗਟਾਅ ਹੈ ਉਹ ਤਾਂ ਹੁੰਦਾ ਆਪਣੀ ਬੋਲੀ 'ਚ। ਜਿਹੜੇ ਅਸਲ ਸ਼ਬਦ ਨੇ, ਜਿਵੇਂ ਦੁਨੀਆ ਦੇ ਵੱਡੇ ਲੀਡਰ, ਮੈਂ ਕਿਹਾ ਦੇਖ ਲਓ ਤੁਰਕੀ ਨੂੰ ਐਰਡੋਆਨ ਨੂੰ ਕਦੇ ਬੋਲਦੇ ਨੂੰ ਵੇਖਿਓ, ਮੈਕਰੋਨ ਨੂੰ ਬੋਲਦੇ ਦੇਖਿਓ, ਪੁਤਿਨ ਨੂੰ ਬੋਲਦੇ ਵੇਖਿਓ, ਮਾਰਕਲ ਬੋਲਦੇ ਸੀ। ਦੁਨੀਆ ਜਾਂ ਦੂਜੇ ਗੁਆਂਢੀ ਨੇ ਆਪਣੇ ਜੀਪਿੰਗ ਨੂੰ ਦੇਖਿਓ, ਭੋਲੂ ਕਾਕਾ ਤਾੜੀਆਂ ਮਾਰਦਾ ਦੇਖਿਓ, ਉਹ ਆਪਣੀ ਭਾਸ਼ਾ 'ਚ ਬੋਲਦੇ ਨੇ। ਪ੍ਰਗਟਾਵਾ ਹੀ ਸ਼ਬਦਾਂ ਦਾ। ਇਹ ਤਾਂ ਸ਼ਬਦ ਅੰਗਰੇਜ਼ੀ 'ਚ ਇੱਧਰ ਉੱਧਰ ਕਰਨੇ ਪੈਂਦੇ। ਜੇ ਕਿਤੇ ਆਪਣੀ ਭਾਸ਼ਾ ਦੇ ਵਿੱਚ ਇੰਟਰਵਿਊ ਹੋਵੇ, ਤਰਜਮਾ ਕਰਕੇ ਜਾਂ ਤਾਂ ਤਰਜਮਾ ਲੱਭ ਜਾਵੇ ਸਾਡੇ ਸ਼ਬਦਾਂ ਦਾ ਅੰਗਰੇਜ਼ੀ 'ਚ। ਮੇਰੇ ਕਹਿਣ ਦਾ ਮਤਲਬ ਇਹ ਵੀ ਤੁਹਾਨੂੰ ਇੱਕ ਖੇੜ ਆਵੇ, ਭਾਸ਼ਾ ਮੈਂ ਵਧੀਆ ਬੋਲਣੀ ਹੈ ਯਾਰ, ਗੱਲ ਵਧੀਆ ਕਰਨੀ ਹੈ, ਵਧੀਆ ਉਦਾਹਰਨ ਦੇਣੀ ਹੈ, ਵਧੀਆ ਗੱਲ ਕਰਨੀ ਹੈ। ਅੱਛਾ, ਇੱਕ ਮੈਂ ਨਿੱਜੀ ਜ਼ਿੰਦਗੀ 'ਚ ਦੇਖਿਆ, ਤੁਸੀਂ ਵੀ ਸਾਰੇ ਜਦ ਤੁਸੀਂ ਤਿਆਰ ਹੁੰਦੇ ਹੋ ਨਾ ਸਵੇਰੇ, ਤੁਹਾਡੇ ਤਿਆਰ ਹੋਣਾ ਵੀ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਦਾ। ਬਹੁਤ ਫਰਕ ਹੈ ਤੁਸੀਂ ਕੀ ਪਹਿਨਿਆ। ਮੈਂ ਮਹਿੰਗੇ ਸਸਤੇ ਦੀ ਨਹੀਂ ਗੱਲ ਕਰਦਾ, ਇਹਦੇ 'ਚ ਨਾ ਜਾਇਓ। ਮੈਂ ਤਾਂ ਉੱਥੋਂ ਤੁਹਾਡੇ ਵਾਂਗੂ ਆਪਾਂ ਸਾਰੇ ਸਵਾ ਕੇ ਲਿਆਉਣੇ ਆ। ਹੁਣ 3 ਪੀਸ ਪਾ ਲਾ, ਇੱਥੇ 2200-2500 ਦੇ ਸੂਟ ਨੇ, ਜਵਾਕ ਸ਼ਰਟਾਂ ਨੇ ਜੀ, ਕਫ ਲਿੰਕਸ ਲਾਉਣੇ ਨੇ, ਟਾਈ ਲਾਉਣੀ ਆ, ਇਹ ਫਰੇਗਰੈਂਸ ਲਿਆਓ ਜੀ, ਅਤੇ ਜੇ ਅਤੇ ਵੋ, ਅਤੇ ਉਹਦੀ ਜਗ੍ਹਾ ਕੁੜਤਾ ਪਜਾਮਾ ਪਾਇਆ ਹੋਵੇ ਅਤੇ ਆਰਾਮ ਦੇ ਨਾਲ ਮਾੜਾ ਜਿਹਾ ਇਤਰ ਲਿਆ ਕੇ ਸ਼ੁਕਲਾ ਜੀ ਤੋਂ ਕੰਨ ਦੀ ਪੇਪੜੀ 'ਤੇ ਲਾ ਲਿਆ, ਅਤੇ ਨਵੀਂ ਤਾਜ਼ੀ ਦਸਤਾਰ ਸਜਾਈ ਹੋਵੇ, ਫਾੜੀਆਂ ਦੇ ਵਿੱਚ ਫੇਰਿਆ ਹੋਵੇ ਬਾਜ, ਚਾਹ ਪੀਤੀ ਹੋਵੇ ਮੁਗਲ ਵਰਗੀ, ਖੜ ਕੇ ਤਾਂ ਦਿਖਾਵੇ ਬੰਦਾ ਮੂਹਰੇ। ਉਹਦੇ 'ਚ ਹੁਣ ਸੂਟ ਪਾ ਲਾ, ਖਿੱਚ ਲਾ, ਉੱਚੀ ਅੱਡੀ ਦੇ ਸੈਂਡਲ ਪਾ ਲਾ, ਧੂ ਲੈ। ਕਈ ਵਾਰ ਤਾਂ ਮੈਨੂੰ ਐਂ ਦੇਖਦਾ ਵੀ ਯਾਰ ਬੰਦੇ ਤੁਰਦੇ ਕਿਵੇਂ ਹੁੰਦੀਆਂ ਬੀਬੀਆਂ। ਜਿਹੜਾ ਪਿੱਛੋਂ ਗਿੱਟਾ ਜਿਹੜਾ ਹੈ ਉਹ 6 ਇੰਚ ਉੱਚਾ, ਮੂਹਰਿਓਂ ਪੱਬ ਜਿਹੜਾ ਨੀਮ ਹੈ। ਹੁਣ ਕਈ ਵਾਰ ਮੈਂ ਬਾਹਰੀ ਖੁਸ਼ੀ ਨੂੰ ਵੇਖਦਾ, ਦੇਖ ਰੇਖ 'ਚ ਸੋਸ਼ਲ ਮੀਡੀਆ ਦੇ ਵਿੱਚ, ਕੱਪੜਾ ਲੱਤਾ ਅਤੇ ਬਹਿਣਾ ਉੱਠਣਾ, ਲੋਕਾਂ ਨੂੰ ਨੱਚ ਕੇ ਵਿਖਾਉਣਾ, ਅੰਦਰ ਹੈ ਨਹੀਂ ਕੱਖ। ਅੰਦਰ ਤਾਂ ਮੁਰਝਾਇਆ ਹੋਇਆ ਕੰਮ। ਪਤਾ ਜਦ ਮੈਂ ਅੰਦਰੋਂ ਮੁਰਝਾਇਆ ਹੋਇਆ ਅਤੇ ਗੱਲਾਂ ਵਧੀਆ ਕਰੂੰਗਾ ਨਾ, ਉਹ ਮੇਰਾ ਪਤਾ ਲੱਗ ਜਾਣਾ ਵੀ ਨਾ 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 ਇਹ ਤਾਂ ਕੱਖ ਨਹੀਂ ਹੈ, ਸਿਰਫ ਗੱਲਾਂ ਨੇ, ਕੁਛ ਨਹੀਂ ਇਹਦੇ ਕੋਲ। ਮੇਰੇ ਕਹਿਣ ਦਾ ਮਤਲਬ ਇੱਕ ਜ਼ਰੂਰ ਕਰਨੀ ਚਾਹੀਦੀ ਹੈ ਬਈ ਖੁਸ਼ ਰਹਿਣਾ ਚਾਹੀਦਾ। ਅੱਜ ਕੀ ਹੈ, ਅੱਜ ਮੇਰੇ ਕੋਲ ਕੀ ਹੈ,
ਉਹ ਤੁਹਾਨੂੰ ਬਹੁਤ ਖੁਸ਼ੀ ਦੇ ਸਕਦਾ। ਜਦ ਅਸੀਂ ਨਾ ਧੂ ਕੇ ਲਿਆਉਂਦੇ ਹਾਂ ਕੋਈ ਚੀਜ਼, ਬਈ ਆਹਾ ਇਹ ਮੈਨੂੰ ਐਂ ਕਰ ਦੂ, ਇਹ ਮੈਨੂੰ ਆਹ ਕਰ ਦੂ, ਇਸ ਤਰ੍ਹਾਂ ਨਹੀਂ ਹੁੰਦਾ। ਪਦਾਰਥ ਦੇ ਨਾਲ ਨਹੀਂ ਤੁਸੀਂ ਖੁਸ਼ੀ ਲੈ ਸਕਦੇ, ਕਦੇ ਵੀ ਨਹੀਂ ਖੁਸ਼ੀ ਹੋ ਸਕਦੀ ਪਦਾਰਥ ਦੇ ਨਾਲ। ਉਹ ਤਾਂ ਇੱਕ ਮੁੱਕਣਾ। ਮੈਂ ਕਿਵੇਂ ਕੱਲ੍ਹ ਸੁਣਾਇਆ ਸੀ ਨਾ, ਵੀ $1,00,000 ਕਮਾਉਣੇ ਹੋ, $1,00,000 ਕਿਤੋਂ ਆ ਗਿਆ, $1,00,000 ਦਾ ਚੈੱਕ ਫੜ ਕੇ ਕਹਿੰਦਾ ਹੁਣ ਅੱਗੇ। ਉਹ ਕਹਿੰਦਾ ਯਾਰ ਤੂੰ ਸਾਲ ਦੀ ਕਮਾਈ ਤੇਰੇ ਹੱਥ 'ਤੇ ਰੱਖਤੀ, ਹੁਣ ਕੀ ਅੱਗੇ? ਛੁੱਟੀ ਲੈ ਲਾ 2 ਮਹੀਨੇ ਦੀ ਜਾਂ ਘੁੰਮ ਲਾ ਜਿੱਥੇ। ਉਹ ਨਾ ਕਹਿੰਦਾ ਇਹ ਤਾਂ ਲਾਉਣੇ ਨੇ ਕਿਤੇ, ਹੁਣ ਇਹ ਤਾਂ ਫਸਾਉਣੇ ਨੇ ਕਿਤੇ। ਕਹਿੰਦੇ ਨੇ ਨਾ ਸ਼ਬਦ ਫਸਾਉਣੇ। ਸਰ ਮਨਜੀਤ ਸਿੰਘ ਅਟਵਾਲ ਜੀ, ਲਾਈਨ ਨੰਬਰ 1। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਸਤਿ ਸ਼੍ਰੀ ਅਕਾਲ ਬਾਈ ਜੀ। ਗਿੱਲ ਸਾਹਿਬ, ਤੁਸੀਂ ਗੱਲ ਕਰ ਰਹੇ ਆ ਚੜ੍ਹਦੀ ਕਲਾ ਦੇ ਕਨਸੈਪਟ ਦੀ। ਜੀ। ਮੈਂ ਤਾਂ ਬਹੁਤ ਬਰੀਫ ਵਿੱਚ ਮੇਰਾ ਆਪਣਾ ਚੜ੍ਹਦੀ ਕਲਾ ਦਾ ਕਨਸੈਪਟ ਜਿਹੜਾ ਮੈਂ ਸੋਚ ਕੇ ਤੁਰਦਾ ਹਾਂ ਤੇ ਜਿਸ ਹਿਸਾਬ ਨਾਲ ਮੈਂ ਆਪਣਾ ਦਿਨ ਗੁਜ਼ਾਰਨ ਦੀ ਕੋਸ਼ਿਸ਼ ਕਰਦਾ, ਉਹ ਸਿਰਫ ਇਹੋ ਹੀ ਆ ਵੀ ਭਾਣੇ ਅੰਦਰ ਰਹਿਣਾ। ਵਾਹ। ਜੇ ਆਪਾਂ ਭਾਣੇ ਅੰਦਰ ਰਹਿਣਾ ਸਿੱਖ ਜਾਈਏ ਵੀ ਜੋ ਹੋ ਰਿਹਾ ਸਭ ਉਹਦੇ ਭਾਣੇ ਅੰਦਰ ਹੋ ਰਿਹਾ, ਤੇ ਆਪਾਂ ਨੂੰ ਕੋਈ ਡਲਾ ਹੀ ਨਹੀਂ ਸਕਦਾ। ਮੈਨੂੰ ਜਸਵੰਤ ਸਿੰਘ ਖਾਲੜਾ ਦੇ ਉਹ ਸ਼ਬਦ ਬਹੁਤ ਚੇਤੇ ਆਉਂਦੇ ਆ, ਜਿਹੜੇ ਉਹਨੂੰ ਪਿੰਜਣ ਤੋਂ ਬਾਅਦ, ਬਿਲਕੁਲ ਉਹਦਾ ਸਰੀਰ ਪਿੰਜਣ ਤੋਂ ਬਾਅਦ, ਸਿਰਫ ਉਹਦੇ ਗੋਲੀ ਮਾਰਨ ਤੋਂ ਪਹਿਲਾਂ ਪੁੱਛੜ ਜਿਹੜਾ ਉਹਦੇ ਮੂਹਰੇ ਖੜ ਕੇ ਪੁੱਛਦਾ ਵੀ ਹੁਣ ਕਿੱਦਾਂ ਆ, ਤੇ ਉਹਨੇ ਇਹ ਗੱਲ ਕਹੀ ਸੀ ਵੀ ਜੋ ਹੋ ਰਿਹਾ ਭਾਣੇ ਅੰਦਰ ਹੋ ਰਿਹਾ। ਮੈਨੂੰ ਹਮੇਸ਼ਾ ਇਹ ਸ਼ਬਦ ਉਹਦੇ ਨਾਲ ਬਹੁਤ ਟੁੰਬਦੇ ਆ। ਜਦੋਂ ਕਿਤੇ ਡੋਲਣ ਦਾ ਟਾਈਮ ਆਵੇ ਉਹ ਚੇਤੇ ਰੱਖੀਦਾ, ਜਾਂ ਫਿਰ ਸ਼ਹੀਦਾਂ ਨੂੰ, ਸਾਰੇ ਸਮੁੱਚੇ ਸ਼ਹੀਦਾਂ ਦਾ ਚੇਤਾ ਧਿਆਨ ਧਰੋ ਦਿਲ ਦੇ ਵਿੱਚ ਆਪਣੇ, ਤੇ ਉਹ ਸ਼ਹੀਦਾਂ ਨੇ ਕਿੱਦਾਂ ਕੱਟੀ ਤੇ ਸਾਡੇ ਨਾਲ ਕੀ ਹੋ ਰਿਹਾ, ਤੇ ਉਹਨੂੰ ਮੰਨੋ ਵੀ ਭਾਣੇ 'ਚ ਰਹਿਣਾ, ਤਾਂ ਫਿਰ ਤੁਹਾਨੂੰ ਕਦੇ ਵੀ ਚੜ੍ਹਦੀ ਕਲਾ ਤੁਸੀਂ ਡੋਲ ਨਹੀਂ ਸਕਦੇ ਜੀ। ਮਿਹਰਬਾਨੀ ਜੀ, ਧੰਨਵਾਦ। ਬਹੁਤ ਵੱਡੀ ਗੱਲ ਕੀਤੀ ਹੈ। ਜੇ ਮੈਂ ਇਹਨੂੰ ਆਈਸੋਲੇਟ ਧਰਮ ਵਾਲੇ ਪਾਸੇ ਨੂੰ ਇਕੱਲਾ ਨਹੀਂ ਸੀ ਕਰਨਾ ਚਾਹੁੰਦਾ, ਕਿਉਂਕਿ ਸਾਰੇ ਸੁਣਦੇ ਆ। ਇਤਿਹਾਸ ਦੇ ਵਿੱਚੋਂ ਜੇ ਅਸੀਂ ਦੇਖ ਲਈਏ ਫਿਰ ਤਾਂ ਹਿੱਲਣ ਦਾ ਮਤਲਬ ਇਹ ਹੈ ਨਹੀਂ। ਦੀਨ ਦੁਨੀਆ ਦਾ ਮਾਲਕ ਸਭ ਕੁਛ ਗਵਾ ਕੇ ਮਾਛੇਵਾੜੇ ਦੀ ਧਰਤੀ ਨੂੰ ਭਾਗ ਲਾ ਰਹੇ ਨੇ, ਟਿੰਡ ਦਾ ਸਰਾਣਾ ਲਾ ਕੇ। ਉਹ ਕਹਿੰਦਾ ਯਾਰੜੇ ਦਾ 70 ਚੰਗਾ, ਭੱਠ ਖੇੜਿਆਂ ਦਾ ਰਹਿਣਾ। ਇੱਥੇ ਮੁੱਕਦੀ ਗੱਲ ਆ ਕੇ। ਜ਼ਿੰਦਗੀ ਦੇ ਰੰਗ ਨੇ ਜੀ ਇਹਦੇ ਵਿੱਚ ਇਹ ਵੀ ਸੈਗਮੈਂਟ ਸ਼ੁਰੂ ਕਰਨੀ ਆ ਬਾਈ ਜੀ, ਆਸਟ੍ਰੇਲੀਆ ਵਾਲੇ ਭਾਈ ਸਾਹਿਬ। ਬਸ ਉਹਨਾਂ ਨੇ ਕਿਹਾ ਕਿ ਅਗਲੇ ਹਫਤੇ ਜਾਂ 2 ਹਫਤਿਆਂ ਨੂੰ ਆਪਾਂ ਇਹਨੂੰ ਸ਼ੁਰੂ ਕਰਾਂਗੇ ਫਿਰ। ਤੇ ਪਰ ਕਦੇ ਵੀ ਸਾਜ਼ਗਾਰ ਨਹੀਂ ਹੋਣਾ। ਜੇ ਤੁਸੀਂ ਕਹੋ ਵੀ ਮੇਰੇ ਹਿਸਾਬ ਨਾਲ ਹੋਣਾ, ਇਸ ਤਰ੍ਹਾਂ ਨਹੀਂ ਹੋਣਾ। ਇਹ ਤਾਂ ਇਹਦੇ ਵਿੱਚ ਰਹਿੰਦਿਆਂ ਹੀ ਹੱਸਣਾ ਪੈਣਾ ਬਸ। ਸਭ ਗੱਲ ਅਟਵਾਲ ਸਾਹਿਬ ਦੀ ਬਹੁਤ ਵਧੀਆ ਹੈ ਕਿ ਕੰਢੇ ਭੋਰਨ ਨਾਲੋਂ ਇਹ ਖੁਸ਼ ਰਹਿਣਾ ਚਾਹੀਦਾ ਵੀ ਇਹ ਇਸ ਤਰ੍ਹਾਂ ਹੀ ਅੱਜ ਹੋਣਾ ਸੀ, ਹੋ ਗਿਆ ਬਸ। ਅਤੇ ਕੱਲ੍ਹ ਲੰਘ ਗਿਆ ਜਿਹੜਾ, ਉਹਨੂੰ ਧੂ ਕੇ ਕੁਛ ਨਹੀਂ ਤੁਸੀਂ ਕਰ ਸਕਦੇ, ਅਤੇ ਕੱਲ੍ਹ ਦਾ ਫਿਕਰ ਕਰਕੇ ਨਹੀਂ ਕੁਛ ਕਰ ਸਕਦੇ। ਕੱਲ੍ਹ ਵੀ ਦਿਨ ਚੜ੍ਹੂ ਉਦਣ ਦੇਖਣਾ। ਕੱਲ੍ਹ ਦਾ ਛਿਪ ਗਿਆ, ਕੱਲ੍ਹ ਨੂੰ ਅੱਜ ਨਹੀਂ ਲਿਆ ਸਕਦੇ। ਜਿਹੜੀ ਕੱਲ੍ਹ ਗੱਲ ਹੋ ਗਈ ਉਹਨੂੰ ਕਿਵੇਂ ਲਿਆ ਸਕਦੇ ਹੋ? ਸਬਕ ਸਿੱਖ ਸਕਦੇ ਹੋ। ਲਓ ਜੀ, ਅੱਜ ਦਾ ਸਾਰਾ ਪ੍ਰੋਗਰਾਮ ਹੁਣ ਤੱਕ 4 ਘੰਟੇ ਤੁਹਾਡੀ ਸੇਵਾ ਦੇ ਵਿੱਚ। ਕੱਲ੍ਹ ਨੂੰ ਮੇਰਾ ਪਿੰਡ ਮੇਰੇ ਖੇਤ 'ਚ ਖਾਸ ਕੋਈ ਵੰਨਗੀ ਪਿਛਲੇ 1.25 ਘੰਟੇ ਤੁਹਾਡੇ ਸਨਮੁਖ ਹੋਏਗੀ, ਪੌਣੇ 10 ਤੋਂ 11 ਵਜੇ ਤੱਕ। ਰੱਬ ਰੱਖ ਆ ਵੇਖ ਕਲਾਵਾਂ ਚੜ੍ਹਦੀਆਂ ਨੇ।